बसंत की अखीर की पौड़ी लगा करके समाप्ति करिए जी। ना मैला ना धुंधला ना भगवा ना कच, नानक लालो लाल है सच्चे रता सच। किथों जे कह रहे कह मैं समावे, जी जन सब खसम के कौन कीमत कहन टहन सुन नित से पग सुहावे। अगम गोचर साहिब बहुत सलम न लावे सच, पूरे गुरे उपदेसिया नानक सुनावे सच। पूरे गुरे उपदेसिया नानक सुनावे। सब कसम के कौन कीमत पावे, कह ध्यान सुन नित से पग सुहावे। अगम गोचर साहिब दुसलम न लावे सच, पूरे गुरु उपदेसिया सच। पूरे गुरु उपदेसिया नानक श्लोक पवन गुरु पाणी पिता माता धरत महत, दिवस रात दोए दाई दाया खेलै सगल जगत। चंगियाइयां बुरियाइयां वाचे धर्म हदूर, करमी आपो अपनी के नेड़े के जिन्ने नाम ते आया गए मसकत काल। नानक ते मुख उजले केती छुटी ना, जिन्नी नाम ते आया गए मसकत काल। नानक ते मुख उजले केती छुटी ना। वाहिगुरु जी का खालसा वाहिगुरु जी की फतेह। कौमी शहीद संदीप सिंह दीप सिद्धू ਦੀ ਯਾਦ ਦੇ ਵਿੱਚ ਪਰਸੋਂ ਰੋਜ਼ ਤੋਂ ਚੱਲ ਰਹੇ ਗੁਰਬਾਣੀ ਦੇ ਪ੍ਰਵਾਹ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ। आओ सारे करो रसना बृत, एको बार आखण ते बोलो जी वाहिगुरु जी का खालसा वाहिगुरु जी की फतेह। सवेरे 10 ਵਜੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਭੋਗ ਪੈਣ ਤੋਂ ਉਪਰੰਤ ਗੁਰੂ ਮਹਾਰਾਜ ਜੀ ਦੇ ਖੁੱਲੇ ਪੰਡਾਲ ਦੇ ਵਿੱਚ ਦਰਬਾਰ ਸਜਾਏ ਗਏ। ਉਸ ਤੋਂ ਉਪਰੰਤ ਆਪ ਸਭ ਸੰਗਤ ਜੀ ਨੇ ਹਜੂਰੀ ਰਾਗੀ ਸਿੰਘ ਜੀ ਤੋਂ ਕੀਰਤਨ ਸਰਵਣ ਕੀਤਾ। ਕੀਰਤਨੀ ਜਥੇ ਦਾ ਸਮੂਹ ਵਾਰਸ ਪੰਜਾਬ ਦੀ ਟੀਮ ਦੇ ਵੱਲੋਂ, ਸਮੂਹ ਦੀਪ ਸਿੱਧੂ ਮੈਮੋਰੀਅਲ ਟਰਸਟ ਦੇ ਵੱਲੋਂ, ਪਰਿਵਾਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਆਪ ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਈ ਹੈ, ਆਪ ਸਭ ਨੂੰ ਜੀਓ ਆਖਦੇ ਆ। ਬਾਹਰ ਪੰਡਾਲ ਤੋਂ ਬਾਹਰ ਜਿੰਨੀ ਵੀ ਸੰਗਤ ਜਿਹਨੇ ਪ੍ਰਸ਼ਾਦਾ ਪਾਣੀ ਛਕ ਲਿਆ, ਆਪ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਆ ਕੇ ਪੰਡਾਲ ਦੇ ਵਿੱਚ ਸੱਜੋ। ਆਏ ਹੋਏ ਰਾਗੀਆਂ ਢਾਡੀਆਂ ਨੂੰ ਸਰਵਣ ਕਰੋ, ਆਨੰਦ ਮਾਣੋ। ਔਰ ਹੋਰ ਵੀ ਜਿੰਨੀ ਜਿਹੜੀ ਸੰਗਤ ਪਿੱਛੇ ਬੈਠੀ ਆ, ਆਪ ਸਭ ਨੂੰ ਬੇਨਤੀ ਆ ਕਿ ਅੱਗੇ ਆ ਕੇ ਬੈਠ ਜਾਓ ਤਾਂ ਕਿ ਸਟੇਜ ਤੋਂ ਬੋਲਣ ਵਾਲੇ ਬੁਲਾਰਿਆਂ ਨੂੰ ਵੀ ਰਸ ਆਵੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਕਵੀਸ਼ਰ ਭਾਈ ਗੁਰਵਿੰਦਰ ਸਿੰਘ ਜੀ ਲਾਹੌਰੀਆ ਜੀ ਨੂੰ ਕਿ ਉਹਨਾਂ ਦਾ 15 ਮਿੰਟ ਦਾ ਸਮਾਂ ਦਿੱਤੇ ਹੋਏ ਸਮੇਂ ਨੂੰ ਜਿਹੜੀ ਮਰਿਆਦਾ ਉਹਦਾ ਧਿਆਨ ਰੱਖਿਆ ਜਾਵੇ। ਇਸ ਤੋਂ ਅਗਲੀ ਜਿਹੜੀ ਬੇਨਤੀ ਆ ਉਹ ਭਾਈ ਸਤਨਾਮ ਸਿੰਘ ਜੀ ਚਮਿੰਡਾ, ਉਹ ਆਪਣਾ ਜੱਥਾ ਤਿਆਰ ਰੱਖਣ। ਹੁਣ ਬੇਨਤੀ ਆ ਭਾਈ ਗੁਰਵਿੰਦਰ ਸਿੰਘ ਜੀ ਲਾਹੌਰੀਆ ਜੀ ਨੂੰ ਕਿ ਉਹ 15 ਮਿੰਟ ਲਈ ਉਹਨਾਂ ਨੂੰ ਉਹਨਾਂ ਦਾ ਸਮਾਂ ਉਹ ਆ ਕੇ ਆਪਣਾ ਪ੍ਰੋਗਰਾਮ ਸ਼ੁਰੂ ਕਰਨ ਜੀ।
ਅੱਜ ਦੇ ਇਸ ਪ੍ਰੋਗਰਾਮ ਵਿੱਚ ਮਾਤਾ ਚਰਨਜੀਤ ਕੌਰ ਜੀ ਬਹੁਤ ਹੀ ਸਤਿਕਾਰਯੋਗ ਸਾਡਾ ਵੀਰ ਅਵਤਾਰ ਸਿੰਘ ਖੰਡਾ ਉਹਨਾਂ ਦੇ ਮਾਤਾ ਜੀ ਭਾਈ ਰਿਸ਼ਪਾਲ ਕੌਰ ਇਮੀਗ੍ਰੇਸ਼ਨ, ਭਾਈ ਰਿਸ਼ਪਾਲ ਸਿੰਘ ਕੌਰ ਇਮੀਗ੍ਰੇਸ਼ਨ ਮੋਗਾ, ਭਾਈ ਅੰਗਰੇਜ਼ ਸਿੰਘ ਭਰਾਤਾ ਸੰਦੀਪ ਸਿੰਘ ਨੰਗਲ ਅੰਬੀਆਂ ਜੀ ਦੇ, ਸੂਬੇਦਾਰ ਬਲਵੰਤ ਸਿੰਘ ਜ਼ਿਲ੍ਹਾ ਪ੍ਰਧਾਨ ਮੋਗਾ ਵਾਰਸ ਪੰਜਾਬ ਜਥੇਬੰਦੀ, ਭੁਪਿੰਦਰ ਸਿੰਘ ਬਰਗਾੜੀ ਸੰਗਤ ਤੇ ਸਮੇਤ ਹਾਜ਼ਰੀ, ਗੁਰਸੇਵਕ ਸਿੰਘ ਭਾਣਾ ਜੀ, ਮਹਿੰਦਰਪਾਲ ਸਿੰਘ ਦਾਨਗੜ੍ਹ ਜੀ, ਸਤਪਾਲ ਸਿੰਘ ਡਗਰੂ ਜੀ, ਮੱਖਣ ਸਿੰਘ ਸੱਦਾ ਸਿੰਘ ਵਾਲਾ ਤੇ ਬਲਵਿੰਦਰ ਸਿੰਘ ਸੱਦਾ ਸਿੰਘ ਵਾਲਾ ਜੀ ਆਪਣੇ ਸਾਥੀਆਂ ਸਮੇਤ ਹਾਜ਼ਰੀ ਲਵਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਭਾਈ ਹਕੂਮਤ ਸਿੰਘ ਜੀ ਠੀਲਪੁਰੀਆ, ਭਤੀਜਾ ਸ਼ਹੀਦ ਭਾਈ ਰਸ਼ਾਲ ਸਿੰਘ ਤੇ ਸ਼ਹੀਦ ਭਾਈ ਦੁਰਗਾ ਸਿੰਘ, ਉਹਨਾਂ ਦਾ ਵੀ ਸਾਡੇ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ। ਇੱਥੇ ਜੋ ਆਇਆ ਸਭ ਨੇ ਤੁਰ ਜਾਣਾ, ਤੇ ਚੱਲੇ ਸ਼ੁਰੂ ਤੋਂ ਐਸੇ ਜਗ ਦੇ ਨੇ। ਇੱਥੇ ਜੋ ਆਇਆ ਸਭ ਨੇ ਤੁਰ ਜਾਣਾ, ਤੇ ਚੱਲੇ ਸ਼ੁਰੂ ਤੋਂ ਐਸੇ ਜਗ ਦੇ ਨੇ। ਇਹ ਜਗਤ ਸਰਾਂ ਮੁਸਾਫਰਾਂ ਦੀ, ਤੇ ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ। ਹੋ ਨੇਕੀ ਧਰਮ ਸਚਾਈ ਤੇ ਡਟਣ ਵਾਲੇ, ਬਣ ਕੇ ਤਾਰੇ ਆਕਾਸ਼ ਵਿੱਚ ਜਗਦੇ ਨੇ। ਮਰਦੇ ਨਹੀਂ ਜਿਉਂਦੇ ਨੇ ਸਦਾ ਜਗ ਤੇ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਤੇ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ। ਮਰਦਾਂ ਦੀਆਂ ਰੀਸਾਂ ਮਰਦ ਹੀ ਕਰਦੇ, ਪੈਰ ਪੈਰਾਂ ਤੇ ਧਰਦੇ, ਕਰੇ ਹਕੂਮਤ ਵਾਦੇ ਗੁਰਦੇ ਸਿੰਘ ਕਦੇ ਨਹੀਂ ਜਰਦੇ। ਉਹ ਮਰਦੇ ਨਹੀਂ ਸ਼ਹੀਦ ਬਦਲ ਕੇ ਚੋਲੇ ਨੇ ਮੁੜ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਮਰਦਾਂ ਦੀਆਂ ਰੀਸਾਂ ਮਰਦ ਹੀ ਕਰਦੇ, ਪੈਰ ਪੈਰਾਂ ਤੇ ਧਰਦੇ, ਕਰੇ ਹਕੂਮਤ ਵਾਦੇ ਗੁਰਦੇ ਸਿੰਘ ਕਦੇ ਨਹੀਂ ਜਰਦੇ। ਉਹ ਮਰਦੇ ਨਹੀਂ ਸ਼ਹੀਦ ਬਦਲ ਕੇ ਚੋਲੇ ਨੇ ਮੁੜ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਕਦੇ ਖਾਲਸੇ ਤੇਗਾ ਵਿੱਚ ਚਮਕੌਰ ਗੜੀ ਦੇ ਵਾਹੀਆਂ, ਆਣ 21ਵੀਂ ਸਦੀ ਚ ਬਾਤਾਂ ਫੇਰ ਗਈਆਂ ਦੁਹਰਾਈਆਂ। ਦਿੱਲੀ ਤਖਤ ਨਾ ਮੱਥਾ ਉਹਦਾ ਪਿੰਡਰਾਂ ਵਾਲੇ ਲਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਸੰਤਾਂ ਨੀ ਜੋ ਧਰੀ ਖਾੜਕੂ ਸਿੰਘਾਂ ਮਹਿਲ ਉਸਾਰੇ, ਸੋਖੇ ਆਰਾਮ ਤੇ ਆਗੇ ਯੋਧਿਆ ਸੀਸ ਧਰਮ ਤੋਂ ਵਾਰੇ। ਪਿੰਡਰਾਂ ਵਾਲੇ ਸ਼ੇਰ ਦੇ ਚੇਲੇ ਕਰੜੇ ਹੱਥ ਵਿਖਾਉਂਦੇ, ਪਿੰਡਰਾਂ ਵਾਲੇ ਸ਼ੇਰ ਦੇ ਚੇਲੇ ਕਰੜੇ ਹੱਥ ਵਿਖਾਉਂਦੇ, ਕਦੇ ਖੰਡੇ ਬਣ ਕਦੇ ਸੀਪ ਜੇ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਤਖਤ ਨਾਲ ਜਿਸ ਮੱਥਾ ਲਾਇਆ ਸਿੰਘਾਂ ਸੋਧਿਆ ਵੈਰੀ, ਬੁੱਚੜ ਟੌਟਾ ਲਈ ਖਾਲਸੇ ਵੱਖਰੀ ਲਾਈ ਡੈਰੀ। ਉਹ ਝੁਕਦੇ ਇੱਕ ਅਕਾਲ ਤਖਤ ਨੂੰ ਵਕਤ ਦਿੱਲੀ ਨੂੰ ਪਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ।
ਸੁੱਖਾ ਸਿੰਘ ਮਹਿਤਾਬ ਕਦੇ ਬਣ ਸਿਰ ਮੱਸੇ ਦਾ ਲਾਇਆ, ਕਦੇ ਜਿੰਦੇ ਤੇ ਸੁੱਖੇ ਬਣ ਕੇ ਵੈਦਿਆ ਜਾ ਝਟਕਾਇਆ। ਭੁੱਲ ਜਾਵੇ ਤੇ ਆ ਜਾ ਦਿੱਲੀ ਸਿੰਘ ਯਾਦ ਕਰਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਭਾਈ ਦੇ ਆਲੇ ਕਦੇ ਦੇਗ 'ਚ ਸਿੱਖੀ ਸਿਦਕ ਨਿਭਾਇਆ, ਉਸੇ ਲੜੀ 'ਚ ਭਾਈ ਦੇ ਬੂ ਨੇ ਨਾਮ ਆਣ ਲਿਖਵਾਇਆ। ਜਾਬਰ ਜਬਰ ਦੇ ਸਿੰਘ ਸਬਰ ਦੇ ਸਾਟੇ ਜਾਣ ਡਰਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਜਿੱਦਾਂ ਨੌ ਨਿਹਾਲ ਨੂੰ ਧੋਖੇ ਦੇ ਨਾਲ ਕਦੇ ਗਿਆ ਮਾਰਿਆ, ਭਾਈ ਖੰਡੇ ਨੂੰ ਦੇ ਕੇ ਜ਼ਹਿਰ ਗਿਆ ਮੌਤ ਦੇ ਘਾਟ ਉਤਾਰਿਆ। ਦੀਪ ਬੁੱਝ ਨਹੀਂ ਸਕਦੇ ਕਿੰਨੇ ਤੁਰ ਗਏ ਆਪ ਬੁਝਾਉਂਦੇ, ਦੀਪ ਬੁੱਝ ਨਹੀਂ ਸਕਦੇ ਕਿੰਨੇ ਤੁਰ ਗਏ ਆਪ ਬੁਝਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਆ ਕੇ ਉਹਨਾਂ ਦਾ ਰੁਤਬਾ ਜਿੰਨਾ ਕੌਮ ਲਈ ਕੁਝ ਕਰਿਆ, ਛੰਦ ਲਾਹੌਰੀਏ ਜਥੇ ਨੇ ਲਿਖ ਕੇ ਸੰਗਤਾਂ ਦੇ ਵਿੱਚ ਧਰਿਆ। ਗੁਰਮੁਖ ਕਮਲ ਨੂਰ ਜੀ ਰਲ ਕੇ ਛੰਦ ਸਭਾ ਵਿੱਚ ਗਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਵਾਹਿਗੁਰੂ। ਖਲੋਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਨੇ ਤੇ ਸੰਗਤ ਨੇ ਮਾਣ ਹੀ ਇੰਨਾ ਬਖਸ਼ਿਆ ਕਿ ਮੇਰੇ ਤੋਂ ਮੇਰੀ ਉਨੀ ਔਕਾਤ ਨਹੀਂ ਜਿੰਨਾ ਮਾਣ ਬਖਸ਼ ਦਿੱਤਾ ਸੰਗਤ ਨੇ। ਕਿਸੇ ਦੀ ਕਵਿਤਾ ਲਿਖੀ ਹੋਵੇ ਤੇ ਬੋਲੀ ਹੋਵੇ ਤੇ ਉਹਦੇ ਅੱਗੇ ਸੰਗਤ ਬੈਠੀ ਹੋਵੇ ਤੇ ਜਕਾਰਾ ਛੱਡੇ, ਗੱਲ ਮਾਇਆ ਦੀ ਨਹੀਂ ਗੀ। ਜਦੋਂ ਕੋਈ ਥਾਪੜਾ ਦੇ ਦਿੰਦਾ ਨਾ ਕੰਡ ਤੇ ਰੱਖ ਦਿੰਦਾ ਹੱਥ, ਫਿਰ ਉਹਦੇ ਵਰਗਾ ਮਾਣ ਹੈ ਹੀ ਨਹੀਂ ਕੋਈ। ਜਿਨੇ ਹੱਥ ਰੱਖ ਦਿੱਤਾ, ਸੰਗਤ ਦਾ ਹੱਥ ਹੋਵੇ ਸਿਰ ਤੇ ਕੰਡ ਤੇ ਮੋਢੇ ਤੇ ਹੱਥ ਰੱਖ ਦਿੱਤਾ ਸੰਗਤ ਨੇ, ਤੇ ਮੈਂ ਕਹਿਣਾ ਵੀ ਮੇਰੇ ਝੋਲੀ ਵਿੱਚ ਦੁਨੀਆ ਦੀਆਂ ਖੁਸ਼ੀਆਂ ਸਾਰੀਆਂ ਹੀ ਪਾ ਦਿੱਤੀਆਂ ਰੱਬ ਨੇ। ਅੱਜ ਗੁਰੂ ਪਾਤਸ਼ਾਹ ਰਹਿਮਤਾਂ ਕਰਨ ਤੁਹਾਡੇ ਤੇ ਸਾਡੇ ਤੇ। ਆਓ ਹਾਜ਼ਰੀ ਲਵਾਈਏ, ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਕੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਈਏ। ਅਦਬ ਤੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਗਰਜਵੀਂ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸਮਾਂ ਜਿਹੜਾ ਹੈ 15 ਮਿੰਟ ਤੇ ਇਹੋ ਜੀ ਸਟੇਜ ਤੇ ਮੇਰੇ ਵਾਸਤੇ 15 ਘੰਟਿਆਂ ਵਰਗਾ ਸਮਾਂ। ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਹੈ। ਇੱਕ ਮੈਂ ਛੇਤੀ ਕਵਿਤਾ ਲਵਾ ਕੇ ਤੇ ਮੈਂ ਖਿਮਾ ਆਪ ਜੀ ਤੋਂ ਮੰਗ ਲੈਣੀ। ਪਿਛਲੇ ਪਾਸੇ ਇੱਕ ਤਸਵੀਰ ਲੱਗੀ ਹੈ, ਢੱਠਿਆ ਹੋਇਆ ਅਕਾਲ ਤਖਤ ਸਾਹਿਬ ਤੇ ਬਾਈ ਦੀਪ ਸਿੱਧੂ ਦੀ ਤਸਵੀਰ ਲੱਗੀ ਤੇ ਉਹਦੇ ਉੱਤੇ ਇੱਕ ਦੋ ਕੁ ਲਾਈਨਾਂ ਲਿਖੀਆਂ ਹੋਈਆਂ ਨੇ। ਮੈਂ ਜਦੋਂ ਆਇਆ ਐਂਟਰ ਹੋਇਆ ਤੇ ਦੋ ਲਾਈਨਾਂ ਪੜ੍ਹੀਆਂ ਕਿ ਕੌਮਾਂ ਕਦੀ ਸ਼ਹੀਦ ਹੋਇਆ ਖਤਮ ਨਹੀਂ ਹੁੰਦੀਆਂ, ਤੇ ਖਤਮ ਕਦੋਂ ਹੁੰਦੀਆਂ ਨੇ। ਪੁਆਇੰਟ ਅਗਲੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਅਸੀਂ ਕੌਮਾਂ ਨੂੰ ਕੀਤੇ ਹੋਏ ਕਾਰਨਾਮਿਆਂ ਨੂੰ ਭੁੱਲ ਜਾਂਦੇ ਆ, ਫਿਰ ਖਤਮ ਹੋ ਜਾਂਦੇ ਆ। ਭੁੱਲ ਜਾਣ ਜਿਹੜੇ ਕਾਰਨਾਮੇ ਪਿਓ ਦਾਦਿਆਂ ਦੇ, ਪਾਉਣ ਫਟਕਾਰਾਂ ਲੋਕ ਉਹਨਾਂ ਦੀ ਔਲਾਦ ਨੂੰ। ਜਦੋਂ ਅਸੀਂ ਭੁੱਲ ਜਾਂਦੇ ਆ, ਅੱਜ ਸਾਨੂੰ ਕਹਿੰਦੇ ਨੇ ਸਾਡੇ ਆਪਣੀ ਪੱਗਾਂ ਬੰਨੀਆਂ ਜਣੇ, ਉਹ ਕਹਿੰਦੇ ਤਖਤ ਨੂੰ ਭੁੱਲ ਜੀਏ। ਫਿਰ ਕੀ ਹੋਇਆ, ਪਿੱਛੇ ਰੌਲਾ ਚੱਲਿਆ, ਇਲੈਕਸ਼ਨ ਆਇਆ, ਕਹਿੰਦੇ ਕਾਲੀਆਂ ਨੂੰ ਵੋਟ ਨਹੀਂ ਪਾਉਣੀ, ਤੇ ਆਖਿਆ ਨਾ ਪਾਈਏ। ਨਹੀਂ ਪਾਉਣੀ ਕਿਉਂ? ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਇਹਨਾਂ ਨੇ 2015 ਵਿੱਚ। ਫਿਰ ਪਾਈਏ ਕਿਹਨੂੰ? ਕਹਿੰਦੇ ਨੇ ਵੋਟ ਇਹਨਾਂ ਨੂੰ ਨਹੀਂ ਪਾਉਣੀ, ਕਾਂਗਰਸ ਨੂੰ ਪਾ ਦੇਣੀ ਹੈ। ਕਹਿੰਦੇ ਆਈਏ, ਮੈਂ ਕਿਹਾ ਇਹ ਬੜੇ ਚੰਗੇ ਨੇ ਵੀ ਕਾਂਗਰਸ ਨੂੰ ਵੋਟ ਪਾ ਦਈਏ, ਜਿਨ੍ਹਾਂ ਨੇ ਸਾਡੇ ਤਖਤ ਤੇ ਤੋਪਾਂ ਤੇ ਟੈਂਕਾਂ ਲੈ ਕੇ ਚਾੜ ਦਿੱਤੇ, ਸਾਰਾ ਕੁਝ ਸਣ ਜੁੱਤੀਆਂ ਸਣੇ ਬੂਟ ਲੈ ਕੇ ਚੜ ਗਏ, ਬੇਅਦਬੀਆਂ ਕੀਤੀਆਂ, ਇੱਕ ਸਰੂਪ ਨੇ ਕਈ ਸਰੂਪਾਂ ਦਾ ਨੁਕਸਾਨ ਕੀਤਾ। ਆ ਸਾਹਮਣੇ ਤਸਵੀਰ ਲੱਗੀ ਹੈ, ਇਹਨਾਂ ਨੂੰ ਕਿਵੇਂ ਭੁੱਲ ਜਾਈਏ? ਫਿਰ ਜੇ ਕਾਂਗਰਸ ਨੂੰ ਭੁੱਲ ਜਾਈਏ, ਫਿਰ ਅਸੀਂ ਅਬਦਾਲੀ ਨੂੰ ਵੀ ਭੁੱਲ ਜਾਈਏ, ਅਸੀਂ ਨਾਦਰ ਸ਼ਾਹ ਦਰਾਨੀ ਨੂੰ ਵੀ ਭੁੱਲ ਜਾਈਏ।
ਅਸੀਂ ਉਹ ਹਾਂ, ਅਸੀਂ 21 ਸਾਲਾਂ ਬਾਅਦ ਜਾ ਕੇ ਲੰਡਨ ਦੇ ਵਿੱਚੋਂ ਬਦਲਾ ਲੈਣ ਵਾਲੇ ਬੰਦੇ ਹਾਂ। ਪਰ ਜਿਹੜਾ ਭੁੱਲ ਗਿਆ ਆਪਣੇ ਪਿਓ ਦਾਦੇ ਦੇ ਕਾਰਨਾਮੇ ਨੂੰ, ਉਹ ਅੱਜ ਵੀ ਥੱਲੇ ਤੇ ਕੱਲ ਵੀ ਥੱਲੇ। ਅੰਗਰੇਜ਼ ਆਏ ਸਾਡੇ ਕੋਲ ਤੇ ਅੰਗਰੇਜ਼ਾਂ ਨੇ 200 ਸਾਲ ਰਾਜ ਕੀਤਾ ਤੇ 200 ਸਾਲ 100 ਸਾਲ ਰਾਜ ਕੀਤਾ ਹਿੰਦੁਸਤਾਨ ਤੇ। 200 ਸਾਲ ਤੇ 100 ਸਾਲ ਦਾ ਜਿਹੜੀ ਦੇਸ਼ ਪੰਜਾਬ ਤੇ ਰਾਜ ਕੀਤਾ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਹੈਗਾ ਸੀ ਤੇ ਸਾਡੇ ਤੇ ਅਤਿਆਚਾਰ ਹੋਣਾ ਸ਼ੁਰੂ ਹੋ ਗਿਆ। ਸਾਡੇ ਤੇ ਘੱਲੂਕਾਰੇ ਹੋਏ, ਕਈ ਕੁਝ ਹੋਇਆ। ਇੱਕ 1746 ਚ ਸਾਡੇ ਤੇ ਘੱਲੂਕਾਰਾ ਹੋਇਆ ਸੀ, ਜਿਹਨੂੰ ਛੋਟਾ ਘੱਲੂਕਾਰਾ ਆਣਿਆ। ਤੇ 1748 ਦੇ ਵਿੱਚ ਇੱਕ ਇਕੱਠ ਸੱਦਿਆ ਸੀ ਨਵਾਬ ਕਪੂਰ ਸਿੰਘ ਰਾਣੇ ਹਰਮੰਦਰ ਸਾਹਿਬ, ਤੇ ਉਸ ਇਕੱਠ ਦੇ ਵਿੱਚ ਨਵਾਬ ਕਪੂਰ ਸਿੰਘ ਨੇ ਜਿੰਦਾ ਨਾਂ ਦਿੱਤਾ ਸੀ ਸਰਬੱਤ ਖਾਲਸਾ। ਅੱਜ ਸਾਡੇ ਕੋਲ ਪ੍ਰੋਗਰਾਮ ਬੜੇ ਨੇ, ਪਰ ਅਫਸੋਸ ਸਾਡੇ ਕੋਲ ਉਹ ਪ੍ਰੋਗਰਾਮ ਨਹੀਂ ਹੈਗਾ। 2 ਪ੍ਰੋਗਰਾਮ ਉਹਨਾਂ ਸਮਿਆਂ 'ਚ ਹੋਇਆ ਕਰਦੇ ਸੀ, ਇੱਕ ਦੀਵਾਲੀ ਤੇ ਹਰਮੰਦਰ ਸਾਹਿਬ ਤੇ ਦੂਜਾ ਵਿਸਾਖੀ ਤੇ ਅਨੰਦਪੁਰ ਸਾਹਿਬ। ਤੇ ਆਉਣ ਵਾਲੇ 6 ਮਹੀਨਿਆਂ ਦੇ ਪ੍ਰੋਗਰਾਮ ਲਿਖੇ ਜਾਂਦੇ ਸਨ ਵੀ ਆਉਣ ਵਾਲੇ 6 ਮਹੀਨਿਆਂ 'ਚ ਅਸੀਂ ਕੀ ਕਰਨਾ ਹੈ। ਅੱਜ ਵਾਲੇ ਪ੍ਰੋਗਰਾਮ ਨਹੀਂ ਸੀ ਹੈਗੇ ਵੀ ਅਸੀਂ ਲੰਗਰ ਕਿੱਥੇ ਲਾਉਣਾ ਹੈ, ਚੰਗਾ ਲੰਗਰ ਕਿੱਥੇ ਲਾਉਣਾ ਹੈ, ਠੰਡਿਆਂ ਦਾ ਲੰਗਰ ਕਿੱਥੇ ਲਾਉਣਾ। ਅੱਜ ਵਰਗੇ ਪ੍ਰੋਗਰਾਮ ਨਹੀਂ ਸੀ ਹੈਗੇ। ਉਦੋਂ ਪ੍ਰੋਗਰਾਮ ਕਿਹੜੇ ਲਿਖੇ ਜਾਂਦੇ ਸੀ ਵੀ ਕਿਹੜਾ ਸਾਡੇ ਨਾਲ ਆਕੜਦਾ ਪਿਆ ਤੇ ਕਿੰਦੀ ਧੌਣ ਅਸੀਂ ਥੱਲੇ ਨੱਪਣੀ ਹੈ, ਕਿੰਦੀ ਧੌਣ ਤੇ ਅਸੀਂ ਗੋਡਾ ਰੱਖਣਾ। ਇਹ ਪ੍ਰੋਗਰਾਮ ਲਿਖੇ ਜਾਂਦੇ ਹੁੰਦੇ ਸੀ। ਕਿਹੜਾ ਤੰਗ ਕਰਦਾ ਪਿਆ, ਕਿਹੜਾ ਘੁਸ ਬੈਠਿਆ ਸਾਡੇ 'ਚ ਵੜਿਆ। ਉਦੋਂ ਕੰਮ ਕੌਮ ਦੇ ਲਿਖੇ ਜਾਂਦੇ ਸੀ, ਉਦੋਂ ਲੰਗਰਾਂ ਦੇ ਤੇ ਜਾਂ ਮਾਇਆ ਇਕੱਠੀ ਕਰਨ ਵਾਲੇ। ਅੱਜ ਅਸੀਂ ਇਹ ਕਰਦੇ ਵੀ ਕਿੱਥੇ ਗੋਲਕ ਚੰਗੀ ਹੁੰਦੀ, ਉਸ ਗੁਰਦੁਆਰੇ ਵਿੱਚ ਕਾਬਜ ਕਿਵੇਂ ਹੋਣਾ। ਅੱਜ ਸਾਡੇ ਕੋਲ ਪ੍ਰੋਗਰਾਮ ਇਹ ਨੇ। ਭੁੱਲ ਜਾਂਦੇ ਜਿਹੜੇ, ਉਹਨਾਂ ਨੂੰ ਲੋਕ ਫਟਕਾਰਾਂ ਪਾਉਂਦੇ ਨੇ। ਸਮਾਂ ਬਿਲਕੁਲ ਸੀਮਤ ਤੇ ਬਾਈ ਦੀਪ ਸਿੱਧੂ ਇਤਿਹਾਸ ਨੂੰ ਭੁੱਲਿਆ ਨਹੀਂ ਸੀ। ਉਹ ਪੜ੍ਹਨ ਲੱਗ ਪਿਆ ਸੀ, ਉਹ ਜਾਣਨ ਲੱਗ ਪਿਆ ਸੀ, ਉਹ ਅੰਦਰ ਇਤਿਹਾਸ ਦੇ ਵਿੱਚ ਵੜ ਗਿਆ ਸੀ। ਉਹ ਸੰਤਾਂ ਦੇ ਕਹੇ ਹੋਏ ਬੋਲਾਂ ਤੇ ਚੱਲਣ ਲੱਗ ਪਿਆ ਸੀ। ਜਿਹੜਾ ਅਸੀਂ ਨਾਅਰਾ ਲਾਉਣੇ ਆ, ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸਾਡੇ ਵਿੱਚੋਂ ਪਹਿਰਾ ਬਾਈ ਦੀਪ ਸਿੱਧੂ ਦੇਣ ਲੱਗ ਪਿਆ ਸੀ। ਸਰਕਾਰਾਂ ਨੂੰ ਹਲਚਲ ਮਚ ਗਈ, ਸੱਤੀ ਕੱਪੜੀ ਅੱਗ ਲੱਗੀ, ਕਲੇਜੇ ਤੇ ਸੱਪ ਲੇਟੇ। ਤੇ ਫਿਰ ਸਾਡੇ ਤੇ ਉਹ ਘੜੀ ਆ ਗਈ 15 ਫਰਵਰੀ, ਦੂਜਾ ਮਹੀਨਾ ਤੇ 15 ਤਰੀਕ ਤੇ 2022 ਦੇ ਵਿੱਚ ਸਾਡੇ ਕੋਲੋਂ ਦੀਪ ਸਿੱਧੂ ਇੰਜ ਖੁੱਸ ਗਿਆ। ਜੀ ਕੌਮ ਲਈ ਆਪਾ ਲਾ ਗਿਆ, ਸਿਰ ਦੇ ਨਾਲ ਬੋਲ ਪੁਗਾ ਗਿਆ। ਚੜ੍ਹਦੀ ਸੀ ਕਲਾ ਵਿਖਾਈ, ਦਿੱਲੀ ਵੀ ਕੰਬਣ ਲਾਈ। ਵਾਰੇ ਵਾਰੇ ਜਾਈਏ ਐਸੇ ਸਰਦਾਰ ਦੇ, ਭਲੇ ਆ ਜਾ ਸਿਵਾ ਸ਼ੇਰ ਦਾ। ਲੋਕੀ ਰੋ ਰੋ ਕੇ ਉੱਚੀ ਭੁੱਬਾਂ ਮਾਰਦੇ, ਭਲੇ ਆ ਜਾ ਸਿਵਾ ਸ਼ੇਰ ਦਾ। ਘਰੇ ਉਤਾਰੀ ਜੁੜ ਗਈ ਸੀ ਹਲਕਤ ਭਾਰੀ, ਦਿਸਦਾ ਨਾ ਐਸਾ ਕੋਈ ਜਿਸ ਦੀ ਅੱਖਣ ਰੋਈ ਸਿਵਾ ਸ਼ੇਰ ਦਾ। ਲੋਕ ਰੋ ਰੋ ਕੇ ਉੱਚੀ ਭੁੱਬਾਂ ਮਾਰਦੇ, ਭਲੇ ਆ ਜਾ ਸਿਵਾ ਸ਼ੇਰ ਦਾ। ਦੇਸੀ ਜਦ ਘਰੇ ਉਤਾਰੀ ਜੁੜ ਗਈ ਸੀ ਹਲਕ ਭਾਰੀ, ਦਿਸਦਾ ਨਾ ਐਸਾ ਕੋਈ ਜਿਸ ਦੀ ਅੱਖਣ ਰੋਈ। ਹਰ ਕੋਈ ਆਖੇ ਭਰ ਕੇ ਹੁੰਗਾਰਾ, ਦੀਪ ਸਿੱਧੂ ਸ਼ੇਰ ਸੂਰਮਾ ਦਾਤਾ, ਭੇਜੀ ਛੇਤੀ ਕੌਮ ਚ ਦੁਬਾਰਾ। ਦੀਪ ਸਿੱਧੂ ਸ਼ੇਰ ਸੂਰਮਾ, ਚੁੰਗਿਆ ਦੁੱਧ ਸਫਲ ਬਣਾ ਕੇ, ਸਿਰ ਦੇ ਨਾਲ ਬੋਲ ਪਗਾ ਕੇ। ਰੱਖ ਕੇ ਸਿਰ ਤਲੀ ਸੂਰਮਾ, ਬਚਨਾ ਦਾ ਬਲੀ ਸੂਰਮਾ। ਜਾ ਪਹੁੰਚ ਗਿਆ ਦੁਆਰੇ ਸੱਚੇ ਯਾਰ ਦੇ, ਭਲੇ ਆ ਜਾ ਸਿਵਾ ਸ਼ੇਰ ਦਾ। ਲੋਕ ਰੋ ਰੋ ਕੇ ਉੱਚੀ
ਭੁੱਬਾਂ ਮਾਰਦੇ ਭਲੇ ਆ ਜਾ ਸਿਵਾ ਸ਼ੇਰ ਦਾ। ਓਏ ਉੱਠਦੀਆਂ ਲਾਟਾਂ ਵੇਖਣ ਮੱਥਾ ਸੀ ਸਿਵੇ ਨੂੰ ਟੇਕਣ ਚੌਂਕੜੇ ਮਾਰ ਕੇ ਬਹਿ ਗਏ ਰਾਖ ਕਈ ਘਰਾਂ ਨੂੰ ਲੈ ਗਏ ਰਾਖੀ ਘਰ ਨਹੀਂ ਪਈ ਜਾਣੇ ਜੱਗ ਸਾਰਾ ਦੀਪ ਸਿੱਧੂ ਸ਼ੇਰ ਸੂਰਮਾ ਦਾਤਾ ਭੇਜੀ ਛੇਤੀ ਕੌਮ ਚ ਦੁਬਾਰਾ ਦੀਪ ਸਿੱਧੂ ਸ਼ੇਰ ਸੂਰਮਾ। ਓਏ ਅਰਥੀ ਕੋਲ ਰੋਣ ਖਲੋਤੇ ਗਮਾਂ ਦੇ ਸਾਗਰ ਗੋਤੇ ਖਾਂਦੇ ਜਵਾਨ ਸਿਆਣੇ ਕੌਮ ਤੇ ਵਰਤੇ ਪਾਣੇ ਉਹੀ ਜਾਣਦੇ ਜੋ ਦੁੱਖੜੇ ਸਹਾਰਦੇ ਭਲੇ ਆ ਜਾ ਸਿਵਾ ਸ਼ੇਰ ਦਾ। ਲੋਕ ਰੋ ਰੋ ਕੇ ਉੱਚੀ ਭੁੱਬਾਂ ਮਾਰਦੇ ਭਲੇ ਆ ਜਾ ਸਿਵਾ ਸ਼ੇਰ ਦਾ। ਵਿਧਵਾ ਸੀ ਕੋਲ ਖਲੋਤੀ ਭੁੱਬਾਂ ਰਹੀ ਮਾਰ ਖਲੋਤੀ ਜਿਸ ਦਾ ਪਤੀ ਮਰ ਗਿਆ ਸੁਣਨਾ ਕੁਲ ਆਲਮ ਕਰ ਗਿਆ ਧੀ ਨੂੰ ਸਦਮਾ ਪਿਓ ਦਾ ਪਿਆ ਪਾਰਾ ਦੀਪ ਸਿੱਧੂ ਸ਼ੇਰ ਸੂਰਮਾ ਦਾਤਾ ਭੇਜੀ ਛੇਤੀ ਕੌਮ ਜ ਦੁਬਾਰਾ ਦੀਪ ਸਿੱਧੂ ਸ਼ੇਰ ਸੂਰਮਾ। ਕਾਲ ਦੇ ਕਾਲ ਨਿਆਰੀ ਸੱਚੇ ਜੋ ਵਤਨ ਪੁਜਾਰੀ ਸੀਸ ਬੇਸ਼ੱਕ ਲੱਗ ਜਾਏ ਝੁਕਦੇ ਨਹੀਂ ਗਹਿਰਾ ਅੱਗੇ ਜਿਹੜੇ ਹੋਵਦੇ ਨੇ ਧਨੀ ਤਲਵਾਰ ਦੇ ਭਲੇ ਆ ਜਾ ਸਿਵਾ ਸ਼ੇਰ ਦਾ। ਲੋਕ ਰੋ ਰੋ ਕੇ ਉੱਚੀ ਭੁੱਬਾਂ ਮਾਰਦੇ ਭਲੇ ਆ ਜਾ ਸਿਵਾ ਸ਼ੇਰ ਦਾ। ਕਵੀਆਂ ਗਾਉਣਾ ਸਰਨਾਵਾਂ ਕਿਆਮਤ ਤੱਕ ਰਹਿਣਾ ਨਾਵਾਂ ਅਣਖਾਂ ਦੇ ਜੋਵਨ ਜਾਰੇ ਜਾਣਨ ਨਾ ਜਿਸਮ ਪਿਆਰੇ ਹੱਸ ਹੱਸ ਕੇ ਨਹਾਉਂਦੇ ਖੂਨੀ ਖਾਰਾ ਦੀਪ ਸਿੱਧੂ ਸ਼ੇਰ ਸੂਰਮਾ ਦਾਤਾ ਭੇਜੀ ਛੇਤੀ ਕੌਮ ਚ ਦੁਬਾਰਾ ਦੀਪ ਸਿੱਧੂ ਸ਼ੇਰ ਸੂਰਮਾ। ਕਵਿਤਾ ਦੇ ਰਾਹੀਂ ਲਿਖਣ ਦਾ ਤੇ ਆਵਾਜ਼ ਮਾਰਨ ਦਾ ਯਤਨ ਕੀਤਾ ਹੈ। ਇੱਕ ਚੰਗਾ ਆਗੂ ਕੌਮ ਦਾ ਕੌਮ ਦੀ ਵਾਗਡੋਰ ਸੰਭਾਲਣ ਵਾਲਾ ਜੇ ਸਾਨੂੰ ਮਿਲਣਾ ਹੈ ਤੇ ਘੱਟੋ ਘੱਟ 50 ਸਾਲ ਲੱਗ ਜਾਂਦੇ ਨੇ। 50 ਸਾਲ ਇੱਕ ਜਦੋਂ ਚੰਗਾ ਆਗੂ ਸਾਡੇ ਕੋਲੋਂ ਗਵੀਜ ਜਾਵੇ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਗਏ 50 ਸਾਲ ਹੋ ਚੱਲੇ ਨੇ ਲਾਗੇ ਹੋ ਚੱਲੇ ਨੇ। ਸਾਡੇ ਕੋਲ ਕੌਮ ਦਾ ਆਗੂ ਜੇ ਕੋਈ ਆਏ ਤੇ ਉਹਨਾਂ ਨੂੰ ਕੁਝ ਜੇਲ੍ਹਾਂ ਤੇ ਕੁਝ ਉਹਨਾਂ ਨੂੰ ਐਕਸੀਡੈਂਟਾਂ ਦੇ ਰਾਹੀਂ ਸ਼ਹੀਦ ਕਰ ਦਿੱਤਾ। ਇੱਕ ਆਗੂ ਚੰਗਾ ਲੱਭਣ ਵਾਸਤੇ ਘੱਟੋ ਘੱਟ 50 ਸਾਲ ਲੱਗ ਜਾਂਦੇ ਨੇ। ਆਪਣੇ ਕੋਲ ਬਾਈ ਦੀਪ ਸਿੱਧੂ ਦੇ ਭਰਾਤਾ ਜੀ ਭਾਈ ਮਨਦੀਪ ਸਿੰਘ ਜੀ ਸਿੱਧੂ ਗੁਰੂ ਪਾਤਸ਼ਾਹ ਕਿਰਪਾ ਕਰਨ ਸਾਰੀ ਵਾਗਡੋਰ ਉਹ ਸੰਭਾਲ ਰਹੇ ਨੇ। ਆਨੰਦਪੁਰ ਸਾਹਿਬ ਦਾ ਮਤਾ ਜਿਨ੍ਹਾਂ ਨੇ ਬਾਈ ਦੀਪ ਸਿੱਧੂ ਜੀ ਨੇ ਅੱਗੇ ਰੱਖਿਆ ਸੀ ਉਹਨੂੰ ਅੱਗੇ ਲੈ ਕੇ ਸਾਰੀ ਟੀਮ ਸਾਡੇ ਉਸਤਾਦ ਗਿਆਨੀ ਦਵਿੰਦਰ ਸਿੰਘ ਜੀ ਹਰਗੀਵਾਲ ਭਾਈ ਜਗਰੂਪ ਸਿੰਘ ਜੀ ਸਾਰੀ ਟੀਮ ਉਹ ਆਨੰਦਪੁਰ ਸਾਹਿਬ ਦਾ ਮਤਾ ਲੈ ਕੇ ਅੱਗੇ ਜਾ ਰਹੇ ਨੇ। ਭਾਈ ਸਬਰਾਂ ਤੋਂ ਉਹ ਲਿਸਟਾਂ ਲਵੋ ਤੇ ਪੜਨ ਦਾ ਯਤਨ ਕਰਗੇ ਕਿ ਆਪਣੇ ਕੋਲ ਉਹ ਬਾਈ ਜਿਹੜਾ ਬਾਈ ਦੀਪ ਸਿੰਘ ਜੀ ਨੇ ਮੋਹਰੀ ਕੀਤਾ ਸੀ ਕੰਮ ਉਹਨੂੰ ਅਗਲੇ ਪਾਸੇ ਆਪਾਂ ਕਿੱਦਾਂ ਜਾਣਾ। ਮੈਂ ਜਲਦੀ ਤੋਂ ਛੇਤੀ ਨਾਂ ਲੈ ਦੇਵਾਂ। ਭਾਈ ਮਨਦੀਪ ਸਿੰਘ ਜੀ ਦੀਪ ਸਿੱਧੂ ਜੀ ਉਹਨਾਂ ਦੇ ਭਰਾਤਾ ਜੀ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਫੋਨ ਕੀਤਾ ਇੱਕ ਨਿਮਾਣੇ ਜੇ ਜਥੇ ਨੂੰ ਹੁਕਮ ਲਾਇਆ ਕਿ ਹਾਜ਼ਰੀ ਭਰਨੀ ਹੈ। ਧੰਨਵਾਦ ਹੈ ਭਾਈ ਸਾਹਿਬ ਜੀ ਦਾ। ਸਾਡੇ ਟੋਨੀ ਵੀਰ ਜੀ ਜਗਰੂਪ ਸਿੰਘ ਜੀ ਸਟੇਜ ਸੈਕਟਰੀ ਧੰਨਵਾਦ ਹੈ। ਭਾਈ ਅਮਨਦੀਪ ਸਿੰਘ ਜੀ ਹਸਨਪੁਰ ਦਵਿੰਦਰ ਸਿੰਘ ਜੀ ਹਰਗੀਵਾਲ ਹਰਜਿੰਦਰ ਸਿੰਘ ਜੀ ਘੁਮਾਣ ਰਾਜਾ ਵਾਦੀਆਂ ਮਲੋਟ ਕਿਰਪਾਲ ਸਿੰਘ ਜੀ ਧਰਮੀ ਫੌਜੀ ਨਰਿੰਦਰ ਸਿੰਘ ਜੀ ਉਲਰ ਸਾਹਿਬ ਮਖੂ ਤੋਂ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਸੂਬੇਦਾਰ ਜੀ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਮਖੂ ਤੋਂ ਭਾਈ ਗੁਰਪ੍ਰੀਤ ਸਿੰਘ ਜੀ ਬਟਾਲਾ ਹਲਕਾ ਇੰਚਾਰਜ ਬਟਾਲਾ ਵਾਰਸ ਪੰਜਾਬ ਦੇ ਸਾਡੇ ਉਸਤਾਦਾਂ ਦੀ ਦੁਨੀਆ 'ਚ ਸਤਨਾਮ ਸਿੰਘ ਜੀ ਚਮਿੰਡਾ ਸਾਹਿਬ ਮਗਰਲੇ ਪਾਸੇ ਬੈਠੇ ਨੇ। ਉਹਨਾਂ ਨੇ ਗੁਰੂ ਪਾਤਸ਼ਾਹ ਕਿਰਪਾ ਕਰਨ ਉਹਨਾਂ ਨੇ ਸਾਨੂੰ ਸਰਵਣ ਕੀਤਾ ਉਹ ਸਾਡੇ ਉਸਤਾਦਾਂ ਦੀ ਦੁਨੀਆ 'ਚੋਂ ਨੇ। ਅਸੀਂ ਇਹਨਾਂ ਨੂੰ ਜਦੋਂ ਸੁਣਦੇ ਸਾਂ ਉਦੋਂ ਭੁੱਲਰ ਸਾਹਿਬ ਜੀ ਸੰਧੂ ਸਾਹਿਬ ਜੀ ਸਾਰੀ ਸੰਗਤ ਵੱਲੋਂ ਬੇਅੰਤ ਮਾਣ ਆਇਆ। ਗੁਰੂ ਪਾਤਸ਼ਾਹ ਰਹਿਮਤਾਂ ਕਰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ। ਹਜ਼ੂਰੀ ਵਿੱਚ ਬੈਠੇ ਉਹਨਾਂ ਦੇ ਸਿੰਘਾਂ ਵੱਲੋਂ ਵੀ ਮਾਣ ਆਇਆ। ਗੁਰੂ ਪਾਤਸ਼ਾਹ ਰਹਿਮਤਾਂ ਕਰਨ ਸਾਡੇ
ਸਾਡੇ ਸਿਮਰ ਸਿੰਘ ਜੀ ਵੀਰ, ਉਹਨਾਂ ਵੱਲੋਂ ਵੀ ਬੇਅੰਤ ਮਾਣ ਆਇਆ। ਬੜੇ ਸਤਿਕਾਰ ਵਾਲੇ ਨੇ ਸਾਡੇ ਵੀਰ। ਜਦੋਂ ਅਸੀਂ ਵਹੀਰ ਕੱਢੀ, ਜਦੋਂ ਪੈਦਲ ਯਾਤਰਾ ਅਸੀਂ ਚੱਲੇ ਦਮਦਮਾ ਸਾਹਿਬ ਤੋਂ ਤੇ ਆਨੰਦਪੁਰ ਸਾਹਿਬ, ਉਹਦੇ ਵਿੱਚ ਹਾਜ਼ਰੀ ਭਰੀ 15 ਦਿਨਾਂ ਦੇ ਵਿੱਚ, ਤੇ ਇੰਨਾ ਕੁ ਪਿਆਰ ਸੰਗਤ ਵੱਲੋਂ ਮਿਲਿਆ, ਇਹਨਾਂ ਭਰਾਵਾਂ ਵੱਲੋਂ, ਉਸਤਾਦਾਂ ਵੱਲੋਂ ਇੰਨਾ ਕੁ ਪਿਆਰ ਮਿਲਿਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਜ ਹਾਜ਼ਰੀ ਉਸੇ ਚੱਕਰ ਦੇ ਵਿੱਚ ਭਰ ਰਹੇ। ਗੁਰੂ ਪਾਤਸ਼ਾਹ ਸਾਡੇ ਤੇ ਔਰ ਤੁਹਾਡੇ ਤੇ ਰਹਿਮਤਾਂ ਕਰਨ। ਇੰਸਟਾਗ੍ਰਾਮ ਪੇਜ ਸਾਡਾ ਲਾਹੌਰੀਏ ਕਵੀਸ਼ਰ, ਜਿੰਦੇ ਤੇ ਮੌਜੂਦਾ ਕਵਿਤਾ ਅਸੀਂ ਪਾਈਆਂ। ਇੰਸਟਾਗ੍ਰਾਮ ਪੇਜ ਲਾਹੌਰੀਏ ਕਵੀਸ਼ਰ। ਦਾਸ ਗੁਰਵਿੰਦਰ ਸਿੰਘ ਲਾਹੌਰੀਆ, ਸਵਰਨ ਸਿੰਘ ਲਾਹੌਰੀਏ ਦਾ ਸ਼ਾਗਿਰਦ, ਨਾਲ ਦੇ ਸਾਥੀ ਕਮਲਜੀਤ ਸਿੰਘ ਜੀ, ਗੁਰਮੁਖ ਸਿੰਘ ਜੀ, ਫਿਰੋਜ਼ਪੁਰੀਆਂ ਦਾ ਜਥਾ ਆਪ ਜੀ ਦੇ ਸਾਹਮਣੇ ਹਾਜ਼ਰੀ ਭਰਦਾ ਪਿਆ ਸੀ। ਧੰਨਵਾਦ ਹੈ ਸਾਰੀ ਸੰਗਤ ਦਾ। ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਲਾਹੌਰੀਆ ਕਵੀਸ਼ਰ, ਜਿਨ੍ਹਾਂ ਦਾ ਬਾਈ ਮਨਦੀਪ ਦੇ ਨਾਲ ਔਰ ਦੀਪ ਸਿੱਧੂ ਦੇ ਨਾਲ ਬਹੁਤ ਹੀ ਗੂੜਾ ਜਿਹੜਾ ਪਿਆਰ ਦਾ ਰਿਸ਼ਤਾ। ਜਿਸ ਦਿਨ ਪਾਡੇ ਦੀ ਫੱਤੀ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਓਂਕਾਰ ਵਾਹਤਾ ਸੀ ਨਾ, ਸਿੱਖਾਂ ਦੇ ਇਨਕਲਾਬ ਦੀ ਜਿਹੜੀ ਸ਼ੁਰੂਆਤ ਆ ਉਸੇ ਦਿਨ ਤੋਂ ਹੋ ਗਈ ਸੀ। ਔਰ ਉਸੇ ਇਨਕਲਾਬ ਦੇ ਤਹਿਤ ਚੱਲਦਿਆਂ ਅਨੇਕਾਂ ਹੀ ਸ਼ਹੀਦ ਸਿੰਘਾਂ ਨੇ, ਸਿੰਘਣੀਆਂ ਨੇ ਆਪਣੇ ਜਿਹੜੇ ਸੀਸ ਆ ਉਹ ਇਸ ਕੌਮ ਤੋਂ, ਪੰਥ ਤੋਂ ਵਾਰੇ ਆ। ਔਰ ਉਸੇ ਕੜੀ ਦੇ ਤਹਿਤ ਸਾਡੇ ਕੌਮੀ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਜੀ ਦਾ ਵੀ ਨਾਮ ਆਉਂਦਾ ਹੈ। ਸੋ ਜਿੰਨਾ ਟਾਈਮ ਜਿੱਥੇ ਵੀ ਕਿਤੇ ਕੌਮ ਦੀ, ਪੰਥ ਦੀ, ਨੌਜਵਾਨੀ ਨੂੰ ਜਗਾਉਣ ਦੀ ਗੱਲ ਆਊਗੀ, ਇਹ ਜਿਹੜਾ ਦੀਪ ਆ ਇਹ ਹਮੇਸ਼ਾ ਜਗਦਾ ਰਹੇਗਾ ਔਰ ਨੌਜਵਾਨ ਪੀੜ੍ਹੀ ਨੂੰ ਸੇਧ ਦਿੰਦਾ ਰਹੇਗਾ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਢਾਡੀ ਸਤਨਾਮ ਸਿੰਘ ਜੀ ਚਮਿੰਡਾ ਜੀ ਨੂੰ ਕਿ ਉਹ ਆਉਣ, ਸੰਗਤਾਂ ਦੇ ਦਰਸ਼ਨ ਕਰਨ। 15 ਮਿੰਟ ਲਈ ਉਹਨਾਂ ਨੂੰ ਬੇਨਤੀ ਆ ਕਿ ਸਮੇਂ ਦੀ ਮਰਿਆਦਾ ਦਾ ਧਿਆਨ ਰੱਖਣ। 15 ਮਿੰਟ ਲਈ ਸਤਨਾਮ ਸਿੰਘ ਜੀ ਚਮਿੰਡਾ। ਅੱਜ ਇਸ ਸ਼ਹੀਦੀ ਸਮਾਗਮ ਵਿੱਚ ਪਹੁੰਚੇ ਨੇ ਗੁਰਪ੍ਰੀਤ ਸਿੰਘ ਬਟਾਲਾ, ਪ੍ਰਧਾਨ ਬਟਾਲਾ ਵਾਰਸ ਪੰਜਾਬ, ਜਤਿੰਦਰ ਸਿੰਘ ਸੋਹਲ, ਪ੍ਰਧਾਨ ਵਾਰਸ ਪੰਜਾਬ ਜਥੇਬੰਦੀ ਹਲਕਾ ਕਾਦੀਆਂ, ਸਤਿੰਦਰਪਾਲ ਸਿੰਘ ਜੀ ਤਾਲਪੁਰਾ ਸਾਹਿਬ ਹਲਕਾ ਅਜਨਾਲਾ, ਬਾਪੂ ਹਰਦੀਪ ਸਿੰਘ ਜੀ, ਗੁਰਪ੍ਰਤਾਪ ਸਿੰਘ ਫੌਜੀ ਸ਼ਹੀਦ ਯੂਨੀਅਨ ਤਰਨਤਾਰਨ ਸਾਹਿਬ, ਬੀਬੀ ਬਲਵੀਰ ਕੌਰ ਜੀ ਪਾਤੜਾ ਜੀ, ਬੀਬੀ ਪਲਵਿੰਦਰ ਕੌਰ ਜੀ ਅੰਮ੍ਰਿਤਸਰ, ਬੀਬੀ ਸੁਰਿੰਦਰ ਕੌਰ ਮੋਗਾ ਜੀ, ਚੇਅਰਮੈਨ ਨਰਿੰਦਰਪਾਲ ਸਿੰਘ ਭੁੱਲਰ, ਪ੍ਰਧਾਨ ਵਾਰਸ ਪੰਜਾਬ ਜਥੇਬੰਦੀ ਫਿਰੋਜ਼ਪੁਰ, ਚੇਅਰਮੈਨ ਮਹਿਲ ਸਿੰਘ ਫੱਤੇਵਾਲੀਆ ਜੀ, ਪ੍ਰੋਫੈਸਰ ਕੁਲਦੀਪ ਸਿੰਘ ਮਖੂ, ਬਾਬਾ ਜਗਜੀਤ ਸਿੰਘ ਜੀ, ਜੱਗੀ ਬਾਬਾ ਜੀ, ਸਤਨਾਮ ਸਿੰਘ ਮੋਰਕਰੀਮਾ, ਪ੍ਰਧਾਨ ਕਿਸਾਨ ਯੂਨੀਅਨ, ਭਾਈ ਸ਼ੇਰ ਸਿੰਘ ਦੌਲਤਪੁਰਾ ਜੀ, ਗੁਰਮੇਲ ਸਿੰਘ ਕੋਮਲ ਕਵੀਸ਼ਰ ਲੰਡਿਆਂ ਵਾਲੇ, ਉਹ ਵੀ ਸਾਡੇ ਵਿੱਚ ਤਸ਼ਰੀਫ ਫਰਮਾ ਨੇ। ਸਾਰੀ ਹੀ ਆਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ। ਹੋ ਮੁੜੀ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ, ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ। ਤੇਰੇ ਵਰਗੇ ਯੋਧਿਆਂ ਨੂੰ ਕਿੱਥੇ ਰੋਜ਼ ਜੰਮਦੀਆਂ ਮਾਵਾਂ, ਤੇਰੇ ਵਰਗੇ ਯੋਧਿਆਂ ਨੂੰ ਕਿੱਥੇ ਰੋਜ਼ ਜੰਮਦੀਆਂ ਮਾਵਾਂ। ਧੰਨ ਧੰਨ ਉਹ ਜਨਨੀ ਹੈ ਮੈਂ ਤਾਂ ਚਰਨੀ ਸੀਸ ਨਿਵਾਵਾਂ, ਧੰਨ ਧੰਨ ਉਹ ਜਨਨੀ ਹੈ ਮੈਂ ਤਾਂ ਚਰਨੀ ਸੀਸ ਨਿਵਾਵਾਂ। ਮਾਮਾ ਉੱਜ ਪੁੱਤਰ ਤਾ, ਮਾਮਾ ਉੱਜ ਪੁੱਤਰ ਤਾ, ਜਗ ਤੇ ਜੰਮਦੀਆਂ ਲੱਖ ਕਰੋੜਾਂ। ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ, ਉਹ ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ। ਜਾ ਦਿੱਲੀ ਧਰਨੇ ਤੇ ਤੂੰ ਸੀ ਗੱਲ ਹੱਕਾਂ ਦੀ ਕਰਦਾ, ਤੈਨੂੰ ਸੈਂਟਰ ਸਮਝ ਗਈ ਅਗਲਾ ਕਿੱਥੇ ਭਲਾ ਹੈ ਜਰਦਾ, ਤੈਨੂੰ ਸੈਂਟਰ ਸਮਝ ਗਈ ਅਗਲਾ ਕਿੱਥੇ ਭਲਾ ਹੈ ਜਰਦਾ। ਭੁੱਲੀ ਹੋਈ ਜਵਾਨੀ ਨੂੰ, ਭੁੱਲੀ ਹੋਈ ਜਵਾਨੀ ਨੂੰ ਤੂੰ ਸੀ ਦੱਸ ਗਿਆ ਅਸਲੀ ਤੋਰਾ, ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ, ਉਹ ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ। ਜਿਸ ਦਿਨ ਤੂੰ ਸੂਰਮਿਆਂ ਚਾੜਿਆ ਲਾਲ ਕਿਲੇ ਤੇ ਝੰਡਾ, ਜਿਸ ਦਿਨ ਤੂੰ ਸੂਰਮਿਆਂ ਚਾੜਿਆ ਲਾਲ ਕਿਲੇ ਤੇ ਝੰਡਾ, ਉਸ ਦਿਨ ਤੋਂ ਦਿੱਲੀ ਲਈ ਤੂੰ ਹੋ ਗਿਆ ਇਨਕਲਾਬੀ ਬੰਦਾ, ਉਸ ਦਿਨ ਤੋਂ ਦਿੱਲੀ ਲਈ ਤੂੰ ਹੋ ਗਿਆ ਇਨਕਲਾਬੀ ਬੰਦਾ। ਫਿਰ ਕੁੱਤੇ ਸੈਂਟਰ ਦੇ ਫੇਰ ਕੁੱਤੇ ਸੈਂਟਰ ਦੇ ਲੱਗੇ ਕਰਨ ਤੇਰੀਆਂ ਗੌੜਾਂ, ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ, ਹੋ ਮੁੜ ਆਜ਼ਾਦੀ ਪਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ। ਛੱਡ ਲਗਜ਼ਰੀ ਜ਼ਿੰਦਗੀ ਤੂੰ ਬੈਠ ਗਿਆ ਤੱਪੜ ਉੱਤੇ ਜਾ ਕੇ, ਪਹਿਲਾ ਸ਼ੰਭੂ ਬਾਰਡਰ ਤੇ ਰੱਖਿਆ ਸੀ ਤੂੰ ਧਰਨਾ ਲਾ ਕੇ, ਪਹਿਲਾ ਸ਼ੰਭੂ ਬਾਰਡਰ ਤੇ ਰੱਖਿਆ ਸੀ ਤੂੰ ਧਰਨਾ ਲਾ ਕੇ। ਕਿਰਦਾਰ ਕੁਸ਼ੀ ਕਰਨੀ
ਬਹੁਤ ਪੰਥ ਨੂੰ ਲੋੜਾ ਹੋ ਮੁੜਿਆ ਜਾ ਦੀਪ ਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ ਅੱਜ ਵਿੱਚ ਪੰਜਾਬ ਦੇ ਹੈ ਤੈਨੂੰ ਲੱਭਦੀ ਫਿਰੇ ਜਵਾਨੀ ਅੱਜ ਵਿੱਚ ਪੰਜਾਬ ਦੇ ਹੈ ਤੈਨੂੰ ਲੱਭਦੀ ਫਿਰੇ ਜਵਾਨੀ ਹੱਕਾਂ ਲਈ ਧਰਨੇ ਤੇ ਦੀਪ ਸਿਆ ਬੈਠੀ ਫੇਰ ਕਿਸਾਨੀ ਹੱਕਾਂ ਲਈ ਧਰਨੇ ਤੇ ਦੀਪ ਸਿਆ ਬੈਠੀ ਫੇਰ ਕਿਸਾਨੀ ਚਮਿੰਡਾ ਤੇ ਬਾਗਪੁਰੀ ਚਮਿੰਡਾ ਤੇ ਬਾਗਪੁਰੀ ਪੁੱਛਣ ਵੈਰੀ ਗੇਟ ਕਿੰਜ ਤੋੜਾ ਮੁੜ ਆ ਜਾ ਦੀਪ ਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ ਮੁੜ ਆ ਜਾ ਦੀਪ ਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ ਹੋ ਮੁੜ ਆ ਜਾ ਦੀਪ ਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ ਵਾਹਿਗੁਰੂ ਵਾਹਿਗੁਰੂ ਤੋ ਪ੍ਰਸਾਦ ਵਾਹਿਗੁਰੂ ਵਾਹਿਗੁਰੂ ਮਾਰੇ ਆ ਜਾ ਦੀਪ ਸਿਆ ਤੇਰੀਆਂ ਬਹੁਤ ਪੰਥ ਨੂੰ ਲੋੜਾ ਮੋੜੇ ਆ ਜਾ ਦੀਪ ਸਿਆ ਤੇਰੀਆਂ ਅੱਜ ਪੰਥ ਨੂੰ ਲੋੜਾ ਬਿਲਕੁਲ ਅਟਲ ਸਚਾਈ ਆ ਇਹਦੇ ਚ ਕੋਈ ਦੋ ਰਹਿ ਨਹੀਂ ਜੋ ਜੁਗੋ ਜੁਗ ਅਟਲ ਚੌਰ ਛਤਰ ਤਖਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਚ ਬੰਦਰਾਂ ਦੇ ਰੂਪ ਦੇ ਵਿੱਚ ਚਮਿੰਡਿਆਂ ਵਾਲੇ ਢਾਡੀ ਜੱਥੇ ਢਾਡੀ ਸਤਨਾਮ ਸਿੰਘ ਚਮਿੰਡੇ ਦੇ ਆਪਣੇ ਸਾਥੀਆਂ ਵੱਲੋਂ ਕਵਿਤਾ ਪੜ੍ਹੀ ਗਈ ਹੈ ਬਿਲਕੁਲ ਅਟਲ ਸਚਾਈ ਹੈ ਕਿਉਂਕਿ ਸੰਗਤ ਜੀ ਦੀਪ ਸਿੱਧੂ ਇੱਕ ਸੋਚ ਸੀ ਵੀਰ ਮਨਦੀਪ ਸਿੰਘ ਦਾ ਭਰਾ ਜੋ ਐਨ ਕਰਾਂ ਕੌਮੀ ਹੀਰਾ ਜੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਤੋਂ ਬਾਅਦ ਜੇ ਕੋਈ ਕੌਮ ਨੂੰ ਹਲੂਣਾ ਦੇਣ ਲਈ ਆਇਆ ਜੇ ਕਿਸੇ ਨੇ ਕੌਮ ਨੂੰ ਜਗਾਇਆ ਤਾਂ ਉਹ ਕੌਮੀ ਸ਼ਹੀਦ ਵੀਰ ਸੰਦੀਪ ਸਿੰਘ ਦੀਪ ਸਿੱਧੂ ਸੀ ਉਸ ਕੌਮੀ ਸ਼ਹੀਦ ਦੇ ਸਮਾਗਮ ਦੇ ਵਿੱਚ ਉਹਨਾਂ ਨੂੰ ਅਕੀਦਤ ਭੇਟ ਕਰਨ ਦੇ ਲਈ ਸ਼ਰਧਾ ਭੇਟ ਕਰਨ ਦੇ ਲਈ ਸ਼ਰਧਾਂਜਲੀ ਦੇਣ ਦੇ ਲਈ ਚੌਥੇ ਵਰਸੀ ਸਮਾਗਮ ਦੇ ਵਿੱਚ ਜਿੰਨੇ ਵੀ ਤੁਸੀਂ ਪਹੁੰਚੇ ਹੋ ਸਾਰਿਆਂ ਨੂੰ ਮੈਂ ਸਟੇਜ ਵੱਲੋਂ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੇ ਭਰਾਤਾ ਵੀਰ ਮਨਦੀਪ ਸਿੰਘ ਸਿੱਧੂ ਵੱਲੋਂ ਸਾਰਿਆਂ ਨੂੰ ਜੀਓ ਆਇਆ ਕਹਿੰਦੇ ਤੇ ਆਓ ਆਪਾਂ ਐਨ ਕਰਾ ਚੜ੍ਹਦੀਆਂ ਕਲਾਂ ਦੇ ਵਿੱਚ ਫਤਿਹ ਬੁਲਾਈਏ ਤਾਂ ਕਿ ਤੁਹਾਡੀ ਅਤੇ ਸਾਡੀ ਹਾਜ਼ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਲੱਗ ਜਾਵੇ ਕੋਈ ਵੀ ਰਸਨਾ ਐਸੀ ਨਾ ਹੋਵੇ ਜਿਹੜੀ ਫਤਿਹ ਨਾ ਬੁਲਾਵੇ ਸਾਰੀਆਂ ਸੰਗਤਾਂ ਐਨ ਬੁਲੰਦ ਆਵਾਜ਼ ਦੇ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦੇਣ ਦੀ ਕਿਰਪਾਲਤਾ ਕਰੋ ਵਿਦਵਾਨ ਕਹਿੰਦਾ ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤਿਹ ਪਾ ਜਾਂਦੀ ਫਤਿਹ ਨਾਲ ਜੋ ਕਰੇ ਸੰਕੋਚ ਮਾਸਾ ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ ਅਬ ਵਿੱਚ ਸੰਗਤਾਂ ਮਨ ਨੂੰ ਰੰਗ ਚੜਦਾ ਨਾਲ ਸੰਗਤਾਂ ਫਤਿਹ ਵੀ ਪਾਈਦੀ ਆ ਕਹੇ ਲੋਗੜੀ ਜਦੋਂ ਸੰਗਤਾਂ ਵਿੱਚ ਆਈਏ ਫਰੈਨ ਗੱਜ ਕੇ ਫਤਿਹ ਬੁਲਾਈ ਦੀ ਹੈ ਆਓ ਫਿਰ ਗੱਜ ਕੇ ਫਤਿਹ ਬੁਲਾਈਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਰਪਾ ਸੱਚੇ ਪਾਤਸ਼ਾਹ ਦੀ ਲਗਭਗ ਜਿੰਨੇ ਵੀ ਸਰੀਰ ਮੇਰੇ ਸਾਹਮਣੇ ਬੈਠੇ ਹੋ ਸਾਰਿਆਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦਾ ਮੇਰਾ ਭਰਿਆ ਹੱਥ ਹੈ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਹੈ ਤਾਂ ਸੰਗਤ ਜੀ ਸਮਾਂ ਸੀਮਤ ਹੈ ਕੋਈ ਸੰਖੇਪ ਸ਼ਬਦਾਂ ਦੇ ਵਿੱਚ ਵੀ ਤੁਹਾਡੇ ਨਾਲ ਬੱਚੇ ਸਾਂਝੇ ਕਰਨ ਦਾ ਸਮਾਂ ਨਹੀਂ ਸੰਖੇਪ ਤੋਂ ਵੀ ਸੰਖੇਪ ਸ਼ਬਦਾਂ ਦੇ ਵਿੱਚ ਮੈਂ ਇੱਕ ਕਵਿਤਾ ਕਹਿ ਕੇ ਹਿੰਮਤ ਦਾ ਜਾਚਕ ਹੋ ਜਾਣਾ ਵੀਰੋ ਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਤੋਂ ਬਾਅਦ ਜੇ ਕੋਈ ਕੌਮ ਨੂੰ ਆਗੂ ਮਿਲਿਆ ਜੇ ਕਿਸੇ ਨੇ ਜੋਗ ਅਗਵਾਈ ਕੀਤੀ ਤਾਂ ਉਹ ਇੱਕ
ਇੱਕੋ ਇੱਕ ਕੌਮੀ ਹੀਰਾ ਸੀ, ਕੌਮ ਦਾ ਮਹਾਨ ਸ਼ਹੀਦ ਵੀਰ ਸੰਦੀਪ ਸਿੰਘ ਦੀਪ ਸਿੱਧੂ। ਤਾਂ ਹੀ ਉਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ, ਏਜੰਸੀਆਂ ਦੀਆਂ ਅੱਖਾਂ 'ਚ ਰੜਕਿਆ, ਕਿਉਂਕਿ ਜਿਹੜੇ ਸਾਡੇ 32 ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦਾ ਕੇਵਲ ਕੰਮ ਆ ਆਪਣੇ ਘਰ ਭਰਨ। ਉਹਨਾਂ ਨੂੰ ਤਾਂ ਇਹ ਨਹੀਂ ਸੀ ਪਤਾ ਵੀ ਅਸੀਂ ਇਹ ਧਰਨੇ ਲਾਏ ਕਾਹਦੇ ਲਈ ਹੈ। ਉਹ ਤਾਂ ਕਹਿੰਦੇ ਸੀ ਕਿ MSP ਦੇ ਲਈ ਅਸੀਂ ਧਰਨਾ ਲਾਇਆ। ਇਹ ਤਾਂ ਵੀਰ ਸੰਦੀਪ ਸਿੰਘ ਦੀਪ ਸਿੱਧੂ ਨੇ ਆਪਾਂ ਨੂੰ ਹਲੂਣਾ ਦਿੱਤਾ ਬਈ ਇਹ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਲੜਾਈ ਹੈ। ਇਹ MSP ਦੀ ਮੰਗ ਲਈ ਨਹੀਂ ਸੀ ਆਏ, ਆਪਦੀ ਹੋਂਦ ਨੂੰ ਬਚਾਉਣ ਦੇ ਲਈ ਅਸੀਂ ਇੱਥੇ ਆਏ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਜੇ ਸਾਡੀ ਹੋਂਦ ਹੀ ਖਤਮ ਹੋ ਗਈ ਫਿਰ MSP ਕਿਸ ਕੰਮ। ਸੋ ਇਸ ਲਈ ਅੱਜ ਵੀ ਜੇ ਵੀਰ ਸੰਦੀਪ ਸਿੰਘ ਦੀਪ ਸਿੱਧੂ ਸਾਡੇ ਵਿੱਚ ਹਾਜ਼ਰ ਹੈ ਤਾਂ ਇਸ ਕਰਕੇ ਉਹਦੀਆਂ ਮੰਗਾਂ ਜੋ ਉਹਨੇ ਸਾਨੂੰ ਜਗਾਇਆ, ਜੋ ਹਲੂਣਾ ਦਿੱਤਾ, ਬਹੁਤ ਵੱਡੀ ਗੱਲ ਸੀ। ਤੇ ਅੱਜ ਵੀਰ ਮਨਦੀਪ ਸਿੱਧੂ ਹੁਣਾਂ ਨੇ ਵੀ ਉਹ ਨਵਾਬ ਕਪੂਰ ਸਿੰਘ ਸਾਹਿਬ ਹੁਣਾਂ ਦਾ, ਆਪਣੇ ਭਾਈ ਸਾਹਿਬ ਭਾਈ ਕਪੂਰ ਸਿੰਘ ਸਾਹਿਬ ਜੀ ਦਾ ਜੋ ਲਿਖਿਆ ਸੀ ਅਨੰਦਪੁਰ ਦਾ ਮਤਾ, ਉਹ ਲਾਗੂ ਕਰਵਾਉਣ ਦੇ ਲਈ ਸਾਨੂੰ ਅੱਜ ਵੀਰ ਹੁਣੇ ਹਲੂਣਾ ਦਿੰਦੇ ਆ। ਆਓ ਆਪਾਂ ਵੀਰ ਤੋਂ ਸ਼ੇਅਰ ਸੁਣੀਏ। ਲੋਕ ਉਹਨਾਂ ਦੀ ਪਰਾਂ ਵਿੱਚ ਗੱਲ ਕਰਦੇ, ਜਿਹੜੇ ਅਣਖ ਤੇ ਗੈਰਤ ਲਈ ਜੂਝਦੇ ਨੇ, ਜੀਓ ਜੀਓ, ਬਹੁਤ ਅੱਛੇ। ਫੇਰ ਸੋਨੇ ਦੀ ਮੂਰਤ ਬਣਾ ਕੇ ਤੇ ਉਹਨੂੰ ਸਦੀਆਂ ਦੇ ਤਾਈਂ ਪੂਜਦੇ ਨੇ, ਉਹਨੂੰ ਸਦੀਆਂ ਦੇ ਤਾਈਂ ਪੂਜਦੇ ਨੇ। ਵਾਹ ਜੀ ਵਾਹ। ਬਿਰਥਾ ਨਹੀਂ ਸ਼ਹੀਦਾਂ ਦਾ ਖੂਨ ਜਾਂਦਾ, ਜਿੱਥੇ ਡੁੱਲਦਾ ਜੁੱਗ ਪਲਟਾ ਦਿੰਦਾ, ਇਹ ਖੂਨ ਬਾਰੂਦ ਦੀ ਚਣਕ ਬਣ ਕੇ ਸੀਨੇ ਜਾਜਮਿਆਂ ਦੇ ਭਾਂਬੜ ਲਾ ਦਿੰਦਾ, ਉਹ ਕਿਧਰੇ ਚੜੇ ਤੂਫਾਨਾਂ ਨੂੰ ਸ਼ਾਂਤ ਕਰਦਾ, ਕਿਧਰੇ ਇਹ ਭੁਚਾਲ ਲਿਆ ਦਿੰਦਾ, ਇਹ ਖੂਨ ਮਨੁੱਖਤਾ ਲਈ ਟੀਕਾ, ਮੁਰਦਾ ਕੌਮਾਂ 'ਚ ਜ਼ਿੰਦਗੀ ਪਾ ਦਿੰਦਾ। क्योंकि शहीद की जो मौत है वो कौम की हयात है। हयात कहते हैं जिंदगी नू, हयात तो हयात वो मौत भी हयात है। कहते संगत जी शहीदां दी मौत कौम दी जिंदगी होया करदी है, अटल स्थाई है, कोई दो रह नहीं। सो जे वीर मनदीप सिद्धू ने 10 गुरु साहिबाना दे नक्शे कदमां ते ऐन करा पैर दिता, शेरे पंजाब महाराणा रणजीत सिंह साहब दे दरसाए मार्ग ते चलण दी, हरी सिंह नलूआ होया, बाबा जिन्ने भी हैं, बाबा दीप सिंह होया, जिन्ने भी सच्चे पातशाह दी किरपा नाल साडी कौम दे विच जोग अगवाई करन वाले आए, उन्हां दे दरसाए मार्ग ते चलण दा सानू जे हलूणा दिता, सानू जे हलूणे आ तां वीर संदीप सिंह दीप सिद्धू ने हलूणे आ। एजेंसियां दी अखां च रड़कण लग गया बई जे ਇਹੋ ਜਿਹੇ 32 की 64 ਜਥੇਬੰਦੀਆਂ ਬਣ ਜਾਣ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਮੰਗ ਹੈ ਕੀ। ਸੋ ਜੇ ਐਨ ਕਰਾਂ ਕੌਮ ਦੀ ਹੋਣ ਦੀ ਲੜਾਈ ਲੜੀ ਤਾਂ ਵੀਰ ਸੰਦੀਪ ਸਿੰਘ ਦੀਪ ਸਿੱਧੂ ਨੇ ਲੜੀ। ਸੋ ਅੱਜ ਵੀ ਜੋ ਵੀਰ ਨੇ ਕਿਹਾ ਸੀ ਸਾਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ ਤਾਂ ਸਾਡੀ ਕੋਈ ਗੱਲ ਸਿਰੇ ਲੱਗਣੀ ਹੈ। ਇਸ ਲਈ ਆਓ ਆਪਾਂ ਵੱਧ ਤੋਂ ਵੱਧ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੇ ਦਰਸਾਏ ਮਾਰਗ ਤੇ ਚੱਲਣ ਲਈ ਹਰ ਸਾਲ ਜਦੋਂ ਵੀ ਉਹਦੀ ਬਰਸੀ ਦਾ ਸਮਾਗਮ ਹੁੰਦਾ ਹੈ, ਐਡਾ ਵੱਡਾ ਬੇਮਿਸਾਲ, ਐਡਾ ਵੱਡਾ ਹੋਵੇ ਬੇਮਿਸਾਲ, ਜਿਵੇਂ ਵੀਰ ਦੇ ਸੰਸਕਾਰ ਵੇਲੇ ਅੰਤਮ ਅਰਦਾਸ ਵੇਲੇ ਬਹੁਤ ਵੱਡਾ ਇਕੱਠ ਸੀ, ਕਈ ਕਿਲੋਮੀਟਰ ਜਾਮ ਲੱਗੇ ਹੋਏ ਸੀ। ਆਪਣੇ ਜਦੋਂ ਆਪਾਂ ਜਾਂਦੇ ਆ ਫਤਿਹਗੜ੍ਹ ਸਾਹਿਬ ਨੂੰ, ਐਡਾ ਵੱਡਾ ਇਕੱਠ ਸੀ ਬੇਮਿਸਾਲ। ਸੋ ਇਸੇ ਤਰ੍ਹਾਂ ਉਸ ਵੀਰ ਦੀ ਸੰਦੀਪ ਸਿੰਘ ਦੀਪ ਸਿੱਧੂ ਦੀ ਬਰਸੀ ਤੇ ਐਡਾ ਵੱਡਾ ਇਕੱਠ ਹੋਵੇ, ਪਤਾ ਲੱਗ ਜੇ ਵੀ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੀ ਸੋਚ ਜਿਉਂਦੀ ਆ। ਸੋ ਇਸ ਲਈ ਆਓ ਆਪਾਂ ਸਰਦਾਰ ਹਰੀ ਸਿੰਘ ਨਲੂਏ ਦਾ ਤੇ ਆਪਣੇ ਸ਼੍ਰੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਰਾਜ ਮੁੜ ਕੇ ਲਿਆਉਣ ਦੇ ਲਈ ਜੋ ਵੀਰ ਮਨਦੀਪ ਸਿੰਘ ਹੋਣੀ ਉਪਰਾਲਾ ਕਰ ਰਹੇ ਨੇ, ਆਨੰਦਪੁਰ ਦਾ ਮਤਾ ਨਵਾਬ ਕਪੂਰ ਸਿੰਘ ਨੇ ਜੋ ਲਿਖਿਆ
ਉਹਦੇ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਅਸੀਂ ਇੱਥੇ ਪਹੁੰਚੀਏ ਤੇ ਐਨ ਕਰਾਂ ਵੱਡੇ ਤੋਂ ਵੱਡਾ ਇਕੱਠ ਕਰਕੇ ਸਿਰ ਜੋੜ ਕੇ ਅਸੀਂ ਸੈਂਟਰ ਸਰਕਾਰ ਨੂੰ ਤੇ ਏਜੰਸੀਆਂ ਨੂੰ ਦੱਸ ਵੀ ਪੰਜਾਬ ਐਨ ਕਰਾਂ ਦੀਪ ਸਿੱਧੂ ਨੇ ਜੋ ਸੋਚ ਲਿਆਂਦੀ ਸੀ ਉਹ ਸੋਚ ਸਾਡੇ ਮਨਾਂ 'ਚ ਜਾਗਦੀ ਹੈ। ਜਾਗਦੀ ਦਾ ਪਤਾ ਇੱਥੋਂ ਲੱਗੂਗਾ ਜਦੋਂ ਤੁਸੀਂ ਵੱਧ ਤੋਂ ਵੱਧ ਜੋ ਵਾਰਸ ਪੰਜਾਬ ਦੇ ਜਥੇਬੰਦੀ ਨੇ ਪ੍ਰੋਗਰਾਮ ਲਿਖੇ ਹੋਣਗੇ ਉਹਦੇ ਤੇ ਵੱਡੀ ਗਿਣਤੀ ਵਿੱਚ ਤੁਸੀਂ ਪਹੁੰਚੋ। ਸੋ ਇਸ ਲਈ ਜੋ ਵੀਰ ਮਨਦੀਪ ਸਿੰਘ ਦੀਪ ਸਿੱਧੂ ਦੇ ਭਰਾਤਾ ਅਨੰਦਪੁਰ ਸਾਹਿਬ ਦੇ ਮਤੇ ਦਾ ਪ੍ਰਚਾਰ ਕਰਦੇ ਹੈ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਦਰਸ਼ਨ ਸਿੰਘ ਜੀ ਭਾਗਪੁਰੀ ਸਾਹਿਬ, ਸਾਬਕਾ ਸਰਪੰਚ ਭਾਗਪੁਰ, ਉਹਨਾਂ ਨੇ ਬਹੁਤ ਸੋਹਣੀ ਕਵਿਤਾ ਲਿਖੀ ਆ। ਸੋ ਇਸ ਲਈ ਆਓ ਆਪਾਂ ਅਨੰਦਪੁਰ ਸਾਹਿਬ ਦੇ ਮਤੇ ਦੇ ਉੱਤੇ ਪਹਿਰਾ ਦਈਏ। ਵੀਰ ਦੀਪ ਸਿੱਧੂ ਨੇ 22 ਚੋਣ ਲੜਨ ਤੋਂ ਜਵਾਬ ਦਿੱਤਾ ਸੀ, ਕਹਿੰਦਾ 27 ਚ ਦੇਖਾਂਗੇ। ਸਾਡਾ ਟੀਚਾ ਚੋਣ ਲੜਨਾ ਨਹੀਂ, ਸਾਡਾ ਟੀਚਾ ਪੰਜਾਬ ਦੀ ਹੋਂਦ ਨੂੰ ਬਚਾਉਣਾ, ਪੰਜਾਬ ਨੂੰ ਐਨ ਖੜਾ ਕਰਨਾ, ਸਰਜੀਤ ਕਰਨਾ। ਉਹ ਕੀ ਹੈ? ਆਓ ਫਿਰ ਮੇਰੇ ਢਾਡੀ ਸਾਥੀ ਬਲਪ੍ਰੀਤ ਸਿੰਘ ਬਰਨਾਲਾ, ਲਵਪ੍ਰੀਤ ਸਿੰਘ ਬਰਨਾਲਾ, ਸਰੰਗੀ ਮਾਸਟਰ ਬੂਟਾ ਸਿੰਘ ਹੇੜੀ ਕੇ, ਗੁਰੂ ਪੰਥ ਦੇ ਦਾਸ ਸਤਨਾਮ ਸਿੰਘ ਚਮਿੰਡ ਦੇ ਜੱਥੇ ਪਾਸੋਂ ਇੰਜ ਸੁਣੋ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਇਹ ਜੈਜ ਸਾਰੀਆਂ ਮੰਗਾਂ ਨੇ, ਕੋਈ ਵੱਖਵਾਦ ਦੀ ਗੱਲ ਨਹੀਂ। ਇਹਦੇ ਲਾਗੂ ਹੋਏ ਬਿਨਾ ਕਦੇ ਸਾਡਾ ਮਸਲਾ ਹੋਣਾ ਹੱਲ ਨਹੀਂ। ਇਹਦੇ ਲਾਗੂ ਹੋਏ ਬਿਨਾ ਕਦੇ ਸਾਡਾ ਮਸਲਾ ਹੋਣਾ ਹੱਲ ਨਹੀਂ। ਇਕੱਠੇ ਹੋ ਕੇ ਜਥਿਆਂ ਬੰਦਿਆਂ ਨੂੰ, ਇਕੱਠੇ ਹੋ ਕੇ ਜਥੇਬੰਦੀਆਂ ਨੂੰ ਇਸ ਉੱਪਰ ਲੜਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਸਾਡੇ ਨਾਲ ਸੀ ਕੀਤੇ ਵਾਅਦੇ ਜੋ ਪਾਸਾ ਵੱਟਿਆ ਏ ਸਰਕਾਰਾਂ ਨੇ। ਸਾਡਾ ਹੱਕ ਹੈ ਸਾਡੇ ਪਾਣੀਆਂ ਤੇ ਖੋਲਿਆ ਹੈ ਜੋ ਸਰਕਾਰਾਂ ਨੇ। ਸਾਡਾ ਹੱਕ ਹੈ ਸਾਡੇ ਪਾਣੀਆਂ ਤੇ ਖੋਲਿਆ ਹੈ ਜੋ ਸਰਕਾਰਾਂ ਨੇ। ਸਾਨੂੰ ਆਪਣੀਆਂ ਹੀ ਫਸਲਾਂ ਦਾ, ਸਾਨੂੰ ਆਪਣੀਆਂ ਹੀ ਫਸਲਾਂ ਦਾ ਮੁੱਲ ਆਪ ਤੈਅ ਕਰਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜ੍ਹਨਾ ਚਾਹੀਦਾ। ਇਹ ਪੈੜ ਹੈ ਯਾਰੋ ਹਾਥੀ ਦੀ, ਵਿੱਚ ਸਭ ਕੁਝ ਇਹਦੇ ਆ ਜਾਣਾ। ਇਹ ਪੈੜ ਹੈ
ਦੋਸ਼ੀ ਜੋ ਬੇਅਦਬੀ ਦੇ ਸਭਨਾਂ ਨੂੰ ਫਾਹੇ ਲਾ ਜਾਣਾ। ਇਹ ਦੋਸ਼ੀ ਜੋ ਬੇਅਦਬੀ ਦੇ ਸਭਨਾਂ ਨੂੰ ਫਾਹੇ ਲਾ ਜਾਣਾ। ਆਪਣੀ ਇਸ ਖੁਦ ਮੁਖਤਿਆਰੀ ਲਈਆਂ ਆਪਣੀ ਇਸ ਖੁਦ ਮੁਖਤਿਆਰੀ ਲਈ ਕੋਈ ਵੱਡਾ ਧਰਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਲਈ ਪੜਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਲਈ ਪੜਨਾ ਚਾਹੀਦਾ। ਨਾ ਕੱਲੇ ਕੱਲੇ ਲੜੀ ਜਾਓ, ਨਾ ਕੱਲੇ ਕੱਲੇ ਲੜੀ ਜਾਓ। ਇੱਕ ਝੰਡੇ ਥੱਲੇ ਆਉਣਾ ਪਊ ਇਸਮਤ ਅਨੰਦਪੁਰ ਵਾਲੇ ਨੂੰ। ਇੱਕ ਦਿਨ ਲਾਗੂ ਕਰਵਾਉਣਾ ਪਊ ਇਸਮਤ ਅਨੰਦਪੁਰ ਵਾਲੇ ਨੂੰ। ਇੱਕ ਦਿਨ ਲਾਗੂ ਕਰਵਾਉਣਾ ਪਊ। ਭਾਗਪੁਰੀਆ ਰੋਜ਼ ਦੇ ਮਰਨ ਨਾਲੋਂ, ਭਾਗਪੁਰੀਆ ਰੋਜ਼ ਦੇ ਮਰਨ ਨਾਲੋਂ ਇੱਕ ਦਿਨ ਹੀ ਮਰਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜਨਾ ਚਾਹੀਦਾ। ਇਹ ਮਤਾ ਅਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜਨਾ ਚਾਹੀਦਾ। ਅੱਛੇ, ਬਹੁਤ ਅੱਛੇ। ਇਹ ਮਤਾ ਆਨੰਦਪੁਰ ਵਾਲਾ ਜੋ ਹਰ ਇੱਕ ਨੂੰ ਪੜਨਾ ਚਾਹੀਦਾ। ਬਿਲਕੁਲ ਵੀਰ ਉਹਨਾਂ ਨੇ ਵੀ ਸਟਾਲ ਲਾਇਆ ਹੈ, ਸਟੇਜ ਲੱਗੀ ਹੋਈ ਹੈ ਜਿੱਥੇ ਆਨੰਦਪੁਰ ਸਾਹਿਬ ਦੇ ਮਤੇ ਦੀਆਂ ਕਾਪੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਆਓ ਉਹਨਾਂ ਨੂੰ ਆਪਾਂ ਐਨ ਕਰਾਂ ਲੈ ਕੇ ਜਾਈਏ ਘਰਾਂ 'ਚ ਤੇ ਫਰੇਮ 'ਚ ਜੜਾ ਕੇ ਰੱਖੀਏ। ਸੋ 2027 ਦੀਆਂ ਚੋਣਾਂ ਵੀ ਜੇ ਆਪਾਂ ਲੜਨੀਆਂ ਤਾਂ ਇਸ ਮਤੇ ਦੇ ਉੱਤੇ ਪਹਿਲਾਂ ਦੇਣੀ ਐਨ ਡਟ ਕੇ ਲੜਨੀਆਂ ਨੇ ਵੀ ਇਹ ਮਤਾ ਸਾਡੇ ਪੰਜਾਬ ਲਈ ਲਾਗੂ ਹੋਣਾ ਚਾਹੀਦਾ। ਸੋ ਆਓ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਬਹੁਤ ਹੀ ਪਿਆਰ ਸਤਿਕਾਰ ਸਾਰੀ ਸੰਗਤ ਨੇ ਦਿੱਤਾ ਹੈ ਤੇ ਚੇਚੇ ਤੌਰ ਤੇ ਧੰਨਵਾਦ ਕਰਦਾ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜੀ ਵੀਰ ਹਰਜਿੰਦਰ ਸਿੰਘ ਜੀ ਕਮਾਨ ਸਾਹਿਬ, ਵੀਰ ਜਗਰੂਪ ਸਿੰਘ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਹਰੀਨੌ। ਕਿਹਦਾ ਨਾਂ ਲਵਾਂ, ਜਿੰਨੇ ਵੀ ਤੁਸੀਂ ਐਨ ਕਰ ਆਪਦੇ ਕੀਮਤੀ ਕੰਮਾਂ ਧੰਦਿਆਂ ਨੂੰ ਸੰਕੋਚਦੇ ਹੋਏ ਰਜੇਵਿਆਂ ਭਰੀ ਜ਼ਿੰਦਗੀ ਚੋਂ ਸਮਾਂ ਕੱਢਦੇ ਹੋਏ ਜਿਵੇਂ ਲਾਹੌਰੀਅਤ ਸਾਹਿਬ ਬਹੁਤ ਦੂਰੋਂ ਆਏ। ਸੋ ਇਹਨਾਂ ਨੇ ਜਦੋਂ ਆਪਾਂ ਸਾਬੋ ਕੀ ਤਲਵੰਡੀ ਦਾਮਦੂਆ ਸਾਹਿਬ ਤੋਂ ਇਹ ਆਪਣਾ ਮਾਰਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੱਕ ਗਏ ਪੈਦਲ ਚੱਲ ਕੇ ਵੀਰ ਲਾਹੌਰੀਆ ਵਾਲੇ ਕਿਊਸ਼ਰੀ ਜਥੇ ਨੇ ਬਹੁਤ ਸਹਿਯੋਗ ਦਿੱਤਾ। ਸੋ ਵੀਰਾਂ ਦਾ ਵੀ ਲਾਹੌਰੀਆ ਕਿਊਸ਼ਰੀ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਸੋ ਖੰਡਾ ਸਾਹਿਬ ਦੇ ਮਾਤਾ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਵੀਰ ਲਾਂਡਰਾਂ ਵਾਲਾ ਵੀ ਗੁਰਪ੍ਰੀਤ ਸਿੰਘ ਲਾਂਡਰਾਂ ਵੀ ਪਹੁੰਚਿਆ ਤੇ ਇਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਲਾਹੌਰੀਆ ਕਵਿਸ਼ੀ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਲਾਂਡਰਾਂ ਵਾਲੇ ਜਥੇ ਗੁਰਪ੍ਰੀਤ ਸਿੰਘ ਲਾਂਡਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਆਏ ਹੋ ਸਾਰਿਆਂ ਨੂੰ ਜਿਉ ਆਇਆ ਕਹਿੰਦਾ ਚਮਿੰਡਿਆਂ ਵਾਲਾ ਢਾਡੀ ਜਥਾ, ਢਾਡੀ ਸਤਨਾਮ ਸਿੰਘ ਚਮਿੰਡੇ ਦੇ ਸਾਥੀ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜੱਜ ਗਏ। ਆਓ ਪਾਓ ਫਤਿਹ ਦੇ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਢਾਡੀ ਸਤਨਾਮ ਸਿੰਘ ਜੀ ਚਮਿੰਡਾ। ਮੈਂ ਬੇਨਤੀ ਕਰਦਾ ਕੌਮ ਦੇ ਮਹਾਨ ਯੋਧੇ ਮਨਜਿੰਦਰ ਸਿੰਘ ਜੀ ਈਸੀ ਜੀ ਨੂੰ, ਜੋ ਕਿ ਭਾਈ ਗੁਰਜਨ ਸਿੰਘ ਬਹੁਤ ਸਿੰਘ ਵਾਲੇ ਦੀ ਸੱਜੀ ਬਾਂਹ ਸੀ, ਉਹ ਢਾਡੀ ਜਥੇ ਨੂੰ ਸਨਮਾਨਿਤ ਕਰਨ। ਬੋਲੇ ਸੋ ਨਿਹਾਲ। ਮਨਜਿੰਦਰ ਸਿੰਘ ਜੀ ਈਸੀ ਜਿਹੜੇ ਕਿ ਹੁਣੇ ਢਾਡੀ ਜਥੇ ਨੂੰ ਸਨਮਾਨ ਦੇ ਕੇ ਗਏ ਨੇ। ਰਾਈਡੂ ਕਾਂਡ ਦੇ ਜਿਹੜੇ ਕਿ ਮੁੱਖ ਜਿਹੜੇ ਸੀਗੇ ਸਲਾਹਕਾਰ ਸੀਗੇ ਤੇ ਔਰ ਜਿਨ੍ਹਾਂ ਨੇ ਉਹ ਕਾਂਡ ਕੀਤਾ ਤੇ ਭਾਈ ਗੁਰਜਨ ਸਿੰਘ ਬਹੁਤ ਸਿੰਘ ਵਾਲੇ ਦੀ ਸੱਜੀ ਬਾਂਹ ਮਨਜਿੰਦਰ ਸਿੰਘ ਈਸੀ ਜੀ ਦਾ ਨਿੱਘਾ ਸਵਾਗਤ ਕਰਦੇ ਆ।
ਜਿਵੇਂ ਕਿ ਬਾਈ ਦੀਪ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਅਸੀਂ ਇੱਕ ਦੂਜੇ ਨੂੰ ਜਰਨਾ ਸਿੱਖੀਏ। ਸਾਡੀ ਕੌਮ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਘਾਟ ਆ ਕਿ ਅਸੀਂ ਇੱਕ ਦੂਜੇ ਨੂੰ ਜਰਦੇ ਨਹੀਂ ਹੈ। ਕਿਸੇ ਦੇ ਧੀ ਪੁੱਤ ਨੂੰ, ਕਿਸੇ ਦੀ ਕੋਠੀ ਨੂੰ, ਕਿਸੇ ਦੀ ਤਰੱਕੀ ਨੂੰ, ਇਹ ਅਸੀਂ ਆਪਣੇ ਅੰਦਰ ਆਪਣੇ ਆਪ ਲਈ ਇੱਕ ਸਾਰੇ ਜਿੰਨੇ ਵੀ ਆਪਾਂ ਇਸ ਪੰਡਾਲ 'ਚ ਬੈਠੇ ਆ ਸਾਰੀ ਕੌਮ ਨੂੰ ਬੇਨਤੀ ਆ ਕਿ ਇੱਕ ਅਰਦਾਸ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਕਰੀਏ ਕਿ ਸਾਨੂੰ ਮਹਾਰਾਜ ਸਮੱਤ ਬਖਸ਼ੋ, ਅਸੀਂ ਇੱਕ ਦੂਜੇ ਨੂੰ ਜਰਨਾ ਸਿੱਖੀਏ, ਫੇਰ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਥਾਂਦੇਵਾਲੀਆ, ਉਹ 2 ਮਿੰਟ ਲਈ ਸੰਗਤਾਂ ਦੇ ਸਨਮੁਖ ਹੋਣਗੇ। ਇਹਨਾਂ ਤੋਂ ਬਾਅਦ ਸਰਦਾਰ ਨਰਿੰਦਰ ਸਿੰਘ ਜੀ ਭੁੱਲਰ ਚੇਅਰਮੈਨ ਸਾਹਿਬ ਨੂੰ ਬੇਨਤੀ ਆ ਕਿ ਉਹ ਸਟੇਜ ਦੇ ਨੇੜੇ ਆ ਜਾਣ। 2-2 ਮਿੰਟ ਦਾ ਸਮਾਂ ਸੰਗਤਾਂ ਦੇ ਸਰਬ ਦਰਸ਼ਨ ਕਰਨੇ ਆ, ਬੇਨਤੀ ਨੂੰ ਪ੍ਰਵਾਨ ਕਰਿਓ। ਹੁਣ ਮੈਂ ਬੇਨਤੀ ਕਰਦਾ ਸੁਖਵਿੰਦਰ ਸਿੰਘ ਜੀ ਥਾਂਦੇਵਾਲੀਆ 2 ਮਿੰਟ ਲਈ ਸੰਗਤਾਂ ਦੇ ਸਨਮੁਖ ਹੋਣਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਉਸ ਸੱਚੀ ਸੁੱਚੀ ਰੱਬੀ ਰੂਹ ਸ਼ਹੀਦ ਭਾਈ ਸੰਦੀਪ ਸਿੰਘ ਦੀਪ ਸਿੱਧੂ ਜੀ ਦੀ ਯਾਦ ਵਿੱਚ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਇਕੱਤਰ ਹੋਈ ਸਾਧ ਸੰਗਤ ਜੀਓ। ਮੇਰੀ ਕੋਈ ਇੰਨੀ ਹਸਤੀ ਜਾਂ ਮੇਰੀ ਕੋਈ ਇੰਨੀ ਔਕਾਤ ਨਹੀਂ ਕਿ ਮੈਂ ਉਸ ਸੱਚੀ ਸੁੱਚੀ ਰੱਬੀ ਰੂਹ ਭਾਈ ਦੀਪ ਸਿੱਧੂ ਉਹਨਾਂ ਦੇ ਬਾਰੇ ਸੀਮਤ ਸਮੇਂ ਦੇ ਵਿੱਚ ਕੋਈ ਗੱਲਬਾਤ ਕਰ ਸਕਾਂ, ਕਿਉਂਕਿ ਉਸ ਰੱਬੀ ਰੂਹ ਦੀ ਜਿਹੜੀ ਗੱਲਬਾਤ ਹੈ ਉਹ ਸਦੀਆਂ ਤੱਕ ਚੱਲਣੀ ਹੈ। ਜੋ ਉਹਨਾਂ ਦੇ ਪਾਏ ਹੋਏ ਪੂਰਨੇ ਹੈ, ਅੱਜ ਸਾਡਾ ਸਮੂਹ ਸੰਗਤ ਰੂਪੀ ਇਹ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਦੀ ਲਾਈ ਹੋਈ ਜਾਗ ਨੂੰ, ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਨੂੰ ਅਤੇ ਉਹਨਾਂ ਦੀ ਸੋਚ ਨੂੰ ਜਿਉਂਦਾ ਰੱਖ ਸਕੀਏ। ਇਹੀ ਆਪਣਾ ਮੁੱਢਲਾ ਫਰਜ਼ ਹੈ ਔਰ ਇਹੀ ਆਪਾਂ ਅੱਗੇ ਜਾ ਕੇ ਸੰਘਰਸ਼ ਕਰਨਾ ਹੈ, ਕਿਉਂਕਿ ਅੱਜ ਭਾਈ ਦੀਪ ਸਿੱਧੂ ਜੀ ਸਰੀਰਕ ਰੂਪ ਵਿੱਚ ਬੇਸ਼ੱਕ ਸਾਡੇ ਕੋਲ ਨਹੀਂ ਨਿਗੇ, ਪਰ ਰੂਹਾਨੀ ਤੌਰ ਤੇ ਉਹ ਸਾਡੇ ਦਿਲਾਂ ਦੇ ਵਿੱਚ, ਸਾਡੀਆਂ ਰੂਹਾਂ ਦੇ ਵਿੱਚ ਹਰ ਵੇਲੇ ਮੌਜੂਦ ਰਹਿੰਦੇ ਨੇ। ਔਰ ਸਾਡਾ ਮੁੱਢਲਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਸੋਚ ਨੂੰ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਮਰਨ ਨਹੀਂ ਦੇਣਾ, ਕਿਉਂਕਿ ਉਹਨਾਂ ਦੀ ਸੋਚ ਕੋਈ ਆਮ ਸੋਚ ਨਹੀਂ। ਔਰ ਦਿੱਲੀ ਸਟੇਟ ਔਰ ਉਸਦੇ ਜਿਹੜੇ ਬਣੇ ਹੋਏ ਨਾਲ ਦੇ ਟੂਲ ਹੈ, ਉਹਨਾਂ ਦਾ ਅੱਜ ਪੂਰਾ ਜ਼ੋਰ ਲੱਗਿਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਸਰੀਰਕ ਰੂਪ ਦੇ ਵਿੱਚ ਤਾਂ ਸੰਦੀਪ ਸਿੰਘ ਸਿੱਧੂ ਨੂੰ ਇਸ ਦੁਨੀਆ ਤੋਂ ਮਿਟਾ ਚੁੱਕੇ ਹਾਂ, ਔਰ ਅੱਜ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਉਹਨਾਂ ਦੀ ਸੋਚ ਨੂੰ ਖਤਮ ਕਰਕੇ ਆਪਾਂ ਪੂਰੀ ਕਰੀਏ। ਸੋ ਸਾਨੂੰ ਅੱਜ ਲੋੜ ਆ ਅਵੇਅਰ ਹੋਣ ਦੀ, ਸਾਨੂੰ ਲੋੜ ਆ ਜਾਗਰੂਕ ਹੋਣ ਦੀ। ਅੱਜ ਸਮਾਂ ਸਾਡੇ ਲਈ ਇਹ ਬਣ ਚੁੱਕਿਆ ਹੈ ਕਿ ਸਾਨੂੰ ਸਾਡੇ ਅੰਦਰੂਨੀ ਅਤੇ ਬਹਿਰੂਨੀ ਦੁਸ਼ਮਣ ਦੀ ਪਛਾਣ ਕਰਨੀ ਪੈਣੀ ਹੈ। ਸਾਡੇ ਦਰਮਿਆਨ ਛੁਪੀਆਂ ਵੀਆਂ ਉਹ ਕਾਲੀਆਂ ਭੇਡਾਂ ਨੂੰ ਵੀ ਪਛਾਣਨਾ ਪੈਣਾ ਹੈ, ਜਿਹੜੀਆਂ ਚਿਰਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਪੰਥ ਦਾ ਨੁਕਸਾਨ ਕਰ ਰਹੀਆਂ। ਸੋ ਅੱਜ ਜ਼ਰੂਰੀ ਹੈ ਸਾਨੂੰ ਇਹ ਪਹਿਚਾਣ ਕਰਨੀ ਵੀ ਸਾਡੀ ਅਸਲ ਲੜਾਈ ਹੈ ਕੀ ਹੈ, ਤੇ ਲੜਾਈ ਅਸੀਂ ਲੜਨੀ ਕਿਸ ਦੇ ਖਿਲਾਫ ਹੈ। ਜਿਵੇਂ ਅੱਗੇ ਪਿੱਛੇ ਜਿਹੜੇ ਆਪਣੇ ਰਾਗੀ ਸਿੰਘ ਢਾਡੀ ਸਿੰਘ ਜਿਹੜੇ ਚਮਿੰਡਾ ਵਾਲੇ ਆ, ਉਹ ਜ਼ਿਕਰ ਕਰਕੇ ਗਏ ਆ ਕਿ ਸਾਨੂੰ ਵੱਡੇ ਇਕੱਠਾਂ ਦੀ ਜ਼ਰੂਰਤ ਹੈ। ਅੱਜ ਇਕੱਠ ਕਿਉਂ ਨਹੀਂ ਹੋ ਰਹੇ? ਇਸ ਪਿੱਛੇ ਬਹੁਤ ਵੱਡੇ ਕਾਰਨ ਹੈ, ਤੁਸੀਂ ਚੰਗੀ ਤਰ੍ਹਾਂ ਭਲੀ ਭਾਂਤ ਤੋਂ ਜਾਣਦੇ ਹੋ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਇਹੋ ਹੀ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਾਨੂੰ ਉਹ ਕੱਚੀ ਗੜੀ ਵਾਲੇ 40 ਸਿੰਘ ਹੀ ਚਾਹੀਦੇ ਆ। ਆ ਜਿੰਨੀਆਂ ਰੂਹਾਂ
ਅੱਜ ਬਾਈ ਦੀਪ ਸਿੱਧੂ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਜਿਹੜੀਆਂ ਨਸਮਸਤਕ ਹੋਈਆਂ ਇਹ ਜਾਗਦੀਆਂ ਜ਼ਮੀਰਾਂ ਵਾਲੀਆਂ ਰੂਹਾਂ ਜੀ। ਔਰ ਜਿਹੜੇ ਇੱਥੇ ਕਿਸੇ ਕਾਰਨ ਨਹੀਂ ਪਹੁੰਚ ਚੁੱਕੇ ਉਹਨਾਂ ਦੇ ਕਾਰਨ ਆਪਾਂ ਭਲੀ ਭਾਂਤ ਜਾਣਦੇ ਹਾਂ। ਕਿਸ ਤਰੀਕੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਕਿਸ ਤਰੀਕੇ ਨਾਲ ਉਹਨਾਂ ਤੇ ਦਬਾਅ ਪਾਇਆ ਗਿਆ ਹੈ। ਪਰ ਸਾਧ ਸੰਗਤ ਜੀ ਇਹ ਡਰ ਸਾਨੂੰ ਲਾਹ ਕੇ ਚੱਲਣਾ ਪੈਣਾ ਹੈ। ਇੱਕ ਦੂਜੇ ਨੂੰ ਜਰਨਾ ਸਿੱਖੀਏ, ਇੱਕ ਦੂਜੇ ਨੂੰ ਸਪੇਸ ਦੇਣਾ ਸਿੱਖੀਏ ਤਾਂ ਕਿ ਆਪਾਂ ਬਾਈ ਦੀਪ ਸਿੱਧੂ ਦੇ ਉਸ ਮਿਸ਼ਨ ਨੂੰ, ਉਸ ਮਕਸਦ ਨੂੰ, ਉਸ ਸੁਪਨੇ ਨੂੰ ਪੂਰਾ ਕਰ ਸਕੀਏ ਜੀ। ਇਹੋ ਹੀ ਉਹ ਸੱਚੀ ਸੁੱਚੀ ਰੱਬੀ ਰੂਹ ਬਾਈ ਦੀਪ ਸਿੱਧੂ ਜੀ ਨੂੰ ਆਪਣੇ ਵੱਲੋਂ ਸੱਚੀ ਸ਼ਰਧਾਂਜਲੀ ਹੋਵੇਗੀ ਜੀ। ਸੋ ਇੰਨੀਆਂ ਬੇਨਤੀਆਂ ਕਰਦੇ ਖੇਮਾ ਦੇ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੰਤ ਸੁਖਵਿੰਦਰ ਸਿੰਘ ਜੀ ਥਾਂਦੇਵਾਲੀਆ ਜਿਨ੍ਹਾਂ ਨੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਨਰਿੰਦਰ ਸਿੰਘ ਜੀ ਭੁੱਲਰ ਨੂੰ, ਚੇਅਰਮੈਨ ਸਾਹਿਬ ਨੂੰ, ਕਿ ਉਹ ਵੀ ਸੰਗਤਾਂ ਦੇ 2 ਮਿੰਟ ਲਈ ਦਰਸ਼ਨ ਕਰਨ ਦੀ। ਰਾਜਾ ਰਾਜ ਪਾਣਨ ਪਾਨ ਦੇਵਨ ਦੇਵ ਉਪਮਾ ਮਹਾਨ ਜੁਗੋ ਜੁਗ ਟਲ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੋੜ ਬੈਠੀ ਸਾਧ ਸੰਗਤ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ 2-4 ਹੀ ਬੇਨਤੀਆਂ ਕਰਨੀਆਂ। ਭਾਈ ਸੰਦੀਪ ਸਿੰਘ ਸਿੱਧੂ ਉਰਫ ਦੀਪ ਸਿੱਧੂ ਜਿਨ੍ਹਾਂ ਨੇ ਕਿ ਆਪਣੀ ਉੱਚ ਵਿਦਿਆ ਹਾਸਲ ਕਰਕੇ ਵਕੀਲ ਬਣੇ ਔਰ ਆਪਦਾ ਜੀਵਨ ਬਹੁਤ ਵਧੀਆ ਫਿਲਮ ਇੰਡਸਟਰੀ ਦੇ ਵਿੱਚ ਤੇ ਵਕੀਲ ਤੌਰ ਤੇ ਚੰਡੀਗੜ੍ਹ ਔਰ ਬੰਬੇ ਦੇ ਵਿੱਚ ਉਹਨਾਂ ਨੇ ਬਹੁਤ ਨਾਮਣਾ ਖੱਟਿਆ। ਧਰਮਿੰਦਰ ਪਰਿਵਾਰ, ਜਤਿੰਦਰ ਪਰਿਵਾਰ, ਸ਼ਾਹਰੁਖ ਖਾਨ, ਜਿਨ੍ਹਾਂ ਨੂੰ ਕਿ ਲੋਕੀ ਵੇਖਣ ਵਾਸਤੇ ਲਾਈਨਾਂ ਦੇ ਵਿੱਚ ਲੱਗਦੇ ਨੇ, ਉਹ ਦੀਪ ਸਿੱਧੂ ਤੋਂ ਟਾਈਮ ਮੰਗਦੇ ਸੀ ਕਿਉਂਕਿ ਉਹ ਵਕੀਲ ਸੀ। ਉਹਨਾਂ ਨੇ ਜਦੋਂ ਸੰਨੀ ਦਿਓਲ ਦੇ ਨਾਲ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਕਿਸਾਨਾਂ ਦੀ ਦਸ਼ਾ ਦੇਖੀ ਕਿਉਂਕਿ ਵੋਟਾਂ ਦੇ ਵਿੱਚ ਹਰ ਬੰਦੇ ਨੂੰ ਮਿਲਦਾ ਮੌਕਾ ਮਿਲਦਾ। ਉਹਨਾਂ ਨੇ ਵੇਖਿਆ ਕਿ ਸਾਡਾ ਪੰਜਾਬ ਦਾ ਕਿਸਾਨ ਬਹੁਤ ਪਿਛੜਿਆ। ਦੀਪ ਸਿੱਧੂ ਨੇ ਜਦੋਂ ਕਿਸਾਨੀ ਮੋਰਚਾ ਚੱਲਿਆ, ਆਪਦੀ ਰੰਗਲੀ ਦੁਨੀਆ, ਆਪਣੀ ਸ਼ੋਹਰਤ ਸਭ ਕੁਝ ਛੱਡ ਕੇ ਕਿਸਾਨੀ ਮੋਰਚੇ ਦੇ ਵਿੱਚ ਸ਼ਾਮਲ ਹੋ ਗਏ। ਪਰ ਉੱਥੇ ਵੀ ਕੁਝ ਲੋਕਾਂ ਨੂੰ ਉਹਨਾਂ ਦੀ ਗੱਲ ਦੀ ਸਮਝ ਹੀ ਨਹੀਂ ਆਈ ਕਿਉਂਕਿ ਜੋ ਦੀਪ ਸਿੱਧੂ ਬੋਲਦੇ ਸੀ ਉਹ ਹਰ ਇੱਕ ਦੇ ਸਮਝਣ ਦੀ ਵੱਸ ਦੀ ਗੱਲ ਹੀ ਨਹੀਂ ਸੀ ਹੈਗੀ। ਇਹ ਤਾਂ ਫਸਲਾਂ ਦੀ, ਕਿਸਾਨੀ ਦੀ ਗੱਲ ਕਰਦੇ ਸੀ, MSP ਦੀ ਗੱਲ ਕਰਦੇ ਸੀ। ਪਰ ਦੀਪ ਸਿੱਧੂ ਆਪਣੀ ਪੰਜਾਬ ਦੀ ਹੋਂਦ, ਪੰਜਾਬੀਅਤ ਨੂੰ ਬਚਾਉਣ ਦਾ, ਮੈਨੂੰ ਇਸ਼ਾਰਾ ਕਰ ਰਹੇ, ਸਿਰਫ 2 ਮਿੰਟ ਲਾਉਣੇ ਕਿਉਂਕਿ ਉਹਨਾਂ ਨੇ, ਮੈਂ ਛੇਤੀ ਨਿਬੇੜ ਦਿੰਦਾ, ਉਹਨਾਂ ਨੇ ਆਪਣਾ ਸਭ ਕੁਝ ਤਿਆਗ ਕੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਉਹਨਾਂ ਨੇ ਜਦੋਂ ਧਰਨਾ ਲਾਇਆ ਤੇ ਧਰਨਾ ਜਿਹੜਾ ਉਹ ਦਿੱਲੀ ਤੱਕ ਪਹੁੰਚ ਗਿਆ। ਉਹਦੇ ਵਿੱਚ ਲਿਜਾਣ ਵਾਲੇ ਦੀਪ ਸਿੱਧੂ ਸੀ। ਉਹਨਾਂ ਦੀ ਕੁਰਬਾਨੀ ਲਾਲ ਕਿਲੇ ਦੇ ਉੱਤੇ ਜਾ ਕੇ ਝੰਡਾ ਚੜਾਉਣਾ ਖਾਲਾ ਜੀ ਦਾ ਵਾੜਾ ਨਹੀਂਗਾ ਕਿ ਉੱਥੇ ਪੰਛੀ ਵੀ ਪਰ ਨਹੀਂ ਮਾਰ ਸਕਦਾ। ਪਰ ਏਜੰਸੀਆਂ ਨੂੰ ਉਹ ਰੜਕਦਾ ਸੀ। ਮੈਂ ਉਹਦੀਆਂ ਵੀਡੀਓ ਵੇਖੀਆਂ ਨੇ, ਉਹਦੇ ਵਿੱਚ ਕਹਿੰਦਾ ਸੀ ਉਹ ਕਿ ਹੋ ਸਕਦਾ ਹੈ ਕਿ ਮੇਰਾ ਕਤਲ ਕਰਵਾ ਦਿੱਤਾ ਜਾਵੇ। ਉਹ ਕੁਝ ਹੋਇਆ, ਏਜੰਸੀਆਂ ਨੇ ਉਸ ਨੂੰ ਸ਼ਹੀਦ ਕਰਤਾ। ਸਾਡਾ ਕੌਮੀ ਯੋਧਾ ਅਗਰ ਅੱਜ ਹੁੰਦਾ ਤੇ ਪੰਜਾਬ ਦੀ ਨਵਾਰ ਕੁਝ ਹੋਰ ਹੋਣੀ ਸੀ, ਪਰ ਸਾਡੀ ਬਦਕਿਸਮਤੀ ਉਹ ਯੋਧਾ ਸਾਡੇ ਵਿੱਚੋਂ ਚਲੇ ਗਿਆ। ਹੁਣ ਜਿਹੜਾ ਦੀਪ ਸਿੱਧੂ
ਇੱਕ ਸਾਰਿਆਂ ਦੇ ਵਿੱਚ ਆਪਣਾ ਦੀਪ ਜਗਾ ਗਿਆ ਹੈ। ਸਾਨੂੰ ਸਾਰਿਆਂ ਨੂੰ ਉਸ ਬਾਜ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਪੰਜਾਬ ਤੇ ਪੰਜਾਬੀਅਤ ਦੀ ਲੜਾਈ ਲੜਨੀ ਚਾਹੀਦੀ ਹੈ। ਦੂਜੀ ਗੱਲ ਕਰਦਾ ਮੈਂ ਸਰਦਾਰ ਮਨਦੀਪ ਸਿੰਘ ਸਿੱਧੂ ਦੀ, ਜਿਨ੍ਹਾਂ ਨੇ ਕਿ ਆਪਦੇ ਭਰਾਤੇ ਦਾ ਹਰ ਸਾਲ ਸ਼ਹੀਦੀ ਸਮਾਗਮ ਕਰਾਉਂਦੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ, ਖਰਚ ਪਾਣੀ ਵੀ ਸਾਰਾ ਉਹ ਕਰਦੇ ਨੇ। ਉਹਨਾਂ ਨੇ ਇੱਕ ਹੋਰ ਗੱਲ ਤੋਰੀ ਹੈ ਹੁਣ ਆਨੰਦਪੁਰ ਦੇ ਮਤੇ ਦੀ। ਆਨੰਦਪੁਰ ਦਾ ਮਤਾ ਕਾਪੀਆਂ ਬਾਹਰ ਮਿਲ ਰਹੀਆਂ ਨੇ, ਕਿਉਂਕਿ ਜੇ ਉਹਨੂੰ ਸੁਣਾਉਣ ਲੱਗੀਏ ਉਹ ਵੀ ਸਾਡੇ ਪੰਜਾਬ ਦੀ ਹੋਂਦ ਦੀ ਗੱਲ ਹੈ, ਸਾਡੇ ਸਿੱਖੀ ਸਿਧਾਂਤਾਂ ਦੀ ਗੱਲ ਹੈ, ਸਾਡੀ ਹੋਂਦ ਦੀ ਗੱਲ ਹੈ, ਖੁਦ ਮੁਖਤਿਆਰੀ ਦੀ ਗੱਲ ਹੈ। ਉਹ ਸਾਰਾ ਮਤਾ ਪੜੋ। ਇੰਨਾ ਹੀ ਮੈਂ ਕਹਿੰਦਾ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਵੀਰ ਮੇਰਾ ਬਾਰ-ਬਾਰ ਹੱਥ ਲਾ ਰਿਹਾ, ਇੰਨਾ ਹੀ ਬੇਨਤੀਆਂ ਪ੍ਰਵਾਹ ਕਰੀਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਤਸ਼ਰੀਫ ਫਰਮਾ ਨੇ ਅੱਜ ਦੇ ਸ਼ਹੀਦੀ ਸਮਾਗਮ ਦੇ ਵਿੱਚ ਭਾਈ ਦਲਵੀਰ ਸਿੰਘ ਜੀ, ਭੈਣ ਸਾਡੀ ਜਸਵੀਰ ਸੁਰਿੰਦਰ ਕੌਰ ਜੀ ਤੇ ਭਾਈ ਜਸਵੀਰ ਸਿੰਘ ਜੀ, ਭਰਾਤਾ ਬਲਵਿੰਦਰ ਸਿੰਘ ਜਟਾਣਾ ਸ਼ਹੀਦ, ਕੌਮੀ ਸ਼ਹੀਦ ਜੋ ਸਾਡੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਆਏ ਹੋਏ ਨੇ। ਉਹਨਾਂ ਨੂੰ ਵੀ ਨਿੱਘਾ ਜੀ ਆਇਆ। ਜੱਸਾ ਸਿੰਘ ਭਾਈ ਰੂਪੇ ਦਾ ਜੱਥਾ, ਗੁਰਦੀਪ ਸਿੰਘ ਸੇਬੀ ਕਾਂਜਲਾ ਸਾਥੀਆਂ ਸਮੇਤ, ਗੁਰਪ੍ਰੀਤ ਸਿੰਘ ਹਸਨਪੁਰ, ਮਨਪ੍ਰੀਤ ਸਿੰਘ ਹਸਨਪੁਰ, ਗੁਰਪ੍ਰੀਤ ਸਿੰਘ ਢਿੱਲੋਂ, ਡਾਕਟਰ ਅਵਤਾਰ ਸਿੰਘ ਗਿੱਲ ਫਿਰੋਜ਼ਪੁਰ, ਜਤਿੰਦਰ ਸਿੰਘ ਕੰਬੋਜ ਗੁਰੂ ਹਰਸਰਾਏ, ਗੁਰਭੇਜ ਸਿੰਘ ਧਰਤੀ ਤੱਕ, ਰਾਮ ਸਿੰਘ ਜੀ ਰਾਣਾ ਗੋਲਡਨਹੱਟ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਵਿੱਚ ਕਾਫੀ ਆਪਦਾ ਯੋਗਦਾਨ ਪਾਇਆ, ਫੌਜੀ ਸੁਖਵੀਰ ਸਿੰਘ ਫਤਿਹਗੜ੍ਹ ਸਾਹਿਬ ਸਾਥੀਆਂ ਸਮੇਤ ਪਹੁੰਚੇ ਨੇ, ਫੌਜੀ ਲਾਡੀ ਜੀ ਫਤਿਹਗੜ੍ਹ ਸਾਹਿਬ, ਗੁਰਸੇਵ ਸਿੰਘ ਧੂਰਕੋਟ, ਜਗਰਾਜ ਸਿੰਘ ਐਤੀਆਣਾ, ਧਾਰਮੀ ਫੌਜੀ ਭਾਈ ਕਿਰਪਾਲ ਸਿੰਘ ਜੀ ਵਾਦੀਆਂ, ਬਸੰਤ ਸਿੰਘ ਵਾਜਾਖਾਨਾ, ਪ੍ਰਦੀਪ ਸਿੰਘ ਸੋਨੀ, ਬਾਬਾ ਜੀ ਖਾਲਸਾ ਜੀ, ਭਾਈ ਬਲਵੰਤ ਸਿੰਘ ਜੀ ਖਾਲਸਾ, ਸਰਤਾਜ ਸਿੰਘ ਜੀ ਪੰਨੂ, ਬਲਵੰਤ ਸਿੰਘ ਸਿਰਸਾ, ਹੋਰ ਵੀ ਜਿੰਨੇ ਸਾਡੇ ਸੱਜਣ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਾਅਵੇ ਦੀ ਗੱਲ ਜੋ ਬਾਈ ਦੀਪ ਨੇ ਬੜੇ ਲੰਬੇ ਸਮੇਂ ਦੇ ਬਾਅਦ ਦੁਹਰਾਈ, ਅੱਜ ਹਰ ਨੌਜਵਾਨ ਦੀ ਜ਼ੁਬਾਨ ਦੇ ਉੱਤੇ ਇਹ ਜਿਹੜਾ ਸ਼ਬਦ ਪਾਤਸ਼ਾਹੀ ਦਾਅਵੇ ਦਾ ਗੂੰਜ ਰਿਹਾ ਔਰ ਇਸੇ ਤਰ੍ਹਾਂ ਹੀ ਇਹ ਗੂੰਜਦਾ ਰਹੇ। ਹੁਣ ਮੈਂ ਬੇਨਤੀ ਕਰਦਾ ਸਾਡੇ ਬੜੇ ਹੀ ਸਤਿਕਾਰਯੋਗ ਨੌਜਵਾਨ ਭਾਈ ਗੁਰਜੰਟ ਸਿੰਘ ਜੀ ਮਾਨ, ਜਿਹੜੇ ਕਿ ਬਾਈ ਦੀਪ ਸਿੰਘ ਸਿੱਧੂ ਜੀ ਜਿਹੜੀ ਫਿਲਮ ਇੰਡਸਟਰੀ ਦੀ ਜਿਹੜੀ ਟੀਮ ਸੀ ਉਹਨਾਂ ਦੇ ਸਾਥੀ ਰਹੇ ਨੇ। ਬੜਾ ਲੰਮਾ ਸਮਾਂ ਉਹਨਾਂ ਦਾ ਸਾਥ ਇਹਨਾਂ ਨੇ ਕੀਤਾ। ਸੋ ਉਹਨਾਂ ਨੂੰ ਬੇਨਤੀ ਆ ਕਿ 2 ਮਿੰਟ ਲਈ ਸੰਗਤਾਂ ਦੇ ਦਰਸ਼ਨ ਕਰਨ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੀ 2-3 ਬੁਲਾਰੇ ਜਿਹੜੇ ਆ ਉਹ ਬੋਲੇ ਨੇ। ਮੈਂ ਬਾਲਾ ਇਤਿਹਾਸ ਵਾਲੇ ਬੰਨੇ, ਤਰੀਕਾਂ ਵਾਲੇ ਬੰਨੇ ਨਹੀਂ ਜਾਣਾ। ਆਪਾਂ ਮੁੱਦੇ ਦੀ ਗੱਲ ਕਰਨੀ ਅੱਜ। ਪਹਿਲਾਂ ਤੇ ਇੱਕ ਲਾਈਨ ਚ ਆਪਾਂ ਐਕਸਪਲੇਨ ਕਰਨਾ ਮੈਂ ਤੁਹਾਨੂੰ ਅੱਜ ਕਿ ਦੀਪ ਸਿੱਧੂ ਕੌਣ ਹੈ। ਇੱਕ ਲਾਈਨ ਚ ਪਹਿਲਾਂ ਤੇ ਪਤਾ ਹੋਣਾ ਚਾਹੀਦਾ ਆਪਾਂ ਅੰਦਰੋਂ ਬਿਲਡ ਨਹੀਂ ਹੈਗੇ। ਜਿੱਦਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਛੋਟੀ ਜੀ, ਅੱਜ ਸਿਹਤ ਵੀ ਮੇਰੀ ਥੋੜੀ ਠੀਕ ਨਹੀਂ ਹੈ, ਕਿ ਮੇਰੇ ਘਰ ਦੇ ਕੋਲ ਇੱਕ ਮੁੰਡਾ ਹੈ, ਉਹਨੇ ਦਾੜੀ ਕੇਸ ਰੱਖ ਲੇ। ਮੇਰੇ ਘਰ ਦੇ ਕੋਲ ਹੀ ਆ, ਮਿਲ ਵੀ ਸਕਦੇ ਆਪਾਂ ਉਹਨੂੰ। ਅੰਮ੍ਰਿਤ ਨਹੀਂ ਛਕਿਆ ਉਹਨੇ, ਪਰ ਦਾੜੀ ਕੇਸ ਉਹਨੇ ਰੱਖ ਲੇ। ਪ੍ਰਭਾਵਿਤ ਹੋ ਕੇ ਰੱਖੇ ਉਹਨੇ ਕਿਸੇ ਤੋਂ। ਮੈਂ ਇਹ ਗੱਲ ਤੁਹਾਨੂੰ ਤਾਂ ਕਹਿ ਰਿਹਾ ਕਿ ਤੁਸੀਂ ਮੈਨੂੰ ਕੀ ਦੇ ਕੇ ਗਏ ਹੁਣ ਤੱਕ, ਮੈਂ ਤਾਂ ਰੱਖਿਆ ਹੀ ਨਹੀਂ। ਆਪਣੇ ਅੰਦਰ ਝਾਤੀ ਜ਼ਰੂਰ ਮਾਰਿਓ। ਇੱਥੇ ਬੁਲਾਰਿਆਂ ਨੇ ਅੱਜ ਬੋਲਣਾ ਹੈ, ਤੇ ਕੱਲਾ ਬੋਲਣਾ ਨਹੀਂ ਹੈ। ਆਪਾਂ ਅੱਜ ਦੱਸ ਕੇ ਜਾਇਓ ਕਰਨਾ ਕੀ ਹੈ। ਬੋਲਣਾ ਨਹੀਂ ਆ, ਕਰਨਾ ਹੈ। ਆਪਾਂ ਮੈਨੂੰ ਵੀ ਦੱਸਿਓ ਕੀ ਕਰਨਾ ਹੈ, ਆਪਾਂ ਤਾਂ ਗੱਲ ਬਣਨੀ ਹੈ। ਜਿੱਦਾਂ ਮਨਦੀਪ ਬਾਈ ਨੇ ਕੀਤਾ, ਉਹਨਾਂ ਨੇ ਇੱਕ ਗੱਲ ਚੁੱਕੀ। ਉਹ 15 ਦਿਨ ਮੈਂ ਨਾਲ ਰਿਹਾ ਉਹਨਾਂ ਦੇ। ਉਹ 15 ਦਿਨ ਚ ਮੈਨੂੰ ਪਤਾ ਲੱਗਿਆ ਮੈਂ ਕੌਣ ਹੈ। ਉਹ ਦੀਪ ਸਿੱਧੂ ਉਸ ਸੋਚ ਦੀ ਜੜ ਆ ਜਿਨੇ ਅਹਿਸਾਸ ਕਰਾਇਆ ਕਿ ਮੇਰੀ ਪਛਾਣ ਕੀ ਆ। ਤੇ ਅਸੀਂ ਅੰਦਰੋਂ ਬਿਲਡ ਨਹੀਂ ਹੈਗੇ। ਅਸੀਂ ਦਾੜੀਆਂ ਰੱਖ ਲੀਆਂ, ਪੱਗਾਂ ਬੰਨ ਲੀਆਂ, ਅੰਮ੍ਰਿਤ ਛਕ ਲੈ, ਬਿਲਡ ਹੈ ਹੀ ਨਹੀਂ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਤੂੰ ਦਾੜੀ ਰੱਖ ਲਈ, ਗੱਲ ਉੱਥੇ ਲੈ ਕੇ ਆਉਂਗਾ। ਮੈਂ ਕਿਹਾ ਕਮਾਲ ਹੋ ਗਿਆ ਯਾਰ, ਸੋਹਣਾ ਲੱਗਦਾ। ਉਹ ਕਹਿੰਦਾ ਰੱਖ ਲਈ, ਪਰ ਮੈਨੂੰ ਹੁਣ ਐ ਲੱਗ ਰਿਹਾ ਵੀ ਮੈਂ ਕਿਉਂ ਰੱਖ ਲਈ। ਦੁੱਖ ਹੋਇਆ ਇਸ ਗੱਲ ਤੇ ਵੀ ਰੱਖ ਕੇ ਪ੍ਰਭਾਵਿਤ ਹੋ ਕੇ ਰੱਖ ਤਾਂ ਲਈ, ਪਛਾਣ ਤਾਂ ਬਣਾ ਲਈ, ਪਰ ਬਿਲਡ ਹੋਇਆ ਹੀ ਨਹੀਂ ਅੰਦਰੋਂ।
ਹੁਣ ਪਹਿਲਾਂ ਬਿਲਡ ਹੋਣਾ ਹੈ ਤਾਂ ਕਿ ਕਹਿਣ ਦੀ ਲੋੜ ਹੀ ਨਾ ਪਵੇ ਦਾੜੀ ਰੱਖ, ਕੇਸ ਰੱਖ। ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਕਰਨਾ ਕੀ ਹੈ। ਤੇ ਅੱਜ ਜਿੰਨੇ ਬੁਲਾਰੇ ਨੇ, ਮੇਰੀ ਬੇਨਤੀ ਆ, ਮਨਦੀਪ ਬਾਈ ਨੇ ਵੀ ਬੋਲਣਾ ਹੈ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਇਹ ਦੱਸ ਕੇ ਜਾਣ ਕਰਨਾ ਕੀ ਹੈ। ਤੇ ਜੇ ਮੈਂ ਇੱਕ ਲਾਈਨ ਚ ਕਵਾਂ ਤੇ ਚੋਣ ਕਰਨੀ ਆ, ਆਪਾਂ ਚੋਣ ਕਰਨੀ ਆ ਇੱਕ ਐਸੇ ਬੰਦੇ ਦੀ, ਇੱਕ ਐਸੇ ਲੀਡਰ ਦੀ ਜਿਹੜਾ ਅਗਵਾਈ ਕਰੇ ਆਪਣੀ, ਖਿਲਰੇ ਨਾ ਫਿਰੀਏ ਆਪਾਂ ਇੱਧਰ ਉੱਧਰ। ਆਪਾਂ ਸਾਰੇ ਇੱਥੇ ਬੋਲ ਕੇ ਜਾਣਾ ਅੱਜ, ਪਰ ਜਦੋਂ ਗੱਡੀਆਂ 'ਚ ਬਹਿਣਾ ਆਪਾਂ ਗਾਣੇ ਲਾ ਕੇ ਘਰ ਨੂੰ ਚਲੇ ਜਾਣਾ। ਸਵਾਦ ਤਾਂ ਆਇਆ ਵੀ ਇੱਥੇ ਤੁਹਾਡਾ ਬੋਲਿਆ, ਘਰ ਜਾਂਦੇ ਦੀ ਦਾੜੀ ਰਖਾ ਦੇ, ਕੇਸ ਰਖਾ ਦੇ, ਉਹਨੂੰ ਬਿਲਡ ਕਰ ਦੇ ਵੀ ਮੈਂ ਹੈ ਕੌਣ ਆ, ਮੈਂ ਕਰਨਾ ਕੀ ਆ, ਮੈਨੂੰ ਚਾਹੀਦਾ ਕੀ ਆ, ਮੇਰੀ ਪਛਾਣ ਕੀ ਆ। ਇੱਥੇ ਮੇਰੇ ਇੱਕ ਵੀਰ ਨੇ ਥੋੜੇ ਦਿਨ ਪਹਿਲਾਂ, ਮੈਂ ਉਹਦਾ ਪੌਡਕਾਸਟ, ਸ਼ਾਇਦ ਮੈਨੂੰ ਉਹਦਾ ਨਾਮ ਭੁੱਲ ਗਿਆ, ਸਾਡਾ ਬਹੁਤ ਵਧੀਆ ਵੀਰ ਅੱਜ ਆਇਆ ਵੀ ਆ ਇੱਥੇ, ਉਹਨੇ ਪੌਡਕਾਸਟ ਦੇ ਵਿੱਚ ਬੋਲਿਆ ਕਿ ਕਦੋਂ ਰਾਜ ਲੈਣਾ ਹੈ। ਕਦੋਂ ਤਾਂ ਬਾਅਦ ਦੀ ਗੱਲ ਹੈ, ਲੈਣਾ ਕਿਵੇਂ ਆ? ਪਹਿਲਾਂ ਇਹ ਤਾਂ ਪਤਾ ਲੱਗੇ ਰਾਜ ਹੈ ਕਿਹੜਾ ਸਾਡਾ, ਅਸੀਂ ਕੌਣ ਆ। ਅਸੀਂ ਸਿਰਫ ਇੱਕੋ ਹੀ ਗੱਲ ਕਰ ਰਹੇ ਆ, ਸ਼ਾਇਦ ਸਾਨੂੰ ਆਦਤ ਹੋ ਗਈ ਆ ਬੋਲਣ ਦੀ ਕਿ ਅਸੀਂ ਆਉਨੇ ਆ, ਮਾਈਕਾਂ ਦੇ ਸਾਹਮਣੇ ਬੋਲਦੇ ਆ, ਲੰਗਰ ਛਕਦੇ ਆ, ਚਲੇ ਜਾਂਦੇ ਆ। ਤੁਹਾਨੂੰ ਪਤਾ ਕਿੰਨੀ ਗਿਰਾਵਟ ਆ ਰਹੀ ਆ, ਦਿਨ ਬ ਦਿਨ ਸਿੱਖ ਮੁੰਡੇ ਸਭ ਘਟਦੇ ਜਾ ਰਹੇ ਆ, ਸਭ ਕੋਨੇ ਹੁੰਦੇ ਜਾ ਰਹੇ, ਸਾਨੂੰ ਲੱਗਦਾ ਅੰਮ੍ਰਿਤ ਛਕ ਰਹੇ ਆ, ਅੰਦਰੋਂ ਬਿਲਡ ਨਹੀਂ ਹੈਗੇ। ਕੱਲੀ ਪਛਾਣ ਨਾਲ ਗੱਲ ਨਹੀਂ ਬਣਨੀ, ਅੰਦਰੋਂ ਬਿਲਡ ਹੋਣਾ ਪੈਣਾ। ਤੇ ਮੇਰੀ ਇਹ ਬੇਨਤੀ ਆ, ਮਨਦੀਪ ਬਾਈ ਅੱਗੇ ਵੀ ਬੇਨਤੀ ਆ ਕਿ ਦੱਸ ਕੇ ਜਾਇਓ ਕਰਨਾ ਕੀ ਆ। ਬਸ ਇੰਨੀ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਆ, ਸਿਹਤ ਇਜਾਜ਼ਤ ਨਹੀਂ ਦਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਪਹੁੰਚੇ ਨੇ ਇਸ਼ਾਨ ਸਿੰਘ ਜੀ, ਅਮਨਦੀਪ ਸਿੰਘ ਜੀ ਚੁਗਾਮਾ, ਬਿਕਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਪੰਥਕ ਲਹਿਰ ਮੁਕਤਸਰ ਸਾਹਿਬ, ਬਲਵਿੰਦਰ ਸਿੰਘ ਭਾਣਾ ਰੋਡੇ ਜੀ, MP ਸਰਬਜੀਤ ਸਿੰਘ ਵੱਲੋਂ ਹਾਜ਼ਰੀ ਲਵਾ ਰਹੇ ਨੇ, ਜਗਤਾਰ ਸਿੰਘ ਫੌਜੀ ਲੰਡੇ, ਹਰਦੀਪ ਸਿੰਘ ਲੰਡੇ, ਮੱਖਣ ਸਿੰਘ ਕੁਲਾਰ, ਦਲਵੀਰ ਸਿੰਘ ਪੱਬੀਆਂ, ਭਾਈ ਗੁਰਦੀਪ ਸਿੰਘ ਮਖੂ ਜੀ, ਨਿਹੰਗ ਸਿੰਘ ਗੁਰਸੇਵਕ ਸਿੰਘ ਮੱਲਕੇ, ਬੇਅਦਬੀ ਸਜ਼ਾ ਦੇਣ ਵਾਲੇ, ਢਾਡੀ ਮੱਖਣ ਸਿੰਘ ਮੁਸਾਫਰ ਜੀ, ਅਮਨਦੀਪ ਸਿੰਘ ਹਸਨਪੁਰ, ਸਤਿੰਦਰਪਾਲ ਸਿੰਘ ਸਟਾਰ ਫਲੈਕਸ ਮਾਲਕ, ਬਰਿੰਦਰ ਕੁਲਾਰ, ਦਇਆ ਸਿੰਘ ਸਹਿਬਾਜਪੁਰਾ। ਹੁਣ ਮੈਂ ਬੇਨਤੀ ਕਰਦਾ ਬਸੰਤ ਸਿੰਘ ਜੀ ਬਾਜਾਖਾਨਾ ਨੂੰ, ਜਿਹੜੇ ਕਿ ਵੱਖ-ਵੱਖ ਜਗ੍ਹਾ ਤੇ ਕਬੱਡੀ ਦੇ ਟੂਰਨਾਮੈਂਟਾਂ ਦੇ ਵਿੱਚ ਆਪਣੀ ਕਮੈਂਟਰੀ ਦੇ ਰਾਹੀਂ ਬਾਈ ਦੀਪ ਸਿੱਧੂ ਨੂੰ ਯਾਦ ਕਰਦੇ ਨੇ, ਔਰ ਬੜੇ ਹੀ ਸੋਹਣੀਆਂ ਲਿਖਤਾਂ ਦੇ ਰਾਹੀਂ ਉਹਨਾਂ ਨੂੰ ਯਾਦ ਕਰਦੇ ਨੇ। ਮੇਰੀ ਮੁਰਾਦ ਬਸੰਤ ਸਿੰਘ ਜੀ ਬਾਜਾਖਾਨਾ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਦਾ ਨਿੱਘ ਮਾਣ ਰਹੀ ਸਾਰੀ ਸੰਗਤ ਗੱਜ ਕੇ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਹੈ, ਸੋ ਸਾਰਿਆਂ ਦਾ ਹੀ ਧੰਨਵਾਦ ਹੈ, ਕਿਉਂਕਿ ਦੀਪ ਬਾਈ ਇੱਕ ਪਰਿਵਾਰ ਦਾ ਨਹੀਂ ਸੀ, ਉਹ ਸਾਰਿਆਂ ਦਾ ਹੀ ਬਣ ਗਿਆ। ਸੋ ਕਬੱਡੀ ਮੈਦਾਨਾਂ 'ਚੋਂ ਉਸ ਵੀਰ ਬਾਰੇ ਬੋਲਣਾ, ਕਿਉਂਕਿ ਇੱਕ ਤਾਂ ਇਹ ਹੁੰਦਾ ਜੀ ਜਦੋਂ ਬੰਦਾ ਤੁਰ ਗਿਆ ਉਸ ਤੋਂ ਬਾਅਦ ਉਹਦੀਆਂ ਸਿਫਤਾਂ ਕਰਨੀਆਂ, ਇੱਕ ਹੁੰਦਾ ਜਿਉਂਦੇ ਜੀ ਉਹਦੀ ਸਿਫਤ ਕਰਨੀ। ਤੇ ਦੀਪ ਬਾਈ ਜਦੋਂ ਮੈਨੂੰ ਗਰਾਊਂਡ 'ਚ ਮਿਲਿਆ ਸੀਗਾ, ਤੇ ਦੀਪ ਬਾਈ ਦੇ ਉੱਤੇ ਜਦੋਂ ਬਾਈ ਨੇ ਨਿਸ਼ਾਨ ਸਾਹਿਬ ਲਾਲ ਕਿਲੇ ਤੇ ਚੜਾਇਆ, ਤੇ ਬੜਿਆਂ ਨੇ ਗਦਾਰ ਕਿਹਾ, ਬੜਿਆਂ ਨੇ ਉਹਦੀ ਕਿਰਦਾਰ ਕੁਸ਼ੀ ਕਰੀ। ਤੇ ਉਸ ਟਾਈਮ ਦੇ ਉੱਪਰ ਫਿਰ ਮੈਂ ਇੱਕ ਗੀਤ ਉੱਥੇ ਮੋਰਚੇ ਤੇ ਬੈਠੇ ਨੇ ਲਿਖਿਆ ਸੀ, ਤੇ ਬਾਈ ਨੂੰ ਕੋਲੇ ਖੜਾ ਕੇ ਬੋਲਿਆ ਸੀਗਾ ਕਿ ਦਿੱਲੀ ਸਾਡੇ ਲਈ ਬਿੱਲੀ ਏ, ਬਾਜਾਂ ਨੂੰ ਪਰਵਾਹ ਨਹੀਂ ਗੋਲਿਆਂ ਦੀ, ਅਸੀਂ ਮੱਥੇ ਪਾੜੇ ਹਾਥੀਆਂ ਦੇ,
ਖਾ ਕੇ ਬਸ ਮੁੱਠੀ ਛੋਲਿਆਂ ਦੀ। ਸਾਡੀ ਗਿਣਤੀ ਥੋੜੀ ਦੇਖ ਕੇ ਤੁਸੀਂ ਭਰਮ ਪਾਲ ਲਏ ਵੱਡੇ ਆ ਕੇਸਰੀ ਝੰਡੇ ਲਾਲ ਕਿਲੇ ਤੇ ਸਿੰਘਾਂ ਨੇ ਬੜੀ ਵਾਰੀ ਪਹਿਲਾਂ ਵੀ ਗੱਡੇ ਆ। ਇਹ ਬਾਈ ਦੇ ਹੱਕ ਵਿੱਚ ਇੱਕ ਹਾਂ ਦਾ ਨਾਰਾ ਸੀਗਾ। ਵੀਰ ਬੋਲਿਆ ਕਿ ਅਸੀਂ ਅੰਦਰੋਂ ਬਿਲਡ ਰਹੀ ਹਾਂ, ਦਾੜੀ ਕੇਸ ਰੱਖ ਲੈਨੇ ਆ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਤੇ ਇੱਕੋ ਹੀ ਗੱਲ ਕਹਿਤੀ, ਬਿਨਾਂ ਸ਼ਸਤਰ ਕੇਸਮ ਦੇਉ ਨਾ ਦਦਾਰੇ। ਕੇਸ ਦੇ ਕੇ ਕਿਹਾ ਦਸ਼ਮੇਸ਼ ਜੀ ਨੇ, ਸਿੰਘੋ ਬਖਸ਼ੀਆਂ ਤੁਹਾਨੂੰ ਸਰਦਾਰੀਆਂ ਨੇ, ਕੰਗਾ ਫੇਰਦੇ ਸਦਾ ਹੀ ਯਾਦ ਰੱਖਣਾ, ਇੱਕ ਦਿਨ ਫਿਰਨੀਆਂ ਸਿਰਾਂ ਤੇ ਆ ਰਹੀਆਂ ਨੇ। ਇਹ ਸਿੰਘਾਂ ਨੇ ਆਰੇ ਵੀ ਚਲਾਏ, ਬੰਦ ਵੀ ਕਟਵਾਏ ਤੇ ਖੋਪਰ ਵੀ ਲੋਹਾਏ। ਇਹ ਬਖਸ਼ਿਸ਼ ਜਦੋਂ ਕਲਗੀਆਂ ਵਾਲੇ ਦੀ ਹੁੰਦੀ ਹੈ ਫੇਰ ਹੀ ਅੰਦਰੋਂ ਬਿਲਡ ਹੋਇਆ ਜਾਂਦਾ। ਤੇ ਦੀਪ ਬਾਈ ਨੇ ਕੱਲੀ ਹਿਸਟਰੀ ਨਹੀਂ ਪੜ੍ਹੀ, ਉਹਨੇ ਵਰਲਡ ਹਿਸਟਰੀ ਪੜ੍ਹੀ, ਪੂਰੀ ਨੌਲੇਜ ਰੱਖੀ ਹਰ ਗੱਲ ਦੀ। ਜੇ ਪੱਤਰਕਾਰ ਵੀਰ ਉਹਨੂੰ ਸਵਾਲ ਕਰਦੇ ਸੀ, ਇੰਨਾ ਹਾਜ਼ਰ ਜਵਾਬੀ ਸੀ, ਇੱਕ ਸਵਾਲ ਦੇ 10-10 ਉੱਤਰ ਦੇ ਜਾਂਦਾ ਸੀਗਾ। ਜੇ ਕਿਸਾਨ ਜਾ ਕੇ ਸਰਕਾਰਾਂ ਦੇ ਨਾਲ ਮੀਟਿੰਗਾਂ ਕਰਦੇ ਸੀ, ਪ੍ਰੀਤੀ ਭੋਜ ਕਰਦੇ ਸੀ, ਤੇ ਦੀਪ ਬਾਈ ਨੇ ਅੱਗੋਂ ਕਿਹਾ ਤੁਸੀਂ ਆਪਣੀਆਂ ਰੋਟੀਆਂ ਆਪਣੇ ਪੌਣਿਆਂ 'ਚ ਵੰਡ ਕੇ ਲੈ ਕੇ ਜਾਇਆ ਕਰੋ, ਕਿ ਇਹ ਤੇ ਅਸੀਂ ਕਮਾ ਸਕਦੇ ਆ, ਪਰ ਸਾਡੇ ਆ ਹੱਕ ਆ, ਇਹ ਇੱਥੇ ਰੱਖੋ। ਤੇ ਜਦੋਂ ਤੁਸੀਂ ਪ੍ਰੀਤੀ ਭੋਜ ਹੀ ਉਹਨਾਂ ਨਾਲ ਕਰਨ ਲੱਗ ਗਏ, ਇਹਦਾ ਮਤਲਬ ਤੁਸੀਂ ਸਰਕਾਰ ਦੇ ਹੋ ਗਏ ਆ। ਸੋ ਦੀਪ ਇੱਕ ਸੋਚ ਸੀ। ਅੱਜ ਕਿੰਨੇ ਦੀਪ ਜਗਾ ਗਏ ਐ। ਬਹੁਤ ਸਾਰੇ ਮੁੰਡੇ ਮੈਨੂੰ ਗਰਾਊਂਡਾਂ 'ਚ ਮਿਲਦੇ ਐ ਕਿ ਬਾਈ ਦੀਪ ਦੀਆਂ ਇੱਕ ਉਹ ਆਪ ਕਹਿੰਦੇ ਸਾਨੂੰ ਸੁਣਾਓ। ਤੇ ਬਹੁਤੇ ਨੌਜਵਾਨਾਂ ਨੇ ਜਿਹੜੇ ਅੰਮ੍ਰਿਤ ਛਕੇ ਐ, ਜਦੋਂ ਬਾਈ ਦੀਪ ਦਾ ਸੰਸਕਾਰ ਹੋਇਆ ਉੱਥੇ ਨੌਜਵਾਨ ਰੋ ਰੋ ਕੇ ਕਹਿੰਦੇ ਸੀ, ਕਲਗੀਆਂ ਵਾਲੇ ਪਾਤਸ਼ਾਹ ਸਾਡੇ ਗਾਤਰੇ ਪਵਾ ਦਿਓ। ਇਹ ਦੀਪ ਸੀਗਾ ਜਿਹੜਾ ਲੱਖਾਂ ਦੀਪ ਜਗਾ ਗਿਆ ਕਿ ਤੂੰ ਹੀਰਾ ਸੀ ਕੋਈ ਕੱਚ ਨਹੀਂ, ਤੂੰ ਹੈ ਨਹੀਂ ਆਉਂਦਾ ਸੱਚ ਨਹੀਂ, ਸ਼ੇਰ ਸਦਾ ਗਿੱਦੜਾਂ ਦੀ ਅੱਖ ਵਿੱਚ ਰੜ ਕੇ ਦੀਪ ਸਿਆਂ, ਤੂੰ ਹਰ ਗੱਭਰੂ ਦੇ ਦਿਲ ਦੇ ਅੰਦਰ ਧੜ ਕੇ ਦੀਪ ਸਿਆਂ। ਦੀਪ ਸਿੱਧੂ ਹਰ ਗੱਭਰੂ ਦੇ ਦਿਲ ਦੇ ਅੰਦਰ ਧੜਕਦਾ ਹੈ। ਸੋ ਮੇਰਾ ਬੋਲਣ ਨੂੰ ਬਹੁਤ ਕੁਛ ਜੀ ਕਰਦਾ, ਪਰ ਬਰਾਰੇ ਬਹੁਤ ਆਏ ਐ, ਲਾਂਡਰਾਂ ਵਾਲੇ ਢਾਡੀ ਜਥਾ ਜੀ ਆਏ ਆ, ਆਪਾਂ ਸੁਣਨਾ ਹੈ, ਅੱਜ ਸੁਣ ਲਈ ਅਸੀਂ ਆਏ ਆ, ਅੱਗੇ ਟੂਰਨਾਮੈਂਟ ਤੇ ਵੀ ਜਾਣਾ ਹੈ। ਸੋ ਮੇਰੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਹੈ। ਸੋ ਬਾਈ ਮਨਦੀਪ ਸਿੱਧੂ ਪਿਛਲੇ ਦਿਨਾਂ ਤੋਂ ਲੱਗੇ ਹੋਏ ਹੈ ਆਨੰਦਪੁਰ ਸਾਹਿਬ ਦਾ ਮਤਾ। ਜੇ ਆਪਾਂ ਇਸ ਤੇ ਗੱਲ ਕਰੀਏ ਤੇ ਸੰਤਾਂ ਨੇ ਉਦੋਂ ਸਾਰੇ ਸਿੱਖ ਜਥੇਬੰਦੀਆਂ ਨੇ ਰਲ ਕੇ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਇੱਕ ਲੈ ਕੇ ਆਂਦਾ ਸੀ, ਅਰਦਾਸ ਹੋਈ, ਸੰਤਾਂ ਨੇ ਸ਼ਹਾਦਤ ਦੇ ਦਿੱਤੀ, ਬਹੁਤ ਸਾਰੇ ਬਾਹਾਂ ਖੜੀਆਂ ਵੀ ਕਰੀਆਂ ਕਰਕੇ ਨਿਕਲ ਗਏ। ਪਰ ਉਸ ਆਨੰਦਪੁਰ ਸਾਹਿਬ ਦਾ ਜਿਹੜਾ ਮਤਾ ਹੈ, ਅੱਜ ਨੌਜਵਾਨ ਨਵੀਂ ਜਨਰੇਸ਼ਨ ਨੂੰ ਜੇ ਪਤਾ ਲੱਗਿਆ, ਉਹ ਬਾਈ ਦੀਪ ਸਿੱਧੂ ਕਰਕੇ ਪਤਾ ਲੱਗਿਆ। ਆ ਪਿੱਛੇ ਇੱਕ ਰੈਲੀ ਅਸੀਂ ਲੰਘ ਕੇ ਆਏ ਆ, ਉਹ ਝੂਠੀ ਸਰਕਾਰ ਦੀ ਰੈਲੀ ਕਹਿ ਸਕਦਾ ਮੈਂ। ਉੱਥੇ ਇਕੱਠ ਕਿੰਨਾ ਹੈ, ਆਹ ਦੇਖੋ ਦੀਪ ਬਾਈ ਸੱਚ ਦੇ ਚੱਲਿਆ ਸੀਗਾ, ਉਹਦੇ ਕਿੰਨੇ ਧੱਬੇ ਲੱਗੇ, ਆਪਣੇ ਲੋਕਾਂ ਲਈ ਧਰਤੀ ਦੇ ਆ ਕੇ ਬਹਿ ਗਿਆ। ਜਿਹੜਾ ਬੰਦਾ ਬੰਬੇ ਨੂੰ ਮਾਇਆ ਨਗਰੀ ਕਹਿੰਦੇ ਐ, ਜਿਹੜਾ ਇੱਕ ਵਾਰੀ ਜਾ ਕੇ ਵਸ ਗਿਆ ਮੁੜ ਵਾਪਸ ਨਹੀਂ ਆਇਆ, ਉਹ ਠੋਕਰ ਮਾਰ ਕੇ ਆਇਆ ਤੇ ਆਪਣੇ ਲੋਕਾਂ ਲਈ ਖੂਨ ਡੋਲ ਗਿਆ। ਅੱਜ ਇੱਥੇ ਇਕੱਠ ਆ ਪੰਡਾਲ ਭਰਿਆ ਹੋਣਾ ਚਾਹੀਦਾ ਸੀਗਾ, ਪਰ ਸਾਡੇ ਲੋਕ ਇਦਾਂ ਦੇ ਹੋ ਗਏ ਆ। ਕਹਿਣਾ ਨਹੀਂ ਚਾਹੀਦਾ ਕਿ ਅਸੀਂ ਕੁਰਬਾਨੀਆਂ ਨੂੰ ਭੁੱਲ ਗਏ ਆ, ਅਸੀਂ ਤੇ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਆ, ਇੱਕ ਹਫ਼ਤਾ ਹੀ ਯਾਦ ਰੱਖਦੇ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਬਿਰਾਜਮਾਨ ਨੇ ਗੁਰਲਾਲ ਸਿੰਘ ਕੌਣੀ, ਕੁਲਵਿੰਦਰ ਸਿੰਘ ਕਰੀਏਵਾਲਾ, ਕਰਨਵੀਰ ਸਿੰਘ ਫਿਰੋਜ਼ਪੁਰ, ਗੁਰਤੇਜ ਸਿੰਘ ਬਾਦੀਆਂ, ਗੁਰਕਮਲ ਸਿੰਘ ਹਰੀਕੇ, ਰਾਜਾ ਸਿੰਘ ਬਾਦੀਆਂ, ਸੁਖਵਿੰਦਰ ਸਿੰਘ ਥਾਂਦੇਵਾਲ, ਗੁਰਜੰਟ ਸਿੰਘ ਮਾਨਾ, ਆਕਾਸ਼ ਸਿੰਘ ਸੱਧੂ ਮਲੋਟ, ਵਿੱਕੀ ਮਲੋਟ, ਹਰਦੀਪ ਸਿੰਘ ਜੀ। ਇਹ ਸਨ ਬਸੰਤ ਸਿੰਘ ਜੀ ਬਾਜਾਖਾਨਾ, ਜਿਨ੍ਹਾਂ ਨੇ ਆਪਣੇ ਬਹੁਤ ਹੀ ਖੂਬਸੂਰਤ ਬੋਲਾਂ ਦੇ ਰਾਹੀਂ ਬਾਈ ਦੀਪ ਸਿੱਧੂ ਦੀ ਯਾਦ ਨੂੰ ਤਰੋ ਤਾਜ਼ਾ ਕੀਤਾ। ਬਾਈ ਦੀਪ ਸਿੱਧੂ ਅਕਸਰ ਇੱਕ ਗੱਲ ਕਹਿੰਦਾ ਸੀ ਕਿ ਲੜਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਜ਼ਰੂਰੀ ਆ ਕਿ ਅਸੀਂ ਲੜਨਾ ਕਿਹਦੇ ਨਾਲ ਆ, ਸਾਡਾ ਦੁਸ਼ਮਣ ਕੌਣ ਆ।
ਪਹਿਲਾਂ ਦੁਸ਼ਮਣ ਦੀ ਪਹਿਚਾਣ ਕਰ ਲਈਏ, ਫਿਰ ਲੜਾਈ ਸ਼ੁਰੂ ਕਰਾਂਗੇ। ਦੁਸ਼ਮਣ ਸਾਡੇ ਉਹ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਉੱਪਰ ਬੀੜੀ ਦਾ ਧੂੰਆਂ ਮਾਰਿਆ। ਨਾ ਕਿ ਸਾਡੇ ਦੁਸ਼ਮਣ ਉਹ ਆ ਜਿਨ੍ਹਾਂ ਨਾਲ ਅਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਸੇਬਾਜ਼ੀਆਂ 'ਚ, ਟੱਬਰਬਾਜ਼ੀਆਂ 'ਚ, ਗੁਰੂ ਘਰਾਂ ਦੀਆਂ ਪ੍ਰਧਾਨਗੀਆਂ ਨੂੰ, ਜਾਤ ਪਾਤ ਨੂੰ ਲੈ ਕੇ ਫਸੇ ਪਏ ਆ। ਜੰਗ ਖਾਲਸਾ ਦੀ ਸਾਡੀ ਬਹੁਤ ਲੰਬੀ ਆ ਤੇ ਬਹੁਤ ਵੱਡੀ ਧਿਰ ਦੇ ਨਾਲ ਆ, ਤੋਂ ਸਿਰ ਜੋੜ ਕੇ ਬੈਠਣ ਦੀ ਸਾਨੂੰ ਲੋੜ ਆ। ਆਓ ਦੀਪ ਸਿੱਧੂ ਦੇ ਉਹਨਾਂ ਬੋਲਾਂ ਨੂੰ ਯਾਦ ਕਰੀਏ, ਦੁਸ਼ਮਣ ਦੀ ਪਹਿਚਾਣ ਕਰੀਏ। ਹੁਣ ਮੇਰੀ ਮੁਰਾਦ ਕੌਮ ਦੇ ਪ੍ਰਸਿੱਧ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਡਰਾ, ਜਿਨ੍ਹਾਂ ਨੇ ਕਿ ਅਮਰ ਗੀਤ ਗਾਏ ਨੇ, ਘਾਟਾ ਤੇਰਾ ਦੀਪ ਸਿਆਂ ਕਦੇ ਵੀ ਪੂਰਾ ਹੋਣਾ ਨਹੀਂ, ਜਿਹੜਾ ਕਿ ਰਹਿੰਦੀ ਦੁਨੀਆ ਤੱਕ ਗੂੰਜਦਾ ਰਹੇਗਾ। ਬਹੁਤ ਹੀ ਇਹਨਾਂ ਦਾ ਗੂੜਾ ਪਿਆਰ ਸੀ ਬਾਈ ਦੀਪ ਦੇ ਨਾਲ। ਸੋ ਅੱਜ ਉਸੇ ਪਿਆਰ ਦੇ ਤਹਿਤ ਆਪਣੀ ਹਾਜ਼ਰੀ ਲਵਾਉਣ ਆਏ ਨੇ ਗੁਰਪ੍ਰੀਤ ਸਿੰਘ ਜੀ ਲਾਂਡਰਾ। ਇੱਕ ਜ਼ਰੂਰੀ ਬੇਨਤੀ ਆ, ਬਾੜ ਸਿੱਧੂ ਹੁਣਾਂ ਨੂੰ ਬੇਨਤੀ ਆ ਕਿ ਉਹ ਆਪਣੀ, ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੇ ਆ, ਉਹ ਆਪਣੀ ਗੱਡੀ ਕੋਲੇ ਜ਼ਰੂਰ ਪਹੁੰਚਣ ਜੀ। ਹੁਣ ਸਰਵਣ ਕਰਦੇ ਆ ਗੁਰਪ੍ਰੀਤ ਸਿੰਘ ਜੀ ਲਾਂਡਰਾ ਨੂੰ। ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਜੀ। ਕਿਰਪਾ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਅਵਗਣਨਾ, ਵਿਚਾरो कोई माटी का
ਸ਼ਹੀਦੀਆਂ ਪਾਉਂਦੇ ਨੇ ਹੋ ਹੱਕ ਸੱਚ ਲਈ ਜਿਹੜੇ ਲੋਕ ਸ਼ਹੀਦੀਆਂ ਪਾਉਂਦੇ ਨੇ ਸਾਰੀ ਜ਼ਿੰਦਗੀ ਲੋਕਾਂ ਦੇ ਉਹ ਦਿਲ ਵਿੱਚ ਜਿਉਂਦੇ ਨੇ ਸਾਰੀ ਜ਼ਿੰਦਗੀ ਲੋਕਾਂ ਦੇ ਉਹ ਦਿਲਾਂ 'ਚ ਜਿਉਂਦੇ ਨੇ ਰਹਿਮਤ ਹੁੰਦੀ ਉਹਨਾਂ ਉੱਤੇ ਸਤਿਗੁਰ ਦੀਆਂ ਮਿਹਰਾਂ ਦੀ ਰਹਿਮਤ ਹੁੰਦੀ ਉਹਨਾਂ ਉੱਤੇ ਸਤਿਗੁਰ ਦੀਆਂ ਮਿਹਰਾਂ ਦੀ ਉਹ ਥੋੜੀ ਹੁੰਦੀ ਜ਼ਿੰਦਗੀ ਲੋਕਾਂ ਮਰਦ ਦਲੇਰਾਂ ਦੀ ਥੋੜੀ ਹੁੰਦੀ ਜ਼ਿੰਦਗੀ ਲੋਕਾਂ ਮਰਦ ਦਲੇਰਾਂ ਦੀ ਉਹ ਸੁਪਨੇ ਆਪਾਂ ਦੀਪ ਮਾਈ ਦੇ ਉਹ ਪੂਰੇ ਕਰਨੇ ਨੇ ਹੋ ਉਹ ਸੁਪਨੇ ਆਪਾਂ ਦੀਪ ਬਾਈ ਦੇ ਪੂਰੇ ਕਰਨੇ ਨੇ ਸੁਪਨੇ ਆਪਾਂ ਦੀਪ ਬਾਈ ਦੇ ਪੂਰੇ ਕਰਨੇ ਨੇ ਜਿਹੜੇ ਉਦੋਂ ਜਾਣ ਪਿੱਛੇ ਰਹਿ ਗਏ ਅਧੂਰੇ ਨੇ ਜਿਹੜੇ ਉਹਦੇ ਜਾਣ ਪਿੱਛੋਂ ਰਹਿ ਗਏ ਅਧੂਰੇ ਨੇ ਕੀਮਤ ਸਮਝੋ ਨੌਜਵਾਨੋ ਢੁੱਲਿਆ ਬੇਰਾਂ ਦੀ ਕੀਮਤ ਸਮਝੋ ਨੌਜਵਾਨੋ ਢੁੱਲਿਆ ਬੇਰਾਂ ਦੀ ਥੋੜੀ ਹੁੰਦੀ ਜ਼ਿੰਦਗੀ ਲੋਕਾਂ ਮਰਦ ਦਲੇਰਾਂ ਦੀ ਉਹ ਥੋੜੀ ਹੁੰਦੀ ਜ਼ਿੰਦਗੀ ਲੋਕਾਂ ਮਰਦ ਦਲੇਰਾਂ ਦੀ ਉਹ ਗੱਲਾਂ ਸੱਚੀਆਂ ਲਿਖਦਾ ਉਹ ਸੱਚੀਆਂ ਗੱਲਾਂ ਲਿਖਦਾ ਸੋਨੀ ਠੁੱਲੇ ਵਾਦਾ ਵੀ ਹੋ ਉਹ ਭੇਤ ਸਮਝਾ ਪੈਣਾ ਏ ਹਾਂ ਉਹ ਭੇਤ ਸਮਝਣਾ ਪੈਣਾ ਏ ਵੈਰੀ ਦੀ ਚਾਲ ਦਾ ਬਈ ਹੋ ਉਹ ਸਾਨੂੰ ਵੈਰੀ ਦੀ ਚਾਲ ਦਾ ਬਈ ਓ ਗੱਲਾਂ ਸੱਚੀਆਂ ਲਿਖਦਾ ਸੋਨੀ ਢੁੱਲੇ ਮਾਰਦਾ ਬਈ ਭੇਤ ਸਮਝਣਾ ਪੈਣਾ ਏ ਵੈਰੀ ਦੀ ਚਾਲ ਦਾ ਬਈ ਭੇਤ ਸਮਝਣਾ ਪੈਣਾ ਏ ਵੈਰੀ ਦੀ ਚਾਲ ਦਾ ਬਈ ਜਾਂਚ ਆਪੇ ਤੂੰ ਕਰਨੀ ਹੋਈਆਂ ਹੇਰਾ ਫੇਰਾਂ ਦੀ ਜਾਂਚ ਆਪੇ ਤੂੰ ਕਰਨੀ ਹੋਈਆਂ ਹੇਰਾ ਫੇਰਾਂ ਦੀ ਥੋੜੀ ਹੁੰਦੀ ਜ਼ਿੰਦਗੀ ਲੋਕਾਂ ਮਰਦ ਦਲੇਰਾਂ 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 ਦੀ ਹੋ जाको हर रंग लागो इस युग में सो कहियत है सूरा आत्म जिने सगल बस ताके जाका सतगुर पूरा गगन दमामा बाजियो परियो निशाने कहो खेल जो मांडियो सूरमा आप जूझन को दाओ सूरा सो पहचानिए जो लड़े दीन का हेत पुरजा पुरजा कट मरे कबहू ना छाड़े खेत संगे जी राजन राज पानन पान दिवान देव उपमा महान सरबरे कायनात मुजश्मा आबे हयात दीन दुनिया दे पातशाह खंडा ब्रह्मंडा दे मालिक वाहिगुरु धन धन साहिब श्री गुरु ग्रंथ साहिब महाराज जिन्हां दी पावन पवित्र गोच जुड़ के बैठे हो वाहिगुरु उस मर्द योधे दा उस
ਜੁਝਾਰੂ ਯੋਧੇ ਦਾ, ਵਾਹਿਗੁਰੂ ਜਿਹੜਾ ਆਪਣੀ ਐਸ਼ਾਂ ਭਰੀ ਜ਼ਿੰਦਗੀ ਛੱਡ ਕੇ, ਜਿਹੜਾ ਆਪਣੀ ਸੁੱਖਾਂ ਭਰੀ ਜ਼ਿੰਦਗੀ ਛੱਡ ਕੇ ਪੰਜਾਬ ਦੇ ਦੁੱਖ ਆਪਣੀ ਝੋਲੀ 'ਚ ਪਵਾ ਕੇ ਤੁਰਿਆ। ਜਦੋਂ ਤੋਂ ਤੁਰਿਆ ਨਾ ਰੁਕਿਆ, ਨਾ ਝੁਕਿਆ, ਨਾ ਅੱਕਿਆ, ਨਾ ਥੱਕਿਆ, ਨਾ ਵਿਕਿਆ। ਤੇ ਅੱਜ ਉਸ ਯੋਧੇ ਦੀਆਂ ਤਸਵੀਰਾਂ ਵੀ ਕਰੇ। ਸੱਚ ਹੈ। 1.5 ਸਾਲਾਂ ਦੇ ਅੰਦਰ ਉਹਨੇ 40 ਸਾਲਾਂ ਜਿੱਡਾ ਕੰਮ ਕਰਕੇ ਵਿਖਾਇਆ। ਕਿਉਂਕਿ ਉਹਨੇ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਸੋਚ ਤੇ ਪਹਿਰਾ ਦਿੱਤਾ। ਸੰਗਤ ਜੀ, ਇੱਥੇ ਬੜੀ ਪੰਥ ਦੀਆਂ ਮਾਇਨਾਜ਼ ਹਸਤੀਆਂ ਬੈਠੀਆਂ ਨੇ। ਮੇਰੀ ਨਿਗਾਹ ਪੈਂਦੀ ਸਾਹਮਣੇ ਡਾਕਟਰ ਅਜਮੇਰ ਸਿੰਘ ਜੀ ਬੈਠੇ। ਵਾਹ ਵਾਹ। ਉਹਨਾਂ ਦੇ ਨਾਲ ਬਾਈ ਦੀਪ ਸਿੱਧੂ ਦਾ ਬਹੁਤ ਪਿਆਰ ਸੀ। ਸੱਚ ਹੈ। ਕਿਉਂਕਿ ਨਾ ਜਦੋਂ ਬੰਦਾ ਵੱਡੇ ਕਾਰਜ ਕਰਦਾ ਤੇ ਵੱਡੀਆਂ ਹਸਤੀਆਂ ਦਾ ਹੱਥ ਪਿੱਛੇ ਹੁੰਦਾ। ਤੇ ਉਹ ਡਾਕਟਰ ਅਜਮੇਰ ਸਿੰਘ ਜੀ ਨੇ, ਜਿਨ੍ਹਾਂ ਦੇ ਨਾਲ ਬਾਈ ਦੀਪ ਸਿੱਧੂ ਦਾ ਬਹੁਤ ਪਿਆਰ ਸੀ। ਤੇ ਸੰਗਤ ਜੀ, ਉਹ ਪੰਜਾਬ ਦੇ ਦੁੱਖ ਆਪਣੀ ਝੋਲੀ ਚ ਪਵਾ ਕੇ ਤੁਰਿਆ। ਪੰਜਾਬ ਦੇ ਹੱਕਾਂ ਦੀ ਉਹ ਲੜਾਈ ਲੜਦਾ ਰਿਹਾ। ਉਹਨੇ ਗੱਲ ਕਹੀ, ਪੰਜਾਬ ਦੀ ਨੌਜਵਾਨੀ ਨੂੰ ਉਹਨੇ ਜਗਾਇਆ, ਇਹ ਦੱਸਿਆ ਕਿ ਆਪਣੇ ਹੱਕ ਕਿਵੇਂ ਲੈਣੇ। ਹਰ ਇੱਕ ਗੱਲ ਦੇ ਪਿੱਛੇ ਉਹਦੇ ਕੋਲ ਦਲੀਲਾਂ ਬੜੀਆਂ ਸੀ। ਉਦਾਂ ਦਾ ਅੱਜ ਯੋਧਾ ਸਾਡੇ ਕੋਲ ਨਜ਼ਰ ਹੀ ਨਹੀਂ ਆਉਂਦਾ। ਨਾ ਜੀ ਨਾ। ਸੰਗਤ ਜੀ, ਠੰਡੇ ਠਾਰ ਬੰਦਿਆਂ ਨੂੰ ਦੱਬ ਲੈਂਦੇ ਲੋਕੀ ਇੱਥੇ, ਜੋ ਦਾਵਾ ਹਰ ਕੋਈ ਕਰਦਾ ਏ ਉਹ ਜੰਮ ਉੱਤੇ ਜਾਣਦਾ ਹਾਮੀ ਟਾਮੀ ਮਾਂ ਜੰਮੇ ਯੋਧਾ ਸੂਰਬੀਰ ਇੱਥੇ, ਜਿਹੜਾ ਅੱਖ ਵਿੱਚ ਅੱਖ ਪਾਉਣੀ ਜਾਣਦਾ। ਚੱਪ ਕੇ ਅਕਾਲ ਉਹਨਾਂ ਕਾਲ ਹੁੰਦਾ ਕੀਤਾ ਬਸ। ਸੱਚ ਹੈ। ਕਰ ਧਰਮ ਦੀ ਦੁਨੀਆ ਚ ਅੱਤ ਅੱਤ ਜਾਣਾ ਹੁੰਦਾ ਏ। ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧੁਰੋਂ ਆਇਆ। ਉਹ ਨਹੀਂ ਝੁਕਣਾ ਨਹੀਂ ਹੁੰਦਾ, ਉਹ ਨਹੀਂ ਲੱਥ ਜਾਣਾ ਹੁੰਦਾ ਏ। ਉਹਨਾਂ ਨੇ ਘਰ ਘਰ ਦੇ ਵਿੱਚ ਦੀਪ ਜਗਾਏ। ਸੱਚ ਹੈ। ਉਹਨਾਂ ਨੇ ਹੱਕਾਂ ਦੀ ਲੜਾਈ ਕਿਵੇਂ ਲੜੀਦੀ ਆ ਇਹ ਸਿਖਾਈ। ਤੇ ਉਹ ਸਿਰਾਂ ਦੇ ਉੱਤੇ ਮੌਤ ਦੇ ਕੱਫਣ ਬੰਨ ਕੇ ਤੁਰੇ। ਵਾਹ ਵਾਹ। ਇਹਨਾਂ ਪੰਗਤੀਆਂ ਤੇ ਉਹ ਪਹਿਰਾ ਦਿੰਦਾ ਰਿਹਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਮਾਰਗ ਪੈਰ ਤਰੀਜੈ ਸਿਰ ਦੀਜੈ ਕਾਂ ਨਾ ਕੀਜੈ। 26 ਜਨਵਰੀ ਨੂੰ ਭਾਈ ਜੁਗਰਾਜ ਸਿੰਘ, ਭਾਈ ਸੰਦੀਪ ਸਿੰਘ ਸਿੱਧੂ, ਜਿਨ੍ਹਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਚਲਾ ਕੇ ਦੱਸਿਆ ਕੀ ਕਿ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੇ ਉਹਨਾਂ ਨੂੰ ਸਾਡੇ ਆਪਣਿਆਂ ਨੇ ਗਦਾਰ ਵੀ ਕਿਹਾ। ਸੱਚ ਹੈ। ਸਾਡੇ ਆਪਣਿਆਂ ਨੇ ਗਦਾਰ ਬਣਾਇਆ। ਓਏ ਉਹਨੂੰ ਕੀ ਲੋੜ ਪੈ ਗਈ ਸੀ ਆਪਣੇ ਸੁੱਖ ਆਰਾਮ ਛੱਡ ਕੇ ਸ਼ੰਭੂ ਦੀ ਧਰਤੀ ਤੇ ਮੋਰਚਾ ਲਾਉਣ ਦੀ? ਉਹਨੇ ਮੋਰਚਾ ਲਾਇਆ, ਜਿਹੜੀਆਂ ਰੋਕਾਂ ਲੱਗੀਆਂ ਜਦੋਂ ਦਿੱਲੀ ਵੱਲ ਨੂੰ ਤੁਰੇ, ਤੇ ਉਹਨੇ ਨੌਜਵਾਨੀ ਨੂੰ ਅਗਵਾਈ ਦਿੱਤੀ। ਨੌਜਵਾਨੀ ਨੂੰ ਨਾਲ ਲੈ ਕੇ ਤੁਰਿਆ। ਉਹਦੀ ਦੇਖ ਰੇਖ ਦੇ ਵਿੱਚ ਨੌਜਵਾਨੀ ਦਿੱਲੀ ਦੀਆਂ ਬਾਰਡਰਾਂ ਤੇ ਪਹੁੰਚੀ ਕਿ ਸਾਡੇ ਇੱਥੇ ਰੱਖ। ਤੇ ਪਰ ਉਹਨਾਂ ਸਾਡੇ ਆਪਣਿਆਂ ਨੇ ਆਪਣਿਆਂ ਨੂੰ ਗਦਾਰ ਬਣਾ ਦਿੱਤਾ। ਸੱਚ ਹੈ। ਤੇ ਫੇਰ ਉਹ ਜਿਹੜੇ ਦਾਗ ਲਾਦੇ ਨਾ, ਉਹ ਲਹੂ ਨਾਲ ਧੋ ਕੇ ਗਿਆ ਯੋਧਾ। ਸੰਗਤ ਜੀ, ਉਹ ਦਿੱਲੀ ਦੀ ਧਰਤੀ ਤੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਗਿਆ ਯੋਧਾ। ਤੇ ਆਓ ਅੱਜ ਉਸ ਕੌਮੀ ਯੋਧੇ ਨੂੰ ਚੇਤੇ ਕਰ ਰਹੇ ਹਾਂ। ਸ਼ਾਇਰ ਕਹਿੰਦਾ, ਜਰਾ ਪੜਿਓ ਭਾਰਤ ਦੇ ਮੱਥੇ ਤੇ ਸਾਡੇ ਖੂਨ ਦੇ ਛੱਡੇ ਲੱਗੇ ਨੇ। ਜਿਹੜੇ ਕਿਲਿਆਂ ਦਾ ਤੁਸੀਂ ਮਾਣ ਕਰਦੇ, ਅਸੀਂ 20 ਵਾਰੀ ਅਸੀਂ ਜਿੱਤ ਛੱਡੇ ਨੇ। ਕੌਣ ਸੀ ਬਘੇਲ ਸਿਓ ਤੇ ਕੌਣ ਸੀ ਦੀਪ ਸਿਓ? ਤੁਸੀਂ ਦੱਸ ਦਿਓ ਜੇ ਨਵਿਆਂ ਨੂੰ। ਨਿਤ ਦੀਆਂ ਮਹਿਮਾ ਨੇ ਸਾਨੂੰ ਪੰਜਾਬ ਦੀਆਂ ਜੰਮਿਆਂ ਨੂੰ। ਮੇਰੇ ਤੋਂ ਪਹਿਲਾਂ ਪੰਜਾਬ ਬਾਜਾ ਖਾਨਾ ਸਾਹਿਬ, ਬਹੁਤ ਇਹਨਾਂ ਦੇ ਅੱਛੇ ਬੋਲ ਨੇ, ਅੱਛੀ ਲਿਖਤ ਹੈ। ਆਪਾਂ ਨਿਤ ਟੂਰਨਾਮੈਂਟਾਂ 'ਚ ਇਹਨਾਂ ਨੂੰ ਸੁਣਦੇ ਹਾਂ। ਜੁਝਾਰੂ ਬੋਲ ਉਹਨਾਂ ਨੇ ਅੱਜ ਵੀ ਸਰਵਣ ਕਰਵਾਏ। ਉਹਨਾਂ ਦੇ ਨਾਲ ਗੁਰਸੇਵਕ ਸਿੰਘ ਭਾਣਾ, ਉਹ ਵੀ ਜੁੜ ਕੇ ਬੈਠੇ ਨੇ। ਤੇ ਸਾਡੇ ਰਾਣਾ ਸਾਹਿਬ, ਅੱਜ ਨਾ ਇੱਕ ਟਾਵਰ ਤੇ ਸਿੰਘ ਬੈਠਾ, ਭਾਈ ਗੁਰਜੀਤ ਸਿੰਘ, ਉਹ ਵੀ ਆਨੰਦਪੁਰ ਦੇ ਮਤੇ ਦੀ ਗੱਲ ਹੈ। ਆਨੰਦਪੁਰ ਦੇ ਮਤੇ ਦੀ ਗੱਲ ਇੱਥੇ ਹੋ ਰਹੀ ਆ, ਪਰ ਸਮੇਂ ਦੀਆਂ ਸਰਕਾਰਾਂ ਨੇ ਉਹਨੂੰ ਦੇਸ਼ ਪਾੜੂ ਕਹਿ ਕੇ ਪ੍ਰਚਾਰਿਆ। ਵਾਹਿਗੁਰੂ। ਸਾਡੀਆਂ ਅੱਖਾਂ ਤੇ ਜਿਹੜਾ ਪਿਆ ਪਰਦਾ, ਤੁਸੀਂ ਇਹਨੂੰ ਅੱਖਾਂ ਤੋਂ ਲਾਓ ਤਾਂ ਸਹੀ। ਮਤੇ ਵਿੱਚ ਕਿਹਦੇ ਬਾਰੇ ਕੀ ਲਿਖਿਆ, ਇੱਕ ਵਾਰ ਪੜ੍ਹ ਕੇ ਸੁਣਾਓ ਤਾਂ ਸਹੀ। ਕਈ ਇਹਨੂੰ ਚੰਗਾ ਕਈ ਮਾੜਾ ਕਹਿੰਦੇ ਨੇ। ਸੱਚ ਹੈ। ਅਸਲ ਗੱਲਬਾਤ ਸਮਝਾਓ ਤਾਂ ਸਹੀ। ਝੂਠ ਸੁਣ ਜਿਹੜੇ ਵੀ ਵਿਰੋਧੀ ਹੋ ਗਏ,
ਕੰਨਾਂ ਵਿੱਚ ਸੱਚੀ ਗੱਲ ਪਾਓ ਤਾਂ ਸਹੀ। ਉਹ ਆਨੰਦਪੁਰ ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਆਨੰਦਪੁਰ ਸਾਹਿਬ ਲਿਖਿਆ, ਤਾਂ ਕਰਕੇ ਉਹਨੂੰ ਆਨੰਦਪੁਰ ਦੇ ਮਤੇ ਦਾ ਨਾਂ ਦਿੱਤਾ। ਅਕਾਲੀ ਦਲ ਦੀ ਲੀਡਰਸ਼ਿਪ ਨੇ ਉਸ ਮਤੇ ਨੂੰ ਪ੍ਰਵਾਨ ਕੀਤਾ। ਸੰਤ ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ 1982 ਵਿੱਚ ਜਦੋਂ ਧਰਮ ਯੁੱਧ ਮੋਰਚੇ ਆਰੰਭੇ ਗਏ, ਆਨੰਦਪੁਰ ਦਾ ਮਤਾ ਸੈਂਟਰ ਦੇ ਸਾਹਮਣੇ ਰੱਖਿਆ। ਸੱਚ ਹੈ। ਉਹ ਮਹਿੰਗਾਈ ਸੀ ਨਾ, ਕਿਸਾਨ ਆਪਣੀਆਂ ਫਸਲਾਂ ਦੇ ਰੇਟ ਆਪ ਤੈਅ ਕਰੇ। ਰਾਜਾਂ ਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ। ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੋਵੇ। ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਗੁਰਬਾਣੀ ਦਾ ਲਾਈਵ ਪ੍ਰਸਾਰਣ ਕੀਤਾ ਜਾਵੇ। ਕੋਈ ਵੀ ਬੀਬੀ ਚਾਹੇ ਕਿਸੇ ਵੀ ਧਰਮ ਦੀ ਹੋਵੇ, ਦੋਸ਼ ਸਾਬਤ ਤੋਂ ਪਹਿਲਾਂ ਥਾਣੇ ਵਿੱਚ ਰਾਤ ਨਹੀਂ ਕੱਟੇਗੀ। ਤੇ ਉਹਦੇ ਵਿੱਚ ਇੱਕ ਮੰਗ ਇਹ ਵੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਉੱਤੇ ਤੇ ਉਹ 302 ਦਾ ਮੁਕੱਦਮਾ ਦਰਜ ਕੀਤਾ ਜਾਵੇ। ਤੇ ਅੱਜ ਵੀ ਉਹੀਓ ਆਨੰਦਪੁਰ ਦੇ ਮੱਥੇ ਦੀਆਂ ਮੰਗਾਂ ਲੈ ਕੇ ਸਰਦਾਰ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਨੇ। ਸਾਡੇ ਰਾਣਾ ਜੀ, ਇਹਨਾਂ ਨੇ ਕਿਸਾਨੀ ਮੋਰਚੇ ਵਿੱਚ ਵੀ ਵੱਡੇ ਯੋਗਦਾਨ ਪਾਏ। ਗੋਲਡਨ ਹੱਟ ਨੇ ਵੱਡੇ ਯੋਗਦਾਨ ਪਾਏ। ਅੱਜ ਵੀ ਆਪਣਾ ਭਾਈਚਾਰਾ ਲੈ ਕੇ ਉੱਥੇ ਵੱਡੀਆਂ ਸੇਵਾਵਾਂ ਨਿਭਾ ਰਹੇ। ਪੰਥ ਦੀਆਂ ਬਹੁਤ ਹੀ ਚੜ੍ਹਦੀ ਕਲਾ ਵਾਲੀਆਂ ਸ਼ਖਸੀਅਤਾਂ ਜੁੜ ਕੇ ਬੈਠੀਆਂ ਨੇ। ਵੀਰ ਮਨਦੀਪ ਸਿੰਘ ਜੀ ਸਿੱਧੂ, ਜਿਹੜੇ ਵੀਰ ਸਿੱਧੂ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਅੱਗੇ ਤੁਰੇ ਨੇ, ਆਨੰਦਪੁਰ ਦੇ ਮਤੇ ਦੀਆਂ ਮੰਗਾਂ ਲੈ ਕੇ ਅੱਗੇ ਤੁਰੇ ਨੇ। ਆਓ ਕੌਮ ਦੇ ਜੁਝਾਰੂ ਯੋਧੇ ਸਰਦਾਰ ਬਹਾਦਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹ ਵੀ ਆਏ ਨੇ। ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਆਈ ਆ। ਨਿੱਘਾ ਜਿਉਂ ਆਇਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ ਖਾਲਸਾ ਜੀ, ਜਿੱਥੇ ਬਾਈ ਦੀਪ ਸਿੱਧੂ ਨੂੰ ਯਾਦ ਕਰ ਰਹੇ ਹੋ, ਉੱਥੇ ਵੀਰ ਖੰਡੇ ਨੂੰ ਵੀ ਚੇਤੇ ਕੀਤਾ ਜਾ ਰਿਹਾ। ਵਾਹ ਵੀਰ ਖੰਡਿਆ, ਸਤਿ ਸ੍ਰੀ ਅਕਾਲ। ਸ਼ਾਇਰ ਕਹਿੰਦਾ ਵੀਰ ਖੰਡਿਆ ਬਾਪੂ ਦੇ ਵਾਂਗ ਤੂੰ ਵੀ, ਕਿਉਂਕਿ ਕਿਤੇ ਕੌਮ ਦੇ ਸ਼ਹੀਦ ਭਾਈ ਕੁਲਵੰਤ ਸਿੰਘ ਜੀ ਖੁਖੜਾਣਾ ਤੇ ਉਸੇ ਸੋਚ ਨੂੰ ਲੈ ਕੇ ਅੱਗੇ ਤੁਰਿਆ। ਕੌਣ ਭਾਈ ਉਹਦਾ ਇੰਗਲੈਂਡ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਵੀਰ ਖੰਡਿਆ ਬਾਪੂ ਦੇ ਵਾਂਗ ਤੂੰ ਵੀ ਸੋਚਾਂ ਵਿੱਚ ਹਕੂਮਤ ਨੂੰ ਪਾ ਦਿੱਤਾ। ਬੋਲ ਬੋਲ ਕੇ ਕੱਚ ਮੇ ਸ਼ੇਰ ਵਾਂਗੂ ਦੀਵਾ ਅਣਖ ਦਾ ਫੇਰ ਜਗਾ ਦਿੱਤਾ। ਉਹ ਗੱਲ ਕਰਕੇ ਪਾਤਸ਼ਾਹੀ ਦਾਵਿਆ ਹਮਰਾਖਤ ਪਾਤਸ਼ਾਹੀ ਦਾਵਾ, ਗੱਲ ਕਰਕੇ ਪਾਤਸ਼ਾਹੀ ਦਾਵਿਆਂ ਦੀ ਦਿੱਲੀ ਤਖਤ ਨੂੰ ਫੇਰ ਹਿਲਾ ਦਿੱਤਾ। ਉਹ ਝੰਡਾ ਦੀਪ ਸਿੱਧੂ ਦੇ ਵਾਂਗੂ ਯੋਧਿਆ ਵੇ, ਝੰਡਾ ਕੇਸਰੀ ਉੱਚਾ ਚਲਾ ਦਿੱਤਾ। ਸੱਚ ਕਹੇ ਗੁਰਜੰਟ ਲਾਂਡਰਾਂ ਵਾਲਾ, ਨਾ ਝੂਠ ਬੋਲੇ, ਮਰ ਕੇ ਜਿਉਣ ਦਾ ਬਲ ਸਿਖਾ ਦਿੱਤਾ। ਮਰ ਕੇ ਜਿਉਣ ਦਾ ਬਲ ਸਿਖਾ ਦਿੱਤਾ। ਆਓ ਅੱਜ ਸਰਦਾਰ ਅਵਤਾਰ ਸਿੰਘ ਖੰਡਾ, ਉਹਨਾਂ ਨੂੰ ਚੇਤੇ ਕੀਤਾ ਜਾ ਰਿਹਾ। ਉਹ ਸਾਹਮਣੇ ਤਸਵੀਰ ਲੱਗੀ ਆ ਸੰਦੀਪ ਸਿੰਘ ਸਨੀ ਦੀ। ਇਹ ਵੀ ਗੱਲ ਚੇਤੇ ਰੱਖਿਓ, ਜਿਹੜਾ ਸਿੱਖਾਂ ਬਾਰੇ ਵੱਖ ਕਰਦਾ ਸੀ, ਉਹ ਸੂਰੀ ਇਸ ਯੋਧੇ ਨੇ ਕਾੜ ਕਰਦੀਆਂ ਮਾਰ ਕੇ ਗੋਲੀਆਂ ਚਾੜਿਆ ਗਿਆ। ਤੇ ਫਿਰ ਜਿਹੜਾ ਜੇਲ੍ਹ ਦੇ ਵਿੱਚ ਇਹ ਗੱਲ ਕਹਿੰਦਾ ਸੀ ਕਿ ਤੁਸੀਂ ਸੂਬੇ ਸਰਹੰਦ ਨੂੰ ਭੁੱਲ ਜਾਓਗੇ ਤੇ ਮੈਨੂੰ ਚੇਤੇ ਰੱਖੋਗੇ, ਉਹਨੂੰ ਵੀ ਚਾੜ ਕੇ ਗੱਡੀ ਦੱਸੀ ਕਿ ਅਸੀਂ 21 ਦਾ 41 ਪਾਉਣਾ ਜਾਣਦੇ ਹਾਂ। ਅਸੀਂ ਭਾਜੀਆਂ ਮੋੜਨੀਆਂ ਜਾਣਦੇ ਹਾਂ। ਸਾਨੂੰ ਧਰਮ ਤੋਂ ਜਾਨਾਂ ਪਿਆਰੀਆਂ ਨਹੀਂ, ਸਰ ਦੇ ਕੇ ਅਸਾਂ ਨੇ ਖੁਦ ਲਈਆਂ। ਉਹ ਮੁੱਲ ਵਿਕਦੀਆਂ ਕਿਤੇ ਸਰਦਾਰੀਆਂ ਨਹੀਂ। ਅਸੀਂ ਹੱਕ ਤੇ ਸਦਾਵਾਰ ਚੱਲੇ, ਸਾਡੀ ਪਿੱਠ 'ਚ ਛੁਰੀਆਂ ਕਿਸੇ ਮਾਰੀਆਂ ਨਹੀਂ। ਬੱਬਰ ਸ਼ੇਰ ਦੇ ਪੁੱਤ ਹਾਂ ਸ਼ੇਰ ਲੋਕੋ, ਆ ਭੇਡਾਂ ਬੱਕਰੀਆਂ ਨਾਲ ਸਾਡੀਆਂ ਯਾਰੀਆਂ ਨਹੀਂ। ਆਓ ਉਹਨਾਂ ਮਰਦਾਂ ਨੂੰ, ਉਹਨਾਂ ਯੋਧਿਆਂ ਨੂੰ ਜਿਹੜੇ ਮਰੇ ਨਹੀਂ, ਜਿਹੜੇ ਅਮਰ ਹੋ ਗਏ, ਜਿਹੜੇ ਨੌਜਵਾਨਾਂ ਦੇ ਦਿਲਾਂ 'ਚ ਚੌਂਕੜੇ ਮਾਰ ਕੇ ਬੈਠੇ ਆ, ਜਿਨ੍ਹਾਂ ਦਾ ਜਸ ਅੱਜ ਸਟੇਜਾਂ ਤੇ ਗਾਇਆ ਜਾਂਦਾ, ਜਿਨ੍ਹਾਂ ਦਾ ਅੱਜ ਵਰਲਡ ਦੇ ਵਿੱਚ ਤਸਵੀਰਾਂ ਗੁਰਦੁਆਰਾ ਸਾਹਿਬ 'ਚ ਲੱਗੀਆਂ ਹੋਣ। ਜਿੱਥੇ ਮਰਜ਼ੀ ਚਲੇ ਜਾਓ, ਕੈਨੇਡਾ, ਅਮਰੀਕਾ, ਇੰਗਲੈਂਡ, ਜਿਹੜੀ ਮਰਜ਼ੀ ਕੰਟਰੀ 'ਚ ਚਲੇ ਜਾਓ, ਅੱਜ ਦੀਪ ਸਿੱਧੂ ਉਹਦੀ ਸੋਚ ਨੂੰ ਲੈ ਕੇ ਅੱਗੇ ਤੁਰੇ। ਵਾਹਿਗੁਰੂ। ਪਰ ਸਾਰਿਆਂ ਨੂੰ ਭਾਈ ਮਨਦੀਪ ਸਿੰਘ ਸਿੱਧੂ ਦਾ ਸਾਥ ਦੇਣਾ ਪਵੇਗਾ। ਆਓ ਭਾਈ ਤਰਸੇਮ ਸਿੰਘ ਜੀ, ਬਾਪੂ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਡੱਕਿਆ ਹੋਇਆ, ਉਹ ਵੀ ਹੱਕ ਸੱਚ ਦੀ ਆਵਾਜ਼ ਭਾਈ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਲੈ ਕੇ ਤੁਰੇ। ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹ ਵੀ ਆਏ ਨੇ। ਹੋਰ ਬੜੀਆਂ ਪਿਆਰੀਆਂ ਰੂਹਾਂ ਕੌਮ ਦੇ ਮਹਾਨ ਢਾਡੀ ਗਿਆਨੀ ਸਤਨਾਮ ਸਿੰਘ ਜੀ ਚਵਿੰਡਾ, ਉਹਨਾਂ ਨੇ ਹਾਜ਼ਰੀਆਂ ਦਿੱਤੀਆਂ, ਉਹਨਾਂ ਮਰਦਾਂ ਦੀਆਂ ਵਾਰਾਂ ਗਾਈਆਂ। ਆਓ ਜਿੰਨਾ ਕੋ ਸਮਾਂ ਹੈ
ਆਪ ਜੀ ਦੇ ਨਾਲ ਉਹ ਵਾਰਾਂ ਸਾਂਝੀਆਂ ਕਰਨ ਦਾ ਯਤਨ ਕਰਾਂਗੇ। ਜਿੰਨੀਆਂ ਵੀ ਸੰਗਤਾਂ ਜੁੜ ਕੇ ਬੈਠੀਆਂ ਨੇ, ਬੁਲੰਦ ਆਵਾਜ਼ 'ਚ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾ ਨਗਮਾ ਜੋ ਅਸੀਂ ਆਪ ਹੀ 2-4 ਦਿਨ ਪਹਿਲਾਂ ਲਿਖਿਆ ਕਿ ਅਣਖਾਂ ਦੇ ਮਰਦ ਸੀ ਬੀਜ ਬੋ ਗਿਆ, ਅਣਖਾਂ ਦੇ ਮਰਦ ਸੀ ਬੀਜ ਬੋ ਗਿਆ। ਓਏ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਜਦੋਂ ਉਹਦਾ ਸੰਸਕਾਰ ਹੋ ਰਿਹਾ ਸੀ ਨਾ, ਉਸ ਵੇਲੇ ਲੱਖਾਂ ਦਾ ਠਾਠਾ ਮਾਰਦਾ ਇਕੱਠ ਹਰੀਕੇ ਦੀ ਧਰਤੀ ਤੇ ਵਾਹਿਗੁਰੂ ਦਾ ਜਾਪ ਹੋ ਰਿਹਾ। ਅਸੀਂ ਉੱਥੇ ਹੀ ਸੀ, ਪੈਰ ਰੱਖਣ ਨੂੰ ਥਾਂ ਨਹੀਂ ਸੀ। ਸੰਗਤ ਜੀ, ਜੁਗਰਾਜ ਸਿੰਘ ਤੂਫਾਨ ਦੀ ਯਾਦ ਉਸ ਦਿਨ ਤਾਜ਼ਾ ਹੋਈ। ਉਸ ਦਿਨ ਇੱਕ ਬੱਚੇ ਨੇ ਪਿਓ ਕੋਲੋਂ ਸੀ ਗੱਲ ਇੱਕ ਪੁੱਛ ਲਈ ਕਿ ਸਿਵਿਆਂ ਚ ਕਹਿੰਦੀ ਇਹ ਅੱਗ ਬਲੀ ਜਾਂਦੀ ਆ, ਸਤਨਾਮ ਵਾਹਿਗੁਰੂ ਦਾ ਜਾਪ ਮੁਖੋਂ ਹੋ ਰਿਹਾ ਹੈ। ਖੜੀ ਏ ਜੋ ਦੁਨੀਆ ਕਿਉਂ ਅੱਖਾਂ ਮਲੀ ਜਾਂਦੀ ਆ। ਤੇ ਪਿਓ ਨੇ ਜਵਾਬ ਦਿੱਤਾ, ਪੁੱਤਰਾ ਉਦੋਂ ਕੋਈ ਰੋਕ ਸਕੇ ਨਾ ਹੰਝੂਆਂ ਨੂੰ, ਸੱਚ ਨਾਲ ਜੁੜੀ ਜਦੋਂ ਰੂਹ ਚਲੀ ਜਾਂਦੀ ਆ। ਓਏ ਦੀਪ ਸਿੱਧੂ ਨਾ ਸੀ ਇਸ ਮਾਂ ਦੇ ਸ਼ੇਰ ਦਾ। ਵਾਹ, ਇਹ ਸਰੀਰ ਨਹੀਂ, ਇਹ ਸਾਡੀ ਤਕਦੀਰ ਸੜੀ ਜਾਂਦੀ ਆ। ਇਹ ਪੰਜਾਬੀਆਂ ਦੀ ਤਕਦੀਰ ਸੜੀ ਜਾਂਦੀ ਹੈ। ਕਿਉਂਕਿ ਬਾਈ ਦੀਪ ਸਿੱਧੂ ਇਹ ਗੱਲ ਕਹਿੰਦਾ ਸੀ ਕਿ ਪਿਆਰੇ ਖਾਲਸਾ ਜੀ, ਢਿੰਦੀ ਕਲਾ ਚ ਨਾ ਜਾਈਏ, ਅਸੀਂ ਉਹਨਾਂ ਦੇ ਵਾਰਸ ਹਾਂ। ਮਾਲਵੇ ਚ ਬੈਠੇ ਆ, ਇੱਥੋਂ ਨੇੜੇ ਹੀ ਆ ਕੁਪਰਹੀੜੇ ਦੀ ਧਰਤੀ, ਜਿੱਥੇ ਵੱਡਾ ਘੱਲੂਕਾਰਾ ਹੋਇਆ। 55,000 ਦੇ ਵਿੱਚੋਂ 35,000 ਸਿੰਘ ਸਿੰਘਣੀਆਂ ਸ਼ਹੀਦ ਹੋਏ। ਅਬਦਾਲੀ ਨੇ ਲਲਕਾਰਾ ਮਾਰਿਆ, ਸਿੱਖਾਂ ਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਤੱਕ ਕੋਈ ਮੇਰਾ ਮੁਕਾਬਲਾ ਨਹੀਂ ਕਰ ਸਕੇ। ਵਾਹਿਗੁਰੂ। ਪਰ ਜਦੋਂ ਸ਼ਾਮਾਂ ਪਈਆਂ ਨਾ, ਜਿੱਥੇ ਕੁਤਬਾ ਬਾਹਮਣੀਆਂ, ਉੱਥੇ ਅੱਜ ਸਰੋਵਰ ਬਣਿਆ ਹੋਇਆ। ਉਸ ਵੇਲੇ ਛੱਪੜ ਸੀ, ਛੱਪੜ ਦੇ ਇੱਕ ਪਾਸੇ ਅਬਦਾਲੀ ਖੜਾ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਖੜੇ। ਇੱਕ ਨਿਹੰਗ ਸਿੰਘ ਨੇ ਬਾਦਸ਼ਾਹ ਉੱਤੇ ਨੂੰ ਚੁੱਕਿਆ ਤੇ ਅਰਦਾਸਾਂ ਸੋਧਿਆ, ਸੱਚਿਆ ਪਾਤਸ਼ਾਹ ਸਾਰਾ ਦਿਨ ਸੁੱਖਾਂ ਦਾ ਬਤੀਤ ਹੋਇਆ, 4 ਪਹਿਰ ਸੁੱਖਾਂ ਦਾ ਬਤੀਤ ਹੋਇਆ, 4 ਪਹਿਰ ਰਹਿਣ ਸੁੱਖਾਂ ਦੀ ਬਤੀਤ ਕਰਾਉਣੀ। ਅਬਦਾਲੀ ਕੰਬ ਗਿਆ, ਕਹਿੰਦਾ ਕਿਹੋ ਜੀ ਮਿੱਟੀ ਦੇ ਬਣੇ ਹੋਏ ਆ, ਐਡਾ ਵੱਡਾ ਇਹਨਾਂ ਦਾ ਨੁਕਸਾਨ ਕਰਤਾ। ਤੇ ਅਜੇ ਵੀ ਕਹੀ ਜਾਂਦੇ ਆ ਸਾਰਾ ਦਿਨ ਸੁੱਖਾਂ ਦਾ ਬਤੀਤ ਹੋਇਆ। ਤੇ ਕਹਿ ਗਿਆ, ਕਹਿੰਦਾ ਮੈਂ 1 ਸਾਲ ਪੰਜਾਬ ਵਿੱਚ ਹੀ ਆ, ਜੇ ਹੈਗੀ ਤੁਹਾਡੇ 'ਚ ਤਾਕਤ, ਹੈਗੀ ਅਣਖ, ਤੇ ਆ ਜਾਓ ਅੰਮ੍ਰਿਤਸਰ ਦੀ ਧਰਤੀ ਤੇ। ਫਰਵਰੀ 'ਚ ਘੱਲੂਕਾਰਾ ਹੋਇਆ। ਮਾਰਚ ਮਹੀਨੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਕਿ ਖਾਲਸੇ ਦਾ ਇਕੱਠ ਇਹ ਗੱਲ ਕਹੀ। ਇਹ ਬਾਅਦ 'ਚ ਦੇਖਾਂਗੇ ਕਿ ਪਰਿਵਾਰ ਦੇ ਕਿੰਨੇ ਜੀ ਸ਼ਹੀਦ ਹੋਏ ਆ। ਉਹ ਪਹਿਲਾਂ ਅਬਦਾਲੀ ਨੂੰ ਨੱਥ ਪਾਉਣੀਆਂ, ਪਹਿਲਾਂ ਅਬਦਾਲੀ ਨੂੰ 21 ਦੀ ਇੱਕ ਢਾਲੀ ਪਾਉਣੀਆਂ। ਉਹ ਲਲਕਾਰਾ ਮਾਰ ਕੇ ਗਿਆ ਕਿ ਆਉਣ ਵਾਲੀਆਂ 10 ਪੀੜ੍ਹੀਆਂ ਤੱਕ ਕੋਈ ਮੇਰਾ ਮੁਕਾਬਲਾ ਨਹੀਂ ਕਰ ਸਕੇਗਾ। ਉਹ 10 ਪੀੜ੍ਹੀਆਂ ਛੱਡ ਆਹੀ ਪੀੜ੍ਹੀ ਤੇਰਾ ਮੁਕਾਬਲਾ ਕਰੇਗੀ। 8 ਮਹੀਨਿਆਂ ਬਾਅਦ ਜਦੋਂ ਆਇਆ ਅਕਤੂਬਰ ਦਾ ਮਹੀਨਾ, ਅਬਦਾਲੀ ਪੁਤਲੀ ਕਰ ਚੌਕ ਅੰਮ੍ਰਿਤਸਰ ਦੇ ਵਿੱਚ ਮੈਦਾਨੇ ਜੰਗ ਚ ਲਿਆ ਸੁੱਟਿਆ ਗੁਰੂ ਗੋਬਿੰਦ ਸਿੰਘ ਦੇ ਖਾਲਸੇ। ਤੇ ਜਦੋਂ ਮੈਦਾਨੇ ਜੰਗ ਨੂੰ ਛੱਡ ਕੇ ਭੱਜਿਆ ਅਬਦਾਲੀ, ਜੱਸਾ ਸਿੰਘ ਆਹਲੂਵਾਲੀਏ ਨੇ ਮਾਰ ਕੇ ਲਲਕਾਰਾ ਇਹ ਗੱਲ ਕਹੀ, ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਉਹ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਵੰਗਾਰਦਾ। ਤੇ ਕਿਤੇ ਉਹ ਚੱਪੜ ਜੀ ਦਾ ਮੈਦਾਨ ਚੇਤੇ ਕਰ ਲੋ, ਜਿੱਥੇ ਵਜ਼ੀਰ ਖਾਂ ਫੌਜਾਂ ਲੈ ਕੇ ਆ ਗਿਆ। ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਜਿੱਥੇ ਵਰਿਆ ਖੰਡਾ ਖਾਲਸੇ ਦਾ ਫੇਰ ਕਿਰਪਾਨਾਂ ਅੱਗੇ ਢਾਲ ਕੀ। ਓਏ ਸਾਡੇ ਜੰਗਲਾਂ ਦੇ ਵਿੱਚ ਡੇਰੇ ਨੇ, ਚੜ੍ਹਦੀ ਕਲਾ ਚ ਪੁੱਛਦਾ ਹਾਲ ਕੀ। ਭੱਜ ਖਾਂ ਕਿੱਥੇ ਭੱਜਦਾ ਸੂਬਿਆ, ਹੁਣ ਆ ਗਈ ਆ ਫੌਜ ਅਕਾਲ ਕੀ। ਹੁਣ ਆ ਗਈ ਆ ਫੌਜ ਅਕਾਲ ਕੀ। ਅਕਾਲ ਕੀ ਫੌਜ ਨੇ ਫਿਰ ਚਾੜਿਆ ਗੱਡੀ ਸੂਬਾ ਸਰਹੰਦ। ਤੇ ਖਾਲਸਾ ਜੀ ਇਹ ਯੋਧੇ ਮੁੜ ਮੁੜ ਕੇ ਕੌਮ ਚ ਆਉਂਦੇ ਰਹਿੰਦੇ ਆ। ਜੇ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ 20ਵੀਂ ਸਦੀ ਚ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਣ ਕੇ ਆਏ। ਵਾਹ ਬਾਈ। ਤੇ ਜੇ ਨਲੂਏ ਦੀ ਸ਼ਹੀਦੀ ਹੋਈ 20ਵੀਂ ਸਦੀ ਚ, ਸੁਰਿੰਦਰ ਸਿੰਘ ਸੋਢੀ ਬਣ ਕੇ ਆਏ। ਤੇ
ਤੇ ਕਦੇ ਉਹੀਓ ਯੋਧੇ ਬਈ ਦੀਪ ਸਿੱਧੂ ਦੇ ਰੂਪ ਚ ਆਏ, ਕਦੇ ਉਹੀਓ ਯੋਧੇ ਖਾਲਸਾ ਜੀ ਅਵਤਾਰ ਸਿੰਘ ਖੰਡੇ ਦੇ ਰੂਪ ਚ ਆਏ। ਉਹਨਾਂ ਯੋਧਿਆਂ ਨੇ ਆਉਂਦੇ ਰਹਿਣਾ, ਸੁੱਤੀ ਕੌਮ ਨੂੰ ਜਗਾਉਂਦੇ ਰਹਿਣਾ। ਆਓ ਸੁਣਿਓ ਬੋਲ, ਅਣਖਾਂ ਦੇ ਮਰਦ ਸੀ ਬੀਜ ਹੋ ਗਿਆ, ਓਏ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਜਿੱਥੋਂ ਮੁੱਕਦੀ ਮਜਨੂਆ ਰਾਂਝੀਆਂ ਦੀ, ਹੋ ਜਿੱਥੋਂ ਮੁੱਕਦੀ ਮਜਨੂਆ ਰਾਂਝੀਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਉਹ ਸਾਡੇ ਲੜਦਿਆਂ ਲੜਦਿਆਂ ਸੀਸ ਲੈ ਗਏ ਹਾਂ, ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਉਹ ਸਾਡੇ ਤਨ ਨੂੰ ਪਰਖਿਆ ਰੰਬੀਆਂ ਨੇ ਹੋ, ਤੇ ਸਾਡੇ ਜਿਸਮ ਨੂੰ ਪਰਖਿਆ ਆਰੀਆਂ ਨੇ। ਆ ਲੋਕੀ ਐਵੇਂ ਨੀ ਸਾਨੂੰ ਸਰਦਾਰ ਕਹਿੰਦੇ, ਉਹ ਸਿਰ ਦੇ ਕੇ ਲਈਆਂ ਸਰਦਾਰੀਆਂ। ਸਿਰ ਦੇ ਕੇ ਲਈਆਂ ਉਹ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਉਹ ਸਿਰ ਦੇ ਕੇ ਲਈਆਂ। ਐਸ਼ਾ ਜ਼ਿੰਦਗੀ ਵਿਚਾਲੇ ਛੱਡ ਕੇ ਖੜਿਆ, ਤੂੰ ਰੱਦ ਕਰਵਾਉਣ ਲਈ ਨਾ ਕਾਲਿਆਂ ਦੇ ਚੱਕ ਸਾਨੀ ਨੂੰ ਬਚਾਉਣ ਲਈ, ਉਹ ਲਾਇਆ ਮੋਰਚਾ ਕਿਸਾਨੀ ਨੂੰ ਬਚਾਉਣ ਲਈ। ਸ਼ੰਭੂ ਵਿੱਚ ਵੱਡਾ ਸੀ ਇਕੱਠ ਹੋ ਗਿਆ, ਸ਼ੰਭੂ ਵਿੱਚ ਵੱਡਾ ਸੀ ਇਕੱਠ ਹੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਸਪੀਚਾਂ ਨਾਲ ਜਵਾਨੀ ਵਿੱਚ ਜੋਸ਼ ਭਰ ਕੇ, ਸਪੀਚਾਂ ਨਾਲ ਜਵਾਨੀ ਵਿੱਚ ਜੋਸ਼ ਭਰ ਕੇ, ਚੱਲੇ ਦਿੱਲੀ ਵੱਲ ਸੀਸ ਤਲੀ ਧਰ ਕੇ, ਚੱਲੇ ਸੀਸ ਵੱਲ, ਚੱਲੇ ਦਿੱਲੀ ਵੱਲ ਸੀਸ ਤਲੀ ਧਰ ਕੇ। ਪੰਥ ਦਾ ਜਕਾਰਾ ਅੰਬਰਾਂ ਨੂੰ ਛੋ ਗਿਆ, ਪੰਥ ਦਾ ਜਕਾਰਾ ਅੰਬਰਾਂ ਨੂੰ ਛੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ, ਹੋ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ।
ਆਕੜ ਦਾ ਕਿੱਲਾ ਧੌਣ ਚੋਂ ਸੀ ਕੱਢਿਆ, ਆਕੜ ਦਾ ਕਿੱਲਾ ਧੌਣ ਚੋਂ ਸੀ ਕੱਢਿਆ, ਲਾਲ ਕਿਲੇ ਕੇਸਰੀ ਨਿਸ਼ਾਨ ਗੱਡਿਆ, ਉਹਨੇ ਲਾਲ ਕਿਲੇ ਕੇਸਰੀ ਨਿਸ਼ਾਨ ਗੱਡਿਆ। ਜਾਗਣ ਜਮੀਰਾ ਕਹਿੰਦੇ ਉੱਥੇ ਜੋ ਗਿਆ, ਜਾਗਣ ਜਮੀਰਾ ਕਹਿੰਦੇ ਉੱਥੇ ਜੋ ਗਿਆ, ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ, ਹੋ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ। ਸੰਗਤ ਜੀ, ਆਕੜ ਦਾ ਕਿੱਲਾ ਧੌਣ ਚੋਂ ਸੀ ਕੱਢਿਆ, ਜਿਨ੍ਹਾਂ ਦੀ ਧੌਣ ਦੇ ਵਿੱਚ ਆਕੜ ਦਾ ਕਿੱਲਾ ਕੱਢਿਆ ਹੋਇਆ ਸੀ ਨਾ, ਤੇ ਬਾਈ ਦੀਪ ਸਿੱਧੂ ਨੇ ਉਹ ਕਿੱਲਾ ਫਿਰ ਧੌਣ ਚੋਂ ਕੱਢ ਕੇ ਵਿਖਾਇਆ। ਆਕੜ ਦਾ ਕਿੱਲਾ ਧੌਣ ਚੋਂ ਸੀ ਕੱਢਿਆ, ਲਾਲ ਕਿਲੇ ਕੇਸਰੀ ਨਿਸ਼ਾਨ ਕੱਢਿਆ। ਤੇ ਸੰਗਤ ਜੀ, ਉਹ ਯੋਧਾ ਕਹਿੰਦਾ ਸੀ ਲੜਾਈ ਕੇਵਲ ਫਸਲਾਂ ਦੀ ਨਹੀਂ, ਲੜਾਈ ਨਸਲਾਂ ਦੀ ਆ, ਲੜਾਈ ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਆ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਆ। ਉਹ ਕਹਿੰਦਾ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ ਤੇ ਉੱਡਣ ਵਾਲੇ ਨੂੰ ਅਸਮਾਨ, ਤੇ ਬਾਈ ਕਹਿੰਦਾ ਸਾਨੂੰ ਇਹ ਦੋਵੇਂ ਹੀ ਚਾਹੀਦੇ। ਤੇ ਜਿਹੜੇ ਲਾਲ ਕਿਲੇ ਗਏ ਨਾ, ਉਹ ਆਮ ਨਹੀਂ ਗਏ, ਉੱਥੇ ਉਹ ਗਏ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਇਹ ਗੱਲ ਕਹਿੰਦੇ ਸੀ, ਮੈਂ ਸਰੀਰ ਦੇ ਮਰ ਜਾਣ ਨੂੰ ਅਸਲੀ ਮੌਤ ਨਹੀਂ ਮੰਨਦਾ, ਮੈਂ ਜ਼ਮੀਰ ਦੇ ਮਰ ਜਾਣ ਨੂੰ ਯਕੀਨਨ ਮੌਤ ਮੰਨਦਾ। ਤੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਸੀ ਉਹ ਲਾਲ ਕਿਲੇ ਤੇ ਗਏ, ਕੇਸਰੀ ਨਿਸ਼ਾਨ ਚੜਾ ਕੇ ਆਏ। ਤੇ ਜਿਹੜੇ ਗਦਾਰ ਕਹਿੰਦੇ ਰਹੇ ਨਾ, ਫਿਰ ਵੇਖੋ ਜਦੋਂ ਵੀਰੇ ਦਾ ਸੰਸਕਾਰ ਹੋਇਆ ਨਾ, ਉਹਦੀ ਮੜੀ ਦੀ ਰਾਖ ਵੀ ਮਿੱਟੀ ਵੀ ਲੋਕੀ ਚੁੱਕ ਚੁੱਕ ਕੇ ਆਪਣੇ ਘਰ ਨੂੰ ਲੈ ਗਏ। ਸਫਲ ਦਿਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ। ਸੰਗਤ ਜੀ, ਉਹ ਵੇਖੋ ਐਸੀ ਕਲਾ ਵਰਤੀ ਮਹਾਰਾਜ ਦੀ, ਉਹ ਤੇ ਅੱਜ ਨੌਜਵਾਨਾਂ ਦੇ ਦਿਲਾਂ 'ਚ ਚੌਂਕੜੇ ਮਾਰ ਕੇ ਬੈਠੇ ਆ। ਜਿਹੜੇ ਗਦਾਰ ਕਹਿੰਦੇ ਸੀ ਨਾ, ਰੁਲ ਗਏ ਉਹ ਲੋਕ, ਅੱਜ ਲੋਕੀ ਮੂੰਹ ਨਹੀਂ ਲਾਉਂਦੇ ਉਹਨਾਂ ਲੋਕਾਂ ਨੂੰ। ਕੌਣ ਸੀਗਾ ਸਰਦਾਰ, ਕੌਣ ਸੀਗਾ ਗਦਾਰ, ਕਿਹਨੇ ਮਾਣੀ ਸਰਦਾਰੀ, ਕਿਹਨੇ ਆਖਿਆ ਗਦਾਰ, ਕਦੇ ਇਤਿਹਾਸ ਨੇ ਨਹੀਂ ਮਾਫ ਕਰਿਆ। ਬੈਠਾ ਸ਼ੇਰ ਗੱਦੀ ਉੱਤੇ, ਗੋਰੇ ਜਦੋਂ ਤੱਕਦੇ ਸੀ ਕਹਿੰਦੀ ਸੀ ਮਜਾਲ, ਅੱਖ ਪੰਜਾਬ ਵੱਲ ਕਰ ਜੇ, ਜੁਰਤ ਨਾ ਪੈਂਦੀ ਕਿਸੇ ਬਿੱਲੇ ਦੀ ਦਲੀਪ ਸਿੰਘਾ, ਕੇਸ ਤੇਰੇ ਮਲਕਾਂ ਨੂੰ ਤੋਹਫੇ ਵਿੱਚ ਧਰਦੇ। ਰਾਜ ਹੁੰਦਾ, ਤਾਜ ਹੁੰਦਾ, ਵੱਖ ਨਾ ਪੰਜਾਬ ਹੁੰਦਾ, ਉਹ ਕੇਸਰੀ ਨਿਸ਼ਾਨ ਤੇਰੇ ਕਿਲਿਆਂ ਤੇ ਚੜਦੇ। ਜੱਸਾ ਸਿਆਂ, ਅਸੀਂ ਕਦੇ ਜਿੱਤੀ ਬਾਜੀ ਹਾਰਦੇ ਨਾ, ਪੱਗਾਂ ਬੰਨ ਕੌਮ ਚ ਗਦਾਰ ਜੇ ਨਾ ਵੜਦੇ, ਪੱਗਾਂ ਬੰਨ ਕੌਮ ਚ ਗਦਾਰ ਜੇ ਨਾ ਵੜਦੇ। ਅਸੀਂ ਕਦੇ ਹਾਰ ਨਾ ਹੁੰਦੇ ਜੇ ਸਾਡੇ ਆਪਣੇ ਗਦਾਰ ਨਾ ਹੁੰਦੇ। ਸਾਡੇ ਆਪਣੇ ਗਦਾਰੀਆਂ ਕਰਦੇ ਰਹੇ ਤੇ ਗਦਾਰ ਯੋਧਿਆਂ ਨੂੰ ਬਣਾਉਂਦੇ ਰਹੇ। ਉਹਦਾ ਪਾਕ ਪਵਿੱਤਰ ਲਹੂ ਉਹ ਦਿੱਲੀ ਦੀ ਬਰੂਹ ਤੇ ਡੁੱਲਿਆ, ਜਿਹੜਾ ਕਹਿ ਰਿਹਾ ਸੀ ਮੈਂ ਗਦਾਰ ਨਹੀਂ, ਮੈਂ ਸਰਦਾਰ ਹਾਂ, ਸਰਦਾਰ। ਤਾਈਓ ਦੇ ਲੱਖਾਂ ਦੇ ਇਕੱਠ ਤਰੀਕੇ ਦੀ ਧਰਤੀ ਤੇ ਹੋਏ, ਲੱਖਾਂ ਦੇ ਇਕੱਠ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਏ। ਅੱਜ ਉਸ ਸੋਚ ਨੂੰ ਲੈ ਕੇ ਤੁਰਿਆ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਲੈ ਕੇ ਪਾਰਸ ਪੰਜਾਬ ਦੇ ਜਥੇਬੰਦੀ, ਜਿਹੜੀ ਜਥੇਬੰਦੀ ਭਾਈ ਦੀਪ ਸਿੱਧੂ ਨੇ ਬਣਾਈ, ਉਸ ਜਥੇਬੰਦੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸਮਾਂ ਬੜਾ ਥੋੜਾ, ਸਾਡੇ ਵੀਰੇ ਵੱਲੋਂ ਤੇ ਹੁਕਮ ਸੀ ਉਹ ਵੀ ਗਾ ਦਿਓ, ਰਹਿਣ ਚੜ੍ਹਦੀ ਕਲਾ 'ਚ ਵਾਰਸ ਪੰਜਾਬ ਦੇ, ਰਹਿਣ ਚੜ੍ਹਦੀ ਕਲਾ 'ਚ ਵਾਰਸ ਪੰਜਾਬ। ਆਪਣੀ ਜਿੰਦ ਦਿੱਤੀ ਵਾਰ, ਹੋ ਲੱਗੇ ਜਿਹੜੇ ਦਾਗ, ਹੋ ਲੱਗੇ ਜਿਹੜੇ ਦਾਗ, ਉਹ ਲਹੂ ਨਾਲ ਧੋ ਗਿਆ, ਉਹ ਦੀਪ ਸਿੱਧੂ ਜੱਗ ਤੇ ਅਮਰ ਹੋ ਗਿਆ।
ਕਦੇ ਵੀ ਪੂਰਾ ਹੋਣਾ ਨਹੀਂ। ਉਹ ਘਾਟਾ ਕਦੇ ਪੂਰਾ ਹੋ ਹੀ ਨਹੀਂ ਸਕਦਾ। ਖੈਰ ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਪ੍ਰਵਾਨ ਕਰਿਓ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਉਹ ਵੀ ਆਏ ਨੇ। ਨਿੱਘਾ ਜਿਉਂ ਆਇਆ ਸਾਡਾ ਵੀਰ ਪ੍ਰਦੀਪ ਸਿੰਘ ਬੈਠਾ, ਜਸਵੀਰ ਸਿੰਘ ਬੈਠਾ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਜੱਸੋਵਾਲ ਤੋਂ ਬੇਅੰਤ ਗੁਰਮੁਖ ਪਿਆਰੇ ਆਏ ਆ, ਉਹਨਾਂ ਦਾ ਧੰਨਵਾਦ। ਵੀਰ ਬਲਵੰਤ ਸਿੰਘ ਜੀ ਜਿਹੜੇ ਬਾਈ ਦੀਪ ਸਿੱਧੂ ਦੇ ਨਾਲ ਹੀ ਰਹੇ। ਤੇ ਸੰਗਤ ਜੀ ਜਦੋਂ ਸਾਡਾ ਨਗਮ ਆਇਆ ਸੀ ਨਾ ਗਦਾਰ, ਤੁਸੀਂ ਵੇਖੀ ਹੋਵੇਗੀ ਵੀਡੀਓ, ਬਾਈ ਨੇ ਗੱਡੀ ਦੇ ਵਿੱਚ ਲਾ ਕੇ ਨਾ ਤੇ ਲਾਈਵ ਕਰ ਦੇਣਾ ਨਾਲ ਗਾਉਣਾ, ਕਿਉਂਕਿ ਉਹ ਜਿਹੜੀਆਂ ਲੱਗੀਆਂ ਰੋਕਾਂ ਨੂੰ ਹਟਾ ਕੇ ਨੌਜਵਾਨੀ ਬਾਈ ਦੀਪ ਸਿੱਧੂ ਦੀ ਅਗਵਾਈ ਚ ਤੁਰੀ। ਤੇ ਜਿਵੇਂ ਅਜੇ ਕਬੀਰਾ ਕਹਿ ਕੇ ਗਿਆ ਨਾ ਕਿ ਅੱਜ ਇਸ ਮੰਚ ਤੋਂ, ਇਸ ਸਟੇਜ ਤੋਂ ਬਾਈ ਸਾਨੂੰ ਦੱਸਣਾ ਪਵੇਗਾ ਕਿ ਅੱਗੇ ਕਰਨਾ ਕੀ ਹੈ। ਤੇ ਲੋ ਜੀ ਬੜੀਆਂ ਪਿਆਰੀਆਂ ਪਿਆਰੀਆਂ ਰੂਹਾਂ ਆਈਆਂ ਨੇ। ਮੈਨੂੰ ਚੇਤੇ ਆ ਜਦੋਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹਨਾਂ ਦੀ ਇਲੈਕਸ਼ਨ ਦੇ ਵਿੱਚ ਬਾਈ ਦੀਪ ਸਿੱਧੂ ਨੇ ਸਟੇਜ ਤੇ ਖੜ ਕੇ ਜਦੋਂ ਸਿਮਰਨਜੀਤ ਸਿੰਘ ਮਾਨ ਤਲਵਾਰ ਚੁੱਕੀ ਤੇ ਜੋ ਕਿਹਾ, ਜੋ ਬੋਲ ਉਹਨੀ ਬੋਲੇ, ਉਹ ਅੱਜ ਸਾਚੀ ਹੋ ਰਹੇ। ਤੇ ਖਾਲਸਾ ਜੀ ਐਸੇ ਯੋਧੇ ਕਦੇ ਕਦੇ ਧਰਤੀ ਦੇ ਤਖਤੇ ਤੇ ਹੁੰਦੇ ਆ। ਸੱਚ ਹੈ। ਉਹਨਾਂ ਦੀ ਮਹਾਨ ਕੁਰਬਾਨੀ ਨੂੰ, ਉਹਨਾਂ ਦੀ ਕਮਾਈ ਨੂੰ ਪ੍ਰਣਾਮ ਕਰਦੇ ਆ। ਜਿਹੜੀ ਜਥੇਬੰਦੀ ਵਾਰਸ ਪੰਜਾਬ ਦੇ ਉਸ ਸੋਚ ਨੂੰ ਅੱਗੇ ਲੈ ਕੇ ਤੁਰੀ ਆ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਦੇ ਆ। ਅਰਦਾਸ ਇਹੋ ਕਰਦੇ ਆ, ਬਾਈ ਦੀਪ ਸਿੱਧੂ 'ਚ ਨਾ ਬੜੀ ਹਲੀਮੀ ਸੀ, ਬੜੀ ਨਿਮਰਤਾ ਸੀ, ਬੜਾ ਪਿਆਰ ਸੀ। ਹਰ ਇੱਕ ਨੂੰ ਉਹ ਮਿੱਠੇ ਬੋਲ ਬੋਲ ਕੇ ਜੋੜ ਲੈਂਦਾ। ਸੱਚ ਹੈ। ਇਦਾਂ ਦੀ ਨਿਮਰਤਾ ਅੱਜ ਸਾਡੇ 'ਚ ਆ ਜੇ ਤੇ ਸਾਰਾ ਪੰਥ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੇ। ਇਹ ਅਰਦਾਸ ਮਹਾਰਾਜ ਚਰਨਾਂ 'ਚ ਕਰਦੇ ਆ। ਸਮੁੱਚੇ ਮੀਡੀਏ ਦਾ ਲਾਈਵ ਟੈਲੀਕਾਸਟ ਬਹੁਤ ਬਹੁਤ ਧੰਨਵਾਦ ਪੰਥ ਦੇ ਮਹਾਨ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਡਰਾ ਵਾਲਿਆਂ ਦਾ, ਜਿਨ੍ਹਾਂ ਨੇ ਆਪਣੇ ਜਥੇ ਦੇ ਨਾਲ ਕੌਮੀ ਨਾਇਕ ਬਾਈ ਦੀਪ ਸਿੱਧੂ ਦੇ ਇਤਿਹਾਸ ਨੂੰ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਮੈਂ ਇੱਥੇ ਆਉਣ ਤੇ ਜੀਓ ਇਹ ਕਹਿੰਦੇ ਸਿੱਖ ਕੌਮ ਦੇ ਨਿਤਾਰਕ ਜਰਨੈਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਸਾਹਿਬ, ਜਿਹੜੇ ਲੰਮੇ ਸਮੇਂ ਤੋਂ ਕੌਮ ਦੇ ਆਪਣੇ ਘਰ ਦੀ ਲੜਾਈ ਲੜ ਰਹੇ ਨੇ, ਉਹਨਾਂ ਦੇ ਨਾਲ ਨਾਲ ਐਮਪੀ ਅਮਰਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਬਾਪੂ ਤਰਸੇਮ ਸਿੰਘ ਜੀ, ਉਹਨਾਂ ਨੂੰ ਵੀ ਜੀਓ ਆਇਆ। ਉਹਨਾਂ ਦੇ ਨਾਲ ਨਾਲ ਸਿੱਖ ਕੌਮ ਦੇ ਮਹਾਨ ਲਿਖਾਰੀ, ਜਿਨ੍ਹਾਂ ਨੇ ਅਨੇਕਾਂ ਕਿਤਾਬਾਂ ਲਿਖ ਕੇ ਕੌਮ ਦੀ ਝੋਲੀ 'ਚ ਪਾਈਆਂ। ਮੇਰੇ ਕਹਿਣ ਤੋਂ ਭਾਵ ਸਰਦਾਰ ਅਜਮੇਰ ਸਿੰਘ ਜੀ ਅਤੇ ਸਿੱਖ ਪੰਥ ਦੇ ਵਿੱਚ ਵੰਗਾਰ ਮੈਗਜ਼ੀਨ ਦੇ ਸੰਪਾਦਕ, ਜਿਨ੍ਹਾਂ ਦੀ ਕਲਮ ਦੇ ਵਿੱਚ ਬਹੁਤ ਵੱਡੀ ਜਾਨ ਹੈ, ਕਿਉਂਕਿ ਕਲਮ ਮੁਰਦਿਆਂ ਦੇ ਵਿੱਚ ਜਾਨ ਪਾ ਦਿੰਦੀ ਹੈ। ਮੇਰੇ ਕਹਿਣ ਤੋਂ ਭਾਵ ਬਲਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਤਨਾਮ ਸਿੰਘ ਜੀ ਮਨਾਮਾ ਸਾਹਿਬ ਔਰ ਭਾਈ ਮੋਹਕਮ ਸਿੰਘ ਜੀ, ਇਹਨਾਂ ਦਾ ਇੱਥੇ ਆਉਣ ਤੇ ਜੀਓ ਆਇਆ। ਵਿਦਿਆਰਥੀ ਜਥੇਬੰਦੀ ਸੱਚ ਵੱਲੋਂ ਦਸ਼ਪ੍ਰੀਤ ਸਿੰਘ ਜੀ ਦਮਦਮਾ ਸਾਹਿਬ, ਸਾਰੀ ਜਥੇਬੰਦੀ ਵੱਲੋਂ ਹਾਜ਼ਰੀ ਭਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਕਰਮਜੀਤ ਸਿੰਘ ਸ਼ਰਾਮ, ਮਨਜਿੰਦਰ ਸਿੰਘ ਈਸੀ, ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਸੱਜੀ ਬਾਹ,
ਜਿਨ੍ਹਾਂ ਨੇ ਰਾਡੂ ਨੂੰ ਚੁੱਕ ਕੇ ਦਿੱਲੀ ਚੋਂ ਪੰਜਾਬ ਦੀ ਧਰਤੀ ਤੇ 48 ਦਿਨ ਰੱਖਿਆ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮਾਸਟਰ ਲਖਵੀਰ ਸਿੰਘ, ਹਰਜਿੰਦਰ ਸਿੰਘ ਨਾਭਾ, ਸ਼ੰਭੂ ਮੋਰਚੇ ਵਾਲੇ ਨੌਜਵਾਨਾਂ ਦਾ ਧੰਨਵਾਦ। ਯਾਦਵਿੰਦਰ ਸਿੰਘ ਵਿਰਕ, ਹਰਜਿੰਦਰ ਸਿੰਘ ਵਿਰਕ, ਨਰਿੰਦਰ ਸਿੰਘ, ਪ੍ਰਗਟ ਸਿੰਘ, ਜਗਤਾਰ ਸਿੰਘ, ਇਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਵਤਾਰ ਸਿੰਘ ਜੀ ਕਾਨਗੜ, ਪ੍ਰਧਾਨ ਜ਼ਿਲ੍ਹਾ ਸੰਗਰੂਰ ਅਕਾਲੀ ਦਲ ਵਾਰਸ ਪੰਜਾਬ ਦੇ, ਬਲਜੀਤ ਸਿੰਘ ਸਾਬਕਾ ਸਰਪੰਚ ਖੜਿਆਲੀ, ਅਵਤਾਰ ਸਿੰਘ ਸਾਬਕਾ ਸਰਪੰਚ ਸ਼ੇਰੋਂ, ਸੁਖਵਿੰਦਰ ਸਿੰਘ ਸਾਬਕਾ ਸਰਪੰਚ ਝਰੇੜੀ, ਗੁਰਸੇਵ ਸਿੰਘ ਸੇਬੀ ਕਾਂਜਲਾ ਜੋ ਬਾਈ ਦੀਪ ਦੇ ਬਹੁਤ ਨਾਲ ਰਹੇ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹਰਜਿੰਦਰ ਸਿੰਘ ਗੱਗੀ ਝਨੇੜੀ, ਕੁਲਦੀਪ ਸਿੰਘ ਛਾਜਲੀ, ਤੀਰਥ ਸਿੰਘ ਚੱਠਾ, ਬਾਈ ਅਮਨਦੀਪ ਸਿੰਘ ਖਾਲਸਾ, ਪੁੱਤਰ ਸ਼ਹੀਦ ਭਾਈ ਸੁਰਜੀਤ ਸਿੰਘ, ਅਕਾਲੀ ਦਲ ਵਾਰਸ ਪੰਜਾਬ ਮੋਗਾ, ਕਮਿਸ਼ਨਰ ਭਾਈ ਤੇਜਿੰਦਰ ਸਿੰਘ ਸੇਠੀ ਜੀ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਮਨਦੀਪ ਸਿੰਘ ਪੰਜਗਰਾਈ ਨਜ਼ਰਬੰਦ, ਇਸ ਟਾਈਮ ਤੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ, ਜੋ ਦਿਬੜੂਗੜ੍ਹ ਤੋਂ ਬਾਅਦ ਜਿਹੜੇ ਵੀਰ ਤੇ ਕੇਸ ਪਾਇਆ ਗਿਆ, ਉਹਨਾਂ ਦਾ ਪਰਿਵਾਰ ਵੀ ਇੱਥੇ ਆਇਆ, ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਮਾਮਾ ਜੀ ਸਮਾਲ ਭਾਈ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਇੱਕ ਬੱਸ ਪਿੰਡ ਲੰਗਿਆਣਾ ਨਵਾਂ ਤੋਂ ਨਾਇਬ ਸਿੰਘ ਲੰਗਿਆਣਾ ਗਿੱਲ, ਬਹੁਤ ਬਹੁਤ ਧੰਨਵਾਦ। ਨਿਰਮਲ ਸਿੰਘ ਜੀ ਭਾਊ ਲੈ ਕੇ ਆਏ ਨੇ ਬਾਗੇ ਪੁਰਾਣੇ ਤੋਂ, ਬਹੁਤ ਬਹੁਤ ਧੰਨਵਾਦ। ਪਰਮਪ੍ਰੀਤ ਸਿੰਘ ਮਾਨਾ ਸ਼ਾਹੀਆ ਜੋ ਬਾਈ ਦੀਪ ਸਿੱਧੂ ਦੇ ਮਾਮਾ ਜੀ ਨੇ, ਵੱਡੇ ਜਥੇ ਦੇ ਨਾਲ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਮੌੜ ਤੋਂ ਗੁਰਪ੍ਰੀਤ ਸਿੰਘ ਮਾਨਸਾਹੀਆ, ਹਰਜਿੰਦਰ ਸਿੰਘ ਗੋਰਾ ਮਾਨਸਾ, 40 ਸਿੰਘਾਂ ਦੇ ਜਥੇ ਸਮੇਤ ਸਾਡੇ ਵਿਚਕਾਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਵਿਸ਼ਵ ਜੱਟ ਮਹਾਸਭਾ ਸਾਡੇ ਵਿਚਕਾਰ ਪਹੁੰਚੇ ਨੇ, ਹਾਜ਼ਰੀ ਲਵਾਉਣ ਦੇ ਲਈ ਬਹੁਤ ਬਹੁਤ ਧੰਨਵਾਦ। ਸਰਪੰਚ ਕੇਵਲ ਸਿੰਘ ਜੀ ਪਿੰਡ ਚੌਂਕੀ ਮਾਨ, ਗੁਰਦੁਆਰਾ ਕਮੇਟੀ ਪੱਤੀ ਮਾਨ ਔਰ ਗੁਰਦੁਆਰਾ ਭਗਤ ਰਵਿਦਾਸ ਜੀ ਬੁਰਜ ਸਾਹਿਬ, ਇਹ ਵੀਰ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਅਕਾਲੀ ਦਲ ਵਾਰਸ ਪੰਜਾਬ ਹਲਕਾ ਸਨੌਰ ਤੋਂ ਪਟਿਆਲਾ ਔਰ ਪਰਮਜੀਤ ਸਿੰਘ ਮਹਿਮੂਦਪੁਰ, ਮੱਖਣ ਸਿੰਘ, ਲਖਵਿੰਦਰ ਸਿੰਘ, ਜਸਜੀਤ ਸਿੰਘ, ਸਾਰੇ ਵੀਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਅਜਨਾਲਾ ਦੇ ਸੇਵਾਦਾਰ ਭਾਈ ਗੁਰਜੋਤ ਸਿੰਘ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਆਵਾਨ ਨਜ਼ਰਬੰਦ ਅੰਮ੍ਰਿਤਸਰ ਜੇਲ੍ਹ ਸਾਥੀਆਂ ਸਮੇਤ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਦੀਪ ਸਿੰਘ ਸਿੱਧੂ ਦੇ ਬਹੁਤ ਹੀ ਨੇੜਲੇ ਸਾਥੀ ਬਾਈ ਬਘੇਲ ਸਿੰਘ ਜੀ, ਉਹਨਾਂ ਵੱਲੋਂ ਅੱਜ ਹਾਜ਼ਰੀ ਲਵਾਈ ਗਈ ਹੈ, ਬਹੁਤ ਬਹੁਤ ਧੰਨਵਾਦ। ਲਛਮਣ ਸਿੰਘ ਜਥੇਦਾਰ, ਕੁਲਦੀਪ ਸਿੰਘ ਖਾਲਸਾ ਸਾਥੀਆਂ ਸਮੇਤ ਪਿੰਡ ਭੈਣੀ ਤੋਂ ਪਹੁੰਚੇ ਨੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਬਹੁਤ ਬਹੁਤ ਧੰਨਵਾਦ। ਬਾਈ ਗੁਰਸੇਵਕ ਸਿੰਘ ਧੂੜਕੋਟ, ਇਹ ਬਹੁਤ ਪਿਆਰ ਵਾਲਾ ਕੁਰਬਾਨੀ ਵਾਲਾ ਵੀਰ ਹੈ, ਜਿਨ੍ਹਾਂ ਨੇ ਚੰਦਰਮੁਨੀ ਸਾਧ ਨੂੰ ਸੋਧਾ ਲਾ ਕੇ ਔਰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਰਹਿ ਕੇ ਇਤਿਹਾਸ ਦਰਜ ਕੀਤਾ ਕਿ ਪਾਪੀਆਂ ਨੂੰ ਪੰਜਾਬ ਦੀ ਧਰਤੀ ਤੇ ਬੇਅਦਬੀ ਜਾਂ ਰਾਜਸਥਾਨ ਦੀ ਧਰਤੀ ਤੇ ਜਾ ਕੇ ਸੋਧਾ ਲਾਇਆ, ਬੇਅਦਬੀ ਨਹੀਂ ਕਰਨ ਦੇਵਾਂਗੇ। ਮੈਂ ਵੀਰ ਨੂੰ ਕਹਿਣਾ ਕਿ ਸਨਮਾਨ ਵੀ ਲੈਣਗੇ ਆਪਣਾ ਆ ਕੇ ਉਹ। ਔਰ ਬਾਈ ਦੀਪ ਸਿੱਧੂ ਯਾਦਗਾਰ ਫੁੱਟਬਾਲ ਟੂਰਨਾਮੈਂਟ ਮਿਤੀ 17, 18, 19, 20 ਫਰਵਰੀ ਨੂੰ ਵੀਰ ਦੀਪ ਸਿੱਧੂ ਦੇ ਜੱਦੀ ਪਿੰਡ ਉਦੇ ਕਰਨ ਸ੍ਰੀ ਮੁਕਤਸਰ, ਵੀਰੋ ਗੱਲ ਸੁਣਨ ਵਾਲੀ ਹੈ। 17, 18, 19, 20 ਫਰਵਰੀ ਨੂੰ ਉਦੇ ਕਰਨ ਦੇ ਵਿੱਚ ਜਿੱਥੇ ਬਾਈ ਦੀਪ ਸਿੱਧੂ ਦੀ ਯਾਦ ਵਿੱਚ ਇੱਕ ਵੱਡਾ ਗੇਟ ਬਣਾਇਆ ਗਿਆ, ਉੱਥੇ ਟੂਰਨਾਮੈਂਟ ਹੋ ਰਿਹਾ 4 ਦਿਨ ਬਾਈ ਦੀ ਯਾਦ ਵਿੱਚ। ਆਪਾਂ ਸਾਰਿਆਂ ਨੇ ਪਹੁੰਚਣਾ। ਸ਼ਹੀਦ ਦੀਪ ਸਿੱਧੂ ਸਪੋਰਟਸ ਵੈਲਫੇਅਰ ਕਲੱਬ ਉਦੇ ਕਰਨ ਵੱਲੋਂ ਬੇਨਤੀ ਹੈ, ਸਮੂਹ ਸੰਗਤ, ਗ੍ਰਾਮ ਪੰਚਾਇਤ, NRI ਵੀਰ ਉਦੇ ਕਰਨ ਪਰਿਵਾਰ ਦੀਪ ਸਿੱਧੂ MA ਟਰਸਟ ਵੱਲੋਂ ਸੱਦਾ ਹਾਜ਼ਰੀਆਂ ਭਰਿਓ। ਸੋ ਵੀਰੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਮੇਰੇ ਵੀਰ ਜਗਰੂਪ ਸਿੰਘ ਜੀ ਅਗਲੀ ਸਟੇਜ ਦੀ ਕਾਰਵਾਈ ਸਾਂਭਣਗੇ। ਸਾਰੀ ਸੰਗਤ ਦਾ ਇਕਾਗਰਤਾ ਬਖਸ਼ਣ ਤੇ ਬਹੁਤ ਬਹੁਤ ਧੰਨਵਾਦ। ਆ ਬੜੇ ਹੀ ਸੁਚੱਜੇ ਢੰਗ ਦੇ ਨਾਲ ਇੱਥੋਂ ਬੋਲਦੇ ਬੁਲਾਰਿਆਂ ਨੂੰ ਸੁਣ ਰਹੇ ਹੋ, ਇਹ ਵੀ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨੌਜਵਾਨ ਬੁਲਾਰੇ ਹਰਕੀਰਤ ਸਿੰਘ ਰਾਜਸਥਾਨੀ ਨੂੰ ਕਿ ਉਹ
2 ਮਿੰਟ ਦੇ ਲਈ ਉਹਨਾਂ ਦਾ ਸਮਾਂ ਸੰਗਤਾਂ ਦੇ ਦਰਸ਼ਨ ਕਰਨਗੇ ਹਰਕੀਰਤ ਸਿੰਘ ਰਾਜਸਥਾਨੀ। ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀਓ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸੱਜ ਬੈਠੇ ਹੋ ਜਿੰਨੀਆਂ ਵੀ ਸ਼ਖਸੀਅਤਾਂ, ਸਾਰਿਆਂ ਨੂੰ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਘੱਟ ਹੈ, ਗੱਲ ਬਾਈ ਦੀ ਕਰਾਂਗੇ। ਜਦੋਂ ਦਿੱਲੀ ਦੀ ਬਰੋਹਾ ਧਰਨਾ ਲੱਗਦਾ ਹੈ ਤਾਂ ਇੱਕ ਮੀਟਿੰਗ ਹੁੰਦੀ ਹੈ ਚੰਡੀਗੜ੍ਹ 34-35 ਸੈਕਟਰ ਦੇ ਵਿੱਚ ਕਿਸਾਨ ਭਵਨ ਹੈ। ਉੱਥੇ ਉਹ ਬੰਦੇ ਚਿੰਤਤ ਹੁੰਦੇ ਆ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਹੁਣ ਸਾਡੇ ਹੱਥੋਂ ਪ੍ਰਧਾਨਗੀਆਂ ਤੇ ਕੁਰਸੀਆਂ ਚਲੇ ਜਾਣੀਆਂ। ਤੇ ਉੱਥੇ ਬੁਲਾਇਆ ਕਿਹਨਾਂ ਨੂੰ ਜਾਂਦਾ ਹੈ? ਸਿੰਗਰਾਂ ਨੂੰ ਤੇ ਐਕਟਰਾਂ ਨੂੰ, ਤੇ ਉਹਦੇ ਵਿੱਚ ਸਾਡੇ ਵਾਲਾ ਵੀ ਪਹੁੰਚਦਾ ਬਾਈ ਦੀਪ ਸਿੰਘ ਸਿੱਧੂ। ਤੇ ਉੱਥੇ ਇੱਕ ਫੈਸਲਾ ਲਿਆ ਜਾਂਦਾ, ਤੁਸੀਂ ਭਲੀ ਭਾਤ ਜਾਣਦੇ ਹੋ ਕਿ ਅੱਜ ਤੋਂ ਬਾਅਦ ਜਿਹੜੇ ਫੈਸਲੇ ਜਾਂ ਜਿਹੜੀ ਸਟੇਜ ਦੀ ਕਾਰਵਾਈ ਹੋਊਗੀ ਉਹ ਕਿਸਾਨ ਜਥੇਬੰਦੀਆਂ ਲਿਆ ਕਰਨਗੀਆਂ ਤੇ ਤੁਸੀਂ ਸਿਰਫ ਸਾਡਾ ਸਾਥ ਦੇਣਾ ਹੈ। ਸਾਰੇ ਮੰਨ ਜਾਂਦੇ ਆ, ਪਰ ਬਾਈ ਦੀਪ ਉਹ ਗੱਲ ਕਹਿੰਦਾ ਫੈਸਲੇ ਤੁਸੀਂ ਵੀ ਗਲਤ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਡੇ ਤੋਂ ਵੀ ਸਹੀ ਹੋਣਗੇ। ਬਾਈ ਕਹਿੰਦਾ ਵੀ ਤੁਹਾਡੀ ਲੜਾਈ ਤਾਂ MSP ਤੱਕ ਦੀ ਹੈ ਤੇ ਸਾਡੀ ਹੈ ਹੋਂਦ ਦੀ, ਸਾਡੀ ਹੈ ਖੁਦ ਮੁਖਤਿਆਰੀ ਦੀ, ਤੇ ਸਾਡੀ ਲੜਾਈ ਹੈ ਸਾਡੇ ਪੰਜਾਬ ਦੇਸ਼ ਦੀ, ਖਾਲਸਾ ਰਾਜ ਦੀ। ਜੇ ਮੈਂ ਖੁੱਲ ਕੇ ਗੱਲ ਕਰਾਂ, ਖਾਲਿਸਤਾਨ ਦੀ। ਤੇ ਬਾਈ ਦੇ ਬੋਲ ਸੀ, ਇਹ ਦੂਜਿਆਂ ਨੂੰ ਪੁੱਛ ਲਓ, ਮੈਨੂੰ ਨਹੀਂ ਪ੍ਰਵਾਨ ਤੁਹਾਡੇ ਫੈਸਲੇ। ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ, ਜਿਹੜੇ ਫੈਸਲੇ ਹੋਣਗੇ ਉਹ ਖੁੱਲੇ ਅਸਮਾਨ ਤੇ ਸੰਗਤ ਦੇ ਵਿਚਾਲੇ ਹੋਣਗੇ। ਜਿਹੜੇ ਸੰਗਤ ਨੂੰ ਮਨਜ਼ੂਰ ਹੋਣਗੇ ਤੇ ਗੁਰੂ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਹੋਣਗੇ, ਫੈਸਲੇ ਉਹੀ ਲਏ ਜਾਣਗੇ। ਹੁਣ ਗੱਲ ਕਰਦੇ ਆ, ਸਮਾਂ ਬਹੁਤ ਘੱਟ ਹੈ, ਖੁਦ ਮੁਖਤਿਆਰੀ ਦੀ ਤੇ ਹੋਂਦ ਦੀ ਲੜਾਈ ਦੀ। ਸਾਡੀ ਹੋਂਦ ਦੀ ਲੜਾਈ ਹੈ ਕਿ ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ ਤੇ ਸਾਡਾ ਬਹੁਤ ਵੱਡਾ ਦੁਖਾਂਤ ਰਿਹਾ ਵੀ ਜਿੰਨਾ ਸਾਡੇ ਵਾਂਗੂ ਪੱਗਾਂ ਬੰਨੀਆਂ ਉਹੀ ਸਾਨੂੰ ਕਹਿੰਦੇ ਆ ਵੀ ਤੁਸੀਂ ਗੁਲਾਮ ਕਿੱਥੇ ਹੋ, ਸਾਨੂੰ ਦੱਸੋ। ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਗੁਲਾਮ ਨਾ ਹੁੰਦੇ ਇੱਥੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਦੀ ਫੋਟੋ ਨਹੀਂ ਲੱਗੀ ਹੋਣੀ ਸੀ, ਤੇ ਇੱਥੇ ਨੈਵਰ ਫੋਰਗੇਟ 1984 ਜਾਂ ਇਨਸਾਫ ਨਹੀਂ ਲਿਖਿਆ ਹੋਣਾ ਸੀ। ਕਿਉਂ? ਜੇ ਤੁਹਾਡਾ ਰਾਜ ਹੁੰਦਾ ਤੁਹਾਡੇ ਤਖਤਾਂ ਤੇ ਉਹਨਾਂ ਚੜ੍ਹਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਸੀ, ਉਹਨਾਂ ਦੀ ਹਿੰਮਤ ਵੀ ਨਹੀਂ ਪੈਣੀ। ਤੁਸੀਂ ਉਹਨਾਂ ਦੇ ਵੰਸ਼ਜ ਆ। ਜਦੋਂ ਅਬਦਾਲੀ ਲੁੱਟ-ਪੁੱਟ ਰਿਹਾ ਤੇ ਉਹ ਬਾਅਦ ਦੇ ਵਿੱਚ ਰਾਜੀਨਾਮੇ ਦੀ ਕਾਪੀ ਵੀ ਭੇਜਦਾ ਵੀ ਭਾਈ ਸਿੰਘਾਂ ਨੂੰ ਕਹੋ ਵੀ ਮੇਰੇ ਨਾਲ ਰਾਜੀਨਾਮਾ ਕਰ ਲੈਣ। ਉਹ ਤੁਸੀਂ ਸਾਰੇ ਭਲੀ ਪੰਤ ਜਾਣਦੇ ਹੋ। ਤੇ ਸਿੰਘ ਅੱਗੋਂ ਪਤਾ ਕੀ ਕਹਿੰਦੇ ਆ? ਲਾਸ਼ਾਂ ਦੇ ਢੇਰ ਤੇ ਰਾਜੀਨਾਮਿਆਂ ਦੀ ਗੱਲ ਨਹੀਂ ਹੁੰਦੀ, ਗੱਲ ਹੋਊਗੀ ਰੜੇ ਮੈਦਾਨ ਦੇ ਵਿੱਚ, ਜੰਗੇ ਮੈਦਾਨ ਦੇ ਵਿੱਚ, ਤੈਨੂੰ ਉੱਥੇ ਨਿਤਰਾਂਗੇ। ਅੱਛਾ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ, ਜੇ ਸਾਨੂੰ ਰਾਜ ਦੀ ਲੋੜ ਨਾ ਹੋਵੇ, ਇੱਕ ਦੋਹਰਾ ਅਸੀਂ ਰੋਜ਼ ਪੜ੍ਹਦੇ ਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ, श्री मुखवाक पढ़ो गरीब नवाज, शास्त्रण के अधीन है राज, राज बिना न धर्म चले है, धर्म बिना सब दले मले है। सानू राज की लोड़ ना हुंदी ते सानू श्री गुरु ग्रंथ साहब की बेअदबी दे वास्ते मोर्चे ना लाने पैंदे। गुरजीत सिंह फौजी समाने टावर ते 505 दिन हो गए बैठा। जे साडा राज हुंदा, पहली गल तां साडे घरे आके साडे प्यो दी दाढ़ी नूं कोई हथ पा जे, किसे दी एडी औकात नहीं होनी ही। ते जे अज ये गल्लां हो रहीआं ते मैनूं लगदा, माफ करिओ, हथ जोड़ के माफी पहलां ही मंग ला, तुसीं सारे सियाणे हो, साडा ही दुखांत है। ਕਹਿੰਦੇ ਆ ਨਾ, ਜਦੋਂ ਦੀਪ ਬਾਈ ਵਰਗੇ ਦੀਪ ਜਗਣ ਦੀ ਕੋਸ਼ਿਸ਼ ਕਰਦੇ ਆ, ਜਗ ਪੈਂਦੇ ਆ ਨਾ, ਤੇ ਤੁਹਾਡੇ ਵਰਗੇ ਜਿਹੜੇ ਵੀਰ ਵਿੱਚ ਬੈਠੇ ਆ ਸਾਥ ਦਿੰਦੇ ਆ। ਪਰ ਜਿਨ੍ਹਾਂ ਨੂੰ ਦੀਪ ਬਾਈ ਨਹੀਂ ਚੰਗਾ ਲੱਗਿਆ, ਉਹੀ ਉਹ ਦੀਪ ਨੂੰ ਫੂਕਾਂ ਮਾਰ ਕੇ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਦੀਪ ਬੁਝ ਜਾਂਦਾ। ਪਰ ਉਹ ਭੁੱਲ ਜਾਂਦੇ ਆ, ਇੱਕ ਦੀਪ ਬੁਝਣ ਤੋਂ ਬਾਅਦ ਲੱਖਾਂ ਦੀਪ ਜਗਦੇ ਛੱਡ ਜਾਂਦਾ ਪਿੱਛੇ। मैं तुहाडे तो बहुता सियाणा नहीं, पर एक गल जरूर कहना चाहुंदा, असीं किते ये ना होवे कि धड़े बंदियां। अच्छा, एक गल
ਸਟੇਜ ਤੋਂ ਹੁਣੇ ਮੈਂ ਸੁਣ ਰਿਹਾ ਸੀ, ਕਹਿੰਦੇ ਵੀ ਬਾਈ ਦੇ ਵਿੱਚ ਨਿਮਰਤਾ ਬਹੁਤ ਸੀ। ਇਹ ਸੱਚ ਗੱਲ ਹੈ। ਬਾਈ ਬਹੁਤ ਨਿਮਰ ਸੁਭਾਅ ਦਾ ਸੀ, ਹਰੇਕ ਨੂੰ ਗੱਲ ਲਾਉਂਦਾ ਸੀ ਤਾਂ ਹਰੇਕ ਬਾਈ ਨੂੰ ਵੀ ਗੱਲ ਲਾਉਂਦਾ ਸੀ। ਪਰ ਮੈਂ ਆਪਦੀ ਗੱਲ ਕਰਦਾ, ਅੰਦਰ ਝਾਤ ਮਾਰ ਕੇ ਦੇਖੀਏ, ਧੜੇ ਬੰਦੀਆਂ ਦੇਖ ਕੇ ਅਸੀਂ ਫਤਿਹ ਬੁਲਾਉਨੇ ਆ, ਨਹੀਂ ਤਾਂ ਗੁਰੂ ਦੀ ਫਤਿਹ ਬੁਲਾਉਣੀ ਵੀ ਅਸੀਂ ਫਰਜ਼ ਸਮਝਦੇ ਆ ਵੀ ਕਿਹਨੂੰ ਫਤਿਹ ਬੁਲਾਉਣੀ ਕਿਹਨੂੰ ਨਹੀਂ ਬੁਲਾਉਣੀ। ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਅਸੀਂ ਹੁਣ ਰਾਜ ਕਿਹੜੇ ਦੀ ਗੱਲ ਕਰਦੇ ਆ, ਸਾਨੂੰ ਪਹਿਲਾਂ ਤਾਂ ਮਾਫ ਕਰਿਓ ਸਮਝਾਉਣਾ ਪੈਣਾ ਵੀ ਸਾਡਾ ਖਾਲਸਾ ਰਾਜ ਹੈ ਕੀ ਸੀ ਤੇ ਹੈ ਕੀ ਤੇ ਅਸੀਂ ਚਾਹੁੰਦੇ ਕੀ ਆ। ਦਰਅਸਲ ਸਾਡਾ ਜਿਹੜਾ ਦੁਸ਼ਮਣ ਹੈ ਉਹ ਕਰੈਕਟਰ ਅਸੈਸੀਨੇਸ਼ਨ ਤੇ ਖਾਲਿਸਤਾਨ ਦੀ ਗੱਲ ਲੋਕਾਂ ਨੂੰ ਜਿਸ ਬਾਬਤ ਦੱਸਦਾ ਉਹ ਕਾਮਯਾਬ ਹੈ, ਪਰ ਅਸੀਂ ਕਾਮਯਾਬ ਨਹੀਂ। ਵੀ ਸਾਨੂੰ ਖਾਲਸਾ ਰਾਜ ਕਿੱਦਾਂ ਦਾ ਚਾਹੀਦਾ, ਸਾਨੂੰ ਖਾਲਸਾ ਰਾਜ ਚਾਹੀਦਾ ਬਾਬਾ ਬੰਦਾ ਸਿੰਘ ਬਹਾਦਰ ਦਾ, ਸਾਨੂੰ ਖਾਲਸਾ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਦਾ, ਸਾਨੂੰ ਖਾਲਸਾ ਰਾਜ ਚਾਹੀਦਾ ਜਦੋਂ ਮਿਚਣੀ ਦੇ ਪਠਾਨ ਬਾਹਮਣਾ ਦੀ ਕੁੜੀ ਨੂੰ ਚੱਕ ਕੇ ਲੈ ਜਾਂਦੇ ਆ ਤੇ ਹਰੀ ਸਿੰਘ ਨਲੂਆ ਜਾ ਕੇ ਛਡਾ ਕੇ ਲਿਆਉਂਦਾ ਤੇ ਬੀਬੀ ਸ਼ਰਨ ਕੌਰ ਹੁੰਦੀ ਤੇ ਬਾਹਮਣ ਮੁੱਕਰ ਜਾਂਦੇ, ਅਸੀਂ ਕੁੜੀ ਲੈ ਕੇ ਨਹੀਂ ਜਾਣੀ। ਸਾਨੂੰ ਖਾਲਸਾ ਰਾਜ ਉਹ ਚਾਹੀਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਤੁਸੀਂ ਸੁਣਿਆ ਹੋਣਾ ਨਾ ਵੀ ਕੋਈ ਹਿੰਦੂ ਵੀਰ ਆਇਆ ਵੀ ਮੇਰੀ ਕੋਈ ਧੀ ਨੂੰ ਚੱਕ ਕੇ ਲੈ ਗਿਆ ਤੇ ਸੰਤਾਂ ਨੇ ਕਿਹਾ ਵੀ ਭਾਈ ਦੋਸ਼ ਤੇਰਾ ਤੇ ਧੀ ਦਾ ਨਹੀਂ ਹੋਣਾ ਚਾਹੀਦਾ, ਧੀ ਤੇਰੇ ਘਰੇ ਪਹੁੰਚੂਗੀ ਤੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਧੀ ਘਰੇ ਪਹੁੰਚੀ ਵੀ, ਚਾਹੇ ਉਹ ਆਪਣੀ ਸੀ ਚਾਹੇ ਬਗਾਨਿਆਂ ਦੀ। ਅਸੀਂ ਹਰੇਕ ਨੂੰ ਗੱਲ ਆਇਆ ਮੰਨਦੇ ਹੋ। ਦੇਵਕੀ ਦਾਸ ਬਾਹਮਣ ਦੀ ਕੁੜੀ ਨੂੰ ਜਬਾਰ ਖਾਨ ਚੁੱਕ ਕੇ ਲੈ ਜਾਂਦਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਜਾ ਕੇ ਉਹਦਾ ਸੀਸ ਧੜ ਤੋਂ ਅੱਡ ਕਰ ਦਿੰਦੇ ਆ ਤੇ ਕੁੜੀ ਨੂੰ ਛੁਡਾ ਕੇ ਬਾਹਮਣਾਂ ਨੂੰ ਲਿਆ ਕੇ ਦਿੰਦੇ ਆ। ਸਾਨੂੰ ਰਾਜ ਇਹ ਚਾਹੀਦਾ। ਸਾਡਾ ਰਾਜ ਆਇਆ, ਅਸੀਂ ਮਸੀਤਾਂ ਤੇ ਵੀ ਸੋਨਾ ਲਵਾਇਆ, ਸਾਡਾ ਰਾਜ ਆਇਆ, ਅਸੀਂ ਮੰਦਰਾਂ ਤੇ ਵੀ ਸੋਨਾ ਲਵਾਇਆ, ਪਰ ਸਾਡਾ ਰਾਜ ਜਦੋਂ ਸੀਗਾ ਅਸੀਂ ਆਪਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ ਸੋਨੇ 'ਚ ਮੜ ਦਿੱਤਾ। ਜਦੋਂ ਇਹਨਾਂ ਦਾ ਰਾਜ ਆਇਆ ਇਹਨਾਂ ਨੇ ਤੁਹਾਡੇ ਕੋਲੋਂ ਸੋਨੇ ਦਾ ਹਿਸਾਬ ਮੰਗਿਆ, ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਹੋਣਾ। ਇਹ ਰਾਜ ਹੁੰਦਾ। ਤੇ ਜੇ ਤੁਹਾਡੇ ਕੋਲੇ ਰਾਜ ਹੋਵੇ ਤੇ ਮੈਨੂੰ ਇੱਕ ਗੱਲ ਦੱਸਿਓ ਸਾਰੇ ਜਣੇ, ਜੇ ਤੁਹਾਡਾ ਆਪਦਾ ਰਾਜ ਹੋਵੇ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਵਾਸਤੇ ਧਰਨੇ ਲਾਉਣ ਦੀ ਲੋੜ ਹੈ? ਜੇ ਤੁਹਾਡਾ ਰਾਜ ਹੋਵੇ ਤੇ ਦੀਪ ਬਾਈ ਦੀ ਬਰਸੀ ਮਨਾਉਣੀ ਪੈਣੀ ਸੀ? ਜੇ ਤੁਹਾਡਾ ਰਾਜ ਹੋਵੇ ਤੇ ਡਿਬਰੂਗੜ੍ਹ ਵਾਲੇ ਜੇਲ੍ਹ 'ਚ ਕਿਉਂ ਬੈਠੇ ਆ? ਜੇ ਤੁਹਾਡਾ ਰਾਜ ਹੋਵੇ, ਜੇ ਤੁਸੀਂ ਗੁਲਾਮ ਨਾ ਹੋਵੋ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਤੇ ਤੁਹਾਡੇ ਤੇ ਪਰਚੇ ਕਿਉਂ ਹੋ ਜਾਣ? ਇਹ ਗੱਲਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਵਿਚਾਰਨੀਆਂ ਚਾਹੀਦੀਆਂ। ਇੱਕੋ ਗੱਲ ਕਹਿ ਕੇ ਲਾਸਟ ਤੁਹਾਡੇ ਤੋਂ ਮਾਫੀ ਚਾਹੁੰਦਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਅੱਜ ਤੋਂ ਬਾਅਦ ਖੁਦ ਮੁਖਤਿਆਰੀ ਦੀ ਗੱਲ ਖੁੱਲ ਕੇ ਕਰ ਲਈਏ, ਨਹੀਂ ਤਾਂ ਮੈਨੂੰ ਲੱਗਦਾ ਗੱਲ ਕੀ ਕਰ ਲਈਏ ਲੈ ਲਈਏ, ਨਹੀਂ ਮੈਨੂੰ ਲੱਗਦਾ ਸਮਾਂ ਬਹੁਤਾ ਦੂਰ ਨਹੀਂ ਵੀ ਘਰਾਂ 'ਚ ਆ ਕੇ ਆਪਣੇ ਮੂੰਹ ਤੇ ਚਪੇੜਾ ਮਾਰਿਆ ਕਰਨੀਆਂ ਇਹਨਾਂ ਨੇ। ਇਹ ਗੱਲਾਂ ਕੌੜੀਆਂ, ਤੁਹਾਨੂੰ ਗੁੱਸਾ ਲੱਗੂਗਾ। ਜਕਾਰਾ ਛੱਡੂਗਾ ਜੇ ਪ੍ਰਵਾਨਗੀ ਦਿਓ ਤੇ। ਬੋਲੇ ਸੋਨਿਹਾ, ਬੋਲੇ ਸੋਨਿਹਾ। ਮਹਾਰਾਜ ਕਿਰਪਾ ਕਰਨ, ਮਾਫੀ ਬਖਸ਼ਿਓ, ਸ਼ਬਦ ਤਾਂ ਠਾ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਰੇ ਹੈ। ਇਹ ਪਾਤਸ਼ਾਹ ਸਾਨੂੰ ਪਹਿਲਾਂ ਹੀ ਸਮਝਾ ਗਏ ਸੀ। ਜਿਨ੍ਹਾਂ ਕੌਮਾਂ ਨੇ ਕਦੇ ਰਾਜ ਨਹੀਂ ਕੀਤਾ ਉਹਨਾਂ ਦੇ ਧਰਮ ਵੀ ਜਿਹੜੇ ਅੱਜ ਖਤਮ ਹੋ ਚੁੱਕੇ ਨੇ। ਤੋ ਜਿਹੜਾ ਰਾਜ ਆ ਇਹ ਕੌਮ ਦੀ ਜਿੰਦ ਜਾਨ ਹੋਇਆ ਕਰਦੇ ਨੇ। ਸੋ ਇਹਦੇ ਲਈ ਅਸੀਂ ਵਿਚਾਰਾਂ ਕਈ ਵਾਰੀ ਕਰਦੇ ਹੁੰਦੇ ਆ ਕਿ ਸਾਡੀਆਂ ਮਾਵਾਂ ਨੂੰ ਬੀਬੀਆਂ ਨੂੰ ਬੇਨਤੀ ਆ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜਦੋਂ ਤੁਸੀਂ ਉਹਨਾਂ ਦੇ ਜੂੜੇ ਕਰਦੇ ਹੋ, ਉਹਨਾਂ ਨੂੰ ਗੋਦੀ 'ਚ ਬਿਠਾ ਕੇ ਰੋਟੀ ਖਵਾਉਂਦੇ ਹੋ ਤਾਂ ਉਹਨਾਂ ਨੂੰ ਦੱਸਿਆ ਕਰੋ ਕਿ ਪੁੱਤ ਸਾਡਾ ਕਿਸੇ ਟਾਈਮ ਰਾਜ ਹੁੰਦਾ ਸੀ, ਅਸੀਂ ਇਸ ਧਰਤੀ 'ਤੇ ਰਾਜ ਕੀਤਾ। ਬੇਸ਼ੱਕ ਅਸੀਂ ਅੱਜ ਰਾਸ਼ਨ ਦੀਆਂ ਲਾਈਨਾਂ 'ਚ ਝੋਲੇ ਫੜ ਕੇ ਖੜੇ ਆ, ਆਟਾ ਦਾਲ ਅਸੀਂ ਮੁਹਤਾਜ ਹੋ ਚੁੱਕੇ ਇਹਨਾਂ ਫਰੀ ਦੀਆਂ ਚੀਜ਼ਾਂ ਦੇ, ਪਰ ਅਸੀਂ ਇਸ ਧਰਤੀ 'ਤੇ ਰਾਜ ਕੀਤਾ। ਸੋ ਹੁਣ ਮੈਂ ਬੇਨਤੀ ਕਰਦਾ ਅਗਲੇ ਬੁਲਾਰੇ ਭਾਈ ਜਤਿੰਦਰ ਸਿੰਘ ਜੀ ਸੋਹਲ ਨੂੰ 2 ਮਿੰਟ ਦੇ ਲਈ ਸੰਗਤਾਂ ਦੇ ਦਰਸ਼ਨ ਕਰਨਗੇ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੱਜ ਵੱਜ ਕੇ ਬੈਠੇ, ਇੱਕ ਵਾਰ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪ ਸਭ ਸੰਗਤਾਂ ਜਾਣਦੇ ਹੋ ਕਿ ਪਹੁੰਚਣ ਦਾ ਮੁੱਖ ਮਕਸਦ ਕੀ ਆ। ਮੈਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਬਾਈ ਦੀਪ ਸਿੱਧੂ ਨੂੰ ਪਿਆਰ ਕਰਦੇ ਹੋ, ਜੇ ਤੁਹਾਡੇ ਵਾਸਤੇ ਉਹ ਕੁਰਬਾਨੀ ਦੇ ਕੇ ਗਿਆ, ਤੁਹਾਡੇ ਵਾਸਤੇ ਲੜਦਾ ਉਹ ਦੁਨੀਆ ਤੋਂ ਚਲ ਗਿਆ, ਪਰ ਉਹਨੂੰ ਤੁਹਾਡਾ ਫਰਜ਼ ਬਣਦਾ ਕਿ ਜਿਹੜੀ ਉਹਦੀ ਸੋਚ ਸੀਗੀ ਉਸ ਚੀਜ਼ ਨੂੰ ਮੋਢਿਆਂ ਤੇ ਲੈ ਕੇ ਉਹਦੀਆਂ ਜ਼ਿੰਮੇਵਾਰੀਆਂ ਨੂੰ ਅੱਗੇ ਲੈ ਕੇ ਜਾਣਾ। ਇੱਥੇ ਜਿਹੜਾ ਕੋਈ ਸੱਚ ਬੋਲੂਗਾ ਜਾਂ ਜਿਹਦੇ ਵਿੱਚ ਆਮ ਲੋਕਾਂ ਨਾਲੋਂ ਵੱਧ ਲਿਆਕਤ ਹੋਊਗੀ ਜਾਂ ਉਹਦੇ ਸਿਰ ਤੇ ਪੱਗ ਹੋਊਗੀ, ਮੂੰਹ ਤੇ ਦਾੜੀ ਹੋਊਗੀ, ਉਹ ਪ੍ਰਵਾਨ ਨਹੀਂ ਹੋਣੇ। ਮੈਂ ਇਹਨਾਂ ਸਾਰੀਆਂ ਚੀਜ਼ਾਂ ਦਾ ਜੋ ਮੈਂ ਸਮਝਦਾ ਕਿ ਜਦੋਂ ਤੱਕ ਸਾਡੀ ਕੌਮ ਆਪਸ ਦੇ ਵਿੱਚ ਰਲ ਕੇ ਇੱਕ ਝੰਡੇ ਥੱਲੇ ਇਕੱਠੀ ਨਹੀਂ ਹੁੰਦੀ, ਉਦੋਂ ਤੱਕ ਤੁਹਾਡਾ ਕੋਈ ਪੂਰੀ ਨਹੀਂ ਪੈਣੀ। ਕਿਤੇ ਤੁਹਾਡੇ ਬੱਚਿਆਂ ਨੇ ਕਿਤੇ ਇਹਨਾਂ ਨੂੰ ਕੋਈ ਘਰ ਨਹੀਂ ਲੱਭਣਾ। ਅੱਜ ਵੀ ਤੁਹਾਨੂੰ ਪਤਾ ਕਿ ਸਾਡੇ ਨਾਲ ਕੀ ਹੋ ਰਿਹਾ, ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਆ, ਤੇ ਅਸੀਂ ਸਿਰਫ ਆਪਣੀਆਂ ਕੁਰਸੀਆਂ ਤੱਕ ਸੋਚ ਕੇ ਬੈਠੇ ਆ। ਮੈਂ ਕਹਿੰਦਾ ਬਾਈ ਦੀਪ ਸਿੱਧੂ ਅੱਜ ਦੁਨੀਆ ਤੋਂ ਚਲ ਗਿਆ ਤੇ ਅਸੀਂ ਹੁਣ ਧਰਤੀ ਤੇ ਲੇਟ ਲੇਟ ਕੇ ਉੱਚੀ ਉੱਚੀ ਰੋਨੇ ਆ ਤਾਂ ਨੂੰ ਮੂੰਹ ਕਰਕੇ ਕਿ ਹਾਏ ਦੀਪ ਸਿੱਧੂ, ਹੁਣ ਕੀ ਫਾਇਦਾ। ਮੈਂ ਅੱਜ ਵੀ ਤੁਹਾਨੂੰ ਇੱਥੇ ਆਇਆ ਨੂੰ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਇੱਕ ਬੇਨਤੀ ਕਰਦਾ ਕਿ ਮੇਰੇ ਭਰਾਓ, ਇਹਨਾਂ ਚੀਜ਼ਾਂ ਨੂੰ ਛੱਡ ਕੇ ਗਦਾਰੀ ਵਾਲੇ ਟਿੱਕੇ, ਜਿਹੜੇ ਬੰਦੇ ਸੱਚ ਬੋਲਦੇ ਆ ਉਹਨਾਂ ਨੂੰ ਹੀ ਗਦਾਰ ਕਹਿੰਦੇ ਆ। ਸਾਡਾ ਭਾਈ ਅਮਰਤਪਾਲ ਦਿਬਰੂਗੜ੍ਹ, ਤੁਹਾਨੂੰ ਪਤਾ ਉਹਨਾਂ ਨੇ ਅੰਦਰ ਦਿੱਤਾ। ਜੇ ਸਾਡੇ ਸਾਰੇ ਬੰਦੇ ਇਕੱਠੇ ਹੋ ਜਾਣ, ਸਾਡੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋ ਜੇ, ਤੇ ਇਹਨਾਂ ਦੀ ਜ਼ਰੂਰਤ ਹੈਗੀ ਆ ਕਿ ਜਗਤਾਰ ਸਿੰਘ ਹਵਾਰੇ ਉਹਨਾਂ ਨੂੰ ਅੰਦਰ ਦੇ ਕੇ ਰੱਖ ਲੈਣ। ਪਰ ਆਪਾਂ ਆਪਣੇ ਛੋਟੇ ਛੋਟੇ ਲਾਲਚਾਂ ਨੂੰ ਲੈ ਕੇ ਆਪਾਂ ਬਹੁਤ ਸਸਤੇ ਵਿਕ ਜਾਂਦੇ ਆ। ਮੈਨੂੰ ਬੜਾ ਦੁੱਖ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰ ਬੇਨਤੀ ਕੀਤੀ ਕਿ 1984 ਚ ਸਾਡੇ ਪਰਿਵਾਰ ਨੇ ਵੀ ਬਹੁਤ ਕੁਝ ਹੰਢਾਇਆ। ਮੇਰੇ ਚਾਚਾ ਜੀ ਜਸਵੰਤ ਸਿੰਘ ਸੋਲ 4 ਘੰਟੇ ਦੋ ਸ੍ਰੀ ਸਾਹਿਬ ਲੈ ਕੇ ਜਿਹੜੇ ਗੁਰੂ ਘਰ ਨੂੰ ਢਾਉਂਦੇ ਹੀ, ਜਿੱਦਣ ਇੰਦਰਾ ਗਾਂਧੀ ਮਾਰੀ ਆ, 4 ਘੰਟੇ ਕੱਲਾ ਯੋਧਾ ਲੜਦਾ ਰਿਹਾ। ਮੇਰੇ ਮਾਤਾ ਦੀ ਅੱਖਾਂ ਦੇ ਸਾਹਮਣੇ ਮੇਰਾ ਚਾਚਾ ਸ਼ਹੀਦ ਕਰਤਾ। ਤੇ ਦੁੱਖ ਦੀ ਗੱਲ ਇਹ ਕਿ ਅੱਜ ਤੱਕ ਕੋਈ ਵੀ ਸਾਡਾ ਹਾਲ ਪੁੱਛਣ ਨਹੀਂ ਆਇਆ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਮੈਂ ਕੌਮ ਦੀ ਗੱਲ ਕਰਦਾ ਕਿ ਸਾਡੇ ਹਾਲਾਤ ਆ ਨੇ। ਅਸੀਂ ਬੜੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ ਕਿ ਆ ਮੇਰਾ, ਮੈਨੂੰ ਉਹਦਾ ਮਿਲ ਜੇ, ਮੈਂ ਆ ਵੀ ਇਕੱਠਾ ਕਰ ਲਾਂ, ਮੈਂ ਉਹ ਵੀ ਕਰ ਲਾਂ। ਉਹ ਸਾਧ ਸੰਗਤ ਜੀ, ਸਾਡਾ ਪੰਥ ਬੜਾ ਮਹਾਨ ਵਾ। ਜੇ ਚਾਹਣ ਤੇ ਤੁਹਾਨੂੰ ਸੋਨੇ 'ਚ ਮੜਾ ਸਕਦੇ ਆ, ਪਰ ਆਪਾਂ ਛੋਟੇ ਲਾਲਚ ਲੈ ਕੇ ਤੁਰ ਪੈਨੇ ਆ। ਮੈਂ ਬੇਨਤੀ ਕਰੂੰਗਾ ਕਿ ਭਰਾਓ ਸਾਰੇ ਇਕੱਠੇ ਹੋਵੋ। ਜੇ ਤੁਹਾਡੇ ਮਨ 'ਚ ਕੌਮ ਦਾ ਦਰਦ ਆ ਤੇ ਇਕੱਠੇ ਹੋ ਕੇ ਚੱਲੋ। ਇੱਥੋਂ ਇਹ ਆਪਣੀ ਸੋਚ ਲੈ ਕੇ ਜਾਓ ਕਿ ਅਸੀਂ ਇਕੱਠੇ ਹੋ ਕੇ ਚੱਲਣਾ। ਜਿਹੜੇ ਚੱਲ ਗਏ ਜਾਂ ਹੋਰ ਇੱਥੇ ਸਾਡੇ ਵੀਰ ਜਿਹੜੇ ਲਿਆਕਤ ਵਾਲੇ ਆ, ਉਹਨਾਂ ਨੂੰ ਅੱਗੇ ਲਾਓ। ਆ ਵੀਰ ਕਿੱਡੀ ਸੋਹਣੀ ਗੱਲ ਕਰਕੇ ਗਿਆ। ਹੋਰ ਕਿੰਨੇ ਵੀਰ ਸਾਡੀ ਕੌਮ ਦੇ ਵਿੱਚ ਜਿਨ੍ਹਾਂ 'ਚ ਉਹਨਾਂ ਨੂੰ ਆਪਾਂ ਪਛਾਣ ਨੂੰ ਕੀਤਾ। ਤੇ ਮੈਂ ਬਾਈ ਮਨਦੀਪ ਸਿੱਧੂ ਨੂੰ ਐਪਰੀਸ਼ੀਏਟ ਕਰਦਾ। ਸਲੂਟ ਆ ਮੇਰਾ ਇਸ ਯੋਧੇ ਨੂੰ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਵੰਡਦਾ ਫਿਰਦਾ। ਸਾਰੇ ਵੀਰ ਇਕੱਠੇ ਹੋਈਏ, ਆਪਣੇ ਭਾਈ ਅਮਰਤਪਾਲ ਨੂੰ ਦਿਬੜੂਗੜ੍ਹ ਤੋਂ ਬਾਹਰ ਲੈ ਕੇ ਆਈਏ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ, ਸਾਂਝੀ ਗੱਲ ਕਰੀਏ। ਸੋ ਮੈਂ ਬਾਈ ਦੀਪ ਸਿੱਧੂ ਦੇ ਚਰਨਾਂ ਤੇ ਸਿਰ ਰੱਖ ਕੇ ਉਹਨੂੰ ਮੇਰਾ ਪ੍ਰਣਾਮ ਆ ਕਿ ਯੋਧਿਆ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਿ ਤੇਰੇ ਵਰਗੇ ਯੋਧੇ ਘਰ ਘਰ ਜੰਮਣ। ਮੈਂ ਉਹਦੇ ਵਾਸਤੇ ਇੱਕ ਜਕਾਰਾ ਲਾਉਂਗਾ। ਸਾਰੇ ਮੇਰੇ ਵੀਰਾਂ, ਸਾਰੀ ਸੰਗਤ ਨੇ ਹੱਥ ਤਾਂ ਨੂੰ ਕਰਕੇ ਉਸ ਵੀਰ ਯੋਧੇ ਨੂੰ ਸ਼ਰਧਾਂਜਲੀ ਦੇਣੀ ਆ। ਬੋਲੇ ਸੋ ਨਿਹਾਲ। ਬਾਈ ਦੀਪ ਸਿੱਧੂ ਤੇਰੀ ਸੋਚ ਤੇ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਤਿੰਦਰ ਸਿੰਘ ਜੀ ਸੋਹਲ। ਹੁਣ ਇਹ ਆਪਣਾ ਮਾਣ ਸਨਮਾਨ ਸਟੇਜ ਤੋਂ ਲੈ ਕੇ ਜਾਣ। ਹੁਣ ਮੈਂ ਬੇਨਤੀ ਕਰਦਾ ਜਸਵੀਰ ਸਿੰਘ ਜੀ ਮੁਕਤਸਰ ਨੂੰ, ਪੱਤਰਕਾਰ ਨੇ ਜੋ, ਉਹ 2 ਮਿੰਟ ਲਈ ਸੰਗਤਾਂ ਦੇ ਸਨਮੁਖ ਹੋਣ। ਇੱਕ ਬੇਨਤੀ ਆ ਬੁਲਾਰਿਆਂ ਨੂੰ, ਸਮੇਂ ਦੀ ਮਰਿਆਦਾ ਦਾ ਥੋੜਾ ਧਿਆਨ ਰੱਖੋ। ਇਸ ਤੋਂ ਬਾਅਦ ਅਗਲੇ ਬੁਲਾਰੇ ਭਾਈ ਬਲਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਦਾ ਜਿਹੜਾ ਸੰਦੇਸ਼ ਹੈ ਉਹ ਇਸੇ ਸਟੇਜ ਤੋਂ ਪੜ੍ਹਨਾ, ਉਹ ਨੇੜੇ ਰਹਿਣ ਸਟੇਜ ਦੇ। ਹੁਣ ਜਸਵੀਰ ਸਿੰਘ ਜੀ ਮੁਕਤਸਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਸੱਜ ਬੈਠੀ ਸਾਧ ਸੰਗਤ ਜੀਓ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖਾਸ ਦਿਨ ਹੈ। ਜੇ ਵਿਅਕਤੀਗਤ ਤੌਰ ਤੇ ਵੇਖੀਏ ਤੇ ਸਾਡੇ ਚੋਂ ਇੱਕ ਨੌਜਵਾਨ ਦੀ ਜਿਹੜੀ ਉਹ ਵਿਦਾਈ ਹੋਈ ਅੱਜ ਦੇ ਦਿਨ, ਉਹ ਸੜਕ ਤੇ ਹੋਈ। ਉਹ ਕਿਸ ਤਰ੍ਹਾਂ ਹੋਇਆ, ਬਹੁਤ ਸਾਰੇ ਸਵਾਲ ਤੁਹਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਨੇ, ਮੇਰੇ ਵੀ ਮਨ 'ਚ ਆ। ਘਰਾਂ 'ਚ ਵੀ ਰਾਹ 'ਚ ਜਦੋਂ 200-250 ਕਿਲੋਮੀਟਰ ਤੋਂ ਕੋਈ ਆਇਆ, ਕੋਈ ਜ਼ਿਆਦੇ ਆਇਆ, ਆਪਾਂ ਇਹੀ ਵਿਚਾਰਦੇ ਆ ਵੀ ਕਿਵੇਂ ਹੋਇਆ ਹੋਊਗਾ, ਕੀ ਬਣਿਆ। ਇਹ ਵੀ ਹੈ ਗੁਰੂ ਮਹਾਰਾਜ ਭਲਾ ਕਰਨ। ਮਹਾਰਾਜ ਜਾਣੀ ਜਾਣਿਆ ਇੱਥੇ 40-40 ਸਾਲਾਂ ਤੋਂ ਵੀ ਕਈ ਕੇਸ ਸੜਕਦੇ ਫਿਰਦੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਬਹੁਤੇ ਬੁਲਾਰਿਆਂ ਦੇ ਵਿੱਚੋਂ ਇੱਥੇ ਗੱਲ ਕਹੀ ਜਾ ਰਹੀ ਆ ਜਾਂ ਕਹੀ ਗਈ ਜਾਂ ਸਾਡੇ ਮਨ 'ਚੋਂ ਜਿਹੜੀ ਚਿਤਵਿਆ ਜਾ ਰਿਹਾ ਵੀ ਏਕਤਾ ਹੋਵੇ ਤੇ ਜਿਹੜਾ ਕੁਛ ਦੀਪ ਨੇ ਕਰ ਦਿੱਤਾ, ਜਿਹੜਾ ਕੁਛ ਦੀਪ ਤੋਂ ਹੋ ਗਿਆ ਉਹ ਕਰੀਏ, ਜਾਂ ਉਸ ਤਰ੍ਹਾਂ ਦਾ ਹੋਵੇ। ਇੱਕ ਨੌਜਵਾਨ ਤੇ ਇਹ ਵੀ ਕਹਿ ਗਿਆ ਵੀ ਅਸੀਂ ਵਾਲ ਤੇ ਰੱਖ ਲੈਨੇ, ਹੁਣ ਦੱਸੋ ਮਨਦੀਪ ਸਿੰਘ ਦੱਸੇ ਕੀ ਕਰੀਏ। ਮੈਂ ਦਾੜੀ ਰੱਖ ਲਈ, ਕਹਿੰਦਾ ਹੁਣ ਤੇ ਅੰਦਰੋਂ ਖਾਲੀ ਆ। ਸੋ ਸੱਚੇ ਪਾਤਸ਼ਾਹ ਜੀ ਨੇ ਤੇ ਸਾਨੂੰ ਹੁਕਮ ਦਿੱਤਾ ਹੈ, ਸਭ ਤੋਂ ਪਹਿਲਾਂ ਤੇ ਅਸੀਂ ਦਾੜੀ ਕੇਸ ਰੱਖੀਏ। ਗੁਰੂ ਵਾਲੇ ਗੁਰੂ ਦਾ ਹੁਕਮ ਆ, ਕਿਉਂਕਿ ਅਸੀਂ ਜਿਸ ਨੌਜਵਾਨ ਦੀ ਅੱਜ ਯਾਦ ਦੇ ਵਿੱਚ ਇਕੱਤਰ ਹੋਏ ਆ, ਸਾਨੂੰ ਕਿਉਂ ਇੱਥੇ ਇਕੱਤਰ ਹੋਣਾ ਪਿਆ? ਉਹ ਤਾਂ ਨਹੀਂ ਸਾਨੂੰ ਇਕੱਤਰ ਹੋਣਾ ਪਿਆ ਵੀ ਉਹ ਫਿਲਮਾਂ ਬੜੀਆਂ ਸੋਹਣੀਆਂ ਬਣਾਉਂਦਾ ਸੀ, ਉਹ ਐਕਟਿੰਗ ਬੜੀ ਸੋਹਣੀ ਕਰਦਾ ਸੀ, ਉਹ ਬੰਬੇ ਸੀ, ਗੱਡੀ ਬੜੀ ਸੋਹਣੀ ਚਲਾਉਂਦਾ ਸੀ, ਸੋਹਣਾ ਬੜਾ ਸੀ, ਵਾਲ ਬੜੇ ਸੋਹਣੇ ਵਾਹੁੰਦਾ ਸੀ। ਨਾ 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 ਨਾ, ਉਹ ਤਾਂ ਵੀ ਜੁਰਤ ਵਾਲਾ ਬੰਦਾ ਸੀ। ਇੱਕ ਪਾਸੇ ਸਾਰੇ ਕਾਮਰੇਡ ਨਾਸਤਕ ਜਿੰਨੇ ਵੀ 35-36 ਯੂਨੀਅਨਾਂ ਸੀ ਉਦੋਂ, ਹੁਣ ਤੇ 500-700 ਬਣ ਗਈ ਆ। ਇੱਕ ਪਾਸੇ ਸਾਰੇ ਲੌਂਗ ਲਾਣਾ, ਇੱਕ ਪਾਸੇ ਦਿੱਲੀ ਦੀ ਹਕੂਮਤ, ਉਹਨਾਂ ਨੇ ਬਦਨਾਮ ਵੀ ਕੀਤਾ ਜੀ, ਇਹ ਤੇ ਮਾੜਾ ਆ ਜੀ। ਤਾਂ ਪਰ ਫਿਰ ਵੀ ਸਭ ਤੋਂ ਵੱਡੀ ਹੈ ਗੁਰੂ ਦੀ ਬਖਸ਼ਿਸ਼। ਸੱਚੇ ਪਾਤਸ਼ਾਹ ਨੇ ਦੀਪ ਸਿੱਧੂ ਵੀਰ ਤੇ ਬਖਸ਼ਿਸ਼ ਕੀਤੀ ਤੇ ਮਹਾਰਾਜ ਨੇ ਤੋਂ ਖੁਸ਼ੀਆਂ ਲੈ ਲਈਆਂ। ਬੇਸ਼ੱਕ ਦੇਖੋ, ਇੱਕ ਨਾ ਪਿਛਲੇ ਸਮੇਂ ਤੋਂ ਮੈਨੂੰ ਜਿਹੜੀ ਮੇਰੇ ਮਨ 'ਚ ਮਹਿਸੂਸ ਹੁੰਦੀ, ਪਿਛਲੇ ਸਮੇਂ ਤੋਂ ਇੱਕ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀ ਵੱਡੀ ਘਰ ਗਈ ਆ ਵੀ ਸ਼ਾਇਦ ਬਿਨਾਂ ਦਾੜੀ ਕੇਸ ਰੱਖਿਆ ਜਾਂ ਬਿਨਾਂ ਅੰਮ੍ਰਿਤ ਛਕਿਆਂ ਵੀ ਮਤਲਬ ਪੰਥ ਦੇ ਹੀਰੇ ਜਾਂ ਪੰਥ ਦੇ ਯੋਧੇ ਹੀ ਹੋ ਸਕਦੇ, ਇਕੱਲੇ ਹੋ ਸਕਦੇ ਨੇ। ਮੇਰੀ ਗੱਲ ਨੂੰ ਕੋਈ ਦੂਜੇ ਪਾਸੇ ਨਾ ਲੈ ਜਿਓ। ਦੀਪ ਵੀਰ ਦਾ 2-2.5 ਸਾਲ ਵਾਲੀ ਆਖਰੀ ਜਿਹੜੀ ਜ਼ਿੰਦਗੀ ਜੇ ਅਸੀਂ ਛੱਡ ਦਈਏ, ਮੰਨ ਕੇ ਚੱਲੋ 2020 ਤੋਂ ਲੈ ਕੇ ਜਾਂ 19 ਤੋਂ ਜਾਂ 18 ਤੋਂ ਲੈ ਕੇ ਅਸੀਂ ਜੇ ਛੱਡ ਦਈਏ, ਉਦੋਂ ਪਹਿਲਾਂ ਵਾਲੀ ਜ਼ਿੰਦਗੀ ਸਾਡੇ ਤੇ ਬਹੁਤਾ ਪ੍ਰਭਾਵ ਨਹੀਂ ਪਾਉਂਦੀ, ਨਹੀਂ ਨਾ ਪਾਉਂਦੀ। ਸਾਡੇ ਤੇ ਕਿਹੜੀ ਜ਼ਿੰਦਗੀ ਪ੍ਰਭਾਵ ਪਾਉਂਦੀ ਆ? ਜਦੋਂ ਉਹਨੇ ਪੰਥਕ ਏਕਤਾ ਦੀ ਗੱਲ ਕੀਤੀ, ਜਦੋਂ ਉਹਨੇ ਕੌਮੀ ਘਰ ਦੀ ਗੱਲ ਕੀਤੀ, ਜਦੋਂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਜਿਹੜਾ ਸਾਡੇ ਸੁਪਨਿਆਂ 'ਚ ਝੂਲਦਾ ਨਿਸ਼ਾਨ ਸਾਹਿਬ ਲਾਲ ਕਿਲੇ ਦੇ ਉੱਤੇ ਮਹਾਰਾਜ ਨੇ ਮਿਹਰ ਕਰਨੀ ਸੀ, ਸਭ ਤੋਂ ਵੱਡੀ ਗੁਰੂ ਦੀ ਬਖਸ਼ਿਸ਼। ਆਓ ਅਸੀਂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਝੋਲੀ ਅੱਡ ਕੇ ਇਮਾਨਦਾਰੀ ਨਾਲ ਵੇਖੋ ਮੇਰੇ ਅੰਦਰ ਕੀ ਆ ਉਹ ਮੈਨੂੰ ਪਤਾ। ਦੋ ਤਰੀਕੇ ਨਾਲ ਸਟੇਜਾਂ ਤੇ ਬੋਲਿਆ ਜਾਂਦਾ ਹੁੰਦਾ ਆ, ਕਿਉਂਕਿ ਮੈਨੂੰ ਤਾਂ ਜ਼ਿੰਦਗੀ ਗਿਫਟ ਮਿਲੀ ਆ। ਪਿਛਲੇ ਸਾਲ ਵਿਸਾਖੀ ਤੇ ਨਿਹੰਗ ਸਿੰਘਾਂ ਦੇ ਘੋੜੇ ਨੇ ਪਿਆਰ ਦੇਤਾ ਸੀ, ਇੱਥੇ 3-4 ਪਸਲੀਆਂ ਟੁੱਟ ਗਈਆਂ। ਜੇ ਪੌੜ ਥੋੜਾ ਜਿਹਾ ਉੱਤੇ ਰੱਖਿਆ ਹੁੰਦਾ, ਮੇਰੀ ਫੋਟੋ ਉੱਥੇ ਪਿੱਛੇ ਕਿਤੇ ਲਾ ਦਿੰਦੇ ਤੁਸੀਂ। ਮੈਨੂੰ ਜ਼ਿੰਦਗੀ ਗਿਫਟ ਮਿਲੀ ਆ। ਸੋ 2 ਤਰੀਕੇ ਨਾਲ ਸਟੇਜਾਂ ਤੇ ਬੋਲਿਆ ਜਾਂਦਾ। ਇੱਕ ਤੇ ਇਹ ਬੋਲਿਆ ਜਾਂਦਾ ਵੀ ਸਾਰੇ ਤੁਸੀਂ ਬੜੇ ਸਤਿਕਾਰਯੋਗ ਹੋ, ਸਾਰੇ ਸੱਜਣਾਂ ਦਾ ਨਾਮ ਬੋਲ ਕੇ ਵੀ ਇਹ ਵੀ ਭਾਈ ਜੀ ਆਏ ਨੇ, ਇਹ ਵੀ ਸਿੰਘ ਸਾਹਿਬ ਆਏ, ਮਹਾਂਪੁਰਸ਼ ਆਏ ਨੇ ਸਾਰੇ, ਤਾਂ ਫਿਰ ਉਹ ਸਾਰੇ ਮੇਰਾ ਨਾਮ ਲੈਣਗੇ। ਇੱਕ ਇਹ ਤਰੀਕਾ ਹੁੰਦਾ। ਦੂਜਾ ਹੁੰਦਾ ਵੀ ਪਤਾ ਹੀ ਨਹੀਂ ਮੈਂ ਫਤਿਹ ਬੁਲਾ ਸਕੂੰਗਾ ਲਾਸਟ ਵਾਲੀ ਕਿ ਨਹੀਂ ਬੁਲਾ ਸਕੂੰਗਾ। ਸੋ ਮੈਂ ਉਸ ਸਥਿਤੀ 'ਚ ਆ। ਮੇਰਾ ਇਹਨਾਂ ਨੇ ਸਭ ਕੁਝ ਬੰਦ ਕੀਤਾ, ਚੈਨਲ ਬੰਦ ਕੀਤੇ ਆ। ਜਿਹਦੇ ਆਂਦੇ ਹੁੰਦੇ ਵੀ ਜਿੰਨੇ ਚੁੰਝ ਦਿੱਤੀ ਖਾਣਾ ਵੀ ਦਊਗਾ, ਜਿਹਨੇ ਜ਼ਿੰਦਗੀ ਦਿੱਤੀ ਖਾਣਾ ਦੇ ਦੇਣਾ ਆ। ਪਰ ਆਓ ਬੇਜ਼ਮੀਰੇ ਹੋ ਕੇ ਨਾ ਮਰੀਏ। ਜਦੋਂ ਇਸ ਤਰ੍ਹਾਂ ਦੀਆਂ ਵੱਡੀਆਂ ਲਹਿਰਾਂ ਚੱਲਦੀਆਂ ਨਾ, ਜਿੱਦਾਂ ਕਿਸਾਨ ਮੋਰਚਾ ਹੋਇਆ, ਅੰਨਾ ਅੰਦੋਲਨ ਹੋਇਆ, ਉਹ 'ਚੋਂ ਲਾਲਾ ਕੇਜਰੀਵਾਲ ਨੇ ਪਾਰਟੀ ਕੱਢੀ, ਇਹ 'ਚੋਂ ਕਈ ਤਰ੍ਹਾਂ ਦੀਆਂ ਲਹਿਰਾਂ ਨਿਕਲਦੀਆਂ ਹੁੰਦੀਆਂ। ਕਈਆਂ ਦੀ ਮਨਸ਼ਾ ਹੁੰਦੀ ਆ ਵੀ ਘਰ ਭਰਾਂਗੇ, 25-30 ਬੰਦੇ ਆਸੇ-ਪਾਸੇ ਹੋਣਗੇ, ਗੱਡੀਆਂ ਗੁੱਡੀਆਂ ਲਵਾਂਗੇ, ਘੋੜੇ ਲਵਾਂਗੇ। ਮਾਫੀ ਚਾਹੁੰਦਾ ਮੈਂ ਕਿਸੇ ਨੂੰ ਨਿੱਜੀ ਤੌਰ ਤੇ, ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਮੈਂ ਕਿਸੇ ਨੂੰ ਨਿੱਜੀ ਤੌਰ ਤੇ ਟਾਰਗੇਟ ਨਹੀਂ ਕਰ ਰਿਹਾ। ਪਰ ਦੁਨੀਆ ਦੀ ਅਸਲੀਅਤ ਜਿਹੜੀ, ਪਰ ਕਿਸੇ ਦੀ ਮਨਸ਼ਾ ਹੁੰਦੀ ਵੀ ਸੱਚੇ ਪਾਤਸ਼ਾਹ ਮਾਂ ਪੁੱਤ ਨੂੰ ਅਰਦਾਸ ਕਰਕੇ ਤੋਰਦੀ, ਪੁੱਤ ਮੇਰੀ ਦੀ ਲਾਜ ਰੱਖੀ। ਆਪਣੇ ਡਿਬਰੂ ਵੀਰ ਦੀ ਡਿਬਡਬਾ ਸਾਹਿਬ ਦੇ ਪੁੱਤ ਦੀ ਲਾਸ਼ ਆਈ, ਅਸੀਂ ਜਿਉਂਦੇ ਆ ਗਏ।
ਸੋ ਗੁਰੂ ਮਹਾਰਾਜ ਦਾ ਹੁਕਮ ਆ ਪਾਣਾ ਆ। ਆਓ ਝੋਲੀ ਅੱਡ ਕੇ ਪਾਤਸ਼ਾਹ ਦੇ, ਜੇ ਤੁਹਾਡੀ 'ਚ ਇਮਾਨਦਾਰੀ ਆ, ਝੋਲੀ ਅੱਡ ਕੇ, ਮੇਰੇ ਤੋਂ ਬੜੇ ਵੱਡੇ ਹੋ ਤੁਸੀਂ, ਬੜੇ ਸਿਆਣੇ ਹੋ, ਸੱਚੇ ਪਾਤਸ਼ਾਹ ਦੀ ਚਰਨਾਂ 'ਚ ਅਰਦਾਸ ਕਰਿਓ, ਪਾਤਸ਼ਾਹ ਸਾਡਾ ਪੰਥ ਅੱਜ ਖਵਾਰ ਹੋ ਰਿਹਾ। ਮਹਾਰਾਜ ਨੇ ਕਿਹਾ ਖਵਾਰ ਹੋਏ ਸਭ ਮਿਲਾਂਗੇ, ਖਵਾਰ ਹੋਏ ਸਭ ਮਿਲਾਂਗੇ, ਬਚੇ ਸ਼ਰਨ ਜੋ ਹੋਏ। ਜਦੋਂ ਮਾੜਾ ਜਿਹਾ ਰੌਲਾ ਪੈ ਜਾਂਦਾ, ਮੈਂ ਨਾਲ ਦਿਆਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਨੈੱਟ ਤੇ ਪਾ ਦੇਣਾ, ਉਹ ਮੇਰੇ ਦੀ ਪਾ ਦਿੰਦੇ ਆ, ਵਾਹ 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 ਕਰੀ ਜਾਂਦੇ ਆ। ਸੱਚੇ ਪਾਤਸ਼ਾਹ ਤੁਸੀਂ ਸਮਰੱਥਾ ਬਖਸ਼ੋ, ਸਾਡੇ ਤੇ ਬਖਸ਼ਿਸ਼ ਕਰੋ। ਜਿੱਦਣ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੋ ਗਈ, ਫਿਰ ਬਾਬਾ ਬਚਿੱਤਰ ਸਿੰਘ ਦਾ ਕੱਦ ਨਹੀਂ ਮਾਨੇ ਰੱਖਦਾ ਵੀ 5 ਫੁੱਟ ਆ ਕਿ 4 ਫੁੱਟ ਆ, ਉਹ ਹਾਥੀ ਦਾ ਮੁਕਾਬਲਾ ਕਰ ਸਕਦਾ ਆ। ਜੇ ਪਾਤਸ਼ਾਹ ਨੇ ਹੱਥ ਪਿੱਛੇ ਖਿੱਚ ਲਿਆ, ਫਿਰ ਭਲਾ 7-7 ਫੁੱਟ ਦੇ ਹੋਣ ਤੇ ਉਹ ਜਾਂ ਅਮਿਤ ਸ਼ਾਹਾਂ ਦੀਆਂ ਕੁਰਸੀਆਂ ਥੱਲੇ ਲਾਰਾ ਸੁੱਟਦੇ ਫਿਰਦੇ ਨੇ। ਆਓ ਗੁਰੂ ਮਹਾਰਾਜ ਦੀ ਬਖਸ਼ਿਸ਼ ਚਾਹੀਏ, ਮਿਹਰ ਤੇ ਗੁਰੂ ਨੇ ਕਰਨੀ ਆ। ਅਸੀਂ ਮੰਗਤੇ ਬਣ ਕੇ ਮੰਗੀਏ ਤਾਂ ਸਹੀ। ਜੇ ਕਿਨੇ ਇਥੋਂ ਕੁਰਸੀ ਮੰਗੀ ਆ, ਉਹਨੂੰ ਕੁਰਸੀ ਮਿਲੀ ਆ, ਜੇ ਕਿਸੇ ਨੇ ਕੋਠੀ ਮੰਗੀ, ਕੋਠੀ ਮਿਲੀ ਆ। ਉਹ ਸੱਚੇ ਪਾਤਸ਼ਾਹ ਤੋਂ ਇਮਾਨਦਾਰ ਹੋ ਕੇ ਪੰਥ ਦਾ ਭਲਾ ਮੰਗੀਏ। ਸੱਚੇ ਪਾਤਸ਼ਾਹ ਇਹ ਜ਼ਿੰਦਗੀ ਦਾ ਕੁਝ ਨਹੀਂ ਪਤਾ, ਅਸੀਂ ਵਾਪਸ ਮੁਕਤਸਰ ਪਹੁੰਚਣਾ ਕਿ ਨਹੀਂ ਪਹੁੰਚਣਾ। ਸਾਨੂੰ ਇੱਜ਼ਤ ਦੀ ਰੋਟੀ ਬਖਸ਼ੀ, ਸਾਨੂੰ ਇੱਜ਼ਤ ਦਾ ਕਾਰੋਬਾਰ ਬਖਸ਼ੀ। ਸਾਡਾ ਪੰਥ, ਸਾਡੀ ਕੌਮ ਸਾਨੂੰ ਜਾਪਦਾ ਖਵਾਰ ਹੋ ਰਹੀ। ਇਹ ਨਹੀਂ ਹੁੰਦਾ ਵੀ ਸਿੱਖ ਖਤਮ ਹੋ ਜਾਣਗੇ, ਕੌਮ ਨਾ, ਕੋਈ ਨਹੀਂ ਹੁੰਦਾ। ਇਹ ਤਾਂ ਜਦੋਂ 5-7 ਰਹਿ ਗਏ ਸੀ ਉਦੋਂ ਨਹੀਂ ਖਤਮ ਹੋਏ, ਹੁਣ ਤੇ ਫਿਰ ਵੀ ਕੋਈ ਹਰਿਓ ਬੂਟ ਰਹੇ ਹੋ ਰਹੀ। ਸੱਚੇ ਪਾਤਸ਼ਾਹ ਮਿਹਰ ਕਰਨ, ਤੁਹਾਡੇ ਸਿਰਾਂ ਦੇ ਉੱਤੇ ਸੋਹਣੀਆਂ ਪੱਗਾਂ ਸ਼ੋਭਦੀਆਂ ਰਹਿਣ। ਇਹ ਵਕਤ, ਇਸ ਵਕਤ ਪੰਥ ਦੀ ਸਿਆਸਤ ਦੇ ਲਈ, ਪੰਜਾਬ ਦੀ ਸਿਆਸਤ ਦੇ ਲਈ ਬੜਾ ਗੰਭੀਰ ਆ। ਤੁਹਾਡੇ ਸਿਰਾਂ ਦੇ ਮੁੱਲ ਲਾਏ ਜਾ ਰਹੇ ਆ, ਤੁਹਾਡੀਆਂ ਕੀਮਤਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਨੈਰੇਟਿਵ ਦੀ ਲੜਾਈ ਆ, ਜਿਹੜੀ ਦੀਪ ਸਿੱਧੂ ਨੇ ਕਿਹਾ ਸੀ, ਨੈਰੇਟਿਵ ਦੀ ਲੜਾਈ ਆ ਵੀ ਤੁਸੀਂ ਪੰਥ ਦਾ ਨੈਰੇਟਿਵ ਬਣਾ ਸਕਦੇ ਕਿ ਨਹੀਂ ਬਣਾ ਸਕਦੇ। ਬੰਦੇ ਵੀ ਤੁਹਾਡੇ ਮਾਰੇ ਗਏ, ਮਾਰੇ ਜਾ ਵੀ ਰਹੇ ਆ, ਮਾਰੇ ਜਾਣੇ ਵੀ ਆ, ਨਾਂ ਵੀ ਤੁਹਾਡਾ ਲਾਇਆ ਜਾ ਰਿਹਾ, ਜੇਲ੍ਹਾਂ 'ਚ ਵੀ ਤੁਹਾਨੂੰ ਸੁੱਟਿਆ ਜਾ ਰਿਹਾ, ਤੁਹਾਡੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਨੈੱਟ ਤੇ ਪਾਈਆਂ ਜਾ ਰਹੀਆਂ। ਬੜਾ ਕੁਛ ਆ ਗੱਲਾਂ ਕਰਨ ਵਾਲੀਆਂ। ਸੱਚੇ ਪਾਤਸ਼ਾਹ ਸਾਨੂੰ ਸਮੱਤ ਬਖਸ਼ਣ। ਵੱਧ ਘੱਟ ਕਹਿ ਗਿਆ ਵਾਂ, ਮਾਫੀ ਚਾਹਣਾ। ਬੜਾ ਧੰਨਵਾਦ ਸੱਜਣਾ ਦਾ, ਵੀਰ ਮਨਦੀਪ ਸਿੰਘ ਹੁਣੀ, ਕਿਉਂਕਿ ਇੱਕ ਜਵਾਨ ਭਰਾ ਦਾ ਤੁਰ ਜਾਣਾ, ਉਸ ਤੋਂ ਬਾਅਦ ਇਸ ਤਰ੍ਹਾਂ ਦੀ ਲਹਿਰ ਨੂੰ ਅੱਗੇ ਲੈ ਕੇ ਤੋਰਨਾ ਬੜਾ ਖਾਸ ਹੁੰਦਾ। ਆਓ ਦਾੜੀ ਕੇਸ ਰੱਖੀਏ, ਗੁਰੂ ਵਾਲੇ ਬਣੀਏ, ਪੰਥ ਦੀ ਜੈ ਜੈਕਾਰ। ਪੰਥਕ ਏਕਤਾ ਗੁਰੂ ਮਹਾਰਾਜ ਦੀ ਝੋਲੀ 'ਚ ਆਪੋ ਆਪਣਾ ਹਿਰਦਾ ਨੀਵਾ ਕਰਕੇ, ਸਿਰ ਨੀਵਾ ਕਰਕੇ ਮਹਾਰਾਜ ਚਰਨਾਂ 'ਚ ਅਰਦਾਸ ਕਰੀਏ। ਏਕਤਾ ਤੇ ਸਾਰੇ ਕਈ ਜਾਣੇ ਹੋਣੀ ਉਦੋਂ ਆ ਜਦੋਂ 4 ਕਦਮ ਗਾਂਹ ਨੂੰ ਪੁੱਟਾਂਗੇ। ਮਹਾਰਾਜ ਭਲਾ ਕਰੋ, ਸੱਚੇ ਪਾਤਸ਼ਾਹ ਜੀ ਮਿਹਰਾਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਸਵੀਰ ਸਿੰਘ ਜੀ, ਪੱਤਰਕਾਰ ਮੁਕਤਸਰ ਸਾਹਿਬ ਦਾ। ਔਰ ਇੱਥੇ ਆਉਣ ਤੇ ਜੀਓ ਆਏ ਕਹਿੰਦੇ ਆ ਸਰਦਾਰ ਪ੍ਰੀਤਮ ਸਿੰਘ ਜੀ ਮਾਨਗੜ੍ਹ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਜੀ ਮੱਲਾ, ਸਿਕੰਦਰ ਸਿੰਘ ਜੀ ਬਲਾਸਾ ਬਿਲਗਾ, ਬਲਜਿੰਦਰ ਸਿੰਘ ਜੀ ਪ੍ਰਾਂਗਲੀ, ਗੁਰਮੇਲ ਸਿੰਘ ਕਰੋਚ, ਸਰਪੰਚ ਬਲਵੰਤ ਸਿੰਘ ਢਿੱਲੋਂ, ਗੁਰਮੋਹਨ ਸਿੰਘ, ਸੁਖਰਾਜ ਸਿੰਘ ਉਦੇਕਰਨ, ਇਹਨਾਂ ਸਾਰਿਆਂ ਦਾ ਧੰਨਵਾਦ। ਮਨਜੀਤ ਸਿੰਘ ਜੀ ਭੋਮਾ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਪੰਜਾਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜੋ ਬਹੁਤ ਲੰਮੀ ਲੜਾਈ ਲੜ ਰਹੇ ਨੇ ਵੀਰ, ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ। ਅਮਨਦੀਪ ਸਿੰਘ ਡੱਡੂਆਣਾ, ਨਰਵੈਰ ਸਿੰਘ ਧੂੜਕੋਟ, ਗੁਰਮੀਤ ਸਿੰਘ, ਹਰਜਿੰਦਰ ਸਿੰਘ ਸਰਪੰਚ, ਲਖਵੀਰ ਸਿੰਘ, ਪ੍ਰਗਟ ਸਿੰਘ ਜੱਲੂਪੁਰ, ਅਨੰਦਪਾਲ ਸਿੰਘ ਢਿੱਲੋਂ, ਅਮਰਜੀਤ ਸਿੰਘ ਸੋਨੂ ਤੇ ਜਗਮੀਤ ਸਿੰਘ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਹਰਜੀਤ ਸਿੰਘ ਜੀ, ਹਰਜੀਤ ਬਿੱਟੂ ਚੌਹਾਨ ਮਲੇਰਕੋਟਲਾ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਪਰਮਜੀਤ ਸਿੰਘ ਜੀ ਜੌਲ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮਹਿੰਦਰ ਸਿੰਘ ਬਾਜਵਾ, ਜਸਵੰਤ ਸਿੰਘ ਚੀਮਾ, ਲਖਵੀਰ ਸਿੰਘ ਮੋਂਟੀ, ਲਖਵੀਰ ਸਿੰਘ ਲੱਖਾ ਕੋਟਲਾ, ਸਰਪੰਚ ਗੁਰਵਿੰਦਰ ਸਿੰਘ, ਸਰਦਾਰ ਭਾਨ ਸਿੰਘ, ਮਹਿੰਦਰ ਸਿੰਘ ਬਾਜਵਾ, ਭੈਣ ਪਿੰਦੇ ਬਾਸੀ, ਔਰ ਸਿੱਖ ਕੌਮ ਦੇ ਮਹਾਨ ਵਿਦਵਾਨ ਜਿਨ੍ਹਾਂ ਨੇ ਸਿੱਖ ਇਤਿਹਾਸ ਦੀ ਰਿਸਰਚ ਕੀਤੀ, ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ, ਉਹ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਸਹਿਜੜਾ ਬਰਨਾਲਾ ਤੋਂ ਸੰਗਤ ਆਈ ਹੈ, ਬਾਈ ਦੀਪ ਨੂੰ ਪਿਆਰ ਕਰਨ ਵਾਲੀ, ਬਹੁਤ ਬਹੁਤ ਧੰਨਵਾਦ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਰਿਆਣਾ ਸਟੇਟ ਤੋਂ ਹਰਜੀਤ ਸਿੰਘ ਵੀਰ ਜੀ, ਜੋ ਬਾਈ ਦਾ ਜੋ ਇਹ ਦਿਨ ਮਨਾਉਂਦੇ ਹੁੰਦੇ ਸੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਜਗਮੋਹਨ ਸਿੰਘ ਵਾਰਸ ਪੰਜਾਬ ਜਥੇਬੰਦੀ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਕਾਲੀ ਦਲ ਵਾਰਸ ਪੰਜਾਬ ਦੇ ਟੀਮ ਜੀਰਾ ਹਲਕਾ, ਅਮਰਜੀਤ ਸਿੰਘ ਮਠਾੜੂ ਬਲਾਕ ਮੈਂਬਰ,
ਹਰਦੀਪ ਸਿੰਘ ਹਰਦਾਸਾ ਬਲਾਕ ਮੈਂਬਰ, ਦਾਰਾ ਸਿੰਘ ਬਲਾਕ ਮੈਂਬਰ, ਕੁਲਵੰਤ ਸਿੰਘ ਗਾਦੜੀ ਵਾਲਾ, ਅਜੀਤ ਸਿੰਘ ਜੀਰਾ, ਦਿਲਬਾਗ ਸਿੰਘ ਬੂਟੇ ਵਾਲਾ, ਆਈਟੀ ਸੈੱਲ ਤੇ ਸੁਖਚੈਨ ਸਿੰਘ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਮਹਿੰਦਰ ਸਿੰਘ ਫੌਜੀ ਜਟਾਣਾ ਕਲਾਂ ਤੋਂ ਜਥੇ ਸਮੇਤ ਪਹੁੰਚੇ ਨੇ, ਮਾਨਸਾ ਤੋਂ ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਵਿਰਕ ਹਰਿਆਣਾ ਸਟੇਟ ਤੋਂ ਬਹੁਤ ਬਹੁਤ ਧੰਨਵਾਦ। ਸ਼ਰਨਜੋਤ ਸਿੰਘ ਸਰਾਂ, ਰੁਪਿੰਦਰ ਸਿੰਘ ਪੰਜਗਰਾਈ, ਮਿੰਟੂ ਦੀਪ ਸਿੰਘ ਵਾਲਾ ਵੀਰ ਔਰ ਗੌਰੀ ਸੰਧੂ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਲਜਿੰਦਰ ਸਿੰਘ ਹਸੈਨਪੁਰੀ ਅਕਾਲੀ ਦਲ ਵਾਰਸ ਪੰਜਾਬ, ਬਹੁਤ ਪਿਆਰ ਵਾਲੇ ਵੀਰ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਗਲਾ ਪ੍ਰੋਗਰਾਮ ਜਗਰੂਪ ਸਿੰਘ ਤੋਂ ਸਰਵਣ ਕਰੋ। ਸਾਡੇ ਇਲਾਕੇ ਵਾਸਤੇ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ, ਇੱਕ ਛੋਟੀ ਉਮਰ ਦੇ ਵਿੱਚ ਬੀਬੀ ਸਾਡੀ ਬੱਚੀ ਆ ਗੁਰਸ਼ਰਨ ਕੌਰ, ਇੱਕ ਕਿਰਤੀ ਪਰਿਵਾਰ ਦੀ ਲੜਕੀ ਆ, ਜਿਨੇ ਪਿੰਡ ਦੇ ਸਕੂਲ ਚੋਂ ਪੜ੍ਹਾਈ ਕਰਕੇ ਪਟਿਆਲਾ ਯੂਨੀਵਰਸਿਟੀ ਤੋਂ ਡਿਗਰੀ ਹਾਸਲ ਕੀਤੀ ਹੈ ਲਾ ਦੀ। ਹੁਣ ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦਿੱਲੀ ਦਾ ਜਿਹੜਾ ਕੇਸ ਲੜਨ ਦੀ ਕਾਬਲੀਅਤ ਆ ਉਹ ਵੀ ਹਾਸਲ ਕੀਤੀ ਆ। ਸੋ ਇਹ ਇੱਕ ਬੜੇ ਮਾਣ ਵਾਲੀ ਗੱਲ ਹੈ ਸਾਡੇ ਇਲਾਕੇ ਵਾਸਤੇ, ਇੱਕ ਕਿਰਤੀ ਪਰਿਵਾਰ ਦੇ ਵਿੱਚੋਂ ਉੱਠ ਕੇ ਇਸ ਲੜਕੀ ਨੇ ਬਿਨਾਂ ਕਿਸੇ ਸੇਧ ਤੋਂ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਪਲਬਧੀ ਹਾਸਲ ਕੀਤੀ ਆ। ਸਾਨੂੰ ਬੜਾ ਹੀ ਮਾਣ ਆ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਅਸੀਂ ਆਪਣੀ ਸਟੇਜ ਤੋਂ ਸਨਮਾਨਿਤ ਕਰ ਰਹੇ ਆ। ਸੋ ਬਾਕੀ ਦੇ ਬੱਚਿਆਂ ਨੂੰ ਵੀ ਇੱਕ ਚੰਗੀ ਸੇਧ ਆ। ਸੋ ਇਹਨਾਂ ਦੀ ਇੱਕ ਦਿਲੀ ਇੱਛਾ ਸੀ ਕਿ ਮੈਂ ਇਹ ਡਿਗਰੀ ਹਾਸਲ ਕਰਕੇ ਆਪਣੇ ਜਿਹੜੇ ਸਿੰਘ ਨੇ, ਬੰਦੀ ਸਿੰਘ ਨੇ, ਉਹਨਾਂ ਦੇ ਚੱਲਦੇ ਕੇਸਾਂ ਦੇ ਵਿੱਚ ਮੈਂ ਆਪਣੀ ਸੇਵਾ ਨਿਭਾਵਾਂ। ਪ੍ਰਮਾਤਮਾ ਇਸ ਬੱਚੀ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਬੜੀ ਸਤਿਕਾਰਯੋਗ ਵੰਗਾਰ ਮੈਗਜ਼ੀਨ ਦੇ ਸੰਪਾਦਕ ਭਾਈ ਬਲਜੀਤ ਸਿੰਘ ਜੀ ਖਾਲਸਾ ਜੀ ਨੂੰ ਕਿ ਉਹ ਜਥੇਦਾਰ ਸਾਹਿਬ ਜੀ ਦਾ ਸੰਦੇਸ਼ ਪੜ੍ਹਨ। ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਮਹਾਨ ਹੀਰੇ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਇੱਥੇ ਜੁੜ ਕੇ ਬੈਠੇ ਹਾਂ, ਤੇ ਮੈਨੂੰ ਯਾਦ ਆ ਰਿਹਾ ਕਿ ਜਿਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਲੱਖਾਂ ਸੰਗਤਾਂ ਦਾ ਜਿਹੜਾ ਇਕੱਠ ਸੀ, ਉਸ ਵੇਲੇ ਵੀ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਦਾ ਜਿਹੜਾ ਸੁਨੇਹਾ ਉਹ ਸਟੇਜ ਤੋਂ ਦਾਸ ਨੇ ਪੜ੍ਹਿਆ ਸੀ। ਤੇ ਇਸ ਵਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਨੇ ਇਹ ਜ਼ਿੰਮੇਵਾਰੀ ਫੇਰ ਲਾਈ ਹੈ ਕਿ ਜਿਹੜਾ 15 ਤਰੀਕ ਨੂੰ ਜਿਹੜਾ ਸਮਾਗਮ ਚੌਂਕੀ ਮਾਨ ਦੇ ਵਿੱਚ ਹੋ ਰਿਹਾ, ਉੱਥੇ ਜਾ ਕੇ ਇਹ ਜਿਹੜੇ ਦਿਲੀ ਬਲਬਲੇ ਨੇ ਇਹ ਕੌਮ ਨਾਲ ਇਹ ਸਾਂਝੇ ਕਰਨੇ ਆ। ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਉਹ ਮਹਾਨ ਸ਼ਖਸੀਅਤ ਹੈ ਜਿਹੜੀ ਤਕਰੀਬਨ 12-13 ਸਾਲ ਦੀ ਉਮਰ ਤੋਂ ਕੌਮ ਦੀ ਸੇਵਾ ਦੇ ਵਿੱਚ ਲੱਕ ਬੰਨ੍ਹ ਕੇ ਜਿਹੜਾ ਉਹ ਤੁਰੇ ਹੋਏ ਨੇ। ਲੰਮਾ ਸਮਾਂ ਰੂਪੋਸ਼ ਰਹਿ ਕੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਤੇ ਕੌਮ ਦਾ ਘਾਣ ਕਰਨ ਵਾਲੇ ਬੁੱਚੜ ਬਿਆੰਤੇ ਬੁੱਚੜ ਨੂੰ ਗੱਡੀ ਚੜਾਉਣ ਦੇ ਵਿੱਚ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਾਸਟਰ ਮਾਈਂਡ ਜਿਹੜਾ ਉਹ ਦੱਸਦੀਆਂ। ਤੇ ਭਾਈ ਜਗਤਾਰ ਸਿੰਘ ਹਵਾਰਾ ਅਜਿਹੀ ਸ਼ਖਸੀਅਤ ਹੈ ਕਿ ਜਦੋਂ ਜਲੰਧਰ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕਦਮ ਜਦੋਂ ਉਹਨਾਂ ਨੇ ਵੇਖਿਆ ਕਿ ਪੁਲਿਸ ਦੇ ਕਾਬੂ ਵਿੱਚ ਜਿਹੜਾ ਆਉਣ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਇਆਨਾਈਡ ਦਾ ਕੈਪਸੂਲ ਜਿਹੜਾ ਸੀਗਾ ਉਹ ਜੇਬ ਦੇ ਵਿੱਚੋਂ ਕੱਢ ਕੇ ਆਪਣੇ ਮੂੰਹ ਦੇ ਵਿੱਚ ਪਾ ਲਿਆ। ਪਰ ਉਹ ਕਹਿੰਦੇ ਆ ਕਿ ਸ਼ਾਇਦ ਗੁਰੂ ਸਾਹਿਬਾਨ ਨੇ ਸੇਵਾ ਲੈਣੀ ਸੀ, ਇਸ ਕਰਕੇ ਉਹ ਸਾਇਆਨਾਈਡ ਜਿਹੜਾ ਉਹਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਆਪਣੀ ਜ਼ੁਬਾਨ ਜਿਹੜੀ ਆ ਉਹ ਵੀ ਟੁੱਕ ਲਈ, ਕਿਉਂਕਿ ਇਹ ਕਿਹਾ ਜਾਂਦਾ
ਕਿ ਜੇ ਸਾਇਨਾਈਡ ਅਸਰ ਨਾ ਕਰੇ ਤੇ ਆਪਣੀ ਜ਼ੁਬਾਨ ਨੂੰ ਥੋੜਾ ਜਿਹਾ ਟੁੱਕ ਲੈਣਾ ਚਾਹੀਦਾ ਤੇ ਉਹ ਅਸਰ ਕਰਦੀ ਹੈ। ਪਰ ਇਹਦੇ ਨਾਲ ਵੀ ਜਿਹੜਾ ਕਿ ਉਹ ਸਾਇਨਾਈਡ ਨੇ ਅਸਰ ਨਹੀਂ ਕੀਤਾ। ਤੇ ਉਸ ਤੋਂ ਬਾਅਦ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ ਇਹ ਮਹਿਸੂਸ ਕਰ ਲਿਆ ਕਿ ਗੁਰੂ ਸਾਹਿਬ ਦੀ ਰਜ਼ਾ ਹੈ ਕਿ ਅਜੇ ਉਹਨਾਂ ਨੇ ਹੋਰ ਸੇਵਾ ਲੈਣੀ ਹੈ। ਤੇ ਇਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜਦੋਂ ਉਹਨਾਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ, ਤੇ ਅਸੀਂ ਅਕਸਰ ਜਿਹੜਾ ਪੜ੍ਹਦੇ ਹਾਂ, ਅਸੀਂ ਪਿੰਡਾਂ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਵੀ ਵੇਖਿਆ ਕਿਸ ਤਰੀਕੇ ਦੇ ਨਾਲ ਉਹ ਐਕਸਰਸਾਈਜ਼ ਜਿਹੜਾ ਉਹਨਾਂ ਨੇ ਸਰੀਰ ਕਮਾਇਆ, ਕਿ ਉੱਥੇ ਜਿਹੜੇ ਹਾਜ਼ਰ ਸੀ ਉਹ ਵੀ ਦੱਸਦੇ ਕਿ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁੱਕ ਕੇ ਗੱਡੀ ਦੇ ਵਿੱਚ ਸੁੱਟਣ ਲੱਗਦੇ ਸੀ ਤੇ ਉਹਨਾਂ ਨੇ ਆਪਣੇ ਹੱਥ ਜਿਹੜੇ ਆ ਉਹ ਗੱਡੀ ਨੂੰ ਪਾ ਲਏ ਥੱਲਿਓਂ, ਤੇ ਜਿਸ ਵੇਲੇ ਉਹ ਜ਼ੋਰ ਲਾਉਂਦੇ ਸੀ ਗੱਡੀ ਉੱਪਰ ਚੁੱਕੀ ਜਾਂਦੀ ਸੀ। ਉਸ ਵੇਲੇ ਉਹ ਜਿਹੜੀ ਟੀਮ ਆ, ਪੁਲਿਸ ਦੀ ਟੀਮ ਜਿਹਦੀ ਅਗਵਾਈ ਕੈਟ ਗੁਰਮੀਤ ਪਿੰਕੀ ਕਰ ਰਿਹਾ ਸੀ, ਉਹਨੇ ਕਿਹਾ ਕਿ ਇਹਦੇ ਗੋਲੀ ਮਾਰੋ, ਲੱਤ ਤੇ ਗੋਲੀ ਮਾਰੋ, ਤੇ ਉਹ ਪੱਟ ਦੇ ਉੱਤੇ ਗੋਲੀ ਮਾਰੀ ਗਈ। ਉਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਸ ਵੇਲੇ ਪੂਰੀ ਜੱਦੋ-ਜਹਿਦ ਕਰਕੇ ਜਦੋਂ ਗੱਡੀ ਦੇ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਉਸ ਵੇਲੇ ਭਾਈ ਜਗਤਾਰ ਸਿੰਘ ਹਵਾਰਾ ਸ਼ੇਰ ਵਾਂਗ ਦਹਾੜਦਾ ਹੋਇਆ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਿਹਾ ਸੀ। ਤੇ ਇਹ ਆਮ ਉੱਥੇ ਜਿਹੜੇ ਪੁਲਿਸ ਵਾਲੇ ਜਿਹੜੇ ਨਾਲ ਸੀਗੇ ਉਹ ਵੀ ਦੱਸਦੇ ਆ ਕਿ ਜਲੰਧਰ ਤੋਂ ਲੈ ਕੇ ਲੁਧਿਆਣੇ ਤੱਕ ਉਹ ਲੱਤ ਦੇ ਵਿੱਚੋਂ ਲਹੂ ਨੁੱਚੜਦਾ ਗਿਆ, ਤੇ ਪੁਲਿਸ ਵਾਲਿਆਂ ਨੇ ਬਿਲਕੁਲ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਤਰੀਕੇ ਇਹ ਲਹੂ ਜਿਹੜਾ ਇਹ ਵਗਣੋਂ ਰੋਕਿਆ ਜਾਵੇ। ਇੱਥੋਂ ਤੱਕ ਕਿ ਲਹੂ ਵਗ ਕੇ ਆਪੇ ਬੰਦ ਹੋ ਗਿਆ। ਜਦੋਂ ਹਿੱਲਦੇ ਸੀਗੇ ਉਸ ਵੇਲੇ ਥੋੜਾ ਜਿਹਾ ਲਹੂ ਨਿਕਲਦਾ ਸੀ, ਤੇ ਉਸ ਹਾਲਤ ਦੇ ਵਿੱਚ ਜਾਂਦਿਆਂ ਹੀ ਉਹਨਾਂ ਨੂੰ ਇੰਟਰੋਗੇਸ਼ਨ ਟਾਰਚਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਤੇ ਉਸ ਹਾਲਤ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਸੀ ਕਿ ਆਪਣੇ ਜਿਹੜੇ ਆ ਅੱਗੇ ਕਦੇ ਕੀ ਤੁਹਾਡੀ ਪਲੈਨਿੰਗ ਸੀ, ਸਾਰਾ ਕੁਝ ਦੱਸ, ਤੇ ਉਸ ਵੇਲੇ ਵੀ ਭਾਈ ਜਗਤਾਰ ਸਿੰਘ ਹਵਾਰਾ ਸ਼ੇਰ ਵਾਂਗ ਦਹਾੜ ਰਿਹਾ ਸੀ। ਤੇ ਉਹ ਮਹਾਨ ਯੋਧੇ ਦਾ ਇਹ ਸੁਨੇਹਾ ਭਾਈ ਦੀਪ ਸਿੰਘ ਸਿੱਧੂ ਦੇ ਯਾਦ ਵਿੱਚ ਹੋਏ ਸਮਾਗਮ ਦੇ ਵਿੱਚ, ਤੇ ਬੇਨਤੀ ਹੈ ਕਿ ਇਸ ਵੀਰ ਦੇ ਸੁਨੇਹੇ ਨੂੰ ਇਕਾਗਰ ਚਿੱਤ ਹੋ ਕੇ ਸੁਣਿਆ ਜਾਵੇ। ਹੁਣ ਮੈਂ ਉਹ ਸੁਨੇਹਾ ਜਿਹੜਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ ਮੰਡੋਲੀ ਜੇਲ੍ਹ ਦੇ ਵਿੱਚੋਂ ਭੇਜਿਆ ਉਹ ਤੁਹਾਡੇ ਸਨਮੁਖ ਪੜਨ ਲੱਗਾ। ਏਕ ਓਂਕਾਰ ਸ੍ਰੀ ਅਕਾਲ ਸਹਾਏ। ਕੌਮ ਦੇ ਹੀਰੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਦੀ ਯਾਦ ਵਿੱਚ ਇਕੱਤਰ ਹੋਏ ਸਤਿਕਾਰਯੋਗ ਖਾਲਸਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਲੰਮੇ ਸਮੇਂ ਬਾਅਦ ਆਪ ਜੀ ਨਾਲ ਦਿਲ ਦੀਆਂ ਕੁਝ ਭਾਵਨਾਵਾਂ ਸਾਂਝੀਆਂ ਕਰਨ ਲੱਗਾ ਹਾਂ। ਦਿਲ ਵਿੱਚੋਂ ਨਿਕਲੇ ਇਹ ਭਾਵਕ ਸ਼ਬਦ ਤੁਹਾਡੇ ਸਾਰਿਆਂ ਲਈ ਨੇ, ਹਰ ਉਸ ਸਿੱਖ ਲਈ ਜੋ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਤੇ ਸਿਰ ਨਹੀਂ ਝੁਕਾਉਂਦਾ, ਤੇ ਜਿਸ ਦੇ ਦਿਲ ਵਿੱਚ ਆਪਣੀ ਕੌਮ ਦੀ ਆਜ਼ਾਦੀ ਦਾ ਜਜ਼ਬਾ ਪ੍ਰਚੰਡ ਹੈ। ਜੇ ਅਸੀਂ ਵੀਰ ਦੀਪ ਸਿੱਧੂ ਦੀ ਗੱਲ ਕਰੀਏ ਤਾਂ ਜਦੋਂ ਮੈਂ ਅਖਬਾਰਾਂ ਵਿੱਚ ਪੜ੍ਹਿਆ ਕਿ ਹਿੰਦੁਸਤਾਨ ਦੀ ਸਰਕਾਰ ਨੇ ਹੁਣ ਅਮਰੀਕਾ ਦੇ ਨਾਲ ਕੁਝ ਸਮਝੌਤੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਕਿਸਾਨੀ ਬਾਰੇ, ਫਸਲਾਂ ਬਾਰੇ ਕੋਈ ਸਮਝੌਤਾ ਵੀ ਹੈ, ਜਿਸ ਨੂੰ ਸਰਕਾਰ ਲੋਕਾਂ ਤੋਂ ਲੁਕਾ ਰਹੀ ਹੈ, ਤਾਂ ਮੈਨੂੰ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੀ ਬਹੁਤ ਯਾਦ ਆਈ। ਤੇ ਜੇਕਰ ਸਾਡੇ ਕਿਸਾਨਾਂ ਦੇ ਹਿੱਤ ਇੰਨੇ ਸੌਖੇ ਵੇਚ ਦਿੱਤੇ ਗਏ ਤਾਂ ਮੈਨੂੰ ਯਕੀਨ ਹੈ ਕਿ ਉਹਨਾਂ ਵੀਰਾਂ ਨੂੰ ਵੀ ਦੀਪ ਸਿੱਧੂ ਦੀ ਬਹੁਤ ਯਾਦ ਆਊ ਜਿਹੜੇ ਉਹਦੇ ਜਿਉਂਦੇ ਜੀ ਉਹਦਾ ਵਿਰੋਧ ਕਰਦੇ ਰਹੇ। ਬੇਸ਼ੱਕ ਵੀਰ ਦੀਪ ਸਿੱਧੂ ਕੌਮ ਦਾ ਹੀਰਾ ਸਾਡੇ ਤੋਂ ਖੋਹ ਲਿਆ ਗਿਆ, ਪਰ ਜਦੋਂ ਤੱਕ ਸਾਡੀ ਕੌਮ ਦਾ ਇੱਕ ਬੱਚਾ ਵੀ ਜਿਉਂਦਾ, ਸਾਡੀ ਕੌਮ ਦਾ ਸੰਘਰਸ਼ ਚੱਲਦਾ ਹੀ ਰਹਿਣਾ। ਇਸ ਗੱਲ ਦਾ ਇਤਿਹਾਸ ਗਵਾਹ ਹੈ। ਅਸੀਂ ਸੰਘਰਸ਼ ਵਿੱਚ ਹਜ਼ਾਰਾਂ ਲੱਖਾਂ ਸ਼ਹੀਦੀਆਂ ਪਾ ਕੇ ਇੱਕ ਇਤਿਹਾਸ ਸਿਰਜਿਆ, ਪਰ ਅੱਜ ਜਦੋਂ ਮੈਂ ਆਪਣੀ ਕੌਮ ਨੂੰ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਵੇਖਦਾ ਤਾਂ ਦਿਲ ਰੋਂਦਾ ਹੈ। ਸਾਨੂੰ ਇਹ ਯਾਦ ਰੱਖਣ ਦੀ ਲੋੜ ਹੈ ਕਿ ਸਾਡਾ ਦੁਸ਼ਮਣ ਸਾਨੂੰ ਉਦੋਂ ਹੀ ਗੰਭੀਰਤਾ ਨਾਲ ਲੈਂਦਾ ਹੈ ਜਦੋਂ ਅਸੀਂ ਇੱਕ ਹੋ ਕੇ ਤੁਰਦੇ ਹਾਂ। ਪਿਛਲੇ ਸਾਲਾਂ ਵਿੱਚ
ਜਿੰਨੇ ਵੀ ਮੋਰਚੇ ਲੱਗੇ, ਹਕੂਮਤ ਉਦੋਂ ਹੀ ਗੋਡਿਆਂ ਪਰਨੇ ਹੁੰਦੀ ਰਹੀ ਹੈ ਜਦੋਂ ਸਾਡੀ ਪੂਰੀ ਕੌਮ ਇਕਮੁੱਠ ਹੋ ਕੇ ਉੱਠ ਖੜਦੀ ਹੈ। ਪਰ ਫਿਰ ਉਹ ਇਹੋ ਜਿਹੀ ਸ਼ਤਰੰਜ ਖੇਡਦਾ ਕਿ ਅਸੀਂ ਗੁੰਮਰਾਹ ਹੋ ਕੇ ਆਪੋ ਆਪਣੀ ਡਫਲੀ ਵਜਾਉਣ ਲੱਗ ਪੈਂਦੇ ਹਾਂ ਤੇ ਸਾਡਾ ਦੁਸ਼ਮਣ ਫਿਰ ਨਿਸ਼ਚਿੰਤ ਹੋ ਜਾਂਦਾ ਹੈ। ਇੱਕ ਵਾਰ ਫਿਰ ਬੇਨਤੀ ਕਰਾਂ, ਯਾਦ ਰੱਖੋ ਸਾਡਾ ਖੂਨ ਇੱਕੋ ਹੈ, ਸਾਡਾ ਗੁਰੂ ਇੱਕੋ ਹੈ, ਸਾਡਾ ਸੁਪਨਾ ਇੱਕੋ ਹੈ ਤੇ ਸਾਡਾ ਕੌਮੀ ਨਿਸ਼ਾਨਾ ਵੀ ਇੱਕੋ ਹੀ ਹੈ। ਫਿਰ ਅਸੀਂ ਵੰਡੇ ਹੋਏ ਕਿਉਂ ਹਾਂ? ਸਾਡੇ ਆਲੇ ਦੁਆਲੇ ਵਿਸ਼ਵਾਸੀ ਤੇ ਸ਼ੱਕ ਕਿਉਂ ਹੈ? ਜੇ ਅਸੀਂ ਇੱਕ ਹੋ ਜਾਈਏ ਤਾਂ ਕੋਈ ਤਾਕਤ ਨਾ ਸਾਨੂੰ ਤੋੜ ਸਕਦੀ ਹੈ ਤੇ ਨਾ ਹਰਾ ਸਕਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਸ਼ਬਦ ਜੋ ਹਰ ਸਿੱਖ ਦੇ ਸੀਨੇ ਵਿੱਚ ਸੰਘਰਸ਼ ਦੀ ਅੱਗ ਮਗਾਉਂਦਾ ਉਹ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਸਿਰਫ ਸ਼ਬਦ ਨਹੀਂ, ਇਹ ਵਚਨ ਨੇ ਜਿਨ੍ਹਾਂ ਨੇ ਸਾਨੂੰ ਸੰਘਰਸ਼ ਕਰਨਾ ਸਿਖਾਇਆ। ਅਸੀਂ ਜਿੱਤ ਦੇ ਨਿਸ਼ਚੇ ਨਾਲ ਹਰ ਇੱਕ ਸੰਘਰਸ਼ ਲੜਿਆ ਅਤੇ ਫਤਿਹ ਪ੍ਰਾਪਤ ਕੀਤੀ ਹੈ। ਇਸ ਸੰਘਰਸ਼ ਵਿੱਚ ਵੀ ਫਤਿਹ ਪ੍ਰਾਪਤ ਕਰਨੀ ਹੈ। ਇਸ ਲਈ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਸਾਡੀ ਕੌਮੀ ਤਾਕਤ ਨੂੰ ਇਕਮੁੱਠ ਕਰਨਾ ਵੀ ਜ਼ਰੂਰੀ ਹੈ। ਅਸੀਂ ਉਸ ਖਾਲਸਾ ਪੰਥ ਦਾ ਹਿੱਸਾ ਹਾਂ ਜਿਸ ਨੂੰ ਗੁਰੂ ਸਾਹਿਬ ਨੇ ਖੰਡੇ ਦੀ ਧਾਰ ਚੋਂ ਸਾਜਿਆ ਸੀ। ਅਸੀਂ ਸਿਰਾਂ ਦੀ ਭੇਟ ਚੜਾ ਕੇ ਇਹ ਸਰਦਾਰੀ ਲਈ ਸੀ। ਦਿਲ ਤੋਂ ਪੁੱਛੋ ਕੀ ਅਸੀਂ ਆਪਣੇ ਬੱਚਿਆਂ ਨੂੰ ਉਹੀ ਗੁਲਾਮੀ ਦੀ ਜ਼ਿੰਦਗੀ ਦੇਣੀ ਚਾਹੁੰਦੇ ਹਾਂ ਜਿਸ ਵਿੱਚ ਅਸੀਂ ਜੀ ਰਹੇ ਹਾਂ, ਜਾਂ ਫਿਰ ਉਹਨਾਂ ਨੂੰ ਇੱਕ ਅਜਿਹਾ ਸਿਸਟਮ ਦੇਣਾ ਚਾਹੁੰਦੇ ਹਾਂ ਜਿੱਥੇ ਗੁਰੂ ਦੇ ਨਾਂ ਦਾ ਸਿੱਕਾ ਚੱਲੇ, ਨਿਆਂ ਵਾਲਾ ਰਾਜ ਹੋਵੇ ਅਤੇ ਹਰ ਸਿੱਖ ਆਪਣੇ ਰਾਜ ਵਿੱਚ ਆਜ਼ਾਦੀ ਨਾਲ ਸਾਹ ਲਵੇ। ਸਫਲਤਾ ਦਾ ਪਹਿਲਾ ਮੰਤਰ ਇਹੀ ਹੈ ਕਿ ਇੱਕ ਹੋ ਜਾਓ। ਏਕਤਾ ਸਾਨੂੰ ਅਜਿਹੀ ਤਾਕਤ ਬਣਾਵੇਗੀ ਕਿ ਦੁਨੀਆ ਵਿੱਚ ਅਸੀਂ ਇੱਕ ਮਾਣਮੱਤਾ ਥਾਂ ਹਾਸਲ ਕਰ ਸਕਾਂਗੇ। ਸਾਡੇ ਵਿੱਚ ਏਕਤਾ ਨਾ ਹੋਣ ਕਾਰਨ ਸਾਡੀ ਕੌਮ ਵਿਰੋਧੀ ਤਾਕਤਾਂ ਨਿਤ ਦਿਹਾੜੇ ਸਾਡੇ ਧਰਮ ਤੇ ਹਮਲੇ ਕਰ ਰਹੀਆਂ ਨੇ। ਖੇਰੂ ਹੋਈ ਪੰਥਕ ਲੀਡਰਸ਼ਿਪ ਦਾ ਫਾਇਦਾ ਉਠਾ ਕੇ ਪੰਥ ਦੋਖੀ ਤਾਕਤਾਂ ਲੰਮੇ ਅਰਸੇ ਤੋਂ ਪੰਜਾਬ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਹੀਆ ਕਰ ਰਹੀਆਂ ਨੇ। ਇਹ ਹਮਲੇ ਲਗਾਤਾਰ ਜਾਰੀ ਹਨ ਤੇ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਤਿਕਾਰ ਦੀ ਬਜਾਏ ਆਪੋ ਆਪਣੇ ਸਤਿਕਾਰ ਦੀ ਚਿੰਤਾ ਕਰ ਰਹੇ ਹਾਂ। ਇਸ ਤੋਂ ਵੱਡੀ ਨਬੋਸ਼ੀ ਅਤੇ ਸ਼ਰਮਨਾਕ ਹੋਰ ਕੋਈ ਗੱਲ ਹੋ ਵੀ ਨਹੀਂ ਸਕਦੀ। ਯਾਦ ਰੱਖੋ, ਜੇ ਸਾਡੇ ਗੁਰੂ ਸਾਹਿਬ ਦਾ ਅਦਬ ਸਤਿਕਾਰ ਨਹੀਂ ਤਾਂ ਸਾਡੀ ਕੌਮ ਦਾ ਤੇ ਨਿੱਜੀ ਸਤਿਕਾਰ ਕਦੇ ਹੋ ਹੀ ਨਹੀਂ ਸਕਦਾ। ਕੌਮੀ ਇਨਸਾਫ ਮੋਰਚਾ ਅਤੇ ਸਾਡੀ ਕੌਮ ਸਾਡੀਆਂ ਜੇਲ੍ਹਾਂ ਵਿੱਚੋਂ ਰਿਹਾਈਆਂ ਲਈ ਲਗਾਤਾਰ ਸੰਘਰਸ਼ ਲੜ ਰਹੀ ਹੈ। ਹੋਰ ਕਈ ਕੌਮੀ ਮੁੱਦਿਆਂ ਤੇ ਇਨਸਾਫ ਹਾਸਲ ਕਰਨ ਲਈ ਲੰਮੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ। ਪਰ ਇਹ ਵੀ ਕੌੜਾ ਸੱਚ ਹੈ ਕਿ ਲੰਮੇ ਸਮੇਂ ਤੋਂ ਅਜੇ ਤੱਕ ਪ੍ਰਾਪਤੀ ਕੋਈ ਨਹੀਂ ਹੋਈ। ਇਸ ਦਾ ਵੱਡਾ ਕਾਰਨ ਸਾਡੀ ਫੁੱਟ ਹੈ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਸਾਨੂੰ ਜੇਲ੍ਹਾਂ ਵਿੱਚੋਂ ਨਹੀਂ ਕਢਵਾ ਸਕਦੇ ਤਾਂ ਨਾ ਸਹੀ, ਕਿਉਂਕਿ ਇਸ ਮੁੱਦੇ ਉੱਤੇ ਸਾਰਿਆਂ ਵੱਲੋਂ ਇਹ ਕਹਿ ਕੇ ਪੱਲਾ ਛਡਾਇਆ ਜਾ ਸਕਦਾ ਕਿ ਸਰਕਾਰਾਂ ਬੇਈਮਾਨ ਨੇ, ਉਹ ਸਿੱਖਾਂ ਦੀ ਗੱਲ ਨਹੀਂ ਮੰਨਦੀਆਂ, ਗੱਲ ਨਹੀਂ ਸੁਣਦੀਆਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਸਾਡੀ ਫਿਕਰ ਛੱਡ ਦਿਓ। ਜੇ ਸਰਕਾਰਾਂ ਚਾਹੁੰਦੀਆਂ ਕਿ ਅਸੀਂ ਜੇਲ੍ਹਾਂ ਦੇ ਵਿੱਚ ਹੀ ਮਰੀਏ ਤਾਂ ਉਹਨਾਂ ਨੂੰ ਆਪਣੀ ਖਾਹਿਸ਼ ਪੂਰੀ ਕਰ ਲੈਣ ਦਿਓ। ਇਸ ਦੀ ਸਾਨੂੰ ਕੋਈ ਪਰਵਾਹ ਨਹੀਂ। ਜਿਵੇਂ ਸੰਤ ਭਿੰਡਰਾਂ ਵਾਲੇ ਵੀ ਕਿਹਾ ਕਰਦੇ ਸਨ ਕਿ ਇਹਦੇ ਨਾਲ ਕਿਹੜੀ ਮੱਸਿਆ ਲੱਗਣੀ ਬੰਦ ਹੋ ਜਾਊ, ਪਰ ਪੰਥਕ ਧਿਰਾਂ ਦੇ ਆਗੂ ਸਾਹਿਬਾਨੋਂ, ਤੁਹਾਨੂੰ ਏਕਤਾ ਕਰਨ ਤੋਂ ਤਾਂ ਕੋਈ ਸਰਕਾਰ ਨਹੀਂ ਨਾ ਰੋਕਦੀ, ਫਿਰ ਤੁਸੀਂ ਇੱਕ ਮੰਚ ਤੇ ਇਕੱਠੇ ਕਿਉਂ ਨਹੀਂ ਹੋ ਸਕੇ? ਮੈਂ ਸੱਚ ਦੱਸਾਂ, ਮੈਨੂੰ ਜੇਲ੍ਹ ਦੀਆਂ ਸਲਾਖਾਂ ਇੰਨਾ ਦੁੱਖ ਨਹੀਂ ਦਿੰਦੀਆਂ ਜਿੰਨੀਆਂ ਕੌਮ ਦੇ ਵਿੱਚ ਪਈਆਂ ਹੋਈਆਂ ਵੰਡੀਆਂ
ਦੁਖੀ ਕਰਦੀਆਂ। ਸਰਬੱਤ ਖਾਲਸਾ 2015 ਵਿੱਚ ਕੌਮ ਵੱਲੋਂ ਬਖਸ਼ਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾਦਾਰੀ ਦਾ ਰੁਤਬਾ ਵੀ ਏਕਤਾ ਲਈ ਸਹਿਯੋਗ ਦੇਣ ਦੀ ਸ਼ਰਤ ਉੱਤੇ ਸਵੀਕਾਰਿਆ ਸੀ। ਕੌਮੀ ਇਨਸਾਫ ਮੋਰਚੇ ਦਾ ਮੁੱਖ ਮੰਤਵ ਵੀ ਕੌਮ ਨੂੰ ਇਕੱਠੇ ਕਰਨਾ ਸੀ। ਪਰ ਬਹੁਤ ਦੁੱਖ ਨਾਲ ਕਹਿ ਰਿਹਾ ਹਾਂ ਕਿ ਏਕਤਾ ਲਈ ਕਿਸੇ ਵੀ ਧਿਰ ਨੇ ਸਹਿਯੋਗ ਨਹੀਂ ਦਿੱਤਾ। ਹਕੂਮਤਾਂ ਨੇ ਸਾਡੇ ਸਰੀਰਾਂ ਉੱਤੇ ਤਸ਼ੱਦਦ ਤਾਂ ਕੀਤਾ ਹੈ, ਸਾਡੇ ਜਿਸਮਾਂ ਨੂੰ ਕੈਦ ਕੀਤਾ ਹੈ, ਪਰ ਸਾਡੀ ਰੂਹਾਨੀ ਚੜ੍ਹਦੀ ਕਲਾ ਨੂੰ ਖਤਮ ਨਹੀਂ ਕਰ ਸਕੀਆਂ। ਪਰ ਕੌਮ ਅੰਦਰਲੀਆਂ ਧੜੇਬੰਦੀਆਂ ਸਾਡੀ ਰੂਹ ਨੂੰ ਤੜਪਾਉਂਦੀਆਂ ਹਨ। ਅਸੀਂ ਸਰਬੰਸਦਾਨੀ ਪਿਤਾ ਦੇ ਨਾਦੀ ਪੁੱਤਰ ਹਾਂ। ਜੇਲ੍ਹਾਂ ਸਾਡੇ ਲਈ ਕੋਈ ਨਵੀਆਂ ਨਹੀਂ, ਪਰ ਜਦੋਂ ਨਿਤ ਦਿਹਾੜੇ ਹੋ ਰਹੀਆਂ ਬੇਅਦਬੀਆਂ ਨੂੰ ਨਜ਼ਰ ਅੰਦਾਜ਼ ਕਰਕੇ ਮੁਸੀਬਤ ਦੇ ਮੌਕੇ ਵੀ ਅਸੀਂ ਆਪਣੇ ਨਿੱਜੀ ਮੁਫਾਦਾਂ ਲਈ ਧੜੇਬੰਦੀਆਂ ਵਿੱਚ ਵੰਡੇ ਹੋਏ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਹਾਂ, ਤਾਂ ਇਹ ਸਿੱਖ ਇਤਿਹਾਸ ਵਿੱਚ ਜ਼ਰੂਰ ਨਵੀਂ ਗੱਲ ਹੈ, ਜੋ ਅਸਿੱਧੇ ਤੌਰ ਤੇ ਗੁਰੂ ਦੋਖੀਆਂ ਦੀ ਮਦਦ ਕਰਨ ਦੇ ਬਰਾਬਰ ਹੈ। ਮੈਂ ਪਿਛਲੇ 10-12 ਸਾਲਾਂ ਤੋਂ ਜੋ ਵੀ ਕਰ ਰਿਹਾ ਹਾਂ ਉਸ ਦਾ ਮਕਸਦ ਪੰਥਕ ਏਕਤਾ ਕਰਵਾਉਣਾ ਹੀ ਹੈ। ਮੈਂ ਹਰ ਇੱਕ ਯਤਨ ਕੀਤਾ ਪਰ ਅਜੇ ਤੱਕ ਸਫਲ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ, ਇਹ ਮੇਰੇ ਤੋਂ ਵੱਧ ਸਮੂਹ ਪੰਥਕ ਜਥੇਬੰਦੀਆਂ ਨੂੰ ਸੋਚਣ ਦੀ ਲੋੜ ਹੈ। ਮੈਨੂੰ ਮਾਫ ਕਰ ਦਿਓ, ਮੈਂ ਇੱਕ ਸ਼ਾਇਰ ਦੀਆਂ ਕਈਆਂ ਇਹ ਦੋ ਲਾਈਨਾਂ ਦਾ ਸਹਾਰਾ ਲੈ ਰਿਹਾ ਹਾਂ ਕਿ ਦੁਸ਼ਮਨੋं की दुश्मनी का तो हमें कुछ गम नहीं, गम ये है कि दोस्तों की दोस्ती में दम नहीं। ਸਾਡੀ ਕੌਮ ਦੇ ਇਤਿਹਾਸਕ ਦਿਹਾੜੇ ਸਾਨੂੰ ਮਿਲ ਕੇ ਬੈਠਣ ਦਾ ਮੌਕਾ ਪ੍ਰਦਾਨ ਕਰਦੇ ਨੇ। ਇਸ ਦੀਆਂ ਇਤਿਹਾਸ ਵਿੱਚ ਬਹੁਤ ਉਦਾਹਰਨਾਂ ਹਨ, ਪਰ ਹੁਣ ਅਸੀਂ ਇਹਨਾਂ ਇਤਿਹਾਸਕ ਦਿਹਾੜਿਆਂ ਨੂੰ ਵੀ ਇੱਕ ਦੂਜੇ ਦਾ ਵਿਰੋਧ ਕਰਨ ਲਈ ਇਸਤੇਮਾਲ ਕਰਨ ਲੱਗ ਪਏ ਹਾਂ। ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਸਾਰੀਆਂ ਪੰਥਕ ਜਥੇਬੰਦੀਆਂ ਨੇ ਵੱਖੋ ਵੱਖਰੀ ਡਫਲੀ ਵਜਾਈ। ਅਜਿਹੀ ਹੀ ਉਦਾਹਰਣ 26 ਜਨਵਰੀ ਨੂੰ ਵੀ ਸਾਹਮਣੇ ਆਈ, ਜਦੋਂ ਕਿਸਾਨ ਧਿਰਾਂ ਨੇ ਵੱਖ ਪ੍ਰੋਗਰਾਮ ਦਿੱਤੇ। ਕੌਮੀ ਇਨਸਾਫ ਮੋਰਚੇ ਨੇ ਵੱਖਰਾ ਪ੍ਰੋਗਰਾਮ ਕੀਤਾ, ਕਈ ਪੰਥਕ ਧਿਰਾਂ ਨੇ ਅੰਮ੍ਰਿਤਸਰ ਵਿੱਚ ਵੱਖਰਾ ਪ੍ਰੋਗਰਾਮ ਕੀਤਾ ਤੇ ਵੱਖ-ਵੱਖ ਜਥੇਬੰਦੀਆਂ ਨੇ ਆਪੋ ਆਪਣੇ ਵੱਖੋ ਵੱਖਰੇ ਪ੍ਰੋਗਰਾਮ ਕੀਤੇ। ਗੁਰੂ ਰੂਪ ਖਾਲਸਾ ਜੀ, ਤੁਸੀਂ ਇਹਨਾਂ ਸਤਿਕਾਰਤ ਪੰਥਕ ਧਿਰਾਂ ਨੂੰ ਪੁੱਛੋ ਕਿ ਦੱਸੋ ਇਹ ਵੱਖ-ਵੱਖ ਪ੍ਰੋਗਰਾਮ ਕਰਕੇ ਕੀ ਹਾਸਲ ਕੀਤਾ ਜਾ ਸਕਦਾ ਹੈ। ਬੇਸ਼ੱਕ ਅਸੀਂ ਕਦੇ ਚੋਣਾਂ ਨਹੀਂ ਲੜਨੀਆਂ, ਪਰ ਜਿਹੜੀਆਂ ਧਿਰਾਂ ਚੋਣਾਂ ਲੜਦੀਆਂ ਉਹਨਾਂ ਦਾ ਵਿਰੋਧ ਵੀ ਨਹੀਂ ਕਰਨਾ। ਇਸ ਦੇ ਬਾਵਜੂਦ ਜੋ ਕੁਝ ਨਜ਼ਰ ਆ ਰਿਹਾ ਹੈ ਉਸ ਤੋਂ ਇਹੀ ਲੱਗਦਾ ਹੈ ਕਿ 2027 ਦੀਆਂ ਚੋਣਾਂ ਵਿੱਚ ਵੀ ਸਾਡੀਆਂ ਜਥੇਬੰਦੀਆਂ ਇੱਕ ਦੂਜੇ ਨੂੰ ਡੇਗਦੀਆਂ ਰਹਿ ਜਾਣਗੀਆਂ ਤੇ ਪੰਥ ਦੇ ਦੋਖੀ ਫੇਰ ਸੱਤਾ ਵਿੱਚ ਆ ਜਾਣਗੇ। ਸਾਡੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਇਹ ਖੇਡ ਦਿੱਲੀ ਤੋਂ ਚੱਲਦੀ ਸਿਆਸਤ ਵਾਲੀਆਂ ਪਾਰਟੀਆਂ ਦੀ ਮਦਦ ਕਰਨ ਵਾਲੀ ਗੱਲ ਹੈ। ਅਖੀਰ ਮੰਚ ਦੇ ਸਾਹਮਣੇ ਬੈਠੇ ਗੁਰੂ ਰੂਪ ਖਾਲਸਾ ਜੀ ਆਪ ਜੀਆਂ ਨੂੰ ਸਤਿਕਾਰ ਸਹਿਤ ਬੇਨਤੀ ਕਰਦਾ ਹਾਂ ਕਿ ਤੁਸੀਂ ਕੁਝ ਅਜਿਹਾ ਕਰੋ ਕਿ ਸਮੁੱਚੀ ਪੰਥਕ ਲੀਡਰਸ਼ਿਪ ਨੂੰ ਏਕਤਾ ਤੋਂ ਬਿਨਾਂ ਕੋਈ ਰਾਹ ਹੀ ਨਾ ਬਚੇ। ਤੁਸੀਂ ਸਤਿਕਾਰਯੋਗ ਪੰਥਕ ਆਗੂ ਸਾਹਿਬਾਨਾਂ ਨੂੰ ਮਜਬੂਰ ਕਰ ਸਕਦੇ ਹੋ ਕਿ ਜੇ ਏਕਤਾ ਨਹੀਂ ਕਰ ਸਕਦੇ ਤਾਂ ਅਸੀਂ ਕਿਸੇ ਦਾ ਸਾਥ ਨਹੀਂ ਦੇਵਾਂਗੇ। ਖਾਲਸਾ ਪੰਥ ਗੁਰੂ ਰੂਪ ਹੈ, ਤੁਹਾਡੇ ਤੋਂ ਵੱਡਾ ਹੋਰ ਕੋਈ ਨਹੀਂ। ਸਪਸ਼ਟ ਕਹਿ ਦਿਓ ਕਿ ਅਸੀਂ ਧੜੇ ਨੂੰ ਨਹੀਂ ਧਰਮ ਨੂੰ ਪਹਿਲ ਦੇਵਾਂਗੇ। ਅਸੀਂ ਇੱਕ ਦੂਜੇ ਨਾਲ ਨਹੀਂ, ਆਪਣੇ ਅੰਦਰਲੀ ਹਉਮੈ ਨਾਲ ਲੜਾਂਗੇ। ਅਸੀਂ ਕੌਮੀ ਵੰਡੀਆਂ ਖਤਮ ਕਰਾਂਗੇ ਤੇ ਇੱਕ ਮਜ਼ਬੂਤ ਕੌਮੀ ਤਾਕਤ ਬਣਾ ਕੇ ਲੜਾਂਗੇ। ਖਾਲਸਾ ਜੀ, ਦਾਸ ਦੇ ਵਿਚਾਰਾਂ ਨੂੰ ਜੇ ਤੁਸੀਂ ਵੱਡਾ ਹੁੰਗਾਰਾ ਬਖਸ਼ਦੇ ਹੋ ਤਾਂ ਦਾਸ ਏਕਤਾ ਲਈ ਜਲਦੀ ਕੋਈ ਵੱਡਾ ਕਦਮ ਪੁੱਟਣ ਲਈ ਵਿਚਾਰ ਕਰ ਸਕਦਾ ਹੈ। ਇਹੀ ਮੇਰੀ ਰੀਝ ਹੈ, ਇਹੀ ਮੇਰੀ ਤਮੰਨਾ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਪੰਥਕ ਏਕਤਾ ਹੋਵੇ ਤਾਂ ਇੱਕ ਵੱਡਾ ਗੱਜ ਕੇ ਜੈਕਾਰਾ ਛੱਡੋ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਡਾਲ ਦੇ ਵਿੱਚੋਂ ਆਈ ਜੈਕਾਰਿਆਂ ਦੀ ਗੂੰਜ ਜਿਹੜੀ ਹੈ ਉਹ ਦੱਸਦੀ ਹੈ ਕਿ ਗੁਰੂ ਪੰਥ ਸਿੱਖ ਸੰਗਤ ਇਹ ਚਾਹੁੰਦੀ ਹੈ ਕਿ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਹੋਈ ਕੌਮੀ ਤਾਕਤ ਜਿਹੜੀ ਹੈ ਉਹ ਇੱਕ ਮੰਚ ਉੱਤੇ ਇਕੱਤਰ ਹੋਵੇ, ਜਥੇਬੰਦ ਹੋਵੇ, ਤਾਂ ਕਿ ਸਾਂਝੇ ਦੁਸ਼ਮਣ ਦੇ ਨਾਲ ਇੱਕ ਜਥੇਬੰਦਕ ਤਾਕਤ ਬਣਾ ਕੇ ਲੜਿਆ ਜਾਵੇ ਤੇ ਫਤਿਹ ਪ੍ਰਾਪਤ ਕੀਤੀ ਜਾਵੇ। ਇੱਕ ਬੇਨਤੀ ਜਿਹੜੀ ਹੈ ਸੰਗਤ ਨੂੰ ਹੋਰ ਕਰਨੀ ਚਾਹੁੰਦਾ ਕਿ 21 ਫਰਵਰੀ ਜਿਹੜੀ 21 ਫਰਵਰੀ ਆ ਰਹੀ ਹੈ, ਇਸ 21 ਫਰਵਰੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਵਿਖੇ ਇੱਕ ਬਹੁਤ ਵੱਡਾ ਪੰਥਕ ਇਕੱਠ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਕੌਮੀ ਮਸਲੇ ਜਿਹੜੇ ਵਿਚਾਰੇ ਜਾਣੇ ਆ, ਤੇ ਉਸ ਇਕੱਤਰਤਾ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣਾ ਤੇ ਅੱਗੇ ਤੋਂ ਅੱਗੇ ਜਿਹੜਾ ਕਿ ਸੰਗਤ ਨੂੰ ਇਹ ਬੇਨਤੀ ਜ਼ਰੂਰ ਕਰਨੀ ਤੇ ਵੱਡੀ ਗਿਣਤੀ ਦੇ ਵਿੱਚ ਕਾਫਲੇ ਬਣਾ ਕੇ 21 ਫਰਵਰੀ ਨੂੰ ਪਿੰਡ ਹਵਾਰਾ ਦੇ ਵਿੱਚ ਪਹੁੰਚਿਆ ਜਾਵੇ। ਤੇ ਅਖੀਰ ਤੇ ਬੇਨਤੀ ਜਿਹੜੀ ਹੈ ਕਿ ਜਿਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਅਸੀਂ ਇੱਥੇ ਜੁੜ ਬੈਠੇ ਹਾਂ, ਵੀਰ ਸੰਦੀਪ ਸਿੰਘ ਦੀਪ ਸਿੱਧੂ, ਵੀਰ ਮਨਦੀਪ ਸਿੰਘ ਨੇ ਫੋਨ ਤੇ ਹੁਕਮ ਕੀਤਾ ਸੀਗਾ ਕਿ ਕਿਤਾਬਾਂ ਜਿਹੜੀਆਂ ਨੇ ਉਹ ਲੈ ਕੇ ਆਉਣੀਆਂ ਤੇ ਇੱਥੇ ਲੈ ਕੇ ਆਏ ਆ। ਤੇ ਬੇਨਤੀ ਹੈ ਕਿ ਜਿਵੇਂ ਇੱਥੇ ਸਾਡੇ ਕਈ ਵੀਰਾਂ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਸਾਡੇ ਤੇ ਪਾਬੰਦੀਆਂ ਲਾ ਰਹੀਆਂ। ਵੀਰ ਜਸਵੀਰ ਸਿੰਘ ਨੂੰ ਮੈਂ ਪੁੱਛ ਰਿਹਾ ਸੀਗਾ ਕਿ ਤੁਹਾਡਾ ਚੈਨਲ ਜਿਹੜਾ ਉਹ ਲਾਈਵ ਕਰ ਰਿਹਾ, ਕਹਿੰਦਾ ਕਿ ਮੇਰਾ ਚੈਨਲ ਬੰਦ ਆ। ਤੇ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਿ ਸਾਡੀਆਂ ਆਵਾਜ਼ ਜਿਹੜੀ ਹਰ ਮੰਚ ਦੇ ਉੱਤੇ ਸਾਡੀ ਆਵਾਜ਼ ਜਿਹੜੀ ਆ ਉਹ ਬੰਦ ਕੀਤੀ ਜਾ ਰਹੀ ਹੈ। ਇਸ ਕਰਕੇ ਵੀਰ ਦੀਪ ਸਿੱਧੂ ਦੀਆਂ ਤਕਰੀਰਾਂ, ਸਪੀਚਾਂ ਜਿੱਥੇ ਜਿੱਥੇ ਵੀ ਪਈਆਂ ਨੇ ਉਹਨਾਂ ਨੂੰ ਡਾਊਨਲੋਡ ਕਰਕੇ ਸੰਭਾਲਿਆ ਜਾਵੇ ਤੇ ਰੱਖਿਆ ਜਾਵੇ, ਕਿਉਂਕਿ ਇਹ YouTube ਤੋਂ ਹੋਰ ਜਿਹੜੇ ਮੰਚ ਨੇ ਉਹਨਾਂ ਦੇ ਉੱਤੋਂ ਵੀ ਇਹ ਸਾਰਾ ਰਿਕਾਰਡ ਜਿਹੜਾ ਕਿ ਡਿਲੀਟ ਕਰਵਾਇਆ ਜਾ ਰਿਹਾ। ਇਸ ਕਰਕੇ ਜਿੰਨੀਆਂ ਵੀ ਸਪੀਚਾਂ ਜਿੱਥੇ ਵੀ ਮਿਲਦੀਆਂ ਉਹਨਾਂ ਨੂੰ ਡਾਊਨਲੋਡ ਕਰਕੇ ਰੱਖਿਆ ਜਾਵੇ। ਉਸ ਤੋਂ ਇਲਾਵਾ ਇਹ ਸਪੀਚਾਂ ਨੂੰ ਜਿਨ੍ਹਾਂ ਵੀਰਾਂ ਨੇ ਵੀ ਲਿਖਤੀ ਰੂਪ ਦੇ ਵਿੱਚ ਉਦਮ ਕੀਤਾ ਕਿ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਛਪਵਾ ਕੇ ਸੰਗਤ ਤੱਕ ਪਹੁੰਚਾਇਆ ਜਾਵੇ। ਉਹਨਾਂ ਕਿਤਾਬਾਂ ਨੂੰ ਵੀ, ਜਿੰਨੀਆਂ ਵੀ ਕਿਤਾਬਾਂ ਹੁਣ ਤੱਕ ਛਪੀਆਂ ਉਹ ਘਰਾਂ ਦੇ ਵਿੱਚ ਰੱਖਿਆ ਜਾਵੇ, ਨਵੀਂ ਪੀੜ੍ਹੀ ਨੂੰ ਪੜ੍ਹਾਇਆ ਜਾਵੇ। ਇਹ ਕਿਤਾਬ ਜਿਹੜੀ ਆ ਜਿਸ ਨੂੰ ਅਸੀਂ ਪਿਛਲੇ ਸਾਲ ਇੱਥੇ ਰਿਲੀਜ਼ ਕੀਤਾ ਸੀਗਾ, ਜਿਹਦਾ ਟਾਈਟਲ ਅਸੀਂ ਇਹ ਰੱਖਿਆ ਮੈਂ ਦੀਪ ਸਿੱਧੂ ਬੋਲਦਾ। ਤੇ ਪਿਛਲੀ ਵਾਰ ਅਸਲ ਵਿੱਚ ਇਹ ਸੀਗਾ ਕਿ ਸਾਨੂੰ ਸੰਗਤ ਦੇ ਬਹੁਤ ਫੋਨ ਆਏ ਕਿ ਉਸ ਤੋਂ ਬਾਅਦ ਸਾਨੂੰ ਕਿਤਾਬ ਜਿਹੜੀ ਹੈ ਮਿਲੀ ਨਹੀਂ। ਹੁਣ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇਹ ਕਿਤਾਬ ਤੁਸੀਂ ਇੱਥੋਂ ਪੰਡਾਲ ਦੇ ਵਿੱਚੋਂ ਵੀ ਲੈ ਸਕਦੇ ਹੋ। ਤੇ ਬੇਨਤੀ ਹੈ ਕਿ ਅਸੀਂ ਜਿਹੜੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦਾ ਇਹ ਜਿਹੜਾ ਸੁਨੇਹਾ ਇਸ ਨੂੰ ਪਿੰਡ ਪਿੰਡ ਦੇ ਵਿੱਚ ਜਿਹੜਾ ਪਹੁੰਚਾਈਏ ਤੇ 21 ਫਰਵਰੀ ਨੂੰ ਜਿਹੜਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਅਸੀਂ ਦੁਸ਼ਮਣ ਨੂੰ ਦੱਸ ਦਈਏ ਕਿ ਸਾਡੀ ਕੌਮ ਜਿਹੜੀ ਆ ਉਹ ਜਿਉਂਦੀ ਹੈ, ਉਹ ਜਾਗਦੀ ਹੈ ਤੇ ਅਸੀਂ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਕੋਈ ਨਵਾਂ ਪ੍ਰੋਗਰਾਮ ਜਿਹੜਾ ਉਹ ਉਲੀਕ ਸਕੀਏ। ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੇਖਕ ਬਲਜੀਤ ਸਿੰਘ ਜੀ ਖਾਲਸਾ ਦਾ, ਜਿਨ੍ਹਾਂ ਨੇ ਕੌਮੀ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਸੁਨੇਹਾ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਅਸੀਂ ਦੁਬਾਰਾ ਧੰਨਵਾਦ ਕਰਦੇ ਹਾਂ ਭਾਈ ਬਲਜੀਤ ਸਿੰਘ ਜੀ ਖਾਲਸਾ ਹੋਰਾਂ ਦਾ, ਔਰ ਇੱਥੇ ਆਉਣ ਤੇ ਧੰਨਵਾਦ ਕਰਦੇ ਬਿਕਰਮਜੀਤ ਸਿੰਘ ਖਾਲਸਾ। ਇਹ ਗੀਤਕਾਰ ਵੀ ਵੀਰ ਨੇ, ਬਾਈ ਦੀਪ ਸਿੱਧੂ ਦੇ ਬਹੁਤ ਸੋਹਣੇ ਗੀਤ ਲਿਖ ਕੇ ਔਰ ਰਾਈਟਰ ਵੀ ਨੇ, ਬੁਲਾਰੇ ਵੀ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਗੁਰਪ੍ਰੀਤ ਸਿੰਘ ਦੁੱਲਾ, ਪ੍ਰਚਾਰ ਸਕੱਤਰ ਯੂਥ ਅਕਾਲੀ ਦਲ ਅੰਮ੍ਰਿਤਸਰ ਪੰਜਾਬ, ਜਸਕੀਰ ਸਿੰਘ ਮੰਡੀ ਜ਼ਿਲ੍ਹਾ ਪੁਲਿਸ ਲਾਈਨ ਖੰਨਾ, ਸ਼ੇਰ ਸਿੰਘ ਬੁੱਟਰ ਬਲਾਕ ਪ੍ਰਧਾਨ ਸਮਰਾਲਾ, ਪ੍ਰਦੀਪ ਸਿੰਘ ਸਮਰਾਲਾ ਤੇ ਬਲਤੀਰ ਸਿੰਘ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਮਿਸਲ ਸ਼ਹੀਦਾਂ ਉਹਨਾਂ ਵੱਲੋਂ ਇੱਕ ਮੈਸੇਜ ਆਇਆ ਕਿ ਮਿਸਲ ਸ਼ਹੀਦਾਂ ਵੱਲੋਂ ਪੰਜਾਬ ਦੇ ਮੂਲ ਮਸਲਿਆਂ ਨੂੰ ਕੇਂਦਰ ਵਿੱਚ ਰੱਖਦਿਆਂ ਪੂਰਾ ਪੰਜਾਬ ਲਹਿਰ ਦਾ ਆਗਾਜ਼ ਕੀਤਾ ਜਾ ਰਿਹਾ।
ਮਿਸਲ ਸਤਲੁਜ ਵੱਲੋਂ ਪੂਰੇ ਪੰਜਾਬ ਦੇ ਮਸਲਿਆਂ ਨੂੰ ਕੇਂਦਰ ਵਿੱਚ ਰੱਖਦਿਆਂ ਪੂਰਾ ਪੰਜਾਬ ਦਾ ਲਹਿਰ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਇਸ ਲਹਿਰ ਦਾ ਮਕਸਦ ਪੰਜਾਬ ਦੇ ਹੱਕਾਂ, ਸਨਮਾਨ ਅਤੇ ਭਵਿੱਖ ਨੂੰ ਮਜ਼ਬੂਤ ਨੀਂਹ ਦੇਣਾ ਹੈ। ਇਸ ਲਹਿਰ ਦੀਆਂ ਮੁੱਖ ਮੰਗਾਂ ਹੇਠ ਲਿਖੀਆਂ ਹਨ। ਕੇਂਦਰ ਅਤੇ ਪੰਜਾਬ ਦੇ ਸਬੰਧਾਂ ਨੂੰ ਫੈਡਰਲ ਢਾਂਚੇ ਮੁਤਾਬਕ ਨਵੇਂ ਸਿਰੇ ਤੋਂ ਪ੍ਰਭਾਸ਼ਿਤ ਕੀਤਾ ਜਾਵੇ। ਪੰਜਾਬ ਦੇ ਪਾਣੀਆਂ, ਚੰਡੀਗੜ੍ਹ ਅਤੇ ਪੰਜਾਬੀ ਬੋਲਦੇ ਇਲਾਕਿਆਂ ਤੇ ਸਿਰਫ ਪੰਜਾਬ ਦਾ ਹੱਕ ਮੰਨਿਆ ਜਾਵੇ। ਵਿੱਤੀ ਇਨਸਾਫ, ਕਰਜ਼ਾ ਮੁਕਤੀ, ਸਰਹੱਦਾਂ ਪਾਰ ਵਪਾਰ ਖੋਲ੍ਹਿਆ ਜਾਵੇ ਔਰ ਸਿੱਖਾਂ ਦੇ ਧਾਰਮਿਕ ਮਸਲੇ ਤੁਰੰਤ ਨਿਆਂਪੂਰਵਕ ਹੱਲ ਕੀਤੇ ਜਾਣ। ਪ੍ਰਦੂਸ਼ਣ ਅਤੇ ਨਸ਼ਾ ਮੁਕਤ ਪੰਜਾਬ ਲਈ ਢੁਕਵੇਂ ਕਦਮ ਚੁੱਕੇ ਜਾਣ। ਬਹੁਤ ਬਹੁਤ ਧੰਨਵਾਦ ਇਹਨਾਂ ਦੇ ਅਸਾਰੂ ਕਦਮਾਂ ਦਾ। ਔਰ ਮੈਂ ਨਾਲ ਹੀ ਬੇਨਤੀ ਕਰਦਾ ਭੈਣ ਨਵਜੋਤ ਕੌਰ ਲੰਬੀ, ਉਹ 2-3 ਮਿੰਟ ਵਾਸਤੇ ਆਪ ਸੰਗਤਾਂ ਦੇ ਸਨਮੁਖ ਹੋਣਗੇ। ਭੈਣ ਨਵਜੋਤ ਕੌਰ ਲੰਬੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਿਰਾਜਮਾਨ ਸਮੂਹ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਕਹਿੰਦੇ ਨੇ ਜਿਹਦੀ ਜ਼ੁਬਾਨ ਤੇ ਫਤਿਹ ਤੇ ਉਹਦੀ ਜਹਾਨ ਤੇ ਫਤਿਹ। ਅਸੀਂ ਕੌਮ ਜਹਾਨ ਫਤਿਹ ਕਰਨ ਵਾਲੀ ਕੌਮ ਹੈ, ਸੋ ਹੱਥ ਉੱਚੇ ਕਰਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਅਸੀਂ ਸਾਰੇ ਇੱਥੇ ਬਾਈ ਦੀਪ ਸਿੱਧੂ ਦੀ ਚੌਥੀ ਬਰਸੀ ਮਨਾਉਣ ਦੇ ਲਈ ਇਕੱਤਰ ਹੋਏ ਹਾਂ। ਬਾਈ ਦੀਪ ਸਿੱਧੂ ਇੱਕ ਗੱਲ ਕਹਿੰਦਾ ਸੀ ਕਿ ਅਸੀਂ ਲੋਕ ਸਿਰਫ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੋਣ ਜੋਗੇ ਰਹਿ ਗਏ। ਪਿੱਛੇ ਜੇ ਇੱਕ ਸਾਡੀ ਭੈਣ ਦਾ ਬਿਆਨ ਆਇਆ, ਤੁਸੀਂ ਵੀ ਸੁਣਿਆ ਹੋਣਾ, ਬੀਬੀ ਗੁਲਪਨਾਗ ਦਾ, ਕਿ ਸਮਝ ਨਹੀਂ ਲੱਗੀ ਕਿ ਦੀਪ ਸਿੱਧੂ ਦੇ ਭੋਗ ਤੇ ਇੰਨਾ ਵੱਡਾ ਇਕੱਠ ਕਿਵੇਂ ਹੋ ਗਿਆ। ਇੰਨੇ ਜ਼ਿਆਦਾ ਲੋਕ ਦਸਤਾਰਾਂ ਸਜਾ ਕੇ ਪਹੁੰਚੇ, ਬੀਬੀਆਂ ਕੇਸਰੀ ਦੁਪੱਟੇ ਲੈ ਕੇ ਪਹੁੰਚੀਆਂ, ਹੱਥਾਂ ਦੇ ਵਿੱਚ ਝੰਡੇ ਫੜ ਕੇ ਪਹੁੰਚੇ। ਇੰਜ ਜਾਪ ਰਿਹਾ ਸੀ ਜਿਵੇਂ ਪੂਰੇ ਦਾ ਪੂਰਾ ਪੰਜਾਬ ਇਕੱਤਰ ਹੋ ਗਿਆ। ਤੇ ਅਸੀਂ ਉਸ ਗੱਲ ਤੇ ਮੋਹਰ ਲਾਤੀ ਸੀ ਜਿਹੜੀ ਬਾਈ ਦੀਪ ਸਿੱਧੂ ਕਹਿੰਦਾ ਸੀ ਕਿ ਅਸੀਂ ਜਿਉਂਦੇ ਦੇ ਨਾਲ ਨਹੀਂ ਖੜਦੇ, ਅਸੀਂ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੁੰਨੇ ਆ। ਪਰ ਹੁਣ ਸਵਾਲ ਇਹ ਹੈ ਕਿ ਅਸੀਂ ਬਾਈ ਦੀਪ ਸਿੱਧੂ ਦੀ ਵਿਚਾਰਧਾਰਾ ਨੂੰ ਕਿੰਨਾ ਕੁ ਮੰਨ ਰਹੇ ਆ, ਉਹਨਾਂ ਦੀ ਵਿਚਾਰਧਾਰਾ ਦੇ ਨਾਲ ਕਿੰਨੇ ਕੁ ਸਹਿਮਤ ਆ। ਮੇਰੇ ਸਾਹਮਣੇ ਪੰਡਾਲ ਦੇ ਵਿੱਚ ਮੇਰੀਆਂ ਮਾਵਾਂ ਬੈਠੀਆਂ, ਮੇਰੇ ਵੀਰ ਬੈਠੇ ਆ, ਮੇਰੇ ਬਾਬੇ ਬੈਠੇ ਆ। ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਨਾ ਤਾਂ ਐਮਪੀ ਬਣਨਾ ਨਾ ਐਮਐਲਏ ਬਣਨਾ, ਪਰ ਇਹ ਬਾਈ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਥੇ ਆਏ ਆ। ਪਰ ਕੀ ਅਸੀਂ ਮੂਰੇ ਬੈਠੇ ਆਗੂ ਸਹਿਬਾਨ ਅੱਜ ਬਾਈ ਦੀਪ ਸਿੱਧੂ ਦੀ ਸੋਚ ਤੇ ਚੱਲ ਰਹੇ ਆ? ਇਸ ਵਕਤ ਪੰਜਾਬ ਦੇ ਵਿੱਚ 5-6 ਖੇਤਰੀ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਮਿਸਲ ਸਤਲੁਜ ਜੂਝਦਾ ਪੰਜਾਬ। ਪਰ ਅਸੀਂ ਸਾਰੇ ਪਾਰਟੀਆਂ ਲੋਕਾਂ ਨੂੰ ਕਹਿੰਦੇ ਆ ਕਿ ਪੰਜਾਬ ਦੇ ਦਰਦੀ, ਪੰਜਾਬ ਦੇ ਹਿਤੈਸ਼ੀ ਲੋਕ ਇਕੱਠੇ ਹੋ ਜਾਈਏ। ਪਰ ਕੀ ਅਸੀਂ ਪਾਰਟੀਆਂ ਇਕੱਠੀਆਂ? ਲੋਕ ਤਾਂ ਇਕੱਠੇ ਆ, ਸਵਾਲ ਹੈ ਪਾਰਟੀਆਂ ਦੇ ਇਕੱਠੇ ਹੋਣ ਦਾ। ਮਾਫ ਕਰਿਓ ਜੀ, ਪਰ ਹਲੇ ਤੱਕ ਅਸੀਂ ਸਾਡੇ ਨਿੱਜੀ ਹਿੱਤਾਂ ਦੀ ਲੜਾਈ ਲੜ ਰਹੇ ਹਾਂ। ਹਲੇ ਤੱਕ ਅਸੀਂ ਸਾਡੇ ਸਵਾਰਥਾਂ ਦੀ ਲੜਾਈ ਲੜ ਰਹੇ ਹਾਂ ਤੇ ਸਾਨੂੰ ਇਹ ਲੜਾਈਆਂ ਛੱਡਣੀਆਂ ਪੈਣੀਆਂ ਨੇ। ਮੈਨੂੰ ਯਾਦ ਆਉਂਦਾ ਇੱਕ ਵਾਰੀ ਬਾਈ ਦੀਪ ਸਿੱਧੂ ਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਕਿ ਕੀ ਤੁਸੀਂ ਫਿਲਮਾਂ ਬਣਾਉਣੀਆਂ ਛੱਡ ਦੋਗੇ? ਤਾਂ ਬਾਈ ਦੀਪ ਸਿੱਧੂ ਨੇ ਜਵਾਬ ਦਿੱਤਾ ਸੀ, ਜੇ ਗੱਲ ਪੰਜਾਬ ਦੀ ਹੈ ਤਾਂ ਛੱਡਤੀਆਂ। ਬਾਈ ਦੀਪ ਸਿੱਧੂ ਦੀ ਸੋਚ ਸੀ ਪੰਜਾਬ, ਬਾਈ ਦੀਪ ਸਿੱਧੂ ਦੀ ਸੋਚ ਸੀ ਅਸੀਂ ਇੱਕ ਪੰਥਕ ਝੰਡੇ ਥੱਲੇ ਇਕੱਠੇ ਹੋਈਏ। ਬਾਈ ਦੀਪ ਸਿੱਧੂ ਹਮ ਰਾਖਤ ਪਾਤਸ਼ਾਹੀ ਦਾਵਾ ਦੀ ਗੱਲ ਕਰਦੇ ਸੀ। ਬਾਈ ਦੀਪ ਸਿੱਧੂ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੀ ਗੱਲ ਕਰਦੇ ਸੀ। ਪਰ ਅੱਜ ਸਾਨੂੰ ਇਕੱਠੇ ਹੋਣਾ ਪੈਣਾ, ਇਹੀ ਲੋਕ ਚਾਹੁੰਦੇ ਆ, ਇਹੀ ਮੈਂ ਚਾਹਣੀ ਹੈ, ਇਹੀ ਬਾਈ ਦੀਪ ਸਿੱਧੂ ਚਾਹੁੰਦਾ ਸੀ ਤੇ ਇਹੀ ਬਾਈ ਦੀਪ ਸਿੱਧੂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਸਾਡੀ ਲੜਾਈ ਤਾਂ ਦਿੱਲੀ ਦੇ ਨਾਲ ਹੈ, ਪਰ ਅਸੀਂ ਲੜ ਆਪਸ ਦੇ ਵਿੱਚ ਰਹੇ ਹਾਂ। ਸਾਡੀ ਲੜਾਈ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਹੈ, ਪੰਜਾਬ ਦੇ ਪਾਣੀਆਂ ਦੀ ਹੈ, ਪੰਜਾਬ ਦੀ ਖੁਦਮੁਖਤਿਆਰੀ ਦੀ ਹੈ। ਅੱਜ ਸਾਡੇ ਹਵਾ, ਪਾਣੀ, ਧਰਤੀ ਦੂਸ਼ਿਤ ਹੋ ਚੁੱਕੇ ਹੈ।
ਸਾਡੀ ਗੁਰਬਾਣੀ ਵੀ ਕਹਿੰਦੀ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਅੱਜ ਤਿੰਨਾਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਹੈ। ਇਹ ਪ੍ਰਦੂਸ਼ਣ ਸਾਡੇ ਪੰਜਾਬ ਨੂੰ ਨਿਗਲ ਰਿਹਾ ਹੈ। ਅੱਜ ਲੜਾਈ ਨਸ਼ੇ ਦੀ ਹੈ। ਤੁਸੀਂ ਦੇਖੋ, ਕੱਲ ਇੱਕ ਪੁਲਿਸ ਮੁਲਾਜ਼ਮ ਦਾ ਪੁੱਤਰ ਨਸ਼ੇ ਦੇ ਨਾਲ ਮਰਿਆ ਤੇ ਉਹਨੇ ਬਿਆਨ ਦਿੱਤਾ ਕਿ ਜੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ ਤਾਂ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਲੈ ਕੇ ਆਓ, ਖਾਲਸੇ ਦੀ ਸਰਕਾਰ ਲੈ ਕੇ ਆਓ। ਕਿੱਡਾ ਵੱਡਾ ਬਿਆਨ ਹੈ ਸਾਡੇ ਪੰਜਾਬ ਲਈ। ਅੱਜ ਪੰਜਾਬ ਦੇ ਲੋਕ ਇਹਨਾਂ ਸਾਰੀਆਂ ਪਾਰਟੀਆਂ ਵੱਲ ਵੇਖ ਰਹੇ ਆ, ਸਾਡੇ ਵੱਲ ਵੇਖ ਰਹੇ ਆ, ਬਾਈ ਦੀਪ ਸਿੱਧੂ ਦੀ ਸੋਚ ਦੇ ਵੱਲ ਵੇਖ ਰਹੇ ਆ। ਜਦੋਂ ਮਾਫ ਕਰਿਓ ਜੀ, ਜਦੋਂ ਅਸੀਂ ਹਾਰ ਜਾਂਦੇ ਆ ਨਾ, ਫਿਰ ਅਸੀਂ ਕਹਿੰਦੇ ਆ ਅਸੀਂ ਹਾਰ ਦਾ ਮੰਥਨ ਕਰਾਂਗੇ, ਅਸੀਂ ਹਾਰ ਦਾ ਵਿਸ਼ਲੇਸ਼ਣ ਕਰਾਂਗੇ। ਜਿਹੜਾ ਵਿਸ਼ਲੇਸ਼ਣ ਹਾਰਨ ਤੋਂ ਬਾਅਦ ਕਰਨਾ ਹੈ ਉਹ ਤੁਸੀਂ ਅੱਜ ਕਰ ਲਓ। ਇਕੱਠੇ ਹੋ ਜਾਓ, ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਜਿੱਤ ਦਿਓ, ਇੱਕ ਅਜਿਹੀ ਸਰਕਾਰ ਦਿਓ ਜਿਹੜੀ ਉਹਨਾਂ ਦੇ ਦੁੱਖ ਸੁੱਖ ਦੀ ਸਾਂਝਵਾਲ ਹੋਵੇ। ਤੇ ਜੇਕਰ ਤੁਹਾਡੇ ਕਿਸੇ ਦੇ ਛੋਟੇ ਮੋਟੇ ਵੀ ਨਿੱਜੀ ਵਿਚਾਰਕ ਮਤਭੇਦ ਹੈ ਨਾ, ਗੁੱਸੇ ਗਿਲੇ ਆ, ਤਾਂ ਮੈਂ ਸਾਰਿਆਂ ਤੋਂ ਮਾਫੀ ਮੰਗਦੀ ਆ। ਆਓ ਇਕੱਠੇ ਹੋਈਏ। ਪੰਜਾਬ ਦੇ ਲੋਕ ਅੱਜ ਇਹ ਚਾਹੁੰਦੇ ਆ। ਮੈਂ ਇੱਕ ਜਕਾਰਾ ਬੁਲਾਵਾਂਗੀ, ਇੱਕ ਸੰਕੇਤ ਹੋਵੇਗਾ ਲੋਕਾਂ ਦੇ ਲਈ ਕਿ ਅਸੀਂ ਇਕੱਠੇ ਹੋ ਰਹੇ ਆ। ਸੋ ਮੇਰੀ ਇੱਕ ਖਾਸ ਅਪੀਲ ਹੈ ਮੂਰੇ ਬੈਠੀ ਆਗੂ ਸਾਹਿਬਾਨਾਂ ਲਈ, ਲੀਡਰ ਸਾਹਿਬਾਨਾਂ ਲਈ, ਕਿ ਹੱਥ ਉੱਚੇ ਕਰਕੇ ਇੱਕ ਏਕਤਾ ਦਾ ਸੰਕੇਤ ਅੱਜ ਅਸੀਂ ਪੰਜਾਬ ਦੀ ਆਵਾਮ ਨੂੰ ਦਈਏ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਪਹੁੰਚੇ ਨੇ ਸ਼ਹੀਦ ਭਾਈ ਹਰਬੰਸ ਸਿੰਘ ਜੀ ਸੁਹਾਣਾ ਦੇ ਭਰਾਤਾ, ਕੁਲਵੀਰ ਸਿੰਘ ਸਹਾਵਾ, ਗੁਰਤੇਜ ਸਿੰਘ ਫੌਜੀ ਬਠਿੰਡਾ, ਕਰਮ ਸਿੰਘ ਬੁੱਗੀਪੁਰਾ, ਬਾਬਾ ਕਾਕਾ ਸਿੰਘ ਜੀ ਨਾਨਕਸਰ ਵਾਲੇ, ਜਤਿੰਦਰ ਸਿੰਘ ਜੀ ਪ੍ਰਧਾਨ ਗੁਰੂ ਹਰਸਰਾਏ, ਭਗਵੰਤ ਸਿੰਘ ਜੀ ਬਾਜੇ ਕੇ ਦੇ ਪਿਤਾ ਜੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਆਏ ਨੇ, ਸਰਦਾਰ ਹਰਜਿੰਦਰ ਸਿੰਘ ਜੀ, ਭਾਈ ਰਵਿੰਦਰ ਸਿੰਘ ਟੋਨੀ ਦੀਪ ਸਿੱਧੂ ਦੇ ਬਹੁਤ ਨਜ਼ਦੀਕੀ ਸਾਥੀ ਰਹੇ ਨੇ, ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ, ਬਾਪੂ ਤਰਸੇਮ ਸਿੰਘ ਜੀ, ਸਤਿਕਾਰਯੋਗ ਸਾਡੇ ਐਮਪੀ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਦੇ ਪਿਤਾ ਜੀ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਪ੍ਰੀਤਮ ਸਿੰਘ ਜੀ ਦਾਨਗੜ੍ਹ ਸਾਹਿਬ, ਇੰਦਰਜੀਤ ਸਿੰਘ ਜੀ ਪੱਬੀਆਂ, ਭਾਈ ਭੁਪਿੰਦਰ ਸਿੰਘ ਜੀ ਸੁਪੁੱਤਰ ਸਰਦਾਰ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ, ਬਾਬਾ ਰੇਸ਼ਮ ਸਿੰਘ ਜੀ ਖਖਰਾਣਾ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਤਰਨਾਦਾਲ, ਬਾਬਾ ਬਲਕਾਰ ਸਿੰਘ ਜੀ ਘੋਲੀਆ, ਸੰਗਤ ਲੈ ਕੇ ਆਏ ਨੇ 35 ਜਾਣੇ, ਜਥੇਦਾਰ ਜਸਵੀਰ ਸਿੰਘ ਜੀ ਅਰਬਾ ਖਰਬਾ ਦਲ, ਹਰਦੀਪ ਸਿੰਘ ਜੀ ਨਾਗੀ ਕੇ ਮੀਤ ਪ੍ਰਧਾਨ ਯੂਥ ਬੈਂਕ ਪੰਜਾਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਦਵਿੰਦਰ ਸਿੰਘ ਜੀ ਸੇਖੋਂ, ਗਗਨਦੀਪ ਸਿੰਘ ਸੇਖੋਂ, ਹਰਦੀਪ ਸਿੰਘ ਡੋਟ, ਸਰਨਜੀਤ ਸਿੰਘ ਸਰਾਮ, ਲਾਡੀ ਨਿੱਜਰ ਮੁਕੇਰੀਆਂ, ਮਨਦੀਪ ਸਿੰਘ, ਚਮਕੌਰ ਸਿੰਘ ਜੀ ਬਰਾੜ ਜ਼ਿਲ੍ਹਾ ਪ੍ਰਧਾਨ ਬਠਿੰਡਾ, ਬਾਬਾ ਸਤਨਾਮ ਸਿੰਘ ਜੀ, ਬਾਬਾ ਲੱਛਾ ਸਿੰਘ ਜੀ ਦਿਆਲਪੁਰਾ, ਸੁਖਦੀਪ ਸਿੰਘ ਜੀ ਪੁੱਚੋ, ਅਮਨਦੀਪ ਸਿੰਘ ਜੀ ਪੁੱਚੋ, ਅਰਸ਼ਦੀਪ ਸਿੰਘ ਜੀ ਬਠਿੰਡਾ, ਗਗਨਦੀਪ ਸਿੰਘ ਸਤਨਾਮ ਸਿੰਘ, ਜਸਨਦੀਪ ਸਿੰਘ ਜੀ, ਬਾਈ ਦੇ ਬਹੁਤ ਹੀ ਨਜ਼ਦੀਕੀ ਸਾਥੀ ਸਾਡਾ ਬਾਈ ਹਰਪ੍ਰੀਤ ਸਿੰਘ ਦੇਵਗਾਨ ਤੇ ਅਸ਼ੋਕ ਕੁਮਾਰ ਜੀ, ਉਹ ਵੀ ਸਾਡੇ ਵਿੱਚ ਤਸ਼ਰੀਫ ਫਰਮਾ ਨੇ। ਅਮਨਦੀਪ ਸਿੰਘ ਜੀ ਖਾਲਸਾ, ਸੰਦੀਪ ਸਿੰਘ, ਪਰਮਜੀਤ ਸਿੰਘ ਜੀ ਮੰਡ ਜੀ, ਅਮਰਜੀਤ ਸਿੰਘ ਮਠਾੜੂ ਜੀਰਾ, ਜਗਮੀਤ ਸਿੰਘ ਜੱਗਾ, ਐਮਸੀ ਪ੍ਰਧਾਨ ਸੰਘਰਸ਼ ਖਸਖਸ ਦੀ ਖੇਤੀ, ਹਰਕੀਤ ਸਿੰਘ ਹੁੰਦਲ ਜ਼ਿਲ੍ਹਾ ਪ੍ਰਧਾਨ ਵਾਰਸ ਪੰਜਾਬ ਜਥੇਬੰਦੀ, ਯੂਨਾਈਟਿਡ ਸਿੱਖ ਫੈਡਰੇਸ਼ਨ ਦੇ ਸਟੂਡੈਂਟ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ। ਰਵਿੰਦਰ ਸਿੰਘ ਚਨੇਰ, ਮਨਜੀਤ ਸਿੰਘ ਜੀ ਕਰਤਾਰਪੁਰ ਜੋ ਬਾਈ ਦੀਪ ਸਿੱਧੂ ਦੇ ਬਹੁਤ ਨਜ਼ਦੀਕੀ ਸਾਥੀ ਰਹੇ ਨੇ, ਕਰਮਜੀਤ ਸਿੰਘ ਸਨਾਮ, ਰਜੀਵ ਕਤਲਕਾਂਡ, ਦਲੇਰ ਸਿੰਘ ਜੀ ਡੂਡ, ਗੁਰਦੀਪ ਸਿੰਘ ਜੀ ਭੋਗਪੁਰ, ਭਾਈ ਸੁਖਪ੍ਰੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਜੀ ਜੋ ਟਾਵਰ ਮੋਰਚਾ ਮਾਨਸਾ ਚੱਲ ਰਿਹਾ ਉਹਨਾਂ ਦੇ, ਜਗਮੋਹਨ ਸਿੰਘ ਜੱਗਾ 16 ਮੈਂਬਰੀ ਕਮੇਟੀ ਬਾਈ ਦੀਪ ਸਿੱਧੂ। ਸੋ ਸਾਡੇ ਦਰਮਿਆਨ ਪਹੁੰਚੇ ਨੇ ਸਾਡੇ ਪ੍ਰੈਸ ਤੋਂ ਬਾਈ ਜਗਦੀਪ ਥਲੀ ਜੀ, ਸਾਰਿਆਂ ਦਾ ਪਹੁੰਚਣ ਤੇ ਨਿੱਘਾ ਸਵਾਗਤ ਜੀ ਆਇਆਂ ਕਿਹਾ ਜਾਂਦਾ ਹੈ। ਜੇ ਕਿਸੇ ਵੀਰ ਦਾ ਨਾਂ ਰਹਿ ਗਿਆ ਹੋਵੇ ਤਾਂ ਉਹਨਾਂ ਤੋਂ ਮਾਫੀ ਮੰਗਦੇ ਹਾਂ। ਸੋ ਅਗਲਾ ਪ੍ਰੋਗਰਾਮ ਸਾਡਾ ਵੀਰ ਜਗਰੂਪ ਸਿੰਘ।
ਭਾਈ ਬਲਵਿੰਦਰ ਸਿੰਘ ਕਾਲਾ ਜਿਹੜੇ ਕਿ ਬੰਗਾਰ ਮੈਗਜ਼ੀਨ ਦੇ ਮੁੱਖ ਸਲਾਹਕਾਰ ਨੇ, ਉਹਨਾਂ ਦਾ ਵੀ ਇੱਥੇ ਆਉਣ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਰਾਮਪੁਰ ਖੇੜੇ ਤੋਂ ਬਾਬਾ ਭੁਪਿੰਦਰ ਸਿੰਘ ਜੀ ਹੁਣਾਂ ਨੂੰ, ਜਿਨ੍ਹਾਂ ਦੇ ਨਾਲ ਬਾਈ ਦੀਪ ਸਿੱਧੂ ਦਾ ਬਹੁਤ ਹੀ ਗਹਿਰਾ ਪਿਆਰ ਸੀ ਤੇ ਅਕਸਰ ਉੱਥੇ ਉਹ ਜਾਂਦੇ ਰਹਿੰਦੇ ਸੀ, ਤੇ ਉਹਨਾਂ ਨੂੰ ਬੇਨਤੀ ਆ ਕਿ ਚੰਦ ਮਿੰਟਾਂ ਦੇ ਲਈ ਸੰਗਤਾਂ ਦੇ ਦਰਸ਼ਨ ਕਰਨਗੇ ਬਾਬਾ ਭੁਪਿੰਦਰ ਸਿੰਘ ਜੀ। ਦੇਨ ਦੁਨੀਆ ਦੇ ਮਾਲਕ ਸਤਿਗੁਰੂ ਚੌਵਰ ਸ਼ਤਰ ਤਖਤ ਤੇ ਸੁਭਾਇਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਿਆਰੀ ਨਿੱਕੀ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਦਾਸ ਫਤਿਹ ਅਰਜ਼ ਕਰਦਾ ਜੀ। ਆਪ ਜੀ ਨੇ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਵੱਲੋਂ ਹਾਜ਼ਰੀ ਪ੍ਰਵਾਨ ਕਰਦਿਆਂ ਫਤਿਹ ਦੀ ਸਾਂਝ ਪਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਨੇ ਕਿ ਮਨੁੱਖ ਜਿਉਂਦਾ ਵਾਹਿਗੁਰੂ ਜਨਮਦਾ ਹੈ ਆਪਣੇ ਮਾਂ-ਬਾਪ ਦੇ ਭਾਗੀ। ਇਸ ਸੰਸਾਰ ਵਿੱਚ ਜਨਮ ਲੈਣ ਤੋਂ ਬਾਅਦ ਆਪਣੇ ਕਰਮਾਂ ਦੀ ਛਾਪ ਜੋ ਹੈ ਉਹ ਜੀਵਨ ਦੇ ਇਸ ਧਰਾਤਲ ਉੱਪਰ ਛੱਡਦਾ ਹੋਇਆ ਗੁਰੂ ਹੁਕਮ ਵਿੱਚ ਜਦੋਂ ਇਸ ਸੰਸਾਰ ਤੋਂ ਚਲੇ ਜਾਂਦਾ ਹੈ, ਤੇ ਫਿਰ ਸਿਆਣੇ ਮਨੁੱਖ ਉਹਨਾਂ ਕਰਮ ਛਾਪਾਂ ਦੀ ਘੋਖ ਕਰਦਿਆਂ ਅੰਦਾਜ਼ਾ ਲਾਉਂਦੇ ਨੇ ਕਿ ਇਹ ਮਨੁੱਖ ਜੀਵਿਆ ਕਿਵੇਂ ਹੈ। ਜੀਵਨ ਲੰਬੇਰਾ ਜੀਵਿਆ ਜਾਵੇ ਇਹ ਬਹੁਤਾ ਮਾਇਨੇ ਨਹੀਂ ਰਖਾਉਂਦਾ। ਉਸ ਜੀਵਨ ਵਿੱਚ ਚਾਹੇ ਉਹ ਛੋਟਾ ਵੀ ਹੋਵੇ, ਉਹਦੇ ਵਿੱਚ ਕੀਤੇ ਕਰਮ, ਉਹਦੇ ਵਿੱਚ ਆਪਣਿਆਂ ਲਈ ਕੀਤੀ ਕੁਰਬਾਨੀ, ਉਸ ਜੀਵਨ ਵਿੱਚ ਕੌਮ ਪ੍ਰਤੀ ਕੀਤਾ ਹੋਇਆ ਕੁਝ ਕਾਰਜ, ਗੁਰੂ ਦੇ ਨਾਲ ਦਿਖਾਇਆ ਹੋਇਆ ਉਹ ਪਿਆਰ, ਉਹ ਸੰਬੰਧ, ਉਹ ਕਿੰਨਾ ਗੂੜਾ ਹੈ, ਕਿੰਨਾ ਪੀੜਾ ਹੈ, ਕਿੰਨਾ ਸਾਂਝਾ ਹੈ, ਉਹ ਮਾਇਨੇ ਰਖਾਉਂਦਾ ਹੈ। ਅੱਜ ਆਪ ਜੀ ਉਸ ਬੜੀ ਪਿਆਰੀ ਰੂਹ ਬਾਈ ਦੀਪ ਸਿੱਧੂ ਦੀ ਯਾਦ ਵਿੱਚ ਇਸ ਸਥਾਨ ਉੱਪਰ ਜੁੜ ਬੈਠੇ ਹੋ। ਉਸ ਪਿਆਰੇ ਵੀਰ ਨੇ ਸਿੱਖ ਮਾਨਸਿਕਤਾ ਦੇ ਵਿੱਚੋਂ, ਸਿੱਖ ਸੋਚ ਦੇ ਵਿੱਚੋਂ ਮੱਧਮ ਪੈਂਦੀ ਹੋਈ ਹੋਂਦ ਦੀ, ਨਸਲਾਂ ਦੀ ਜੋ ਇੱਕ ਚੰਗਿਆੜ ਸੀ, ਜੋ ਇੱਕ ਚਮਕ ਸੀ, ਜੋ ਮੱਧਮ ਪੈਂਦੀ ਨਜ਼ਰ ਆ ਰਹੀ ਸੀ, ਉਸ ਨੂੰ ਉਸ ਦੀਪ ਨੇ ਪ੍ਰਜਵਲਿਤ ਬੜੇ ਥੋੜੇ ਜਿਹੇ ਸਮੇਂ ਵਿੱਚ ਕੀਤਾ। ਔਰ ਸਟੇਜ ਤੋਂ ਬੜੇ ਸਤਿਕਾਰਤ ਬੁਲਾਰਿਆਂ ਨੇ, ਗੁਰਮੁਖ ਪਿਆਰਿਆਂ ਨੇ, ਪੰਥ ਪ੍ਰਤੀ ਦਰਦ ਰੱਖਣ ਵਾਲੀਆਂ ਰੂਹਾਂ ਆਪ ਜੀ ਨੂੰ ਮੁਖਾਤਬ ਹੋਈਆਂ ਨੇ। ਔਰ ਜਦੋਂ ਵੇਖਦੇ ਹਾਂ ਤੇ ਇਸ ਹੋਂਦ ਦਾ, ਇਹਨਾਂ ਨਸਲਾਂ ਦਾ ਬਚਾਅ ਜਾਂ ਇਹਨਾਂ ਦੀ ਪੁਨਰ ਸੁਰਜੀਤੀ ਜਾਂ ਇਹਨਾਂ ਦੀ ਇਸ ਪੰਜਾਬ ਦੀ ਧਰਤੀ ਉੱਪਰ ਜੋ ਹੈ ਉਸ ਨੂੰ ਕਾਇਮ ਰੱਖਣਾ ਕੇਵਲ ਤੇ ਕੇਵਲ ਇੱਕੋ ਹੀ ਤਰੀਕੇ ਦੇ ਨਾਲ ਸੰਭਵ ਹੈ ਜੋ ਹਰ ਪੰਥ ਦਰਦੀ ਦੇ ਹਿਰਦੇ ਦੀ ਹੂਕ ਹੈ। ਜੇ ਇਸ ਹੂਕ ਨੂੰ ਮੇਰੇ ਸਤਿਕਾਰਯੋਗ ਵੀਰ ਸਰਦਾਰ ਬਲਜੀਤ ਸਿੰਘ ਜੀ ਨੇ, ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਸੰਦੇਸ਼ ਰਾਹੀਂ ਆਪ ਜੀ ਦੇ ਸਾਹਮਣੇ ਪ੍ਰਗਟ ਕੀਤਾ। ਜੇ ਇਸ ਹੂਕ ਨੂੰ, ਜੇ ਇਸ ਦਰਦ ਨੂੰ ਮੇਰੀ ਛੋਟੀ ਭੈਣ ਨੇ ਹੁਣੇ ਹੀ ਆਪ ਜੀ ਦੇ ਨਾਲ ਆਪਣੇ ਵਿਚਾਰਾਂ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕੀਤਾ। ਔਰ ਸਿੰਘ ਸਾਹਿਬ ਦੇ ਉਸ ਸੰਦੇਸ਼ ਵਿੱਚੋਂ ਉਹਨਾਂ ਦੇ ਦਿਲ ਦੀ ਹੂਕ ਜੋ ਉਹਨਾਂ ਹਰਫਾਂ ਦੇ ਵਿੱਚ ਬਿਆਨ ਕੀਤੀ, ਉਹ ਸਵਾਲ ਕਰ ਰਹੀ ਸੀ ਕਿ ਕਹਿੰਦੇ ਸਾਰੇ ਹਾਂ, ਸਮਝਦੇ ਵੀ ਸਾਰੇ ਹਾਂ ਕਿ ਕੌਮੀ ਏਕਤਾ ਤੋਂ ਬਿਨਾਂ ਨਾ ਸਾਡੀ ਹੋਂਦ ਬਚਣੀ ਹੈ, ਨਾਲ ਸਾਡੀਆਂ ਨਸਲਾਂ ਬਚਣੀਆਂ ਨੇ। ਜਿਸ ਦਾ ਢੰਡੋਰਾ ਬਾਈ ਦੀਪ ਸਿੱਧੂ ਨੇ ਲਗਾਤਾਰ ਦਿੱਤਾ, ਪਰ ਜਿੰਨਾ ਕੁ ਜੀਵਨ ਉਸ ਨੂੰ ਸਤਿਗੁਰੂ ਜੀ ਨੇ ਬਖਸ਼ਿਆ, ਔਰ ਉਹ ਕੌਮੀ ਜੀਵਨ ਆਪਾਂ ਕਹਿ ਸਕਦੇ ਹਾਂ, ਉਹਨਾਂ ਥੋੜ੍ਹੇ ਜਿਹੇ ਸਾਲਾਂ ਵਿੱਚ ਬਹੁਤ ਵੱਡੇ ਰੂਪ ਵਿੱਚ ਇੱਕ ਨਗਾਰੇ ਉੱਤੇ ਚੋਟ ਲਾ ਕੇ ਤੁਹਾਨੂੰ ਦੱਸਿਆ ਕਿ ਸਾਡਾ ਬਚਾਅ, ਸਾਡੀ ਹੋਂਦ ਦਾ ਬਚਾਅ, ਸਾਡੀਆਂ ਨਸਲਾਂ ਦਾ ਬਚਾਅ ਕੇਵਲ ਤੇ ਕੇਵਲ ਏਕੇ ਵਿੱਚ ਸੰਭਵ ਹੈ। ਪਰ ਸਵਾਲ ਸਿੰਘ ਸਾਹਿਬ ਦੇ ਸੰਦੇਸ਼ ਵਿੱਚੋਂ ਵੀ ਇਹ ਹੈ ਕਿ ਉਹ ਏਕਾ ਕਰਨ ਤੋਂ ਰੋਕਦਾ ਕੌਣ ਹੈ? ਜੋ ਅੱਜ ਜਕਾਰੇ ਛੱਡ ਕੇ ਬਾਹਾਂ ਖੜੀਆਂ ਕਰਕੇ ਕੌਮ ਇਹਨਾਂ ਦਰਦਾਂ ਨੂੰ, ਇਹਨਾਂ ਹੂਕਾਂ ਨੂੰ ਆਪਣੀ ਪ੍ਰਵਾਨਗੀ ਦੇ ਰਹੀ ਹੈ, ਤੇ ਫਿਰ ਜਿਨ੍ਹਾਂ ਨੂੰ ਸਮੇਂ-ਸਮੇਂ ਕੌਮ ਨੇ ਆਪਣੇ ਮੋਹਰੀ ਆਗੂ ਬਣਾਇਆ, ਜਿਨ੍ਹਾਂ ਦੇ ਮੋਢਿਆਂ ਉੱਪਰ ਇਹ ਭਾਰ ਦਿੱਤਾ ਕਿ ਕੌਮ ਦੀ ਹੋਂਦ ਨੂੰ ਤੇ ਕੌਮ ਦੀਆਂ ਨਸਲਾਂ ਨੂੰ ਬਚਾਉਣ ਵਾਸਤੇ ਤੁਸੀਂ ਇੱਕ ਜ਼ਿੰਮੇਵਾਰਾਨਾ ਇੱਕ ਆਪਣਾ ਫਰਜ਼ ਨਿਭਾਉਣਾ ਹੈ, ਤੇ ਫਿਰ ਮੇਰਾ ਖਿਆਲ ਗੁਰੂ ਦੀ ਹਜ਼ੂਰੀ ਵਿੱਚ ਉਹ ਆਤਮ ਚਿੰਤਨ ਕਰਕੇ ਵੇਖਣ ਕਿ ਫਿਰ
ਰੋਕ ਕਿਹੜੀ ਚੀਜ਼ ਰਹੀ ਹੈ। ਔਰ ਇਸ ਸਮੇਂ ਆਪਾਂ ਉਸ ਕਗਾਰ ਤੇ ਪਹੁੰਚ ਚੁੱਕੇ ਹਾਂ ਕਿ ਜੇਕਰ ਆਪਾਂ ਸਿੰਘ ਸਾਹਿਬ ਦੀ ਉਸ ਪੁਕਾਰ ਦਾ ਔਰ ਪੰਥ ਦਰਦੀਆਂ ਦੀ ਉਸ ਫੂਕ ਵੱਲ ਤਵੱਜੋ ਨਾ ਦਿੱਤੀ ਤੇ ਆਉਣ ਵਾਲੇ ਜ਼ਮਾਨੇ ਨੇ ਤੇ ਮਾਫ ਨਹੀਂ ਕਰਨਾ, ਫਿਰ ਸਤਿਗੁਰੂ ਨੇ ਵੀ ਸਾਨੂੰ ਸ਼ਾਇਦ ਮਾਫ ਨਹੀਂ ਕਰਨਾ। ਸੋ ਇਸ ਵਾਸਤੇ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਤੋਂ ਸਤਿਕਾਰਯੋਗ ਸ੍ਰੀ ਮਨ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ ਹਮੇਸ਼ਾ ਹੀ ਇਹ ਯਤਨ ਰਿਹਾ ਹੈ ਕਿ ਉਸ ਅਸਥਾਨ ਨੂੰ ਕੌਮ ਨੇ ਜਿੰਨਾ ਮਾਣ ਬਖਸ਼ਿਆ ਹੈ, ਮਹਾਂਪੁਰਖਾਂ ਨੂੰ ਜਿੰਨਾ ਸਤਿਕਾਰ ਬਖਸ਼ਿਆ ਹੈ, ਜੋ ਵੀ ਉਹ ਪੰਥਕ ਏਕਤਾ ਲਈ ਕਰ ਸਕਦੇ ਨੇ ਉਹ ਮੇਰੇ ਵੀਰ ਸੰਗਤ ਵਿੱਚ ਬੈਠੇ ਨੇ, ਭਾਵੇਂ ਉਹ ਲੀਡਰ ਰੂਪ ਵਿੱਚ ਨੇ, ਆਗੂਆਂ ਦੇ ਰੂਪ ਵਿੱਚ ਕੌਮ ਵਿੱਚ ਵਿਚਰ ਰਹੇ ਨੇ। ਸੋ ਹਮੇਸ਼ਾ ਉਹਨਾਂ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਜਿੱਥੇ ਵੀ ਉਹਨਾਂ ਦੀ ਵਡੇਰੀ ਉਮਰ ਦੇ ਦੌਰਾਨ ਉਸ ਨੂੰ ਧਿਆਨ ਵਿੱਚ ਰੱਖਦੇ ਹੋਇਆ ਜੋ ਵੀ ਉਹ ਸੇਵਾ ਨਿਭਾ ਸਕਦੇ ਨੇ ਉਹ ਹਾਜ਼ਰ ਨੇ। ਪਰ ਅਫਸੋਸ ਹੁੰਦਾ ਹੈ ਕਿ ਫਿਰ ਉਹਨਾਂ ਯਤਨਾਂ ਨੂੰ ਬੂਰ ਨਹੀਂ ਪੈ ਰਿਹਾ। ਇਹਦੇ ਉੱਤੇ ਆਪਾਂ ਮੰਥਨ ਕਰੀਏ ਸਮਾਂ ਵਿਹਾਜਣ ਤੋਂ ਪਹਿਲਾਂ ਸਤਿਗੁਰੂ ਰਹਿਮਤ ਕਰਨ, ਕਿਉਂਕਿ ਕਿਸੇ ਸਮੇਂ ਜਦੋਂ ਘੱਲੂ ਘਾਰਿਆਂ ਵਿੱਚ ਕੌਮ ਘਿਰੀ ਹੋਈ ਸੀ ਤੇ ਉਸ ਵੇਲੇ ਕੌਮ ਨੇ ਸਾਡੇ ਵਡਿੱਕਿਆਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਪੰਥ ਜੋ ਨਾ ਰਹਾ ਤੇਰਾ ਗ੍ਰੰਥ ਵੀ ਰਹੇਗਾ ਨਾਥ, ਪੰਥ ਜੋ ਨਾ ਰਹਾ ਤੇਰਾ ਗ੍ਰੰਥ ਕੌਣ ਮਾਨੇਗਾ। ਸੋ ਉਹਨਾਂ ਹੀ ਸਤਰਾਂ ਦੀ ਰੋਸ਼ਨੀ ਵਿੱਚ ਆਪਾਂ ਦੇਖੀਏ ਜੇ ਪੰਥ ਦੀ ਹੋਂਦ ਉੱਪਰ ਸਵਾਲੀਆ ਚਿੰਨ੍ਹ ਆ ਗਿਆ, ਪੰਥ ਜਾਣਾ ਤੇ ਨਹੀਂ ਕਿਤੇ ਵੀ, ਕਿਉਂਕਿ ਪੰਥ ਖਾਲਸਾ ਖੇਤੀ ਮੇਰੀ ਕਰੋ ਸੰਭਾਲ ਹਉ। ਕੇਰੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮਾਓ ਜੀਏ। ਉਸ ਹਲੇਮੀ ਵਿੱਚ ਜਿਉ ਕੇ, ਉਸ ਨਿਮਰਤਾ ਵਿੱਚ ਆਪਣੇ ਆਪ ਨੂੰ ਰੱਖ ਕੇ ਪੰਥਕ ਏਕਤਾ ਵਾਸਤੇ ਆਪਾਂ ਹੰਬੀ ਵਿੱਚ ਜਿਉ ਕੇ, ਉਸ ਨਿਮਰਤਾ ਵਿੱਚ ਆਪਣੇ ਆਪ ਨੂੰ ਰੱਖ ਕੇ ਪੰਥਕ ਏਕਤਾ ਵਾਸਤੇ ਆਪਾਂ ਹੰਬੜਾ ਮਾਰੀਏ। ਸਤਿਗੁਰੂ ਰਹਿਮਤ ਕਰਨ, ਸਾਡੀਆਂ ਮਨਾਈਆਂ ਹੋਈਆਂ ਇਹ ਯਾਦਾਂ, ਸਾਡੀਆਂ ਮਨਾਏ ਹੋਏ ਸਮਾਗਮ ਵੀ ਸਤਿਗੁਰੂ ਸਫਲੇ ਕਰਨ। ਹੋਈਆਂ ਭੁੱਲਾਂ ਦੀ ਖਿਮਾ, ਮੈਂ ਉਸ ਵਿਛੜੀ ਹੋਈ ਆਤਮਾ ਨੂੰ ਜਿੱਥੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ ਉੱਥੇ ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨ ਲਈ ਵੀ ਆਪ ਜੀ ਨੂੰ ਬੇਨਤੀ ਕਰਦਾ ਜੀ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਦੀ ਸਾਂਝ ਪਾ ਕੇ ਅਸੀਸ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਬਾਬਾ ਰਾਮਪੁਰ ਖੇੜੇ ਵਾਲੇ, ਉਹਨਾਂ ਦੇ ਹੋਣਹਾਰ ਸੁਪੁੱਤਰ ਜੋ ਆਪ ਜੀ ਨੂੰ ਸੰਬੋਧਨ ਕਰ ਰਹੇ ਸੀ। ਬਹੁਤ ਬਹੁਤ ਧੰਨਵਾਦ। ਔਰ ਮੈਂ ਮਾਫੀ ਮੰਗਦਾ ਦਰਸ਼ਨ ਸਿੰਘ ਜੀ USA, ਪ੍ਰੋਫੈਸਰ ਮਹਿੰਦਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਔਰ ਪ੍ਰੇਮਜੀਤ ਸਿੰਘ ਜੀ, ਪਰਮਜੀਤ ਸਿੰਘ ਜੀ ਜੌਲ, ਭਾਈ ਮਨਜਿੰਦਰ ਸਿੰਘ ਖਾਲਸਾ। ਔਰ ਨਾਲ ਹੀ ਮੈਂ ਬੇਨਤੀ ਕਰਾਂ ਜਿੰਨੀ ਵੀ ਸੰਗਤ ਹੁਣ ਬਾਹਰ ਹੈ, ਹੁਣ ਮੇਨ ਬੁਲਾਰਿਆਂ ਨੇ ਬੋਲਣਾ ਹੈ। ਜੋ ਪ੍ਰੋਗਰਾਮ ਕੌਮ ਨੂੰ ਦਿੱਤਾ ਜਾਣਾ ਹੈ, ਕੌਮ ਦੇ ਉਹ ਬੁਲਾਰੇ ਜਿਹੜੇ ਤੁਹਾਡੇ ਲਈ ਇੱਕ ਨਵਾਂ ਪ੍ਰੋਗਰਾਮ ਜੋ ਕੌਮ ਦੇ ਸਾਹਮਣੇ ਚੁਣੌਤੀਆਂ ਉਹਨਾਂ ਦਾ ਹੱਲ ਉਹਨਾਂ ਨੇ ਤੁਹਾਡੇ ਨਾਲ ਸਾਂਝਾ ਕਰਨਾ ਹੈ। ਮੇਰੇ ਕਹਿਣ ਤੋਂ ਭਾਵ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ, ਸਰਦਾਰ ਸਿਮਰਜੀਤ ਸਿੰਘ ਜੀ ਮਾਨ ਔਰ ਸਰਦਾਰ ਅਜਮੇਰ ਸਿੰਘ ਜੀ ਔਰ ਭਾਈ ਮਨਦੀਪ ਸਿੰਘ, ਬਾਬਾ ਰਾਜਾ ਰਾਜ ਸਿੰਘ, ਇਹਨਾਂ ਸਾਰੇ ਬੁਲਾਰਿਆਂ ਨੇ, ਭਾਈ ਮੋਹਕਮ ਸਿੰਘ, ਬਾਪੂ ਤਰਸੇਮ ਸਿੰਘ, ਇਹਨਾਂ ਬੁਲਾਰਿਆਂ ਨੇ ਹੁਣ ਬੋਲਣਾ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਜਿੰਨੀ ਵੀ ਸੰਗਤ ਜਲ ਪਾਣੀ ਛਕ ਚੁੱਕੀ ਹੈ ਬਾਹਰ ਹੈ, ਆਓ ਆਪਾਂ ਇੱਥੇ ਜਿਸ ਮਕਸਦ ਨੂੰ ਲੈ ਕੇ ਆਏ ਆ, ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ, ਉੱਥੇ ਨਾਲ ਅਗਲਾ ਪ੍ਰੋਗਰਾਮ ਵੀ ਲੈ ਕੇ ਜਾਣਾ ਹੈ। ਸੋ ਆਓ ਵੀਰੋ ਆਪਾਂ ਪੰਡਾਲ ਵਿੱਚ ਸਜੀਏ। ਤੇ ਮੈਂ ਬੇਨਤੀ ਕਰਾਂ ਬਾਪੂ ਅਜਮੇਰ ਸਿੰਘ ਜੀ ਜੋ ਸਿੱਖ ਕੌਮ ਦੇ ਮਹਾਨ ਲੇਖਕ ਨੇ, ਜਿਨ੍ਹਾਂ ਨੇ ਬਾਈ ਦੀਪ ਨੂੰ ਬਹੁਤ ਨੇੜਿਓਂ ਸਮਝਿਆ, ਤੇ ਜੇ ਬਾਈ ਦੀਪ ਨੂੰ ਕੋਈ ਸਭ ਤੋਂ ਵੱਧ ਐਕਸਪਲੇਨ ਕਰ ਸਕਦਾ ਹੈ ਤੇ ਮੇਰੇ ਮੁਤਾਬਕ ਸਰਦਾਰ ਅਜਮੇਰ ਸਿੰਘ ਜੀ, ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ ਨੇ। ਸਾਡੇ ਸਾਰਿਆਂ ਦੇ ਬਹੁਤ ਹੀ ਪਿਆਰੇ ਸੰਦੀਪ ਸਿੰਘ, ਦੀਪ ਸਿੱਧੂ ਦੀ ਯਾਦ ਵਿੱਚ ਜੁੜੀ ਸਮੂਹ ਸੰਗਤ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਹੈ ਤੇ ਬੁਲਾਰਿਆਂ ਨੇ ਅਜੇ ਬਹੁਤ ਬੋਲਣਾ ਹੈ। ਹਰ ਇੱਕ ਨੂੰ ਥੋੜ੍ਹਾ ਥੋੜ੍ਹਾ ਸਮਾਂ ਜ਼ਰੂਰ ਮਿਲਣਾ ਚਾਹੀਦਾ। ਸੋ ਆਹ ਜਿਹੜਾ ਸਮਾਂ ਹੈ ਅੱਜ, ਇਹ ਕੋਈ ਲੰਮੇ ਲੈਕਚਰ ਦੇਣ ਦਾ ਨਹੀਂ। ਸੋ ਮੈਂ ਬਹੁਤ ਹੀ ਸੰਖੇਪ ਸ਼ਬਦਾਂ ਵਿੱਚ 2-3 ਮੈਂ ਕੋਸ਼ਿਸ਼ ਕਰੂੰਗਾ 5 ਮਿੰਟਾਂ ਵਿੱਚ ਆਪਣੀ ਗੱਲ ਖਤਮ ਕਰ ਦੇਵਾਂ। ਇਸ ਮੌਕੇ ਸਾਡੇ ਸਾਹਮਣੇ ਜਿਹੜੇ ਸਭ ਤੋਂ ਵੱਡਾ ਸਰੋਕਾਰ ਪ੍ਰਗਟਾਇਆ ਜਾ ਰਿਹਾ ਹੈ, ਅੱਜ ਵੀ ਸਟੇਜ ਤੋਂ ਤੇ ਬਾਕੀ ਥਾਵਾਂ ਤੇ ਵੀ ਅਸੀਂ ਦੇਖਦੇ ਹਾਂ, ਉਹ ਹੈ ਏਕਤਾ ਦਾ। ਕਿ ਪੰਥ ਵਿੱਚ ਪਈ ਪਾਟੋ ਧਾੜ ਦਾ ਫਾਇਦਾ ਦੁਸ਼ਮਣ ਲੈ ਰਿਹਾ ਹੈ, ਸਾਡੀਆਂ ਵਿਰੋਧੀ ਤਾਕਤਾਂ ਨੂੰ ਉਹਦਾ ਫਾਇਦਾ ਹੋ ਰਿਹਾ, ਉਹ ਤਾਂ ਹੁੰਦਾ ਹੀ ਹੈ ਹਮੇਸ਼ਾ। ਤੇ ਉਸ ਦੇ ਵਿੱਚੋਂ ਵਾਸਤੇ ਪਾਏ ਜਾ ਰਹੇ ਨੇ, ਜਜ਼ਬਾਤੀ ਅਪੀਲਾਂ ਵੀ ਕੀਤੀਆਂ ਜਾਂਦੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਏਕਤਾ ਹੋਵੇ। ਸੋ ਮੇਰਾ ਖਿਆਲ ਹੈ ਕਿ ਜੇ ਅਸੀਂ ਦੀਪ ਸਿੱਧੂ ਦੀ ਸੋਚ ਤੋਂ ਕੋਈ ਸੇਧ ਲੈਣੀ ਹੈ ਤਾਂ ਇੱਕ ਸੇਧ ਇਹ ਮਿਲਦੀ ਹੈ ਵੀ ਚੀਜ਼ਾਂ ਨੂੰ ਸਤਹੀ ਲੈਵਲ ਤੇ ਨਾ ਦੇਖੀਏ, ਡੂੰਘੇ ਜਾ ਕੇ ਦੇਖੀਏ। ਏਕਤਾ ਦੇ ਮਸਲੇ ਨੂੰ ਜਜ਼ਬਾਤੀ ਪੱਧਰ ਤੇ ਹੋ ਕੇ ਨਾ ਦੇਖੀਏ, ਇਹਨੂੰ ਡੂੰਘੇ ਜਾ ਕੇ ਇਹਦੇ ਕਾਰਨ ਕੀ ਨੇ, ਏਕਤਾ ਕਿਉਂ ਨਹੀਂ ਹੋ ਰਹੀ। ਸੋ ਜੇ ਅਸੀਂ ਕਾਰਨਾਂ ਵੱਲ ਜਾਈਏ ਤਾਂ ਮੇਰਾ ਖਿਆਲ ਹੈ ਕਿ ਏਕਤਾ ਵਾਸਤੇ ਤਿਆਗ ਜ਼ਰੂਰੀ ਹੈ। ਇਹਦੀ ਉਦਾਹਰਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪਹਿਲਾਂ ਸਥਾਪਿਤ ਕਰ ਚੁੱਕੇ ਸੀ। ਉਹਨਾਂ ਨੇ ਜਦੋਂ ਧਰਮ ਯੁੱਧ ਮੋਰਚੇ 'ਚ ਸ਼ਾਮਲ ਹੋਏ, ਉਸ ਮੌਕੇ ਕੌਮ ਨੂੰ ਅਪੀਲ ਕੀਤੀ ਸੀ ਏਕਤਾ ਦੀ ਕਿ ਇੱਕ ਨਿਸ਼ਾਨ ਥੱਲੇ ਇਕੱਠੇ ਹੋ। ਪਰ ਨਾਲ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਨੂੰ ਕਿਸੇ ਅਹੁਦੇ ਦੀ ਕੋਈ ਲੋੜ ਨਹੀਂ, ਮੈਂ ਕੋਈ ਅਹੁਦਾ ਨਹੀਂ ਲੈਣਾ। ਤਿਆਗ, ਪਹਿਲਾਂ ਤਿਆਗ ਦਾ ਐਲਾਨ ਕੀਤਾ, ਫਿਰ ਏਕਤਾ ਦੀ ਅਪੀਲ ਕੀਤੀ। ਹੁਣ ਤਿਆਗ ਕਰ ਤਾਂ ਹੋਊ ਜੇ ਮਨ ਚੋਂ ਖੁਦਗਰਜੀ ਜਾਊਗੀ, ਜੇ ਮਨ ਚੋਂ ਲਾਲਚ ਜਾਊ। ਤੇ ਲਾਲਚ ਦੀਆਂ ਬਹੁਤ ਸ਼ਕਲਾਂ ਹੁੰਦੀਆਂ ਹੈ, ਕਿਸੇ ਨੂੰ ਦੌਲਤ ਦਾ ਹੈ, ਕਿਸੇ ਨੂੰ ਸ਼ੌਹਰਤ ਦਾ ਹੈ, ਕਿਸੇ ਨੂੰ ਕੁਰਸੀ ਦਾ ਹੈ, ਕਿਸੇ ਨੂੰ ਅਹੁਦੇ। ਸੋ ਇਹ ਲਾਲਚ ਛੱਡਣਾ ਪਊ। ਸੋ ਇਹ ਜਿਹੜਾ ਮਸਲਾ ਹੈ ਏਕਤਾ ਦਾ, ਉਹਦਾ ਜਿਹੜੀ ਸਾਡੀ ਫੁੱਟ ਪਈ ਹੈ, ਇਹ ਸਾਡਾ ਰੋਗ ਨਹੀਂ, ਇਹ ਰੋਗ ਦੀਆਂ ਨਿਸ਼ਾਨੀਆਂ, ਕਿਸੇ ਗਹਿਰੇ ਰੋਗ ਦੀਆਂ। ਜਿਵੇਂ ਸਰੀਰ ਤੇ ਫਿੰਸੀਆਂ ਨਿਕਲ ਆਉਂਦੀਆਂ, ਫਿੰਸੀਆਂ ਆਪਦੇ ਆਪ 'ਚ ਰੋਗ ਨਹੀਂ ਹੁੰਦਾ, ਬਿਮਾਰੀ ਨਹੀਂ ਹੁੰਦੀ, ਕਿਸੇ ਬਿਮਾਰੀ ਦੇ ਲੱਛਣ ਹੁੰਦੇ ਆ। ਸੋ ਇਹ ਜਿਹੜਾ ਸਾਡੇ 'ਚ ਧੜੇ ਬਣੇ ਪਏ ਨੇ, ਇਹ ਸਾਡੀ ਬਿਮਾਰੀ ਨਹੀਂ, ਬਿਮਾਰੀ ਦੇ ਲੱਛਣ ਆ। ਬਿਮਾਰੀ ਕੀ ਹੈ? ਬਿਮਾਰੀ ਮੈਂ ਜਿਹੜੀ ਪਹਿਲੀ ਗੱਲ ਕੀਤੀ ਹੈ ਕਿ ਤਿਆਗ ਨਹੀਂ, ਨਿਸ਼ਕਾਮਤਾ ਨਹੀਂ, ਮਨਾਂ ਦੇ ਵਿੱਚ ਲਾਲਚ ਅਹੁਦਿਆਂ ਦੇ ਉਹ ਵਸੇ ਪਏ ਆ। ਜਿੰਨਾ ਚਿਰ ਉਹ ਲਾਲਚ ਨਹੀਂ ਨਿਕਲਣਗੇ, ਤੁਸੀਂ ਜੋ ਮਰਜ਼ੀ ਜਕਾਰੇ ਵੀ ਛੱਡ ਲਈਏ, ਅਪੀਲਾਂ ਵੀ ਕਰ ਲਈਏ, ਇਹ ਨਾ ਏਕਤਾ ਹੋਈ ਹੈ ਤੇ ਨਾ ਹੋਣੀ ਹੈ। ਇਹ ਵੀ ਜਿਹੜੀ ਮੈਂ ਗੱਲ ਕਰ ਰਿਹਾ ਕਿ ਮਨ ਦੇ ਵਿੱਚ ਤਿਆਗ ਨਹੀਂ, ਨਿਸ਼ਕਾਮਤਾ ਨਹੀਂ, ਇਹਦਾ ਵੀ ਇੱਕ ਕਾਰਨ ਹੈ ਕਿ ਕੋਈ ਸਮਾਂ ਹੁੰਦਾ ਸੀ ਕੌਮ ਦੇ ਵਿੱਚ ਸਾਰੇ ਲੱਛਣ ਹੁੰਦੇ ਸੀ, ਕੌਮ 'ਚ ਗੁਣ ਹੁੰਦੇ ਸੀ। ਉਹ ਕਦੋਂ ਹੁੰਦੇ ਸੀ? ਜਦੋਂ ਕੌਮ ਰੂਹਾਨੀ ਤੌਰ ਤੇ ਚੜ੍ਹਦੀ ਕਲਾ ਵਿੱਚ ਹੁੰਦੀ ਸੀ। ਸੋ ਰੂਹਾਨੀਅਤ ਜਿੰਨਾ ਚਿਰ ਸਾਡੇ ਵਿੱਚ ਨਹੀਂ ਪ੍ਰਵੇਸ਼ ਕਰੂ, ਰੂਹਾਨੀ ਦਾ ਮਤਲਬ ਇਹ ਕਿ ਮਨ ਦੇ ਅੰਦਰ ਜਿੰਨਾ ਚਿਰ ਨਾਮ ਨਹੀਂ ਵਸੂ ਤਾਂ ਪੰਜ ਚੋਰ ਤਾਂ ਤਕੜੇ ਹੋ ਹੀ ਜਾਣਗੇ, ਪੰਜੇ ਮਨੋਵਿਕਾਰ ਵਧਣਗੇ ਕਿਸੇ ਦੇ ਕਿਸੇ ਰੂਪ 'ਚ। ਤੇ ਉਹਨੂੰ ਕੱਢਣ ਦਾ ਗੁਰੂ ਸਾਹਿਬ ਨੇ ਬਾਰ-ਬਾਰ ਦ੍ਰਿੜਾਇਆ ਕਿ ਜਿੰਨਾ ਚਿਰ ਮਨ ਦੇ ਵਿੱਚ ਨਾਮ ਨਹੀਂ ਵਸਦਾ, ਅਸੀਂ ਉਹਨਾਂ ਪੰਜਾਂ ਦੂਤਾਂ ਤੋਂ ਖਹਿੜਾ ਨਹੀਂ ਛਡਾ ਸਕਦੇ। ਇਹ ਹੈਗਾ ਰੂਹਾਨੀਅਤ ਦਾ। ਇਹ ਅਸੀਂ ਆਪਦੀ ਕੌਮ ਦੇ ਇਤਿਹਾਸ 'ਚ ਅਸੀਂ ਉਹ ਦੇਖ ਚੁੱਕੇ ਹਾਂ। 18ਵੀਂ ਸਦੀ 'ਚ ਕਿਤੇ ਸੁਣਿਆ ਮਿਸਲਾਂ ਵੀ ਹੁੰਦੀਆਂ ਸੀ, ਸਰਦਾਰ ਵੀ ਹੁੰਦੇ ਸੀ, ਜੰਗ ਚੱਲ ਰਹੀ ਸੀ, ਕਿਤੇ ਅਹੁਦਿਆਂ ਪਿੱਛੇ ਲੜਾਈ ਖੋਹ ਖਿੰਝ ਹੋਈ ਹੋਵੇ। ਜਦੋਂ ਨਵਾਬੀ ਦੀ ਪੇਸ਼ਕਸ਼ ਵੀ ਆਈ, ਹਰ ਇੱਕ ਕਹਿ ਰਿਹਾ ਸੀ ਮੈਂ ਨਹੀਂ ਤੂੰ ਬਣ, ਮੈਂ ਨਹੀਂ ਤੂੰ ਬਣ। ਹੁਣ ਇੱਕ ਦੂਜੇ ਨੂੰ ਮਿੱਧ ਕੇ ਮਤਲਬ ਬੰਦੇ ਅੱਗੇ ਮੰਗਣ ਨੂੰ ਫਿਰਦੇ ਨੇ ਕਿ ਰੂਹਾਨੀਅਤ ਤੌਰ ਤੇ ਸਾਡਾ ਪਤਨ ਹੋ ਚੁੱਕਿਆ ਹੈ। ਇਹ ਜਿੰਨਾ ਚਿਰ ਸਾਡਾ ਪਤਨ ਦੂਰ ਨਹੀਂ ਹੁੰਦਾ ਰੂਹਾਨੀ ਤੌਰ ਤੇ, ਕੌਮ ਜਿਹੜੀ ਹੈ ਸਿੱਖ ਕੌਮ ਦੀ ਸਿਰਜਣਾ ਇਸ ਤਰ੍ਹਾਂ ਹੋਈ ਹੈ, ਇਹਦੀ ਬਣਤਰ ਇਸ ਤਰ੍ਹਾਂ ਬਣੀ ਹੈ, ਇਹ ਉਦੋਂ ਹੀ ਚੜ੍ਹਦੀ ਕਲਾ 'ਚ ਹੋਊ ਜਦੋਂ ਇਹ ਰੂਹਾਨੀ ਤੌਰ ਤੇ ਤਾਕਤਵਰ ਹੋਊ। 18ਵੀਂ ਸਦੀ ਤੋਂ ਬਾਅਦ
19ਵੀਂ ਜਾਂ 20ਵੀਂ ਸਦੀ ਦੇ ਵਿੱਚ ਵੀ ਜਦੋਂ ਮੋਰਚੇ ਲੱਗੇ ਨਾ, ਜਦੋਂ ਗੁਰਦੁਆਰਿਆਂ ਦੀ ਮੁਕਤੀ ਲਈ ਮੋਰਚੇ ਲੱਗੇ ਨਾ, ਉਦੋਂ ਕਿੰਨੀਆਂ ਕੁ ਭਲਾ ਫੁੱਟਾਂ ਪਈਆਂ, ਕਿੰਨੀਆਂ ਕੁ ਜਥੇਬੰਦੀਆਂ ਬਣੀਆਂ, ਕਿੰਨੀਆਂ ਕੁ ਅਹੁਦੇ ਦੀਆਂ ਲੜਾਈਆਂ ਹੋਈਆਂ। ਸਗੋਂ ਇੱਕ ਦੂਜੇ ਤੋਂ ਅੱਗੇ ਸ਼ਹੀਦ ਹੋਣ ਵਾਸਤੇ ਆਪਸ ਵਿੱਚ ਹੀ ਜਿੱਦ ਲੱਗੀ ਹੋਈ ਸੀ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜਦੋਂ ਸੀਨ ਤੇ ਆਏ, ਉਹ ਪਤਾ ਹੈ ਅਕਾਲੀ ਦਲ ਕਿਸ ਤਰ੍ਹਾਂ ਧੜਿਆਂ ਵਿੱਚ ਵੰਡਿਆ ਹੋਇਆ ਸੀ, ਅਕਾਲੀ ਦਲ ਦੇ ਅੰਦਰ ਵੀ ਕਿੰਨੀ ਖੋਹ ਖਿੰਝ ਚੱਲ ਰਹੀ ਸੀ। ਤਾਂ ਸੰਤਾਂ ਨੇ ਜਿਹੜਾ ਇਹ ਐਲਾਨ ਕੀਤਾ ਕਿ ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਨਹੀਂ, ਜਿਹਦਾ ਮਤਲਬ ਉਹਨਾਂ ਦੇ ਮਨ ਚੋਂ ਸਾਰੇ ਕਿਸਮ ਦੇ ਲੋਭ ਲਾਲਚ ਉਹ ਨਿਕਲ ਚੁੱਕੇ ਸੀ। ਕਿਉਂ ਨਿਕਲ ਚੁੱਕੇ ਸੀ? ਉਹ ਨਾਮ ਰਸੀਏ ਬਣ ਚੁੱਕੇ ਸੀ। ਸੋ ਅਸੀਂ ਅੱਜ ਜਿਹੜੇ ਸਾਰੇ ਬੰਦੇ ਵਿਚਰ ਰਹੇ ਹਾਂ, ਅਸੀਂ ਮੇਨਲੀ ਰਾਜਨੀਤਿਕ ਬੰਦੇ ਕਹਿ ਲਓ, ਤੇ ਸਾਡੇ ਵਿੱਚੋਂ ਉਹੇ ਜਿਹੇ ਮਹਾਪੁਰਸ਼ ਜਿੰਨਾ ਸਿੱਖ ਕੌਮ ਉਹਨਾਂ ਚਿਰ ਬਚਣੀ ਨਹੀਂ, ਜਿੰਨਾ ਚਿਰ ਕੋਈ ਰੂਹਾਨੀ ਹਸਤੀ ਆ ਕੇ ਇਸ ਕੌਮ ਨੂੰ ਦੀ ਅਗਵਾਈ ਨਹੀਂ ਸੰਭਾਲਦੀ। ਡਿੱਗੀ ਪਈ ਕੌਮ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਖੜੀ ਕਰ ਸਕੇ ਕਿ ਉਹ ਰੂਹਾਨੀਅਤ ਤੋਂ ਪ੍ਰੇਰਿਤ ਸੀ, ਕਿਸੇ ਗਰਜ ਤੋਂ ਪ੍ਰੇਰਿਤ ਨਹੀਂ ਸੀ। ਇੱਕ ਗੱਲ ਤਾਂ ਇਹ। ਦੂਜੀ ਗੱਲ, ਮੰਨ ਲਓ ਸਾਰੇ ਇਕੱਠੇ ਹੋ ਜਾਈਏ, ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਅਸੀਂ ਸੇਧ ਕੀ ਲੈਣੀ ਹੈ, ਇਕੱਠੇ ਹੋ ਕੇ ਗਲਤ ਸੇਧ ਫੇਰ ਲੈ ਲਈਏ, ਉਹ ਤਾਂ ਸਾਰੀ ਕੌਮ ਦਾ ਹੀ ਬੇੜਾ ਡੁੱਬ ਜਾਊਗਾ। ਸੋ ਏਕਤਾ ਤੋਂ ਪਹਿਲਾਂ ਸਿਧਾਂਤਕ ਸੇਧ ਕੀ ਹੋਵੇ। ਅੱਜ ਅਸੀਂ ਰਾਜਨੀਤੀ ਕਰਨੀ ਹੈ ਤਾਂ ਉਹਦੀਆਂ ਸਾਨੂੰ ਕੁਛ ਮੇਨ ਨਿਸ਼ਾਨਦੇਹੀ ਕਰਨੀ ਪਊ, ਕਿਹੜੀਆਂ ਗੱਲਾਂ ਤੋਂ ਬਚਣਾ ਹੈ ਅਸੀਂ। ਸੋ ਇੱਥੇ ਹੁਣ ਲੰਮਾ ਵਿਖਿਆਨ ਕਰਨ ਦਾ ਸਮਾਂ ਨਹੀਂ, ਮੈਂ ਸਿਰਫ 2 ਮਿੰਟਾਂ 'ਚ ਇਹ ਗੱਲ ਕਰਨੀ ਚਾਹੁੰਦਾ ਕਿ ਰਾਜਨੀਤੀ ਦਾ ਮੂਲ ਜਿਹੜਾ ਗੁਰ ਹੈ, ਫਾਰਮੂਲਾ, ਉਹ ਇਹ ਹੈ ਕਿ ਪਹਿਲਾਂ ਤੁਸੀਂ ਖਾਤਰੇ ਨੂੰ ਪਛਾਣੋ, ਸਾਨੂੰ ਖਾਤਰਾ ਕੀ ਹੈ। ਲੜੋਗੇ ਤਾਂ ਪਹਿਲਾਂ ਖਾਤਰੇ ਦਾ ਪਤਾ ਹੋਵੇ ਕੀ ਹੈ, ਐਵੇਂ ਕੰਧਾਂ 'ਚ ਥੋੜ੍ਹਾ ਟੱਕਰਾਂ ਮਾਰਾਂਗੇ। ਖਾਤਰਾ ਕੀ ਹੈ? ਸੰਤਾਂ ਨੇ ਨਿਸ਼ਾਨਦੇਹੀ ਕਰਤੀ ਸੀ। ਸੰਤਾਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਨਿਸ਼ਾਨਦੇਹੀ ਕਰਤੀ ਸੀ। ਕੀ ਕਿਹਾ ਸੀ? ਕਿ ਸਿੱਖ ਅਸੀਂ ਭਾਰਤ ਅੰਦਰ ਗੁਲਾਮ ਆ, ਕੋਈ ਰੋਲ ਘਚੋਲਾ ਨਹੀਂ ਰਹਿਣ ਦਿੱਤਾ। ਮੰਨ ਲਓ ਵੀ ਅਸੀਂ ਤਾਂ ਗੁਲਾਮ ਆ। ਆਜ਼ਾਦੀ ਦੀ ਗੱਲ ਤਾਂ ਹੀ ਉੱਠੂ ਨਾ ਜੇ ਪਹਿਲਾਂ ਇਹ ਮੰਨਾਂਗੇ ਕਿ ਅਸੀਂ ਗੁਲਾਮ ਆ। ਤੇ ਗੁਲਾਮ ਕਿਹਨੇ ਬਣਾਏ ਆ? ਜਿਹੜੀ ਇੱਥੋਂ ਦੀ ਬਹੁ ਗਿਣਤੀ ਹੈ। ਉਸ ਬਹੁ ਗਿਣਤੀ ਦੀ ਜਿਹੜੀ ਨੁਮਾਇੰਦਾ ਰਾਜਸੀ ਜਮਾਤ ਹੈ, ਉਸ ਨੇ ਸਾਨੂੰ ਗੁਲਾਮ ਬਣਾਇਆ। ਅਸੀਂ ਉਹ ਤੋਂ ਮੁਕਤੀ ਲੈਣੀ ਹੈ। ਸੋ ਸੇਧ ਸਾਫ਼ ਹੋ ਗਈ ਕਿ ਕਰਨਾ ਕੀ ਹੈ। ਅੱਜ ਦੀ ਸਿਚੁਏਸ਼ਨ 'ਚ ਸਾਡੀ ਹਾਲਾਤ ਬਹੁਤ ਗੰਧਲੀ ਪਈ ਹੈ। ਮਤਲਬ ਬੰਦਿਆਂ ਦੇ ਮਨਾਂ 'ਚ ਇਹ ਲੱਗ ਰਿਹਾ ਕਿ ਜੇ ਹੁਣ ਅੱਜ ਕੌਮ ਦਾ ਕੋਈ ਬਚਾਅ ਹੋ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨਾਲ ਕੋਈ ਸਮਝੌਤਾ ਕਰਕੇ ਹੀ ਹੋ ਸਕਦਾ। ਬਹੁਤ ਹੀ ਤਰਸਯੋਗ ਹਾਲਤ ਹੈ ਵੀ ਜਿਹੜਾ ਤੁਹਾਨੂੰ ਨਿਗਲਣ ਵਾਸਤੇ ਮਗਰਮੱਛ ਮੂੰਹ ਅੱਡੀ ਖੜਾ ਹੈ, ਤੁਸੀਂ ਕਹੋ ਵੀ ਉਹਦੇ ਨਾਲ ਅਸੀਂ ਥੋੜ੍ਹਾ ਬਹੁਤਾ ਉਹਨੂੰ ਖੁਸ਼ ਕਰ ਲਈਏ, ਉਹਦੇ ਨਾਲ ਕੋਈ ਰਾਜੀਨਾਮਾ ਕਰ ਲਈਏ। ਤੇ ਜੇ ਏਕਤਾ ਕਰਕੇ ਸਾਰਿਆਂ ਨੇ ਉਸ ਮਗਰਮੱਛ ਦੇ ਮੂੰਹ 'ਚ ਹੀ ਜਾ ਪੈਣਾ, ਫਿਰ ਉਹੀ ਜੀ ਏਕਤਾ ਤੋਂ ਤਾਂ ਅਨੇਕਤਾ ਠੀਕ ਹੈ। ਕੁਛ ਤਾਂ ਬਚਣਗੇ ਨਾ, ਕੁਛ ਤਾਂ ਕੌਮ ਨੂੰ ਖਬਰਦਾਰ ਕਰਨਗੇ। ਸੋ ਸਭ ਤੋਂ ਪਹਿਲਾਂ ਇਹ ਮਨਾਂ ਦੇ ਵਿੱਚ ਪੱਕਾ ਧਾਰ ਲਓ ਕਿ ਜਿਹੜੀ ਮੌਜੂਦਾ ਸਰਕਾਰ ਹੈ ਸਾਡੀ, ਜਿਹੜੇ ਸਾਡੇ ਹਾਕਮ ਨੇ, ਜਿਹੜੀ ਇਹ ਸਟੇਟ ਹੈ, ਇਹ ਸਾਨੂੰ 2 ਢੰਗ ਨਾਲ ਮਾਰਨਾ ਚਾਹੁੰਦੀ ਹੈ। ਇੱਕ ਜੱਫੀ 'ਚ ਲੈ ਕੇ ਜਜ਼ਬ ਕਰਨਾ ਚਾਹੁੰਦੀ ਹੈ ਆਪਦੇ 'ਚ। ਇੱਕ ਜਿਹੜੇ ਬੰਦੇ ਜਜ਼ਬ ਹੋਣ ਤੋਂ ਨਾਬਰ ਹੋ ਜਾਣਗੇ, ਉਹਨਾਂ ਵਾਸਤੇ ਉਹੀ ਫਿਰ ਦਿਬਰੂਗੜ੍ਹ ਤੇ ਜਾਂ ਬੰਦੀ ਸਿੰਘ ਤੇ ਜਾਂ ਜੋ ਕੁਛ ਇੱਥੇ ਵਾਪਰਿਆ ਪੰਜਾਬ ਦੀ ਧਰਤੀ ਤੇ, ਵੀ ਉਹਨਾਂ ਨੂੰ ਹਰ ਢੰਗ ਨਾਲ ਕਤਲ ਵੀ ਕਰਨਗੇ, ਜੇਲ੍ਹਾਂ 'ਚ ਵੀ ਰੱਖਣਗੇ, ਹਰ ਕਿਸਮ ਦੇ ਤਸੀਹੇ ਦੇਣਗੇ। ਉਹਨਾਂ ਤੇ ਜ਼ਬਰ ਹੋਊਗਾ। ਸੋ ਇੱਕ ਹੱਥ ਨਾਲ ਜ਼ਬਰ ਚੱਲ ਰਿਹਾ, ਦੂਜੇ ਹੱਥ ਨਾਲ ਫੁਚਕਾਰਿਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ ਵੀ ਆ ਜਾਓ। ਸੋ ਇਸ ਗੱਲ ਬਾਰੇ ਮੇਰਾ ਖਿਆਲ ਹੈ ਅੱਜ ਕੌਮ ਜਦੋਂ ਦੀਪ ਸਿੱਧੂ ਨੂੰ ਯਾਦ ਕਰਦੇ ਹਾਂ ਅਸੀਂ, ਤਾਂ ਆਹ ਸਪਸ਼ਟ ਜ਼ਰੂਰ ਹੋਈਏ ਕਿ ਅੱਜ ਸਾਡੇ ਸਾਹਮਣੇ ਕਾਰਜ ਕੀ ਹੈ, ਅਸੀਂ ਸੇਧ ਕਿਹੜੀ ਲੈਣੀ ਹੈ। ਕੋਈ ਵੀ ਇਹੋ ਜਿਹੀ ਸੋਚ ਜਿਹੜੀ ਇਹ ਲੈ ਕੇ ਆਉਂਦੇ ਨੇ ਕਿ ਭਾਰਤ ਸਰਕਾਰ ਨਾਲ ਨੂੰ ਅਸੀਂ ਖੁਸ਼ ਕਰ ਲਈਏ, ਅਸੀਂ ਉਹਦੇ ਨਾਲ ਕੋਈ ਸਾਂਝ ਪਾ ਲਈਏ, ਅਸੀਂ ਉਹਦੇ ਕੋਲੇ ਜਾ ਕੇ ਕੋਈ ਡਿਪਲੋਮੇਸੀ ਕਰ ਲਈਏ, ਇਹ ਗੱਲਾਂ ਕੌਮ ਨੂੰ ਬਹੁਤ ਡੂੰਘੇ ਖੱਡੇ ਵਿੱਚ ਸੁੱਟ ਦੇਣਗੀਆਂ।
ਸਭ ਤੋਂ ਵੱਡਾ ਕੁਕਰਮ ਸਿੱਖ ਉਦੋਂ ਕਰਦਾ ਹੈ ਜਦੋਂ ਆਪਦੀ ਕਿਸੇ ਰਾਜਨੀਤਿਕ ਗਰਜ ਵਾਸਤੇ ਗੁਰੂ ਦਾ ਹਵਾਲਾ ਲੈ ਕੇ ਆਉਂਦਾ। ਗੁਰੂਆਂ ਨੇ ਵੀ ਇਸ ਤਰ੍ਹਾਂ ਕੀਤਾ ਸੀ। ਇਸ ਸੰਬੰਧ 'ਚ ਤਾਂ ਮੇਰੀ ਇੱਕੋ ਬੇਨਤੀ ਹੈ ਕਿ ਹੋਰ ਜੋ ਮਰਜ਼ੀ ਕਰ ਲਓ, ਆਪਦੇ ਕਿਸੇ ਰਾਜਨੀਤਿਕ ਪੈਂਤੜੇ ਨੂੰ ਸਹੀ ਦਰਸਾਉਣ ਵਾਸਤੇ ਕਦੇ ਵੀ ਗੁਰੂ ਦਾ ਹਵਾਲਾ ਨਾ ਦਿਓ। ਆਪਾਂ ਨਹੀਂ ਸਮਝ ਸਕਦੇ ਗੁਰੂ ਕਿੱਥੋਂ ਚੱਲ ਰਹੇ ਸੀ। ਗੁਰੂ ਸਾਡੇ ਵਰਗੇ ਨਹੀਂ ਸੀ ਗਿਣਤੀਆਂ ਮਿੰਟੀਆਂ ਕਰਕੇ ਦੁਨਿਆਵੀ, ਵੀ ਇਹਦੇ 'ਚੋਂ ਆਹ ਖੱਟ ਲਈਏ, ਇਹਦੇ 'ਚੋਂ ਆਹ ਖੱਟ ਲਈਏ। ਗੁਰੂ ਤਾਂ ਕਿਸੇ ਬਹੁਤ ਵੱਡੀ ਸੋਚ 'ਚੋਂ ਚੱਲ ਰਹੇ ਸੀਗੇ। ਅਸੀਂ ਨਹੀਂ ਉਹਦੀ ਥਾਂ ਪਾ ਸਕਦੇ, ਅਸੀਂ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦੇ। ਅਸੀਂ ਹੇਠਾਂ ਖੜ ਕੇ, ਨੀਵੇਂ ਖੜ ਕੇ ਅਸੀਂ ਗੁਰੂ ਦਾ ਕੀ ਅੰਦਾਜ਼ਾ ਲਾ ਸਕਦੇ ਹਾਂ। ਸੋ ਗੁਰੂ ਦਾ ਕਦੇ ਹਵਾਲਾ ਇਸ 'ਚ ਨਾ ਦਿਓ, ਪੋਲੀਟੀਕਲ ਲੀਡਰਾਂ ਦੇ ਦਿਓ। ਸਾਡੇ ਆਪਦੇ ਇਤਿਹਾਸ 'ਚ ਵੀ ਬਹੁਤ ਕੁਝ ਪਿਆ, ਉਸ ਇਤਿਹਾਸ ਦੇ ਵਿੱਚੋਂ ਵੀ ਆਪਾਂ ਲੈ ਕੇ ਆਈਏ। ਸੋ ਅੱਜ ਦੇ ਇਹ ਆਪਾਂ ਕਦੇ, ਮੈਂ ਫੇਰ ਵੀ ਆਪਾਂ ਇਹ ਗੱਲਾਂ ਹੁੰਦੀਆਂ ਰਹਿਣਗੀਆਂ ਤੇ ਹੋਣੀਆਂ ਚਾਹੀਦੀਆਂ। ਅੱਜ ਬਹੁਤ ਵੱਡਾ ਖਤਰਾ ਹੈ ਕੌਮ ਦੇ ਵਿੱਚ, ਇਹ ਗੱਲ ਪ੍ਰਵਾਨ ਹੋ ਰਹੀ ਹੈ ਕਿ ਕੀ ਹਰਜ ਹੈ ਜੀ ਜੇ ਉਹਦੇ ਨਾਲ ਥੋੜਾ ਬਹੁਤਾ ਲੈ ਕੇ ਕੁਝ ਕੀਤਾ। ਬੰਦੇ ਛਡਾਏ ਜਾ ਸਕਦੇ ਨੇ। ਸਿੱਖਾਂ ਨੇ ਕਦੇ ਐ ਗੈਰਤ ਵੇਚ ਕੇ ਬੰਦੇ ਨਹੀਂ ਸੀ ਛਡਾਏ। ਉਹਨਾਂ ਨੇ ਸਾਰੀਆਂ ਜ਼ਿੰਦਗੀਆਂ ਤਾਂ ਉੱਥੇ ਬਿਤਾਤੀਆਂ। ਫਿਰ ਤੁਸੀਂ ਕਿਹੜੇ ਬੰਦਿਆਂ ਤੇ ਯਕੀਨ ਕਰ ਰਹੇ ਹੋ? ਜਿਹੜੇ ਬੰਦਿਆਂ ਨੇ 19 ਅੱਜ ਤੋਂ 5 ਸਾਲ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਦਾ 550 ਸਾਲਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਸੀ, ਆਪ ਸਰਕਾਰ ਨੇ ਐਲਾਨ ਕੀਤਾ ਸੀ, ਪਾਰਲੀਮੈਂਟ ਦੇ ਵਿੱਚ ਐਲਾਨ ਕੀਤਾ ਸੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ, ਤੇ ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ। ਤੇ ਉਹਦੇ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਸੀ, ਪਰ ਨਹੀਂ ਛੱਡਿਆ। ਮੁੜ ਕੇ ਦੇਸ਼ ਦਾ ਪਰ ਹੋਮ ਮਿਨਿਸਟਰ ਕੀ ਬੋਲ ਰਿਹਾ? ਕਹਿੰਦਾ ਜਿੰਨਾ ਚਿਰ ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਆਪਦੀ ਗਲਤੀ ਦਾ, ਅਸੀਂ ਨਹੀਂ ਛੱਡਣਾ ਕਿਸੇ ਨੂੰ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਦੋਂ ਦਿਬਰੂਗੜ੍ਹ ਦੇ ਵਿੱਚ ਬੈਠੇ ਬਾਰੇ ਉਹ ਬੋਲਿਆ ਕਿ ਇਹ ਇੱਕ ਭਿੰਡਰਾਂ ਵਾਲਾ ਬਣਨਾ ਚਾਹਤਾ ਥਾ। ਜਿਹੜੇ ਉਹਦੇ ਇਹ ਸ਼ਬਦ ਹੈ, ਇਹ 'ਚ ਉਹਦੀ ਨਫ਼ਰਤ ਦਾ ਪਤਾ ਲੱਗਦਾ ਹੈ। ਸੰਤ ਭਿੰਡਰਾਂ ਵਾਲੇ ਬਾਰੇ ਅਜੇ ਤੱਕ ਕਿੰਨੀ ਜ਼ਹਿਰ ਉਹਨਾਂ ਦੇ ਮਨਾਂ 'ਚ ਪਈ ਹੈ। ਤੇ ਕਹਿੰਦਾ ਅਬ ਉਹ ਦਿਬਰੂਗੜ੍ਹ में बैठा गुरु ग्रंथ साहब का पाठ कर रहा है। मैं इतने गुरु ग्रंथ साहब की भी तुहीन कर रहा हो, किस तरह हवाला दे रहा है। उन्होंने दी नीतां तां सोची तां हो आ बैठे ने। सो ये गल्लां कमजोरी चों आउंदियां। जदों कौमां दे मन कमजोर पै जांदे आ तां फिर उहदे चों आ सारियां गल्लां इहो जिहियां उठदियां ने। सो कौम दे मन तकड़े करने पैणगे। मन तकड़े होणगे गुरबाणी दे नाल। ये कलियां पोलीटिकल स्पीचां नाल बंदियां नूं मौके ते जोश दवाया जा सकदा है। जिहड़ा उन्हां दे विच एक जज्बा भरना, सिख जज्बा असली, वो तां गुरबाणी दे प्रवाह नाल ही भरिया जा सकदा है। सो इस मामले दे विच रूहानी हस्तियां जिहड़ियां साडी कौम दियां कोई है, उन्हां दा रोल बहुत वड्डा है भी वो कौम नूं इस पतन दे विचों कड्ढण। जिस तरह समय समय संत करतार सिंह पिंडरां वाले ने, संत जरनैल सिंह पिंडरां वाले ने, उस तो पहला संत अतर सिंह पिंडरां वाले ने, मतलब कोई ना कोई वड्डियां रूहानी हस्तियां कौम नूं आके खड़ा करदियां। वो जमीन तैयार करदियां जिहदे विचों फिर आज़ादी दी जिहड़ी तुहाडी लड़ाई दी राजनीति वो प्रगट हुंदी है। सो इन्नियां क विचारां प्रवान करियो। बाकी फिर मौका ब मौका आपां ये सारे विचार साझे करते रहांगे। सो इन्हां ही शब्दां नाल इजाजत दिओ। वाहिगुरू जी का खालसा, वाहिगुरू जी की फतेह। बहुत बहुत धन्यवाद सरदार अजमेर सिंह जी का, जिन्हों ने थोड़े समय दे विच कुजे च समुंदर बंद करने की कोशिश की है। सो मैं बाहर फिरदी फिर सारी संगत नूं बेनती करदा कि अज आपां उस महान योधे दे बरसी समागम ते पिकनिक करने वास्ते नहीं आए। आपां ओदी जिंदगी दे तजर्बे दे विचों अगली लड़ाई किवें लड़नी है, ये लड़ाई दा राह देखने वास्ते आए हैं। ते आओ फिर सारे बाहर फिर के आपां टाइम बर्बाद ना करिए, क्योंकि हुण उन्हां बुलारियां ने बोलना। मेरे कहने तो भाव जिवें डॉक्टर सुखप्रीत सिंह जी उदो के, जिन्होंने साह रोक के लोग सुनते हैं। सो मैं धन्यवाद करदा इत्थे आउण ते ज्ञानी बलकार सिंह जी दमदमी टकसाल गराया, रणजोत सिंह रवैया, कुलदीप सिंह रणीया,
ਹਰਜੀਤ ਸਿੰਘ, ਮਨਪ੍ਰੀਤ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰਾਏਕੋਟ, ਜਰਨੈਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਿਕਰਮਜੀਤ ਸਿੰਘ ਸ਼ਹਿਰੀ ਪ੍ਰਧਾਨ ਰਾਏਕੋਟ, ਸਰਪੰਚ ਗੁਰਜੀਤ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਦਲਜੀਤ ਸਿੰਘ, ਹਲਕਾ ਰਾਜਾ ਸਾਂਸੀ ਭਾਈ ਸੁਰਿੰਦਰਪਾਲ ਸਿੰਘ ਤਾਲਪੁਰਾ ਔਰ ਭਾਈ ਸਰਬਜੀਤ ਸਿੰਘ ਅਲਾਲ, ਜਿਹੜੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਸਾਥੀ ਰਹੇ ਸੀ। ਇਹਨਾਂ ਸੂਰਮਿਆਂ ਦੇ ਨਾਮ ਬੋਲਣ ਦਾ ਮਜ਼ਾ ਆਉਂਦਾ ਸਟੇਜ ਤੋਂ, ਜਿਹੜੇ ਮਨਜਿੰਦਰ ਸਿੰਘ ਈਸੀ ਦੇ ਸੱਜੀ ਬਾਹ ਬਣ ਕੇ ਚੱਲੇ ਕੌਮੀ ਸੰਘਰਸ਼ ਵਿੱਚ, ਉਹ ਵੀ ਇੱਥੇ ਉਹਨਾਂ ਦਾ ਪਰਿਵਾਰ ਪਹੁੰਚਿਆ। ਬਹੁਤ ਬਹੁਤ ਧੰਨਵਾਦ। ਮੈਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੇਨਤੀ ਕਰਾਂ ਕਿ ਸਟੇਜ ਤੇ ਆ ਜਾਣ, ਸਾਰਿਆਂ ਦਾ ਸਤਿਕਾਰ ਕੀਤਾ ਜਾਣਾ। ਸਰਪੰਚ ਕੇਵਲ ਸਿੰਘ ਚੌਂਕੀਮਾਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਮਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ, ਭੈਣ ਸੁਰਿੰਦਰ ਕੌਰ ਜਗਰਾਜ ਸਿੰਘ ਪਿੰਡ ਮਾਣੂ ਕੇ ਸੰਧੂ, ਮਨਜੀਤ ਸਿੰਘ ਫੌਜੀ ਪਿੰਡ ਰਾਏਸਰ, ਉਹਨਾਂ ਦਾ ਵੀ ਧੰਨਵਾਦ। ਦੀਪ ਸਿੱਧੂ ਦੇ ਨਾਨਕੇ ਪਿੰਡ ਤੋਂ ਗੁਰਪ੍ਰੀਤ ਸਿੰਘ ਸਾਬਕਾ ਸਰਪੰਚ, ਵੀਰ ਇੰਦਰ ਸਿੰਘ ਸੁੱਖਾ ਸਿੰਘ, ਦੀਪ ਸਿੱਧੂ ਦੇ ਮਾਮਾ ਜੀ ਸੁਖਵਿੰਦਰ ਸਿੰਘ ਡੈਂਪੀ, ਗੁਰਪ੍ਰੀਤ ਸਿੰਘ, ਹਰਦੇਵ ਸਿੰਘ ਬਬਲੀ, ਸੋਨੂ ਔਰ ਗੁਰਮੀਤ ਸਿੰਘ ਗਰੇਵਾਲ, ਕਰਮਜੀਤ ਸਿੰਘ ਕੋਟਲੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਵਿਰਕ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮਨਪ੍ਰੀਤ ਸਿੰਘ ਅਯਾਲੀ MLA ਇਸ ਹਲਕੇ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਉੱਤੇ। ਭਾਈ ਮਨਦੀਪ ਸਿੰਘ ਜੀ ਭਰਾਤਾ, ਭਾਈ ਸੰਦੀਪ ਸਿੰਘ ਸਨੀ, ਜਿਨੇ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ, ਜਿਨੇ 2 ਦੋਸ਼ੀਆਂ ਨੂੰ ਸੋਧਿਆ। ਇਹ ਨਾ ਇਤਿਹਾਸ 'ਚ ਐਵੇਂ ਨਹੀਂ ਬਣਦੇ। ਸੇਵਾ ਦੇਸ਼ ਦੀ ਜ਼ਿੰਦਗੀ ਹੈ, ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ। ਜਿਨੇ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨੇ ਲੱਖ ਮੁਸੀਬਤਾਂ ਝੱਲੀਆਂ ਨੇ। ਹਰਮਨਦੀਪ ਸਿੰਘ ਜ਼ਿਲ੍ਹਾ ਪ੍ਰਧਾਨ, ਉਹਨਾਂ ਦਾ ਵੀ ਧੰਨਵਾਦ। ਤਨਵੀਰ ਸਿੰਘ ਮੁੱਲਾਪੁਰ, ਰਾਣਾ ਦੁੱਗਰੀ, ਕੀਰਤ ਲੁਧਿਆਣਾ, ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਬਾਈ ਦੀਪ ਸਿੱਧੂ ਦੇ ਛੋਟੇ ਭਰਾ ਔਰ ਸਿੱਖ ਕੌਮ ਦੀ ਬੜੀ ਵੱਡੀ ਆਸ ਹੈ ਇਹਦੇ ਤੇ, ਕਿਉਂਕਿ ਜਦੋਂ ਇਸ ਯੋਧੇ ਨੂੰ ਖੜਿਆ ਵੇਖਦੇ ਆ ਤੇ ਬਾਈ ਦੀਪ ਸਿੱਧੂ ਦੀ ਯਾਦ ਇਹਦੇ ਵਿੱਚੋਂ ਨਜ਼ਰ ਆਉਂਦੀ ਹੈ। ਆਪਣੀ ਵਕਾਲਤ ਛੱਡ ਕੇ ਕੌਮ ਦੀ ਸੇਵਾ ਦੇ ਵਿੱਚ ਲੱਗਿਆ ਇਹ ਵੀਰ, ਇਹਨੂੰ ਮੈਂ ਬੇਨਤੀ ਕਰੂੰਗਾ ਕਿ ਆਪ ਸੰਗਤਾਂ ਦੇ ਸਨਮੁਖ ਹੋਵੇ। ਭਾਈ ਮਨਦੀਪ ਸਿੰਘ ਸਿੱਧੂ, ਜਿਹੜੇ ਦਿਨ ਰਾਤ ਇੱਕ ਕਰਕੇ ਆਨੰਦਪੁਰ ਦੇ ਮਤੇ ਦੇ ਉੱਤੇ ਖੁਦ ਮੁਖਤਿਆਰੀ ਦੀ ਲੜਾਈ ਲੜ ਰਹੇ ਨੇ, ਬਹੁਤ ਵੱਡਾ ਸੰਘਰਸ਼ ਆਰੰਭ ਕੀਤਾ ਹੋਇਆ ਭਾਈ ਮਨਦੀਪ ਸਿੰਘ ਜੀ ਸਿੱਧੂ ਸਾਹਿਬ। ਜਿੰਦਾਬਾਦ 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 ਪਹਿਰਾ ਦਿਆਂਗੇ ਠੋਕੇ। ਵਾਰਸ ਪੰਜਾਬ ਜਥੇਬੰਦੀ ਜਿੰਦਾਬਾਦ, ਵਾਰਸ ਪੰਜਾਬ ਜਥੇਬੰਦੀ ਜਿੰਦਾਬਾਦ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਈ ਦੀਪ ਦੀ ਚੌਥੀ ਯਾਦਗਾਰ ਦੇ ਮੌਕੇ ਇਕੱਠੀ ਹੋਈ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦੀਪ ਬਾਰੇ ਵਿਚਾਰਾਂ ਹੋਈਆਂ, ਤੁਸੀਂ ਸਾਰਿਆਂ ਨੇ ਸੁਣੀਆਂ। ਜਿੰਨੇ ਮੈਂ ਕਹੂੰਗਾ ਸਹੀ ਢੰਗ ਨਾਲ ਬਾਪੂ ਅਜਮੇਰ ਸਿੰਘ ਤੇ ਜਾਂ ਆਪਣੇ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਬਾਈ ਦੇ ਵਿਚਾਰ, ਬਾਈ ਦੀ ਸੋਚ ਆਪਣੇ ਵਿੱਚ ਰੱਖ ਸਕਦੇ ਆ। ਮੇਰੇ ਹਿਸਾਬ ਨਾਲ ਉਹਨੇ ਹੋਰ ਕੋਈ ਨਹੀਂ ਰੱਖ ਸਕਦੇ। ਸਾਰਿਆਂ ਦੀ ਆਪੋ ਆਪਣੀ ਵਿਚਾਰ, ਬਾਈ ਬਾਰੇ ਇੱਕ ਵਿਚਾਰ ਬਣੀ ਹੋਈ ਆ ਸਾਰਿਆਂ ਦੇ ਜ਼ਿਹਨ ਵਿੱਚ, ਤੇ ਉਹ ਯੋਧਾ ਸੀ ਜਿਸ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਇੱਕ ਸੰਘਰਸ਼ ਵਿੱਢਿਆ ਸੀ, ਉਸ ਤੋਂ ਬਾਅਦ ਬਾਈ ਦੀਪ ਨੇ ਆ ਕੇ ਇੱਕ ਖੜੋਤ ਜਿਹੜੀ
ਪੰਥ ਵਿੱਚ ਆਈ ਹੋਈ ਸੀ, ਪੰਜਾਬ ਵਿੱਚ ਆਈ ਹੋਈ ਸੀ, ਉਸ ਨੂੰ ਤੋੜਿਆ ਤੇ ਇੱਕ ਬਹੁਤ ਹੀ ਸੁਚੱਜੇ ਢੰਗ ਨਾਲ, ਸੌਖੇ ਤਰੀਕੇ ਨਾਲ ਆਪਾਂ ਨੂੰ ਪੰਜਾਬ ਦੇ ਹੱਕਾਂ ਬਾਰੇ, ਪੰਜਾਬ ਦੀ ਖੁਦ ਮੁਖਤਿਆਰੀ ਬਾਰੇ ਤੇ ਕਿਸਾਨੀ ਸੰਘਰਸ਼ ਵੇਲੇ ਇਹ ਚੀਜ਼ ਆਪਾਂ ਨੂੰ ਦੱਸੀ ਵੀ ਇਹ ਸਿਰਫ ਫਸਲਾਂ ਦੀ ਨਹੀਂ, ਇਹ ਨਾਲ ਨਾਲ ਨਸਲਾਂ ਦੀ ਵੀ ਲੜਾਈ ਆ। ਜਿਵੇਂ ਪਹਿਲਾਂ ਗੱਲ ਹੋਈ, ਬਾਈ ਜਸਬੀਰ ਇੱਥੋਂ ਕਰਕੇ ਗਏ ਆ ਵੀ ਬਾਈ ਸਿੱਖੀ ਸਰੂਪ ਵਿੱਚ ਵੀ ਨਹੀਂ ਸੀ, ਪਰ ਫਿਰ ਵੀ ਨੌਜਵਾਨ ਪੰਜਾਬ ਦੇ ਵਾਸੀ ਉਹਦੀ ਗੱਲ ਇੰਨੇ ਸੌਖੇ ਤਰੀਕੇ ਨਾਲ ਕਿਵੇਂ ਸਮਝ ਗਏ। ਆਪਣੇ ਕੋਲੇ ਹੋਰ ਵੀ ਬਹੁਤ ਸਿੱਖ ਚਿੰਤਕ, ਸਿੱਖ ਪ੍ਰਚਾਰਕ ਵੀ ਹੈਗੇ ਆ, ਪਰ ਉਹ ਬਹੁਤ ਲੰਮੇ ਸਮੇਂ ਤੋਂ ਘਾਲਣਾ ਘਾਲਦੇ ਆ ਰਹੇ ਆ, ਆਪਾਂ ਨੂੰ ਸੁਚੇਤ ਕਰਦੇ ਆ ਰਹੇ ਆ, ਪਰ ਉਹ ਗੱਲ ਆਪਣੇ ਜ਼ਿਹਨ ਵਿੱਚ ਕਿਉਂ ਨਹੀਂ ਪਾ ਸਕੇ। ਇਹਦੀ ਗੱਲ ਇਹ ਆ ਵੀ ਇੱਕ ਤਾਂ ਬਾਈ ਦਿਲੋਂ ਬੋਲਦਾ ਸੀ, ਜੋ ਗੱਲ ਹੁੰਦੀ ਸੀ ਸੱਚੇ ਦਿਲੋਂ, ਇੱਕ ਮੈਂ ਕਹੂੰਗਾ ਬਹੁਤ ਪਾਕ ਪਵਿੱਤਰ ਰੂਹ ਸੀ ਜਿਹੜੀ ਸੱਚੇ ਦਿਲੋਂ ਆਪਾਂ ਨੂੰ ਉਹ ਗੱਲ ਆਪਣੇ ਜ਼ਿਹਨ ਵਿੱਚ ਪਾ ਦਿੰਦੀ ਸੀ। ਤੇ ਇੱਕ ਨੌਜਵਾਨੀ ਨੂੰ ਲੱਗਦਾ ਸੀ ਵੀ ਜੇ ਸਾਡੇ ਵਰਗਾ ਇਹ ਨੌਜਵਾਨ ਪੰਜਾਬ ਦੀ ਗੱਲ ਕਰ ਸਕਦਾ, ਸਿੱਖੀ ਦੀ ਗੱਲ ਕਰ ਸਕਦਾ, ਤਾਂ ਅਸੀਂ ਵੀ ਕਰ ਸਕਦੇ ਹਾਂ। ਇਹ ਜ਼ਰੂਰੀ ਆ ਵੀ ਇੱਕ ਸਿੱਖ ਜਿਹੜਾ ਪ੍ਰਚਾਰਕ ਆ ਉਹ ਸਿੱਖੀ ਸਰੂਪ ਵਿੱਚ ਹੋਵੇ। ਪਰ ਕਈ ਵਾਰ ਇੱਕ ਐਸਾ ਨੌਜਵਾਨ ਵੀ ਉੱਠਦਾ, ਪਹਿਲਾਂ ਵੀ ਉੱਠੇ ਆ, ਜਿਨ੍ਹਾਂ ਨੇ ਪੂਨੇ ਦੀ ਧਰਤੀ ਤੇ ਜਾ ਕੇ ਆਪਣੇ ਸੰਘਰਸ਼ ਦਾ ਤੇ ਉਸ ਡਾਇਰ ਤੋਂ ਬਦਲਾ ਲਿਆ, ਜਿਨ੍ਹਾਂ ਨੇ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜਾਏ ਸੀ। ਉਹ ਵੀ ਆਪਾਂ ਨੂੰ ਆਪਣੇ ਵਰਗੇ ਲੱਗਦੇ ਸੀ ਨੌਜਵਾਨੀ ਨੂੰ, ਤੇ ਉਸ ਤੋਂ ਬਾਅਦ ਫਿਰ ਹੁਣ ਬਾਈ ਦੀਪ ਵੀ। ਇਸ ਗੱਲ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ ਵੀ ਬਾਈ ਵੀ ਸਿੱਖੀ ਸਰੂਪ ਵਿੱਚ ਆਉਣ ਨੂੰ ਤਿਆਰ ਸੀ। ਮਾਨ ਸਾਹਿਬ ਬੈਠੇ ਆ ਇੱਥੇ, ਆਖਿਰਲਾ ਸਮਾਂ ਜੇ ਮੈਂ ਕਹਾਂ ਮਾਨ ਸਾਹਿਬ ਦੀ ਕੈਂਪੇਨ ਵਿੱਚ ਬਾਈ ਨੇ ਲਾਇਆ। ਇਹਨਾਂ ਨਾਲ ਬਹੁਤ ਵਿਚਾਰਾਂ ਹੋਈਆਂ, ਕਈ ਵਾਰੇ ਆ ਕੇ ਸ਼ਾਮ ਨੂੰ ਗੱਲ ਵੀ ਹੁੰਦੀ ਵੀ ਕਿਸ ਤਰੀਕੇ ਨਾਲ ਆਪਣੀ ਸਿੱਖੀ ਲੀਡਰਸ਼ਿਪ ਆ, ਜਿਹੜੀ ਸਿੱਖ ਲੀਡਰਸ਼ਿਪ, ਉਸ ਵਿੱਚ ਕੀ ਕਮੀ ਆ ਗਈ ਹੈ ਤੇ ਉਸ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ। ਤੁਹਾਨੂੰ ਇਹ ਗੱਲ ਸਾਰਿਆਂ ਨੂੰ ਭਲੀ ਭਾਂਤੀ ਪਤਾ ਵੀ ਜਦੋਂ ਬਾਈ ਨੇ ਇੱਕ ਹੱਥ ਵਿੱਚ ਸ੍ਰੀ ਸਾਹਿਬ ਤੇ ਇੱਕ ਵਿੱਚ ਝਾੜੂ ਫੜਿਆ ਸੀ, ਤਾਂ ਆਪਾਂ ਨੂੰ ਸਵਾਲ ਪੁੱਛਿਆ ਸੀ ਵੀ ਤੁਸੀਂ ਕੀ ਚੀਜ਼ ਹੱਥ ਵਿੱਚ ਫੜਨੀ ਚਾਹੁੰਦੇ ਹੋ। ਪਰ ਉਦੋਂ ਸਮਾਂ ਮੈਂ ਕਹੂੰਗਾ ਬਹੁਤਾ ਨਹੀਂ ਸੀ ਬਾਈ ਕੋਲੇ, ਤੇ ਆਪਾਂ ਵੀ ਜਿਹੜਾ ਇੱਕ ਵਹਿਣ 'ਚ ਪੰਜਾਬ ਵਹਿ ਰਿਹਾ ਸੀ, ਉਹਦੇ ਵਿੱਚ ਆਪਣੇ ਚੋਂ ਵੀ ਬਹੁਤੇ ਜ਼ਿਆਦਾ ਉਸ ਵਹਿਣ ਵਿੱਚ ਵਹਿ ਗਏ। ਆਪਾਂ ਸਮਝ ਗਏ ਵੀ ਜਿਹੜੀ ਆਹ ਪਾਰਟੀ ਆਪਣੀ ਆਪਦੀ ਪਾਰਟੀ ਦੇ ਵਜੇ ਆਪਣੇ ਵਿੱਚ ਵਿਚਰ ਰਹੀ ਆ, ਇਹ ਸਾਡੇ ਆਪਣੇ ਆ, ਪਰ ਨਹੀਂ, ਉਹ ਵੀ ਉਹੀ ਦਿੱਲੀ ਤੋਂ ਚੱਲਦੇ ਸੀ ਜਿਸ ਤੋਂ ਪਹਿਲਾਂ ਦੀਆਂ ਸਰਕਾਰਾਂ ਚੱਲਦੀਆਂ ਸੀ। ਗੱਲ ਇੱਥੇ ਜਥੇਦਾਰ ਹਵਾਰਾ ਜੀ ਦੇ ਸੰਦੇਸ਼ ਵੀ ਆਇਆ, ਉਹਦੇ ਵਿੱਚ ਵੀ ਏਕੇ ਦੀ ਗੱਲ ਆ। ਆਪਾਂ ਨੂੰ ਏਕਾ ਕਰਨਾ ਵੀ ਚਾਹੀਦਾ। ਜੇ ਆਪਾਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ, ਪੰਜਾਬ ਦੇ ਰਾਜ ਦੀ ਗੱਲ ਕਰਨੀ ਆ, ਤਾਂ ਆਪਾਂ ਨੂੰ ਸਿਧਾਂਤਾਂ ਤੇ ਏਕਾ ਕਰਨਾ ਵੀ ਪਊਗਾ। ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਆਪਾਂ ਨੂੰ ਆਪਣੀ ਲੀਡਰਸ਼ਿਪ ਕ੍ਰੀਏਟ ਵੀ ਕਰਨੀ ਪਊਗੀ। ਇੱਥੇ ਮੈਂ ਕਹੂੰਗਾ ਅੱਜ ਜਿਹੜੇ ਆਪਣੇ ਪੰਜਾਬ ਦੇ ਪੰਥਕ ਪਾਰਟੀਆਂ, ਉਹਨਾਂ ਸਾਰਿਆਂ ਦੇ ਨੁਮਾਇੰਦੇ ਇੱਥੇ ਬੈਠੇ ਆ। ਮੈਂ ਤੁਹਾਨੂੰ ਸਾਰਿਆਂ ਨੂੰ ਸਵਾਲ ਪੁੱਛਦਾ ਵੀ ਆਪਣੇ ਦਿਲ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇਸ ਗੱਲ ਦਾ ਜਵਾਬ ਜ਼ਰੂਰ ਦਿਓ ਵੀ ਤੁਹਾਡੀ ਪਾਰਟੀ, ਜਿਹੜੀ ਵੀ ਪੰਥਕ ਪਾਰਟੀ ਨੂੰ, ਪੋਲੀਟੀਕਲ ਪਾਰਟੀ ਨੂੰ ਤੁਸੀਂ ਜਿਹਦੇ ਨੁਮਾਇੰਦੇ ਹੋ, ਕਿ ਉਹ ਸਾਰੇ ਪੰਜਾਬ ਵਿੱਚ ਆਪਣੇ ਕੈਂਡੀਡੇਟ ਖੜੇ ਕਰਕੇ ਜਿੱਤਣ ਦੇ ਕਾਬਿਲ ਹੈਗੇ ਹੋ ਕਿ ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚਣੀਆਂ। ਆਪਾਂ ਨੂੰ ਏਕਾ ਕਰਨਾ ਚਾਹੀਦਾ, ਜ਼ਰੂਰੀ ਵੀ ਆ, ਪਰ ਉਹਦਾ ਵੀ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਸਾਰੀਆਂ ਪਾਰਟੀਆਂ ਆਪਣੀਆਂ ਲੜਾਈ ਦਿੱਲੀ ਨਾਲ ਆ,
ਉਹ ਬਹੁਤ ਵੱਡੇ ਆ, ਉਹਨਾਂ ਕੋਲੇ ਹਰ ਤਰੀਕੇ ਦਾ ਉਹ ਸਰਮਾਏਦਾਰ ਵੀ ਆ, ਉਹਨਾਂ ਕੋਲੇ ਮੈਂ ਕਹੂੰਗਾ ਇਨਫਰਾਸਟ੍ਰਕਚਰ ਵੀ ਆ, ਪਰ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਪੰਥਕ ਪੋਲੀਟੀਕਲ ਪਾਰਟੀਆਂ ਉਹ ਉਹਨਾਂ ਸਾਹਮਣੇ ਆ ਕੇ ਕਈ ਚੀਜ਼ਾਂ 'ਚ ਜਜ਼ਬੇ 'ਚ ਨਹੀਂ ਥੱਲੇ, ਸੰਗਤ 'ਚ ਜਜ਼ਬੇ ਦੀ ਕੋਈ ਘਾਟ ਨਹੀਂ, ਆਪਣੇ ਪੰਥ ਪਿੱਛੇ ਸੰਗਤ ਬਹੁਤ ਉਤਸ਼ਾਹ ਨਾਲ ਵੱਧ ਚੜ ਕੇ ਆਉਂਦੀ ਆ, ਪਰ ਇਹ ਜੇ ਆਪਾਂ ਇਲੈਕਸ਼ਨਾਂ ਦੀ ਗੱਲ ਕਰੀਏ ਉੱਥੇ ਸਾਰਾ ਕੁਝ ਫਿਰ ਬਰਾਬਰ ਦੇਖਿਆ ਜਾਂਦਾ ਹੈਗਾ। ਆਪਾਂ ਕਈ ਮੈਂ ਕਹੂੰਗਾ ਫੀਲਡਾਂ ਵਿੱਚ ਕਈ ਖਿੱਤਿਆਂ ਵਿੱਚ ਉਹਨਾਂ ਤੋਂ ਥੱਲੇ ਰਹਿ ਜਾਂਦੇ ਆ, ਤੇ ਜੇ ਆਪਾਂ ਇਕੱਠੇ ਹੋ ਜਾਈਏ ਆਪੋ ਆਪਣੇ ਮੈਂ ਕਹੂੰਗਾ ਸੀਟਾਂ ਹੀ ਵੰਡ ਲਈਏ, ਇਹ ਮੇਰਾ ਪ੍ਰਸਤਾਵ ਕੋਈ ਕਿਸੇ ਤੇ ਬਾਉਂਡ ਨਹੀਂਗਾ ਵੀ ਆਪਾਂ ਇੰਨਾ ਕੁ ਕਰ ਸਕਦੇ ਆ। ਏਕੇ ਦੀ ਗੱਲ ਕਰਦੇ ਆ, ਏਕੇ ਦਾ ਕੋਈ ਤਰੀਕਾ ਤਾਂ ਦੱਸੋ ਕਿਵੇਂ ਕਰਾਂਗੇ। ਮੇਰਾ ਇਹ ਸੁਝਾਅ ਵੀ ਆਪਾਂ ਏਰੀਆ ਵੰਡ ਲਈਏ, ਸੀਟਾਂ ਵੰਡ ਲਈਏ, ਆਪਾਂ ਇੱਕੋ ਏਰੀਏ 'ਚ 4-4 5-5 ਜਾਣੇ ਆਪਾਂ ਇੱਕ ਸੀਟ ਤੇ ਇਲੈਕਸ਼ਨ ਲੜਨ ਨੂੰ ਬੈਠੇ ਆ, ਉਹ ਤਾਂ ਆਪਾਂ ਨੂੰ ਪਹਿਲਾਂ ਹੀ ਵੰਡਣ ਨੂੰ ਬੈਠੇ ਆ, ਆਪਾਂ ਅੱਡ ਵੰਡੇ ਜਾਂਦੇ ਆ। ਤੇ ਕਈ ਏਰੀਏ ਵਿੱਚ ਇਹੋ ਜਿਹੇ ਆ ਜਿੱਥੇ ਆਪਣਾ ਇੱਕ ਵੀ ਕੈਂਡੀਡੇਟ ਸਟਰੋਂਗ ਨਹੀਂ ਹੈ, ਨਾ ਆਪਾਂ ਉਸ ਏਰੀਏ ਤੇ ਜ਼ੋਰ ਲਾਉਨੇ ਆ। ਤੇ ਗੱਲ ਆਪਾਂ ਜੇ ਕਰੀਏ ਆਪਦੀ ਆਜ਼ਾਦੀ ਦੀ, ਆਪਦੀ ਸੋਵਰੇਨਿਟੀ ਦੀ, ਸਾਰੇ ਕਰਦੇ ਆ, ਸਾਰੇ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ, ਚਾਹੇ ਉਹ ਪੰਥ ਨਾਲ ਆ, ਚਾਹੇ ਉਹ ਪੰਜਾਬ ਨਾਲ ਆ, ਚਾਹੇ ਕਿਸੇ ਵੀ ਧਰਮ ਨਾਲ ਆ, ਹਰੇਕ ਆਜ਼ਾਦ ਹੋਣਾ ਚਾਹੁੰਦਾ। ਜੇ ਆਜ਼ਾਦੀ ਇੰਨੀ ਜ਼ਰੂਰੀ ਚੀਜ਼ ਆ ਤਾਂ ਉਹਦੇ ਲਈ ਕੁਝ ਆਪਾਂ ਨੂੰ ਵੀ ਉਪਰਾਲੇ ਕਰਨੇ ਪੈਣਗੇ। ਹਰੇਕ ਦੇ ਦਿਲ ਅੰਦਰ ਆਜ਼ਾਦੀ ਦੀ ਚਾਂਗ ਹੈਗੀ ਆ। ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜਾ ਕੇ ਦਿੱਲੀ ਸਰਕਾਰ ਨੇ ਸਿੱਧ ਕਰਤਾ ਵੀ ਤੁਸੀਂ ਗੁਲਾਮ ਹੋ, ਪਰ ਆਪਾਂ ਉਸ ਤੋਂ ਬਾਅਦ ਇੱਕ ਸਰਕਾਰ ਦੇ ਨੈਰੇਟਿਵ ਦੇ ਵਿੱਚ ਉਲਝ ਗਏ ਤੇ ਅੱਗੇ ਆਪਾਂ ਵੀ ਸੋਚਣਾ ਬੰਦ ਕਰਤਾ। ਮੈਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ਼੍ਰੀ ਆਨੰਦਪੁਰ ਸਾਹਿਬ ਦਾ ਮਤਾ ਲੈ ਕੇ ਚੱਲਿਆ। ਕੋਸ਼ਿਸ਼ ਹੈ ਇਹ ਇੱਕ, ਸਨ 1972 ਵਿੱਚ ਸਰਦਾਰ ਕਪੂਰ ਸਿੰਘ ਨੇ ਇਸ ਨੂੰ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਕੀ ਉਸ ਸਮੇਂ ਦੇ ਜਿਹੜੇ ਆਪਣੇ ਸਿੱਖ ਲੀਡਰਸ਼ਿਪ ਸੀਗੀ, ਸਿੱਖ ਨੁਮਾਇੰਦੇ ਸੀ, ਉਹਨਾਂ ਵਿੱਚ ਪ੍ਰਵਾਨਗੀ ਦੇ ਤਹਿਤ ਇਸ ਨੂੰ ਸ਼੍ਰੀ ਆਨੰਦਪੁਰ ਸਾਹਿਬ ਦਾ ਮਤਾ ਕਹਿ ਕੇ ਉਸ ਤੋਂ ਚੱਲੇ ਸੀ। ਇਹ ਗੱਲ ਵੀ ਬਰਾਬਰ ਆ ਵੀ ਸੰਤਾਂ ਨੇ ਇਹ ਗੱਲ ਕਹਿਤੀ ਸੀ ਵੀ ਜਦੋਂ ਸਾਡੇ ਅਕਾਲ ਦੇ ਤਖਤ ਤੇ ਫੌਜੀ ਹਮਲਾ ਹੋ ਗਿਆ ਉਸ ਦਿਨ ਤੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅਸੀਂ ਇਸ ਚੀਜ਼ ਤੋਂ ਮੁਨਕਰ ਵੀ ਨਹੀਂ ਹੁੰਦੇ, ਪਰ ਗੱਲ ਫੇਰ ਉੱਥੇ ਹੀ ਆ ਜਾਂਦੀ ਆ ਵੀ ਸਾਡੇ ਕੋਲੇ ਉਸ ਤੋਂ ਬਾਅਦ ਕੋਈ ਬਲੂਪ੍ਰਿੰਟ ਹੈਗਾ, ਵਰਕਿੰਗ ਕਿਵੇਂ ਕਰਨੀ ਆ। ਖਾਲਸਾ ਰਾਜ ਚਾਹੁੰਦੇ ਆ, ਖਾਲਿਸਤਾਨ ਚਾਹੁੰਦੇ ਆ, ਪਰ ਚਲਾਵਾਂਗੇ ਕਿਵੇਂ, ਬਲੂਪ੍ਰਿੰਟ ਕੀ ਆ। ਕਿਸੇ ਆਪਣੀ ਲੀਡਰਸ਼ਿਪ ਨੇ ਆ ਕੇ ਉਸ ਚੀਜ਼ ਤੇ ਅੱਜ ਤੱਕ ਵਰਕਿੰਗ ਕੀਤੀ, ਕਿਸੇ ਜਥੇਬੰਦੀ ਨੇ ਆ ਕੇ ਵਰਕਿੰਗ ਕੀਤੀ ਨਹੀਂ ਕੀਤੀ। ਤੇ ਫਿਰ ਜੇ ਆਪਣੀ ਪਹਿਲੀ ਪੌੜੀ ਸ਼੍ਰੀ ਆਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਨੇ ਆਪਾਂ ਨੂੰ ਦੇਤਾ ਤੇ ਆਪਾਂ ਉਸ ਚੀਜ਼ ਤੇ ਤਾਂ ਚੱਲ ਲਈਏ। ਇੱਕ ਬਲੂਪ੍ਰਿੰਟ ਆ, ਇਸ ਨੂੰ ਆਪਾਂ ਸੋਚ ਸਕਦੇ ਆ, ਇਸ ਤੇ ਹੋਰ ਕੰਮ ਕਰ ਸਕਦੇ ਆ, ਆਪਣੀ ਪੂਰੀ ਆਜ਼ਾਦੀ ਦੀ ਗੱਲ ਵੀ ਆਪਾਂ ਕਰਦੇ ਆ, ਪਰ ਅੱਗੇ ਵਰਕਿੰਗ ਤੇ ਵੀ ਤਾਂ ਆਉਣਾ ਪਊਗਾ ਨਾ। ਅਸੀਂ ਇਹ ਵੀ ਗੱਲ ਆ ਵੀ ਜੇ ਅਸੀਂ ਇੱਕ ਸਟੈਪ ਮੰਗਦੇ ਆ ਤਾਂ ਆਪਣੇ ਨਾਲ ਕੁਝ ਬਹੁਤੇ ਆ ਜਿਹੜੇ ਕਹਿ ਦਿੰਦੇ ਆ ਵੀ ਨਹੀਂ ਜੀ ਇਹ ਤਾਂ ਗੱਲ ਪੁਰਾਣੀ ਹੋਗੀ ਪੁਰਾਣੀ, ਮੈਂ ਮੰਨਦਾ, ਪਰ ਚੱਲਣਾ ਤਾਂ ਪਊਗਾ ਨਾ। ਕਿਹਦੇ ਕੋਲੇ ਬਲੂਪ੍ਰਿੰਟ ਆ, ਕਿਸੇ ਕੋਲੇ ਨਹੀਂ ਹੈਗਾ। ਤਾਂ ਫਿਰ ਇਸ ਨੂੰ ਹੀ ਇਕੱਠੇ ਰਹਿ ਕੇ ਚੱਲ ਲਓ। ਇਹ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ, ਇਹ ਗੱਲ ਕਰਦਾ ਸੀਗਾ ਸੋਵਰੇਨਿਟੀ ਦੀ, ਵੱਧ ਅਧਿਕਾਰਾਂ ਦੀ। ਇਹਦੇ ਵਿੱਚ ਇਹ ਗੱਲ ਸਾਫ਼-ਸਾਫ਼ ਲਿਖੀ ਹੋਈ ਆ ਵੀ ਸਟੇਟ ਕੋਲੇ ਆਪਦਾ ਵੱਖਰਾ ਸੰਵਿਧਾਨ ਹੋਵੇ ਤੇ ਸੈਂਟਰ ਕੋਲੇ ਸਿਰਫ 4 ਚੀਜ਼ਾਂ ਚਾਹੀਦੀਆਂ
ਡਿਫੈਂਸ ਸਿਸਟਮ, ਕਮਿਊਨੀਕੇਸ਼ਨ ਸਿਸਟਮ ਜਿਹੜਾ ਆਪਣਾ ਫੋਨ ਦਾ ਚੱਲਦਾ, ਕਰੰਸੀ ਤੇ ਫੋਰਨ ਅਫੇਅਰਸ। ਉਸ ਤੋਂ ਇਲਾਵਾ ਸੂਬੇ ਕੋਲੇ ਆਪ ਦਾ ਵੱਖਰਾ ਸੰਵਿਧਾਨ ਹੋਵੇ। ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰਦਾ, ਨੌਜਵਾਨੀ ਨੂੰ ਰੋਜ਼ਗਾਰ ਦੀ ਗੱਲ ਕਰਦਾ। ਛੋਟੇ ਜਿਹੜੇ ਵਪਾਰੀ ਆ ਉਹ ਜ਼ਿਆਦਾਤਰ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਆ, ਇਹ ਉਹਨਾਂ ਦੀ ਟੈਕਸ ਮਾਫੀ ਦੀ ਗੱਲ ਵੀ ਕਰਦਾ। ਇਹ ਸਰਕਾਰਾਂ ਨੇ ਇੱਕ ਨੈਰੇਟਿਵ ਆਪਣੇ ਤੇ ਬੁਣਤਾ ਵੀ ਅੱਤਵਾਦ ਤੇ ਵੱਖਵਾਦ ਦੀ ਗੱਲ ਕਰਦਾ, ਨਹੀਂ ਕਰਦਾ ਇਹ ਅੱਤਵਾਦ ਤੇ ਵੱਖਵਾਦ ਦੀ ਗੱਲ, ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਆਪਾਂ ਨੂੰ ਕਿਸੇ ਰਾਹ ਤੇ ਤਾਂ ਚੱਲਣਾ ਪਊਗਾ। ਟੀਚਾ ਸਾਡਾ ਹੈਗਾ ਸੋਵਰੇਨਿਟੀ, ਆਜ਼ਾਦੀ, ਖਾਲਿਸਤਾਨ, ਅਸੀਂ ਉਹ ਤੋਂ ਭੱਜਦੇ ਨਹੀਂ। ਨਾ ਤੁਸੀਂ ਜਿਹੜੇ ਬੈਠੇ ਹੋ ਤੁਸੀਂ ਕੋਈ ਭੱਜਣ ਵਾਲਿਆਂ ਚੋਂ। ਤੇ ਜੇ ਆਪਾਂ ਨੂੰ ਕੋਈ ਰਾਹ ਤਾਂ ਲੈ ਕੇ ਚੱਲਣਾ ਪਊਗਾ ਨਾ। ਮੈਥੋਂ ਬਹੁਤ ਵਿਦਵਾਨ ਬੈਠੇ ਆ, ਉਹਨਾਂ ਨੇ ਆਪਾਂ ਨੂੰ ਸੇਧ ਵੀ ਦਿੰਦੇ ਰਹਿੰਦੇ ਆ ਟਾਈਮ ਟਾਈਮ ਤੇ ਆ ਕੇ, ਆਪਾਂ ਨੂੰ ਉਹਨਾਂ ਤੋਂ ਲੈਣੀ ਵੀ ਚਾਹੀਦੀ ਆ, ਇਹ ਜ਼ਰੂਰੀ ਵੀ ਆ। ਜਿਨ੍ਹਾਂ ਨੇ ਸੰਘਰਸ਼ ਆਪਦੇ ਪਿੰਡੇ ਤੇ ਝੱਲਿਆ, ਸਰੀਰ ਤੇ ਝੱਲਿਆ, ਉਦੋਂ ਉਹ ਵੀ ਤਾਂ ਕਿਸੇ ਚੀਜ਼ ਨੂੰ ਸੋਚ ਕੇ ਸਮਝ ਕੇ ਹੀ ਚੱਲੇ ਹੋਣੇ ਆ ਨਾ। ਚਲੋ ਬਾਹਲੀ ਚੀਜ਼ ਨਾ ਸੋਚੀ ਸਮਝੀ ਹੋਊਗੀ, ਇੱਕ ਉਸ ਅਕਾਲ ਦੇ ਤਖਤ ਦਾ ਬਦਲਾ ਲੈਣ ਤਾਂ ਤੁਰ ਪਏ ਸੀ ਨਾ। ਉਹ ਇਹ ਸੀ ਵੀ ਤੁਸੀਂ ਗੁਲਾਮ ਕੌਮ ਹੋ ਤੇ ਤੁਸੀਂ ਆਪਦੇ ਹੱਕ ਨਹੀਂ ਮੰਗ ਸਕਦੇ। ਇਹ ਉਹ ਇੱਥੇ ਬਹੁਤ ਮੈਂ ਕਹੂੰਗਾ ਉਹ ਸੰਘਰਸ਼ ਦੇ ਵਿੱਚੋਂ ਯੋਧੇ ਬੈਠੇ ਆ ਜਿਨ੍ਹਾਂ ਨੇ ਉਸ ਦਿੱਲੀ ਦੇ ਤਖਤ ਨਾਲ ਮੱਥਾ ਲਾਇਆ, ਚਾਹੇ ਕਿਸੇ ਵੀ ਤਰੀਕੇ ਨਾਲ ਲਾਇਆ। ਉਸ ਸਮੇਂ ਤਾਂ ਇੰਨਾ ਮੈਂ ਕਹੂੰਗਾ ਸੋਸ਼ਲ ਮੀਡੀਆ ਦਾ ਦੌਰ ਵੀ ਨਹੀਂ ਸੀ, ਮੀਡੀਆ ਦਾ ਦੌਰ ਵੀ ਨਹੀਂ ਸੀ। ਸੋਸ਼ਲ ਮੀਡੀਆ ਤਾਂ ਛੱਡੋ, ਸਰਕਾਰ ਜੋ ਚੀਜ਼ ਚਲਾਉਣਾ ਚਾਹੁੰਦੀ ਸੀ ਉਹੀ ਚੱਲਦੀ ਸੀ। ਪਰ ਫਿਰ ਵੀ ਆਪਣੇ ਯੋਧਿਆਂ ਨੇ ਬਹੁਤ ਬੈਠੇ ਆ ਜਿਨ੍ਹਾਂ ਨੇ ਕਿਸੇ ਚੀਜ਼ ਦੀ ਪਰਵਾਹ ਵੀ ਨਾ ਕਰਦੇ ਹੋਏ, ਆਪਦੀ ਜ਼ਿੰਦਗੀ ਬੰਦੇ ਦੀ ਸਭ ਤੋਂ ਉੱਪਰ ਹੁੰਦੀ ਆ, ਉਸ ਦੀ ਪਰਵਾਹ ਵੀ ਨਹੀਂ ਕੀਤੀ ਤੇ ਉਸ ਰਾਹ ਤੇ ਚੱਲ ਪਏ ਆਜ਼ਾਦੀ ਦੇ ਤੇ ਆਪਾਂ ਬਾਰ-ਬਾਰ ਇਹ ਇੱਥੋਂ ਮੈਸੇਜ ਦਿੰਨੇ ਆ ਵੀ ਆਪਾਂ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ। ਧਰਮ ਉੱਪਰ ਆ, ਸਿਆਸਤ ਉੱਪਰ ਨਹੀਂ ਹੁੰਦੀ। ਆਪਾਂ ਆਪਣੇ ਧਰਮ ਪਿੱਛੇ ਹੀ ਇਕੱਠੇ ਹੋ ਜਾਓ। ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਰੇ ਸੱਚੇ ਦਿਲੋਂ ਹੋ ਕੇ ਚੱਲੀਏ ਵੀ ਜੀ ਅਸੀਂ ਆਪਦਾ ਨਿੱਜ ਛੱਡਿਆ। ਜਿਹੜੇ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਆ ਉਹ ਆਪਦੇ ਨਿੱਜ ਕਰਕੇ ਨਹੀਂ ਜੇਲ੍ਹਾਂ ਵਿੱਚ ਬੈਠੇ, ਪੰਥਕ ਮੈਂ ਕਹੂੰਗਾ ਕਾਰਜ ਸੀ ਜਿਹੜੇ ਉਹਨਾਂ ਨੇ ਪੂਰੇ ਕੀਤੇ ਆ। ਪਿੱਛੇ ਜੇ ਹੁਣ ਗੱਲ ਪਿਛਲੇ ਹਫਤੇ ਆਈ ਆ ਭੁੱਲਰ ਸਾਹਿਬ ਦੀ ਰਿਹਾਈ ਵਾਲੀ, ਪਰ ਸਰਕਾਰਾਂ ਨੇ ਇੱਕ ਨੈਰੇਟਿਵ ਇਹੋ ਜਿਹਾ ਚਲਾਤਾ ਵੀ ਆਪਾਂ ਨੂੰ ਹੋਰ ਗੱਲਾਂ ਵਿੱਚ ਉਲਝਾ ਲਿਆ। ਆਪਾਂ ਆਪ ਭੁੱਲਰ ਸਾਹਿਬ ਦੀ ਗੱਲ ਕਰਨਾ ਭੁੱਲ ਗਏ। ਜਦੋਂ ਵੀ ਆਪਣੇ ਕਿਸੇ ਸਿੰਘ ਦੀ ਰਿਹਾਈ ਦੀ ਗੱਲ ਆਉਂਦੀ ਆ, ਸਰਕਾਰ ਇੱਕ ਬਰਾਬਰ ਨੈਰੇਟਿਵ ਤੋੜ ਦਿੰਦੀ ਆ, ਆਪਾਂ ਉਹਦੇ ਵਿੱਚ ਉਲਝ ਕੇ ਰਹਿ ਜਾਂਦੇ ਆ। ਆਪਣਾ ਫਰਜ਼ ਆ, ਅੱਜ ਹਰੇਕ ਕੋਲੇ ਮੋਬਾਈਲ ਆ, ਜਿੰਨੇ ਬੈਠੇ ਹੋ ਜਿੰਨੇ ਸੁਣ ਰਹੇ ਹੋ ਹਰੇਕ ਦੇ ਹੱਥ ਵਿੱਚ ਮੋਬਾਈਲ ਆ। ਕਿੰਨੇ ਤੁਸੀਂ ਸੱਚੇ ਦਿਲੋਂ ਦੱਸ ਦਿਓ ਵੀ ਕਿੰਨੀਆਂ ਤੁਸੀਂ ਪੰਥਕ ਪੋਸਟਾਂ ਸ਼ੇਅਰ ਕਰਦੇ ਹੋ। ਇਹ ਗੱਲ ਵੀ ਸੱਚ ਆ। ਇੱਥੇ ਸਰਦਾਰ ਬਲਜੀਤ ਸਿੰਘ ਜੀ ਖਾਲਸਾ ਬੈਠੇ ਆ, ਉਹਨਾਂ ਨੇ ਇਹ ਗੱਲ ਕੀਤੀ ਕਈ ਵੀ ਆਪਾਂ ਨੂੰ ਵੀ 22 ਦੀਆਂ ਪੋਸਟਾਂ ਸਰਕਾਰ ਡਿਲੀਟ ਕਰਨ ਤੇ ਆ ਗਈ, ਆਪਾਂ ਉਹਨੂੰ ਸੇਵ ਕਰ ਲਈਏ। ਸਰਕਾਰ ਇਹ ਚਾਹੁੰਦੀ ਆ, ਦਿੱਲੀ ਇਹ ਚਾਹੁੰਦਾ ਵੀ ਜਿਹੜਾ ਨੌਜਵਾਨ ਤੋਂ ਇਹ ਸੇਧ ਲੈ ਕੇ ਚੱਲਦੇ ਆ ਉਸ ਨੌਜਵਾਨ ਦੀ ਆਵਾਜ਼ ਹੀ ਇਹਨਾਂ ਤੱਕ ਤੋਂ ਚੱਲਣੀ ਅੱਗੇ ਖਤਮ ਕਰ ਦੋ। ਪਰ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ ਜਿਹੜੇ ਉਸ ਆਪਣੇ ਯੋਧੇ ਪਿੱਛੇ ਇਕੱਠੇ ਹੋ ਕੇ ਬੈਠੇ ਹੋ। ਬਾਈ ਇੱਕ ਗੱਲ ਕਰਦਾ ਹੁੰਦਾ ਸੀ ਵੀ ਜਿਹੜਾ ਆਪਣਾ ਅਕਾਲ ਦਾ ਤਖਤ ਆ ਜਦੋਂ ਬਣਾਇਆ ਆਪਾਂ ਨੂੰ ਹਰ ਸਾਲ ਉਹਦੀ ਇੱਟ ਲਾਉਣੀ ਚਾਹੀਦੀ ਸੀ। ਉਹ ਤਾਂ ਲਾਉਣੀ ਚਾਹੀਦੀ ਸੀ ਵੀ ਆਪਣੇ ਜ਼ਿਹਨ ਵਿੱਚ ਰਹਿੰਦੀ ਦੁਨੀਆ ਤੱਕ ਵੀ ਆਹ ਸਾਡਾ ਅਕਾਲ ਦਾ ਤਖਤ ਸੈਂਟਰ ਨੇ, ਦਿੱਲੀ ਨੇ, ਏਜੰਸੀਆਂ ਨੇ ਢਾਇਆ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਤੇ ਅਸੀਂ ਇਸ ਤੋਂ ਸੇਧ ਲੈ ਕੇ ਚੱਲਣਾ। ਆਪਾਂ ਚੱਲਦੇ ਵੀ ਆ ਤੇ ਆਪਾਂ ਨੂੰ ਚੱਲਣਾ ਵੀ ਚਾਹੀਦਾ। ਬਸ ਇੰਨੀਆਂ ਕੁ ਬੇਨਤੀਆਂ
ਵੀ ਜਾਗਦੀਆਂ ਜ਼ਮੀਰਾਂ ਵਾਲੇ ਹੋ, ਏਕੇ ਦੀ ਗੱਲ ਵੀ ਕਰਦੇ ਹੋ। ਮੇਰੇ ਬਹੁਤ ਸੀਨੀਅਰ ਲੀਡਰਸ਼ਿਪ ਬੈਠੀ ਆ, ਮੈਂ ਐਡਾ ਹੈ ਨਹੀਂ, ਮੈਂ ਆਪਦੇ ਆਪ ਨੂੰ ਨਿਮਾਣਾ ਸਮਝਦਾ। ਮੈਂ ਤਾਂ ਜਿੱਥੇ ਚਲਾਉਂਗੇ ਚੱਲਣ ਨੂੰ ਵੀ ਤਿਆਰ ਹਾਂ। ਇਲੈਕਸ਼ਨਾਂ ਨਹੀਂ ਵੀ ਲੜਨੀਆਂ ਕੋਈ ਗੱਲ ਨਹੀਂ, ਪਰ ਆਪਣੇ ਕੋਲ ਇੱਕ ਸੇਧ ਜ਼ਰੂਰ ਦਿਓ ਸਾਨੂੰ। ਪੰਥ ਪੰਜਾਬ ਆਪਣੇ ਮੂੰਹ ਕੰਨੀ ਦੇਖ ਰਿਹਾ, ਆਪਣੀ ਲੀਡਰਸ਼ਿਪ ਦੇ ਮੂੰਹ ਕੰਨੀ ਦੇਖ ਰਿਹਾ ਵੀ ਸਾਨੂੰ ਸੇਧ ਦੇਣਗੇ। ਠੀਕ ਆ, ਸਾਡੇ ਕੋਲੇ ਸਾਡਾ ਯੋਧਾ ਜੇ ਬਾਈ ਦੀਪ ਹੁੰਦਾ ਉਸਨੇ ਹੋਰ ਤਰੀਕੇ ਨਾਲ ਸੇਧ ਦੇ ਕੇ ਚੱਲਣੀ ਸੀ, ਪਰ ਜੇ ਉਹ ਸਰਕਾਰਾਂ ਨੇ ਸਾਡੇ ਤੋਂ ਖੋਹ ਲਿਆ ਤਾਂ ਸਾਡੇ ਲੀਡਰ ਤਾਂ ਸਾਡੇ ਕੋਲੇ ਹੈਗੇ ਆ। ਨੌਜਵਾਨੀ ਵਿੱਚ ਜਜ਼ਬਾ ਵੀ ਓਨਾ, ਪੰਜਾਬ ਦੇ ਸੰਗਤ ਵਿੱਚ ਜਜ਼ਬਾ ਵੀ ਓਨਾ, ਜਜ਼ਬੇ 'ਚ ਕੋਈ ਘਾਟ ਨਹੀਂ। ਜਦੋਂ ਵੀ ਤੁਸੀਂ ਇਹ ਦੇਖ ਲਓ ਵੀ ਸਰਬੱਤ ਖਾਲਸੇ ਦੀ ਕਾਲ ਆਉਂਦੀ ਹੈ ਤਾਂ ਸਾਰੇ ਅੱਖਾਂ ਬੰਦ ਕਰਕੇ ਉਸ ਅਕਾਲ ਦੇ ਤਖਤ ਨੂੰ ਇੱਕ ਮੰਨ ਕੇ ਆਪਾਂ ਚੱਲ ਪੈਂਦੇ ਆ, ਤੇ ਆਪਾਂ ਜੇ ਉੱਥੋਂ ਸੇਧ ਲੈ ਸਕਦੇ ਆ। ਇਹ ਹੁੰਦੀ ਆ ਧਰਮ ਦੀ ਸਿਆਸਤ। ਧਰਮ ਦੀ ਸਿਆਸਤ ਆਪਾਂ ਨੂੰ ਚਾਹੀਦੀ ਆ, ਪਰ ਨਾਲ ਦੀ ਨਾਲ ਇਸ ਖਿੱਤੇ ਦੀ ਸਿਆਸਤ ਵੀ ਚਾਹੀਦੀ ਆ। ਪੋਲੀਟੀਕਲ ਜਿਹੜੀ ਆਪਾਂ ਕਹਿੰਦੇ ਆ ਵੀ ਲੀਡਰਸ਼ਿਪ, ਉਹ ਆਪਾਂ ਨੂੰ ਕ੍ਰੀਏਟ ਕਰਕੇ ਚੱਲਣਾ ਪਊ। ਤੁਸੀਂ ਸਾਡੇ ਸਤਿਕਾਰਯੋਗ ਬੈਠੇ ਹੋ, ਸਾਨੂੰ ਸੇਧ ਦਿਓ, ਅਸੀਂ ਚੱਲਣ ਨੂੰ ਤਿਆਰ ਹਾਂ। ਮੇਰਾ ਸੁਝਾਅ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਵੀ ਆਪਾਂ ਆਪੋ ਆਪਣੀਆਂ ਸੀਟਾਂ ਵੰਡ ਲਓ, ਖੇਤੇ ਵੰਡ ਲਓ ਤੇ ਆਪਾਂ ਚੱਲ ਸਕਦੇ ਹਾਂ। ਤੁਹਾਡੇ ਕੋਲੇ ਕੋਈ ਸੁਝਾਅ ਹੈਗਾ? ਸਾਰੀ ਸੰਗਤ ਨੂੰ ਮੈਂ ਕਹਿਣਾ ਵੀ ਤੁਹਾਡਾ ਸੁਝਾਅ ਵੀ ਸਾਡੇ ਸਿਰ ਮੱਥੇ ਆ। ਆਪਾਂ ਆਪਣੀ ਲੀਡਰਸ਼ਿਪ ਵੀ ਆਪਣੇ ਤੋਂ ਬਾਹਰ ਨਹੀਂ, ਆਪਾਂ ਇਹਨਾਂ ਨੂੰ ਵੀ ਚਲਾ ਸਕਦੇ ਆ, ਪਰ ਆਪਾਂ ਇਹਨਾਂ ਨੂੰ ਕੋਈ ਤਰੀਕਾ ਦੱਸੀਏ। ਹੋ ਸਕਦਾ ਇਹਨਾਂ ਨੇ ਇੰਨਾ ਸੰਘਰਸ਼ ਆਪਾਂ ਨੂੰ ਚਲਾਉਣ ਨੂੰ, ਧਰਮ ਬਚਾਉਣ ਨੂੰ ਚਲਾ ਲਿਆ, ਤੇ ਕੋਈ ਆਪਣੇ ਚੋਂ ਨੌਜਵਾਨ ਉੱਠ ਕੇ ਵੀ ਆਪਾਂ ਨੂੰ ਸੇਧ ਦੇ ਸਕਦਾ। ਇਹਦੀ ਉਦਾਹਰਣ ਆਪਣੇ ਕੋਲੇ ਬਾਈ ਦੀਪ ਆ। ਤਾਂ ਉਹ ਸੱਚੇ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ, ਧਰਮ ਦਾ ਕੁੰਡਾ ਉੱਤੇ ਰੱਖਦੇ ਹੋਏ ਆਪਣੀ ਸਿਆਸਤ ਦੇ ਆਪਾਂ ਚੱਲੀਏ। ਤੇ ਜਿਹੜੀ ਆਪਣੀ ਆਜ਼ਾਦੀ ਦੀ ਗੱਲ ਆ, ਉਸ ਤੋਂ ਵੀ ਕਦੇ ਮੁਨਕਰ ਨਾ ਹੋਇਆ ਕਰੋ। ਆਜ਼ਾਦੀ ਮੰਨਣਾ ਮੰਗਣਾ ਹਰੇਕ ਕੌਮ ਦੇ ਬਹੁਤ, ਮੈਂ ਕਹੂੰਗਾ, ਭਾਗ ਵਾਲੀ ਗੱਲ ਹੁੰਦੀ ਆ। ਜਿਵੇਂ ਗੱਲ ਆਉਂਦੀ ਆ ਵੀ ਜੇ ਸਾਡਾ ਰਾਜ ਹੁੰਦਾ, ਜਦੋਂ ਸਾਡਾ ਰਾਜ ਸੀ, ਸਾਡੇ ਉਸ ਹਰਿਮੰਦਰ ਸਾਹਿਬ ਤੇ ਅਸੀਂ ਸੋਨਾ ਚੜਾ ਲਿਆ, ਤੇ ਅੱਜ ਉਹ ਜੇ ਉਹਨਾਂ ਦਾ ਰਾਜ ਆਇਆ ਤਾਂ ਉਹ ਆਪਣੇ ਤੋਂ ਸੋਨੇ ਦਾ ਹਿਸਾਬ ਮੰਗਦੇ ਆ। ਇਹ ਰਾਜ ਭਾਗ ਦੀਆਂ ਹੀ ਗੱਲਾਂ। ਤੇ ਆਪਣੀ ਤਾਂ ਕੌਮ ਨੇ ਸਭ ਤੋਂ, ਮੈਂ ਕਹੂੰਗਾ ਵੀ ਘੱਟ ਟਾਈਮ ਤੇ ਬਹੁਤ ਛੇਤੀ ਆਪਣਾ ਰਾਜ ਆਪਣੇ ਕੋਲੋਂ ਗਿਆ, ਤੇ ਆਪਣੇ ਅੰਦਰੋਂ ਚਿਣਗ ਨਹੀਂ ਕੱਢ ਸਕਦੇ। ਹਰੇਕ ਦੇ ਅੰਦਰ ਚਿਣਗਾ ਜਗਾ ਕੇ ਰੱਖਿਓ ਤੇ ਸੱਚੇ ਹੋ ਕੇ ਚੱਲਿਓ। ਸੱਚੇ ਹੋ ਕੇ ਏਕੇ 'ਚ ਰਹਿ ਕੇ ਚੱਲੋਗੇ ਤਾਂ ਰਾਜ ਆਉਣ ਤੋਂ ਰੋਕ ਨਹੀਂ ਸਕਦਾ ਕੋਈ। ਬਸ ਇੰਨੀਆਂ ਕੁ ਬੇਨਤੀਆਂ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਆ। ਤੇ ਲੀਡਰਸ਼ਿਪ ਨੂੰ ਵੀ ਇੱਕ ਇਹੀ ਬੇਨਤੀ ਆ ਵੀ ਸਾਨੂੰ ਇੱਕ ਸੁਨੇਹਾ ਜ਼ਰੂਰ ਦੇ ਕੇ ਜਾਇਓ। ਅਸੀਂ ਉਸ ਝਾਕ 'ਚ ਬੈਠੇ ਆ, ਤੇ ਤੁਹਾਡਾ ਸਾਰੇ ਸੰਗਤ ਦਾ, ਬਾਈ ਨੂੰ ਚਾਹਣ ਵਾਲਿਆਂ ਨੂੰ, ਬਾਈ ਦੀ ਸੋਚ ਤੇ ਚੱਲਣ ਵਾਲਿਆਂ ਦਾ ਧੰਨਵਾਦ। ਤੇ ਇੱਕ ਹੋਰ ਗੱਲ ਆ ਆਖਿਰ ਵਿੱਚ, ਜਿਹੜੇ ਸਾਡੇ ਸਿੰਘ ਕੁਝ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਪਹਿਲਾਂ ਸੀ, ਹੁਣ ਪੰਜਾਬ ਵਿੱਚ ਆ ਗਏ, ਉਹ ਵੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਸੀ। ਸਰਕਾਰਾਂ ਨੇ ਇੱਕ ਨੈਰੇਟਿਵ ਇਹੋ ਜਿਹਾ ਬੁਣਤਾ ਵੀ ਜੀ ਇਹ ਤਾਂ ਸਾਡੇ ਪੁਲਿਸ ਸਟੇਸ਼ਨਾਂ ਤੇ ਹਮਲੇ ਕਰਦੇ ਆ। ਉਹ ਸਾਨੂੰ ਹਮਲੇ ਕਰਨ ਤੇ ਮਜਬੂਰ ਕਿਹਨੇ ਕੀਤਾ? ਉਹ ਤਾਂ ਨਸ਼ੇ ਛਡਾਉਂਦੇ ਸੀ। ਨਸ਼ੇ ਛਡਾਉਣਾ ਕੰਮ ਸਰਕਾਰ ਦਾ ਸੀ। ਸਰਕਾਰ ਇਸ ਤੇ ਇਹਨਾਂ ਨੇ ਬਣਾਈ ਸੀ ਵੀ ਅਸੀਂ ਨਸ਼ੇ ਛਡਾਵਾਂਗੇ। ਜੇ ਸਰਕਾਰ ਆਪਦੇ ਕਾਰਜ ਵਿੱਚ ਫੇਲ ਹੋ ਗਈ ਤੇ ਸਾਡੇ ਨੌਜਵਾਨ ਮੂਹਰੇ ਰੱਖ ਕੇ ਚੱਲਦੇ ਸੀ, ਨਸ਼ੇ ਛਡਾਉਂਦੇ ਸੀ, ਗੁਰੂ ਦੇ ਲੜ ਲਾਉਂਦੇ ਸੀ, ਤਾਂ ਉਹਨਾਂ ਨੂੰ ਵੀ ਜੇਲਾਂ ਮਿਲੀਆਂ। ਜੇਲਾਂ ਤੋਂ ਡਰਦੇ ਨਹੀਂ ਗਏ। ਬੈਠੇ ਆ 50 ਜਾਣੇ ਸਾਡੇ ਹੁਣ ਵੀ ਜੇਲ੍ਹ ਵਿੱਚ, ਉਹਨਾਂ ਦੇ ਵੀ ਅਸੀਂ ਕੇਸ ਦੇਖ ਰਹੇ ਆ, ਦੇਖਦੇ ਆ ਤੇ ਦੇਖਦੇ ਵੀ ਰਵਾਂਗੇ। ਨਾ ਉਹ ਅੰਦਰ ਬੈਠੇ ਜੇਲ੍ਹਾਂ ਵਿੱਚ ਡਰਦੇ ਆ ਵੀ ਸਾਨੂੰ ਜੇਲ੍ਹਾਂ ਵਿੱਚ ਬੰਦ ਕਰਤਾ। ਉਹਨਾਂ ਲਈ ਹਾਂ ਦਾ ਨਾਰਾ ਜ਼ਰੂਰ ਮਾਰ ਲਿਆ ਕਰੋ। ਉਹਨਾਂ ਨੂੰ ਵੀ ਇਹੀ ਗੁਹਾਰ ਆ ਵੀ ਪੰਥ ਇਕੱਠਾ ਹੋ ਜੇ, ਚਾਹੇ ਉਹ ਜਥੇਦਾਰ ਜੀ ਹਵਾਰਾ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਸਾਰੇ ਇੱਕੋ ਹੀ ਬੇਨਤੀ ਚ ਆ ਵੀ ਇਕੱਠੇ ਹੋ ਜਾਓ,
ਆਪਣਾ ਰਾਜ ਲਿਆਈਏ। ਰਾਜ ਲਿਆਏ ਤਾਂ ਆਪਾਂ ਆਪਣੇ ਸਿੰਘ ਵੀ ਛਡਾ ਲਾਂਗੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਿਹੜਾ ਬਾਈ ਗੁਰਜੀਤ ਟਾਵਰ ਤੇ 500 ਤੋਂ ਉੱਤੇ ਦਿਨ ਹੋ ਗਏ, ਕਿਹੋ ਜਿਹਾ ਮੌਸਮ, ਸਾਰੇ ਤਰ੍ਹਾਂ ਦਾ ਮੌਸਮ ਉਹਨੇ ਆਪਦੇ ਉੱਤੋਂ ਹੰਢਾ ਲਿਆ ਤੇ ਆਪਾਂ ਨੂੰ ਉਹਨਾਂ ਬਾਰੇ ਵੀ ਸੋਚੀਏ। ਬਸ ਇੰਨੀਆਂ ਕੁ ਬੇਨਤੀਆਂ ਕਰਦਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਈ ਮਨਦੀਪ ਸਿੰਘ ਸਿੱਧੂ ਦਾ। ਮੈਂ ਬੇਨਤੀ ਕਰਾਂ ਕਿ ਕੌਮ ਦੇ ਬਹੁਤ ਹੀ ਸਤਿਕਾਰਯੋਗ ਬੁਲਾਰਿਆਂ ਨੇ ਬੋਲਣਾ ਹੈ ਤੇ ਆਪਾਂ ਜਿਸ ਮਕਸਦ ਨੂੰ ਇੱਥੇ ਆਏ ਆ ਉਹਦੇ ਲਈ ਸਾਨੂੰ ਸਿਰਫ 25-30 ਮਿੰਟ ਦਾ ਸਮਾਂ ਹੋਰ ਦੇਣਾ ਪੈਣਾ ਹੈ, ਕਿਉਂਕਿ ਕੌਮ ਦੀ ਇਹ ਤਰਾਸਦੀ ਹੈ ਕਿ ਜਿਹੜਾ ਇਤਿਹਾਸ ਸਾਨੂੰ ਸੁਣਨਾ ਚਾਹੀਦਾ ਉਸ ਇਤਿਹਾਸ ਤੋਂ ਅਸੀਂ ਸਖਣੇ ਹੋ ਜਾਂਦੇ ਆ। ਗੱਡੀ ਨੰਬਰ PB03 6906 ਇਹ ਵਿਚਾਲੇ ਖੜੀ ਆ, ਇਹਦੇ ਡਰਾਈਵਰ ਨੂੰ ਬੇਨਤੀ ਪਾਸੇ ਕਰ ਲਵੇ। PB03 2456 ਇਹ ਵੀ ਗੱਡੀ ਪਾਸੇ ਕੀਤੀ ਜਾਵੇ। ਮੈਂ ਧੰਨਵਾਦ ਕਰਦਾ ਬੀਬੀ ਸਤਵੰਤ ਕੌਰ ਜੀ, ਪ੍ਰਮੁੱਖ ਸੇਵਾਦਾਰ ਪੰਥਕ ਕੌਂਸਲ, ਆਪ ਜ਼ਰੂਰੀ ਰੁਝੇਵੇਂ ਕਰਕੇ ਨਹੀਂ ਆ ਸਕੇ, ਉਹਨਾਂ ਵੱਲੋਂ ਪੰਥਕ ਕੌਂਸਲ ਦੇ ਮੈਂਬਰ ਐਡਵੋਕੇਟ ਪਰਮਜੀਤ ਸਿੰਘ ਜੀ ਭੰਗੂ ਪਹੁੰਚੇ, ਬਹੁਤ ਧੰਨਵਾਦ। ਅਤੇ ਮੈਂ ਧੰਨਵਾਦ ਕਰਦਾ ਮਹਿਰ ਸਿੰਘ ਜੀ ਫੱਤੇਵਾਲੀਆ, ਉਹ ਵੀ ਆਏ ਨੇ, ਟਾਈਮ ਨਹੀਂ ਦੇ ਸਕੇ, ਮਾਫੀ ਮੰਗਦੇ ਆ। ਹੈਪੀ ਖੀਵਾ ਜੀ, ਉਹਨਾਂ ਦਾ ਵੀ ਧੰਨਵਾਦ। ਗੁਰਪ੍ਰੀਤ ਸਿੰਘ ਬਟਾਲਾ, ਬਹੁਤ ਬਹੁਤ ਧੰਨਵਾਦ। ਬਾਬਾ ਰੇਸ਼ਮ ਸਿੰਘ ਖਖਰਾਣਾ, ਉਹਨਾਂ ਤੋਂ ਮਾਫੀ ਮੰਗਦਾ ਹੋਇਆ ਮੈਂ ਬੇਨਤੀ ਕਰਾਂ ਮਨਪ੍ਰੀਤ ਸਿੰਘ ਜੀ ਆਲੀ। ਉਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਬੁਲਾਰੇ ਉੱਗੋ ਕੇ ਸਾਹਿਬ, ਮਾਨ ਸਾਹਿਬ, ਬਾਪੂ ਤਰਸੇਮ ਸਿੰਘ ਹੋਰਾਂ ਨੇ ਬੋਲਣਾ। ਮੈਂ ਬੇਨਤੀ ਕਰਾਂ ਪਰਮਜੀਤ ਸਿੰਘ ਮੰਡ, ਜਿਨ੍ਹਾਂ ਨੂੰ ਨੌਜਵਾਨ ਸਾਹ ਰੋਕ ਕੇ ਸੁਣਦੇ ਆ, ਜਿਹੜੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਖੂਬੀ ਗੱਲ ਕਰਦੇ, ਉਹਨਾਂ ਨੇ ਬੋਲਣਾ। ਆਪਾਂ ਕੁਝ ਕੁ ਮਿੰਟਾਂ ਦੀ ਹੋਰ ਗੱਲ ਹੈ, ਬੈਠੀਏ। ਮੈਂ ਬੇਨਤੀ ਕਰਾਂ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ। ਸਤਿ ਸ੍ਰੀ ਅਕਾਲ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਰੂਪ ਵਿੱਚ ਬਿਰਾਜਮਾਨ ਸਾਰੀਆਂ ਹੀ ਪੰਥ ਦੀਆਂ ਮਹਾਨ ਸ਼ਖਸੀਅਤਾਂ ਅਤੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਰੇ ਹੀ ਪੰਥ ਦਰਦੀ, ਪੰਜਾਬ ਦਰਦੀ ਅਤੇ ਬਾਈ ਦੀਪ ਸਿੱਧੂ ਨੂੰ ਚਾਹਣ ਵਾਲੇ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਦਾ ਧੰਨਵਾਦ ਕਰਦਾ, ਬਾਈ ਦੀਪ ਸਿੱਧੂ ਦੇ ਛੋਟੇ ਭਰਾ ਦਾ ਅਤੇ ਉਹਨਾਂ ਦੇ ਸਾਥੀਆਂ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਚੌਥੀ ਬਰਸੀ ਆ ਜਿਹੜੀ ਬਾਈ ਦੀਪ ਸਿੱਧੂ ਦੀ ਮਨਾਈ ਜਾ ਰਹੀ ਆ। ਸੋ ਮੈਂ ਇਸ ਇਲਾਕੇ ਦਾ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਵੀ ਆਈ ਹੋਈ ਸਾਰੀ ਸੰਗਤ ਨੂੰ ਅੱਜ ਦੇ ਸਮਾਗਮ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਆਖਦਾ, ਤੁਹਾਡਾ ਸਵਾਗਤ ਕਰਦਾ ਹਾਂ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸਾਰੇ ਹੀ ਬੁਲਾਰਿਆਂ ਨੇ ਬੜੇ ਹੀ ਵਿਸਥਾਰ ਦੇ ਨਾਲ ਬਾਈ ਦੀਪ ਸਿੱਧੂ ਦੇ ਜੀਵਨ ਦੇ ਬਾਰੇ ਅਤੇ ਅੱਜ ਦੇ ਜੋ ਮੌਜੂਦਾ ਪੰਥਕ ਹਾਲਾਤ ਨੇ, ਪੰਜਾਬ ਦੇ ਹਾਲਾਤ ਨੇ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਸੰਗਤਾਂ ਨੂੰ ਬੈਠਿਆਂ ਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ। ਮੇਰੇ ਤੋਂ ਪਹਿਲਾਂ ਗੱਲ ਕੀਤੀ ਗਈ ਆ ਪੰਥਕ ਏਕਤਾ ਦੀ, ਕਿਉਂਕਿ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਆ ਕਿ ਸਾਰੀਆਂ ਸਾਡੀਆਂ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਜਿੰਨੀਆਂ ਵੀ ਪੰਥਕ ਪਾਰਟੀਆਂ ਨੇ, ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹਨਾਂ ਸਾਰਿਆਂ ਨੂੰ ਅੱਜ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਮਸਲੇ ਨੇ, ਮੁਲਕ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ, ਚਾਹੇ ਚੰਡੀਗੜ੍ਹ ਦਾ ਮਸਲਾ, ਚਾਹੇ ਪਾਣੀਆਂ ਦਾ ਮਸਲਾ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਅਤੇ ਉਹਦੇ ਨਾਲ ਹੀ ਜਿਹੜੇ ਸਾਡੇ ਪੰਥਕ ਮਸਲੇ ਨੇ, ਜਿਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਗਏ ਨੇ, ਸਾਡੇ ਨੌਜਵਾਨਾਂ ਤੇ ਜਿਹੜੀ NSA ਲਾਈ ਗਈ ਆ, ਉਸ ਨੂੰ ਹਟਾਉਣ ਦੀ ਮੰਗ ਹੈ। ਸਾਰੇ ਮਸਲੇ ਤਾਂ ਹੀ ਹੱਲ ਹੋ ਸਕਦੇ ਆ ਜੇਕਰ ਸਮੁੱਚਾ ਪੰਥ ਆ ਜਿਹੜਾ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ
ਇੱਕ ਮੰਚ ਤੇ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ। ਅੱਜ ਸਮੇਂ ਦੀ ਵੱਡੀ ਲੋੜ ਆ, ਕਿਉਂਕਿ 27 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਸਮਾਂ ਬੜਾ ਘੱਟ ਰਹਿ ਗਿਆ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਸਾਂਝੇ ਉਪਰਾਲੇ ਕਰਨ ਦੀ ਲੋੜ ਆ। ਸੋ ਦਾਸ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਆ, ਆਪਣੇ ਸਾਰੇ ਹਿੱਤਾਂ ਨੂੰ ਤਿਆਗ ਕੇ ਇਸ ਕੰਮ ਦੇ ਲਈ ਜਿੰਨਾ ਵੀ ਹੋ ਸਕੇ ਯਤਨ ਕਰਨ ਨੂੰ ਤਿਆਰ ਆ। ਸੋ ਇਸ ਲਈ ਮੈਂ ਜ਼ਿਆਦਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ ਭਾਈ ਦੀਪ ਸਿੱਧੂ ਨੂੰ ਯਾਦ ਕਰਦਿਆਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹਾਂ। ਅਤੇ ਜੋ ਵੀ ਉਹ ਸੋਚ ਲੈ ਕੇ ਚੱਲੇ ਸੀਗੇ, ਕਿਉਂਕਿ ਉਹ ਬਹੁਤ ਵਧੀਆ ਆਪਣਾ ਫਿਲਮਾਂ 'ਚ ਕੰਮ ਕਰ ਰਹੇ ਸੀ, ਇੱਕ ਲਾ ਫਰਮ ਚਲਾ ਰਹੇ ਸੀ, ਲੇਕਿਨ ਉਸ ਸਮੇਂ ਜਿਹੜਾ ਸਾਡਾ ਕਿਸਾਨੀ ਸੰਘਰਸ਼ ਸੀ, 3 ਕਾਨੂੰਨ ਜਿਹੜੇ ਕਿਸਾਨ ਵਿਰੋਧੀ ਉਸ ਸਮੇਂ ਦੀ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ, ਜਿਸ ਦੇ ਵਿਰੁੱਧ ਬਹੁਤ ਵੱਡਾ ਸੰਘਰਸ਼ ਵਿੱਢਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਸਮੁੱਚੀ ਸਿੱਖ ਕੌਮ ਵੱਲੋਂ, ਅਤੇ ਸਾਰੇ ਜਿੱਥੇ ਵੀ ਸੰਸਾਰ ਦੇ ਵਿੱਚ ਜਿੱਥੇ ਵੀ ਸਾਡੇ ਪੰਜਾਬੀ ਬੈਠੇ ਨੇ, ਸੋ ਉਹਨਾਂ ਵੱਲੋਂ ਇਸ ਜਿਹੜਾ ਉਹ ਸੰਘਰਸ਼ ਸੀ ਉਸ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡੀ ਜਿਹੜੀ ਯੋਗਦਾਨ ਪਾਇਆ ਗਿਆ, ਵੱਡੀ ਲੜਾਈ ਲੜੀ ਗਈ। ਕਿਸਾਨਾਂ ਦਾ ਸਾਥ ਹਰ ਵਰਗ ਨੇ ਦਿੱਤਾ। ਸੋ ਉਸ ਲੜਾਈ ਦੇ ਵਿੱਚ ਭਾਈ ਦੀਪ ਸਿੱਧੂ ਦਾ ਬਹੁਤ ਵੱਡਾ ਯੋਗਦਾਨ ਸੀ। ਸੋ ਸਮੁੱਚੇ ਪੰਜਾਬੀਆਂ ਨੇ ਇਕੱਠੇ ਹੋ ਕੇ ਜੇ ਲੜਾਈ ਲੜੀ ਤਾਂ ਉਹਦੇ ਵਿੱਚ ਸਾਨੂੰ ਕਾਮਯਾਬੀ ਵੀ ਹਾਸਲ ਹੋਈ ਆ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਪੰਥ ਅਤੇ ਪੰਜਾਬ ਦੇ ਮਸਲੇ ਹੱਲ ਹੋਣ, ਤਾਂ ਸਾਨੂੰ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਮੰਚ ਤਿਆਰ ਕਰਨ ਦੀ ਲੋੜ ਆ। ਗੁਰੂ ਸਾਹਿਬ ਮਿਹਰ ਕਰਨ ਕਿ ਇਹ ਸਾਡੀ ਪੰਥ ਦੀ ਏਕਤਾ ਹੋਵੇ ਅਤੇ ਅਸੀਂ ਜਿਹੜੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਤੇ ਮਸਲੇ ਨੇ ਉਹ ਹੱਲ ਹੋ ਸਕਣ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਫਿਰ ਆਈ ਹੋਈ ਸਾਰੀ ਸੰਗਤ ਦਾ, ਜਿੰਨੀ ਵੀ ਲੀਡਰਸ਼ਿਪ ਅੱਜ ਇੱਥੇ ਪਹੁੰਚੀ ਹੈ, ਆਇਆ ਹੋਇਆ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਨਪ੍ਰੀਤ ਸਿੰਘ ਜੀ ਯਾਲੀ, ਦਾਖਾ ਹਲਕੇ ਦੀ ਸ਼ਾਨ ਨੇ, ਅੱਜ ਕੱਲ ਪੰਥਕ ਸਫ਼ਿਆਂ ਦੇ ਵਿੱਚ ਵਿਚਰ ਰਹੇ ਨੇ। ਹੁਣ ਮੈਂ ਬੇਨਤੀ ਕਰਦਾ ਐਡਵੋਕੇਟ ਹਰਜੀਤ ਸਿੰਘ ਜੀ ਬਿਰਕ, ਸਿਰਫ 2 ਮਿੰਟ ਦਾ ਸਮਾਂ ਇਹਨਾਂ ਨੇ ਮੰਗਿਆ। ਕੋਈ ਸੰਗਤ ਨੂੰ ਕੋਈ ਜ਼ਰੂਰੀ ਬੇਨਤੀ ਇਹਨਾਂ ਨੇ ਕਰਨੀ ਆ। ਹਰਿਆਣੇ ਤੋਂ ਆਏ ਨੇ ਚੱਲ ਕੇ, 2 ਮਿੰਟ ਦੇ ਲਈ ਸੰਗਤਾਂ ਦੇ ਦਰਸ਼ਨ ਕਰਨਗੇ। ਹਰਜੀਤ ਸਿੰਘ ਜੀ ਬਿਰਕ। ਸੰਗਤ ਜੀਓ, ਗੁਰੂ ਸਾਹਿਬ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੋਈ ਬੁਲਾਰਾ ਬਣ ਕੇ ਨਹੀਂ ਆਇਆ, ਹਰਿਆਣੇ ਤੋਂ ਇੱਕ ਫਰਿਆਦ ਲੈ ਕੇ ਆਇਆ ਸੰਗਤ ਅੱਗੇ ਕਿ ਜੋ ਪੰਜਾਬ ਦੇ ਅੱਜ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਉੱਤੇ ਮੈਨੂੰ ਇਦਾਂ ਲੱਗ ਰਿਹਾ ਹੈ ਵੀ ਜਿਹੜੇ ਸਮੇਂ ਦੇ ਵਿੱਚੋਂ ਸਾਨੂੰ ਦੀਪ ਬਾਈ ਸਾਨੂੰ ਕੱਢ ਕੇ ਗਏ ਸਨ, ਅੱਜ ਪੰਜਾਬ ਫਿਰ ਉੱਥੇ ਹੀ ਖੜਾ ਹੋ ਗਿਆ ਹੈ। ਅਸੀਂ ਸਿਰਫ ਬਰਸੀਆਂ ਜੋਗੇ ਰਹਿ ਗਏ ਆ। ਦਾਸ ਨੇ ਜੋ ਲੰਬੇ ਸਮੇਂ ਤੋਂ ਸੇਵਾ ਨਿਭਾ ਰਿਹਾ ਹੈ ਹਰਿਆਣੇ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਆਪਣੀ ਹੋਂਦ ਲਈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿੱਥੇ ਵੀ ਕੌਮ ਦੀ ਲੋੜ ਪਈ ਦਾਸ ਪਹੁੰਚਿਆ। ਅਸੀਂ ਪਹਿਲੀ ਬਰਸੀ ਜੋ ਹਰਿਆਣੇ ਦੇ ਵਿੱਚ ਜਿੱਥੇ ਦੀਪ ਬਾਈ ਦਾ ਕਤਲ ਹੋਇਆ, ਉਹ ਇੱਕ ਸਿਰਫ ਫੋਟੋਆਂ ਵਾਸਤੇ ਜਾਂ ਇੱਕ ਬਰਸੀ ਦਾ ਨਾਂ ਦੇਣ ਵਾਸਤੇ ਨਹੀਂ ਮਨਾਈ ਸੀ। ਅਸੀਂ ਹਕੂਮਤ ਨੂੰ, ਆਪਣੇ ਉਹਨਾਂ ਲੋਕਾਂ ਨੂੰ ਜਿਹੜੇ ਭੜਕ ਗਏ ਸਨ, ਦੱਸਣਾ ਚਾਹੁੰਦੇ ਸਾਂ ਵੀ ਇਹ ਐਕਸੀਡੈਂਟ ਨਹੀਂਗਾ, ਇਹ ਕਤਲ ਹੋਇਆ ਹੈ। ਇੱਕ ਚੀਜ਼ ਬਾਏ ਪ੍ਰੂਫ ਮੀਡੀਆ ਅੱਗੇ ਜੋ ਅਰਦਾਸ ਹੋਈ ਬਰਸੀ ਤੇ ਉਹ ਪੇਸ਼ ਕੀਤੀ ਗਈ, ਜਿਹਦੇ ਵਿੱਚ ਜੋ ਟੋਲ ਪਲਾਜ਼ਾ ਹੈ ਖਰਖੋਦਾ ਕੈਂਪੀ ਰੋਡ ਤੇ, ਉਹਦੀਆਂ ਵੀਡੀਓ 1 ਸਾਲ ਪਹਿਲਾਂ ਜਦੋਂ ਦੀਪ ਬਾਈ ਦਾ ਕਤਲ ਹੋਇਆ 10 ਦਿਨ ਬਾਅਦ ਕਢਵਾ ਕੇ ਰੱਖ ਲਈ ਸਨ। ਦਾਸ ਨੇ ਵੇਟ ਕਰ ਰਿਹਾ ਸੀ ਕਿ ਜੋ ਮੌਕੇ ਦਾ ਗਵਾਹ ਹੈ ਰੀਨਾ ਰਾਏ, ਉਹ ਕੀ ਬੋਲਦੀ ਹੈ, ਪੁਲਿਸ ਮੁਲਾਜ਼ਮ ਕੀ ਬੋਲਦੇ ਨੇ। ਦੀਪ ਦੀ ਪਹਿਲੀ ਬਰਸੀ ਤੋਂ 10 ਕੁ ਦਿਨ ਪਹਿਲਾਂ ਰੀਨਾ ਰਾਏ ਦਾ ਇੰਟਰਵਿਊ ਆਉਂਦਾ ਹੈ ਕਿ ਮੈਂ ਸੁੱਤੀ ਪਈ ਸਾਂ, ਮੈਂ ਉਦੋਂ ਉੱਠੀ ਜਦੋਂ ਐਕਸੀਡੈਂਟ ਹੋਇਆ।
ਮੇਰੀ ਟੋਲ ਤੇ ਫੋਟੋ ਜਾਂ ਵੀਡੀਓ ਕੋਈ ਏਦਾਂ ਦੀ ਚੀਜ਼ ਨਹੀਂ ਆਈ। ਅਸੀਂ ਉਸ ਟਾਈਮ ਚੁੱਪ ਸੀ ਕਿ ਇੱਕ ਵਾਰੀ ਗਵਾਹਾਂ ਨੂੰ ਬੋਲਣ ਦਿਓ, ਬਾਈ ਰੋਕੋ ਨਾ, ਸੱਚ ਬੋਲਣਾ। ਅਸੀਂ ਬਰਸੀ ਮਨਾਉਣ ਨਹੀਂ ਆਏ, ਅਸੀਂ ਕੌਮ ਨੂੰ ਦੱਸਣ ਆਏ ਆ ਜੋ ਹਾਲਾਤ ਨੇ। ਸਮਾਂ ਮਾੜਾ ਹੈ ਤਾਂ ਹੀ ਹਰਿਆਣੇ ਤੋਂ ਚੱਲ ਕੇ ਆਏ ਆ। ਬਰਸੀ ਤਾਂ ਮਨਾਣੀ ਆਉਂਦੀ, ਕਤਲ ਤਾਂ ਉੱਥੇ ਹੋਇਆ, ਅਸੀਂ ਉੱਥੇ ਮਨਾ ਲੈਂਦੇ, ਸਾਨੂੰ ਪੰਜਾਬ ਚ ਆਉਣ ਦੀ ਕੀ ਲੋੜ ਸੀ। 2 ਮਿੰਟ। ਉਹ ਜਿਹੜੀ ਸੋਸ਼ਲ ਮੀਡੀਆ ਉੱਤੇ ਅਕਾਲ ਚੈਨਲ ਨੇ ਉਹ ਪੂਰਾ ਅੱਧੇ ਘੰਟੇ ਦਾ ਇੰਟਰਵਿਊ ਸੰਗਤ ਅੱਗੇ ਪੇਸ਼ ਕੀਤਾ, ਜਿਹਦੇ ਵਿੱਚ ਐਸਪੀ ਸੋਨੀਪਤ ਪਹਿਲਾਂ ਜਸ਼ਨਦੀਪ ਸਿੰਘ ਰੰਧਾਵਾ ਉਹਦਾ ਤਬਾਦਲਾ ਕੀਤਾ ਜਾਂਦਾ ਹੈ। ਸਾਰੀ ਰੂਪ ਰੇਖਾ ਭਾਰਤੀ ਏਜੰਸੀਆਂ ਵੱਲੋਂ, ਭਾਰਤ ਸਿਸਟਮ ਵੱਲੋਂ ਜੋ ਕਤਲ ਹੋਇਆ ਉਹ ਅਕਾਲ ਚੈਨਲ ਤੇ ਬੈਨ ਕਰ ਦਿੱਤਾ ਗਿਆ ਤੇ ਮੇਰੇ ਤੇ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਮੈਂ ਜੇਲ੍ਹ ਚ ਰਿਹਾ ਸੋਨੀਪਤ। ਇਸ 1.5 ਮਹੀਨੇ ਦੇ ਵਿੱਚ 3 ਤਰੀਕਾਂ ਪੈ ਗਈਆਂ ਨੇ, 2 ਕੇਸ ਚੱਲ ਰਹੇ ਨੇ, ਬਾਈ ਦੀਪ ਸਿੰਘ ਸਿੱਧੂ ਦੇ, 3 ਭਾਈ ਅੰਮ੍ਰਿਤਪਾਲ ਦੇ। ਆ ਪਰਸੋਂ ਫਿਰ ਤਰੀਕ ਆ ਮੇਰੀ ਸੋਨੀਪਤ ਖਰਖੋਦਾ। ਪਰ ਮੈਨੂੰ ਦੁੱਖ ਇਹ ਹੋਇਆ, ਸਾਰੇ ਦੀਪ ਦਾ ਨਾਂ ਤਾਂ ਜ਼ਰੂਰ ਲੈ ਜਾਂਦੇ ਨੇ, ਪਰ ਦੀਪ ਦੀ ਗੱਲ ਕਰਨ ਲਈ, ਦੀਪ ਦਾ ਪਹਿਰਾ ਦੇਣ ਵਾਲੇ ਪਿੱਛੇ ਕੋਈ ਬਾਤ ਨਹੀਂ ਲੈ ਰਿਹਾ। ਇਦੋਂ ਪਹਿਲੀ ਬਰਸੀ ਤੋਂ ਦੂਜੀ ਬਰਸੀ ਤੇ ਵੀ ਆਇਆ, ਥੱਲੇ ਬਹਿ ਕੇ ਚਲਾ ਗਿਆ, ਟਾਈਮ ਨਹੀਂ ਦਿੱਤਾ। ਇੱਕ ਬੰਦਾ ਵੀ ਪੰਜਾਬ ਦੇ ਵਿੱਚੋਂ ਪਿੱਛੋਂ ਬਾਤ ਨਹੀਂ ਲੈਣਾ ਹੈ ਮੇਰੀ। ਮੈਨੂੰ ਦੁੱਖ ਹੁੰਦਾ ਹੈ। ਤੇ ਜਾਟਾਂ ਨੇ, ਹਰਿਆਣੇ ਦੇ ਜਾਟਾਂ ਨੇ ਮੇਰੀ ਜ਼ਮਾਨਤ ਦਿੱਤੀ, ਹਰਿਆਣੇ ਦੇ ਜਾਟ ਮੇਰੇ ਵਕੀਲ ਬਣੇ। ਮੈਂ ਸਿੱਖ ਵਕੀਲਾਂ ਅੱਗੇ ਵੀ ਫਰਿਆਦ ਕੀਤੀ, ਪੈਸੇ ਦੇਣ ਨੂੰ ਤਿਆਰ ਸੀ ਕੋਲ ਵੀ ਮੇਰਾ ਕੇਸ ਲੜੋ, ਸਾਰੇ ਜਵਾਬ ਦੇ ਗਏ। ਤੁਸੀਂ ਬਰਸੀਆਂ ਮਨਾਈ ਜਾਓ। ਦੀਪ ਬਾਈ ਸੱਚਾ ਕਹਿੰਦਾ ਸੀ, ਉਹ ਤੁਹਾਡੇ ਲਈ ਕੌਣ ਲੜੂਗਾ ਯਾਰ, ਕੋਈ ਨਹੀਂ ਲੜੂਗਾ। ਪਿੱਛੇ ਜਦੋਂ ਵਿਧਾਨ ਸਭਾ ਇਲੈਕਸ਼ਨ ਹੋਇਆ ਹਰਿਆਣੇ ਦੇ ਵਿੱਚ, 10 ਇਲੈਕਸ਼ਨ ਵੀ ਲੜਿਆ ਵਿਧਾਨ ਸਭਾ, ਉਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਸੀ। ਜਦੋਂ ਸੀਐਮ ਖੱਟਰ ਗੁਰੂ ਘਰ ਦੇ ਵਿੱਚ ਨਹੀਂ ਆਉਂਦਾ ਕਰਨਾਲ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਫੋਟੋ ਤਾਰੋ, ਉਦੋਂ ਇੱਕੋ ਇੱਕ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਨੇ ਸੰਤਾਂ ਦੀ ਫੋਟੋ ਨਹੀਂ ਉਤਰਨ ਦਿੱਤੀ। ਤੇ ਖੱਟਰ ਕਹਿੰਦਾ ਸੀ ਗੁਰੂ ਘਰਾਂ 'ਚ ਫੋਟੋਆਂ ਤਾਰਨੀਆਂ ਨੇ। 10 ਲੋਕ ਸਭਾ ਵੀ ਇਲੈਕਸ਼ਨ ਲੜਿਆ, ਵਿਧਾਨ ਸਭਾ ਵੀ ਲੜਿਆ, ਵੱਡੀ ਵੱਡੀ ਹੋਲਡਿੰਗਾਂ ਫਲੈਕਸਾਂ ਜਿਹਦੇ ਉੱਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਫੋਟੋ ਲੱਗੀ ਹੋਈ ਸੀ ਹਰਿਆਣੇ ਦੇ ਵਿੱਚ। ਸਰ ਛੋਟੂ ਰਾਮ ਦੀ ਫੋਟੋ ਸੀ, ਮਾਨ ਸਾਹਿਬ ਦੀ ਫੋਟੋ ਸੀ, ਦੀਪ ਸਿੰਘ ਸਿੱਧੂ ਦੀ ਫੋਟੋ ਸੀ, ਭਾਈ ਅੰਮ੍ਰਿਤਪਾਲ ਦੀ ਫੋਟੋ ਸੀ, ਪਰ ਹਿੰਦੂਤਵ ਨੂੰ ਮਨਜ਼ੂਰ ਨਹੀਂ ਹੋਇਆ। ਮੇਰੀ ਇਲੈਕਸ਼ਨ ਕੈਂਪੇਨ ਦੀ ਗੱਡੀ ਰਾੜਾ ਲੈ ਕੇ ਗੱਡੀ ਤੋੜਦੀ, ਡਰਾਈਵਰ ਦੀ ਕੁੱਟਮਾਰ ਕੀਤੀ। ਤੇ ਮੈਨੂੰ ਦੁੱਖ ਹੁੰਦਾ ਹੈ, ਅਸੀਂ ਉੱਥੇ ਕੁੱਟ ਖਾ ਰਹੇ ਆ ਤੇ ਇੱਥੇ ਅਸੀਂ ਵੱਖੋ ਵੱਖ ਬੈਠੇ ਆ। ਅੱਜ ਕੌਣ ਆਇਆ ਜਿਨ੍ਹਾਂ ਨੂੰ ਦੀਪ ਬਾਈ ਦਾ ਦਰਦ ਸੀ। ਮੈਂ ਸੰਗਤ ਅੱਗੇ ਹੱਥ ਜੋੜਦਾ, ਆ ਮਾਨ ਸਾਹਿਬ ਵੀ ਬੈਠੇ ਹੋਏ ਨੇ ਸਤਿਕਾਰਯੋਗ, ਆ ਬਾਪੂ ਤਰਸੇਮ ਸਿੰਘ ਜੀ ਬੈਠੇ ਹੋਏ ਨੇ, ਇੱਥੇ ਸਾਡੇ ਕੌਮ ਦੇ ਹੋਰ ਯੋਧੇ ਵੀ ਬੈਠੇ ਹੋਏ ਨੇ। ਇਹ ਚੌਥੀ ਬਰਸੀ ਆ ਗਈ ਹੈ। ਅਸੀਂ ਵਾਰਸ ਪੰਜਾਬ ਤੇ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਜਥੇਬੰਦੀਆਂ, ਅਸੀਂ ਨੇੜੇ ਹੋ ਕੇ ਹੋਰਾਂ ਨੂੰ ਜੋੜਨਾ ਸੀ। ਅਸੀਂ ਦੂਰ ਦੂਰ ਬੈਠੇ ਹੋਏ ਆ। ਭਾਈ ਸਾਨੂੰ ਤੁਹਾਡੇ ਤੇ ਬੜੀ ਉਮੀਦ ਸੀ ਪੰਜਾਬ ਤੋਂ ਵੀ ਅਸੀਂ, ਜੇ ਸਾਡੇ ਤੇ ਕੁਝ ਹੁੰਦਾ ਤਾਂ ਪੰਜਾਬ ਸਾਨੂੰ ਮਲਮ ਪੱਟੀ ਕਰੇਗਾ। ਪਰ ਮੈਨੂੰ ਦੁੱਖ ਲੱਗਦਾ ਹੈ ਅੱਜ ਪੰਜਾਬ ਆਪ ਖੇਰੂ ਖੇਰੂ ਹੋਇਆ ਹੈ। ਜਿਵੇਂ ਬੀਜੇਪੀ ਨੇ ਖੇਤਰੀ ਪਾਰਟੀ ਚਟਾਲਾ ਪਾਰਟੀ ਹਰਿਆਣੇ 'ਚ ਖਤਮ ਕਰਤੀ, ਚਟਾਲੇ ਫਿਰ ਕੀ ਬਣਿਆ, ਚਟਾਲਿਆਂ ਨੇ ਬੀਜੇਪੀ ਦੇ ਐਂਟੀ ਇਲੈਕਸ਼ਨ ਲੜਿਆ ਹਰਿਆਣੇ ਦੇ ਵਿੱਚ, ਬਾਅਦ ਚੋਂ ਸਮਝੌਤਾ ਕਰਕੇ ਬੀਜੇਪੀ ਨਾਲ ਲੋਕਾਂ ਨਾਲ, ਜਨਤਾ ਨਾਲ ਧੋਖਾ ਕੀਤਾ। ਏਦਾਂ ਹੁਣ ਪੰਜਾਬ ਵਾਲੇ ਤੁਹਾਡੇ ਨਾਲ ਹੋਣ ਵਾਲਾ ਹੈ। ਜਿਨ੍ਹਾਂ ਨੂੰ ਤੁਸੀਂ ਅਕਾਲੀ ਕਹਿੰਦੇ ਹੋ, ਅਕਾਲੀ ਨਹੀਂ, ਆ ਬੈਠੇ ਆ ਸਾਰੇ ਅਕਾਲੀ, ਇਹ ਅਕਾਲੀ ਬੈਠੇ ਆ ਸਾਰੇ।
ਠੀਕ ਹੈ ਜੀ। ਅੱਜ ਉਹ ਬਾਦਲ ਦਲ ਹੈ, ਅਕਾਲੀ ਦਾ ਤੁਸੀਂ ਹੋ। ਤੁਸੀਂ ਆਪਣੇ ਪਿਓ ਦਾ ਨੁਕਸਾਨ ਨਹੀਂ ਕੀਤਾ, ਤੁਸੀਂ ਆਪਣੀ ਕੌਮ ਦਾ ਨੁਕਸਾਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, 328 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਿੱਥੇ ਹੈ? ਬਾਈਬਲ ਗਲਾ ਗੋਲੀकांड ਕਿਹਨੇ ਕੀਤਾ? ਕੋਈ ਅਕਾਲੀ ਕਰ ਸਕਦਾ? ਨਹੀਂ ਕਰ ਸਕਦਾ। ਇਸ ਕਰਕੇ ਅੱਜ ਇਕੱਠੇ ਹੋਣ ਦੀ ਲੋੜ ਹੈ। ਆਪਾਂ ਬਰਸੀਆਂ ਜੋਗੇ ਨਹੀਂ ਰਹਿਣਾ, ਆਪਣੀ ਹੋਂਦ ਨੂੰ ਬਚਾਈਏ। ਸਾਡੇ ਵੱਡੇ ਵਡੇਰੇ 1947 ਤੋਂ ਪਹਿਲਾਂ ਪਾਕਿਸਤਾਨ ਸੀ, ਆਪਣੀ ਹੋਂਦ ਨੂੰ ਬਚਾਉਣ ਲਈ ਅਸੀਂ ਉੱਥੋਂ ਆਏ ਆ। ਸਾਡੇ ਕੋਲ ਜ਼ਮੀਨਾਂ ਇਦੋਂ ਜ਼ਿਆਦੀਆਂ ਸੀ। ਆ ਮਾਨ ਸਾਹਿਬ ਬੈਠੇ ਆ, ਮਾਨ ਸਾਹਿਬ ਦੇ ਬਜ਼ੁਰਗ ਉੱਥੋਂ ਆਏ ਆ। ਤੁਹਾਡੇ ਚ ਹੋਰ ਸਾਰੇ ਸਿੰਘ ਬੈਠੇ ਆ, ਉਹਨਾਂ ਦੇ ਬਜ਼ੁਰਗ ਉੱਥੋਂ ਆਏ ਆ। ਅਸੀਂ ਜ਼ਮੀਨਾਂ, ਉਹੀ ਗੱਲ ਕਹਿ ਰਹੇ ਆ, ਸਾਡੀ ਫਸਲਾਂ ਦੀ ਲੜਾਈ ਨਹੀਂ, ਸਾਡੀ ਨਸਲਾਂ ਦੀ ਸੀ, ਦੀਪ ਬਾਈ ਕਹਿੰਦੇ ਸਨ। ਇਸ ਕਰਕੇ ਆਪਣੀ ਨਸਲਾਂ ਬਚਾਉਣੀਆਂ ਨੇ। ਮੈਂ ਪਹਿਲਾਂ ਵੀ 12 ਫਰਵਰੀ ਨੂੰ ਬੇਨਤੀ ਕੀਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੀ ਦੇ ਜਨਮ ਦਿਹਾੜੇ ਤੇ, ਵੀ ਅਸੀਂ ਹਰਿਆਣੇ ਤੋਂ ਪਾਣੀ ਮੰਗਣ ਨਹੀਂ ਆਏ। ਹਰਿਆਣੇ ਦੀ ਧਰਤੀ ਤੇ ਦੀਪ ਬਾਈ ਦਾ ਖੂਨ ਡੁੱਲਿਆ। ਅਸੀਂ ਰਾਜ ਭਾਗ ਮੰਗਣੇ ਆ, ਪਾਣੀ ਮੰਗਣੇ ਆ। ਪੰਜਾਬ ਵਾਲਿਓ, ਰਾਜ ਭਾਗ ਤੋਂ ਥੱਲੇ ਗੱਲ ਨਾ ਕਰਿਓ, ਖਾਲਿਸਤਾਨ ਤੋਂ ਥੱਲੇ ਗੱਲ ਨਾ ਕਰੋ। ਜਦੋਂ ਹਰਿਆਣੇ ਵਾਲੇ ਖਾਲਿਸਤਾਨ ਦੇ ਹੱਕ 'ਚ ਨੇ ਤੇ ਪੰਜਾਬ ਨੂੰ ਫਿਰ ਖਾਲਿਸਤਾਨ ਥੱਲੇ ਗੱਲ ਨਹੀਂ ਕਰਨੀ ਚਾਹੀਦੀ। ਭਾਵੇਂ ਕਿਸੇ ਵੀ ਖੇਤਰ 'ਚ ਆਓ, ਪਰ ਚੜ੍ਹਦੀ ਕਲਾ ਵਿੱਚ ਕੌਮ ਦੀ ਤੁਸੀਂ ਚੜ੍ਹਦੀ ਕਲਾ ਗੱਲ ਕਰਿਓ। ਦੀਪ ਬਾਈ ਦੀ ਬਰਸੀ ਤੱਕ ਨਹੀਂ ਰਹਿਣਾ ਆਪਾਂ। ਹਰੇਕ ਬਰਸੀ ਦੇ ਉੱਤੇ ਕੋਈ ਕੌਮ ਨੂੰ ਵੱਡਾ ਪ੍ਰੋਗਰਾਮ ਦਿਓ, ਕੌਮ ਨੂੰ ਪਲੇਟਫਾਰਮ ਦਿਓ। ਤੁਹਾਡੇ ਨਾਲ ਹੋਰ ਵੀ ਅੱਗੇ ਆਉਣਗੇ ਵੀ ਸਾਨੂੰ ਇੱਥੋਂ ਕੋਈ ਸੇਧ ਮਿਲਣੀ ਹੈ। ਇੰਨੀ ਕੋ ਬੇਨਤੀ ਪ੍ਰਵਾਨ ਕਰਨਾ। ਮੈਂ ਬੜੀ ਵੱਡੀ ਉਮੀਦ ਕਰਕੇ ਆਇਆ ਵੀ ਅੱਜ ਜੋ ਹਰਿਆਣਾ ਹੈ ਉਹ ਵੀ ਇੱਕ ਪੰਜਾਬ ਦਾ ਹਿੱਸਾ ਹੈ। ਸਾਡੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨਾਲੋਂ ਵੱਖਰੇ ਕਰ ਦਿੱਤੇ ਗਏ। ਇਹ ਹੁਣ ਤੁਸੀਂ ਇਕੱਠੇ ਕਰਨਾ ਰਲ ਕੇ, ਅਸੀਂ ਤੁਹਾਡੇ ਨਾਲ ਆ। ਬਾਰਡਰ ਇਸ ਪਾਸੇ ਨਹੀਂ, ਬਾਰਡਰ ਉਸ ਪਾਸੇ ਹੈ। ਜੇ ਤੁਹਾਡੇ ਤੇ ਪਹਿਲੂ ਆਚ ਆਏਗੀ, ਦਿੱਲੀ ਵਾਲੇ ਪਾਸੇ ਹਰਿਆਣਾ ਬੈਠਾ ਹੈ, ਯਾਦ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਐਡਵੋਕੇਟ ਹਰਜੀਤ ਸਿੰਘ ਦਾ, ਜਿਨ੍ਹਾਂ ਨੇ ਆਪਣੀਆਂ ਦਿਲ ਦੀਆਂ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਬੇਨਤੀ ਕਰਾਂ ਬਾਈ ਮਨਦੀਪ ਸਿੰਘ ਸਿੱਧੂ, ਮਾਫ ਕਰਨਾ, ਬਾਈ ਮਨਦੀਪ ਸਿੰਘ ਸ਼ਨੀ ਦੇ ਭਰਾ, ਜਿਨ੍ਹਾਂ ਨੇ ਤਰਨਤਾਰਨ ਦੀ ਚੋਣ ਲੜੀ ਹੈ, ਬੜੀ ਵੱਡੀ ਕੁਰਬਾਨੀ ਵਾਲੇ ਪਰਿਵਾਰ ਚੋਂ ਹੈ। ਉਹ ਸਿਰਫ 2 ਮਿੰਟ ਹੀ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ, ਕਿਉਂਕਿ ਸਮਾਂ ਬਹੁਤ ਥੋੜਾ। ਉਹਨਾਂ ਤੋਂ ਬਾਅਦ ਪਰਮਜੀਤ ਸਿੰਘ ਜੀ ਮੰਡ ਸਾਹਿਬ ਤਿਆਰ ਰਹਿਣ, ਤੇ ਉਹਨਾਂ ਤੋਂ ਬਾਅਦ ਡਾਕਟਰ ਸਾਹਿਬ ਔਰ ਬਾਪੂ ਜੀ ਔਰ ਸਰਦਾਰ ਮਾਨ ਸਾਹਿਬ ਨੇ ਬੋਲਣਾ ਹੈ। ਮੈਂ ਬੇਨਤੀ ਕਰਾਂ ਬਾਈ ਮਨਦੀਪ ਸਿੰਘ ਜੀ। ਸਤਿਗੁਰ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਈ ਦੀਪ ਸਿੱਧੂ ਦੀ ਚੌਥੀ ਬਰਸੀ ਤੇ ਸਾਰੇ ਜਣੇ ਇਕੱਤਰ ਹੋਏ ਆ। ਪਰ ਅਸੀਂ ਅੱਜ ਇੱਥੇ ਸੋਚੀਏ ਵੀ ਸਾਰੇ ਜਣੇ ਬੈਠ ਕੇ ਕਿ ਬਾਈ ਦੀਪ ਸਿੱਧੂ ਜੋ ਕਹਿੰਦਾ ਸੀ, ਉਹ ਗੱਲਾਂ ਉੱਤੇ ਅੱਜ ਅਸੀਂ ਪੂਰੇ ਉਤਰਦੇ ਪਏ ਆ। ਬਾਈ ਦੀਪ ਸਿੱਧੂ ਜੋ 4 ਸਾਲ ਪਹਿਲਾਂ ਗੱਲਾਂ ਕਰਕੇ ਗਿਆ ਸੀ, ਅੱਜ ਉਹ ਸੱਚ ਹੋ ਰਹੀਆਂ। ਬਾਈ ਦੀਪ ਸਿੱਧੂ ਕਹਿੰਦਾ ਸੀ ਕਿ ਸਾਰੀਆਂ ਜਿੰਨੀਆਂ ਵੀ ਸਾਡੇ ਜਥੇਬੰਦੀਆਂ ਇਹ ਸਿਰਫ ਭੋਗਾਂ ਤੇ ਇਕੱਠ ਕਰਨ ਜੋਗੀਆਂ, ਸਮਾਗਮਾਂ ਤੇ ਬਰਸੀਆਂ ਤੇ, ਉਹ ਅੱਜ ਸੱਚ ਵੀ ਹੋ ਰਹੀਆਂ ਸਾਰੀਆਂ ਗੱਲਾਂ। ਕਿਉਂਕਿ ਸਾਡਾ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਜਿਹੜਾ, ਉਹ 400 ਫੁੱਟ ਟਾਵਰ ਦੇ ਉੱਪਰ ਬੈਠਾ ਹੈ, ਤੇ ਅੱਜ ਕੋਈ ਵੀ ਉਹਦਾ ਸਾਥ ਨਹੀਂ ਦੇ ਰਿਹਾ। ਬਹੁਤ ਘੱਟ ਜਥੇਬੰਦੀਆਂ ਉਹ ਵੀਰ ਦਾ ਸਾਥ ਦੇ ਰਹੀਆਂ, ਕਿਉਂਕਿ ਬਾਈ ਦੀਪ ਸਿੱਧੂ ਅਕਸਰ ਹੀ ਪੰਜਾਬ ਦੀ ਗੱਲ ਕਰਦਾ ਸੀ, ਪੰਜਾਬ ਦੀ ਹੋਂਦ ਦੀ ਗੱਲ ਕਰਦਾ ਸੀ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦਾ ਸੀ, ਕਿਸਾਨੀ ਦੀ ਗੱਲ ਕਰਦਾ ਸੀ। ਪਰ ਅੱਜ ਅਸੀਂ ਸਾਰੇ ਵੱਖੋ ਵੱਖ ਆਪਣੀਆਂ ਡਫਲੀਆਂ ਵਜਾ ਰਹੇ ਹਾਂ।
ਸਾਡਾ ਸਾਰਿਆਂ ਦਾ ਇੱਥੇ ਫਰਜ਼ ਵੀ ਬਣਦਾ ਹੈ ਕਿ ਆਪਾਂ ਬਾਈ ਦੀਪ ਸਿੱਧੂ ਦੀ ਜਿਹੜੀ ਗੱਲ ਸੀ ਉਹ ਤੇ ਚੱਲੀਏ। ਆਪਾਂ ਇੱਕ ਨਿਸ਼ਾਨ ਸਾਹਿਬ ਦੇ ਇਕੱਠੇ ਹੋ ਕੇ ਸਾਰੇ ਜਣੇ ਚੱਲੀਏ, ਪਰ ਕੋਈ ਵੀ ਕਹਿ ਲਓ ਕਿ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਹਜੇ ਤੱਕ ਵੀ, ਕਿਉਂਕਿ ਸਾਡੇ ਜਿਹੜੇ ਬੰਦੀ ਸਿੰਘ ਵੀ ਅੰਦਰ ਜੇਲ੍ਹਾਂ ਅੰਦਰ ਬੈਠੇ ਨੇ। ਉਹ ਕਿਉਂ ਬੈਠੇ ਨੇ? ਕਿਉਂਕਿ ਪੰਜਾਬ ਦੇ ਹੱਕਾਂ ਕਰਕੇ, ਪੰਜਾਬ ਦੀ ਨੌਜਵਾਨੀ ਕਰਕੇ। ਪਰ ਸਾਨੂੰ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ। ਹੁਣ ਮੇਰਾ ਛੋਟਾ ਭਰਾ ਸੰਦੀਪ ਸਿੰਘ ਸੰਨੀ ਉਹ ਜੇਲ੍ਹ ਅੰਦਰ ਕਿਉਂ ਬੰਦ ਹੈ? ਕਿਉਂਕਿ ਤੁਹਾਨੂੰ ਪਤਾ ਹੋਏਗਾ ਸਾਰਿਆਂ ਨੂੰ, ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਿਵ ਸੈਨਾ ਦਾ ਸੂਰੀ ਸਿੱਖਾਂ ਨੂੰ ਗਾਲਾਂ ਕੱਢਦਾ ਸੀ, ਮਾਵਾਂ ਭੈਣਾਂ ਨੂੰ ਬੜਾ ਗਲਤ ਸ਼ਬਦਾਵਲੀ ਬੋਲਦਾ ਸੀ। ਪਰ ਬਾਈ ਦੀਪ ਸਿੱਧੂ ਕਹਿੰਦਾ ਇਹ ਕਲਾ ਵਰਤਦੀ ਹੈ, ਫਿਰ ਉਹ ਅੰਮ੍ਰਿਤਸਰ ਦੇ ਵਿੱਚ ਕਲਾ ਵਰਤੀ ਹੈ। ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ, ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਆਪਾਂ ਜਿੰਨੇ ਵੀ ਬੰਦੀ ਸਿੰਘ ਜੇਲ੍ਹਾਂ ਅੰਦਰ ਬੰਦ ਨੇ, ਆਪਾਂ ਉਹਨਾਂ ਦੀ ਸਿਹਤ ਤੇ ਚੱਲੀਏ। ਬਸ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮਨਦੀਪ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਭਰਾਤਾਂ ਨੇ ਬਹੁਤ ਵੱਡਾ ਜਿਹੜਾ ਕੌਮ ਦਾ ਕਾਰਜ ਕੀਤਾ, ਸੂਰੀ ਨੂੰ ਗੱਡੀ ਚੜਾਇਆ। ਹੁਣ ਮੈਂ ਬੇਨਤੀ ਕਰਦਾ ਨੌਜਵਾਨ ਦਿਲਾਂ ਦੀ ਧੜਕਣ ਭਾਈ ਪਰਮਜੀਤ ਸਿੰਘ ਜੀ ਮੰਡ, ਜਿਨ੍ਹਾਂ ਨੂੰ ਕਿ ਜੀ ਕਰਦਾ ਹੁੰਦਾ ਕਿ ਸੁਣੀ ਚੱਲੀਏ, ਪਰ ਹੁਣ ਇਸ ਟਾਈਮ ਸਮੇਂ ਦੀ ਬਹੁਤ ਜਿਹੜੀ ਹੈਗੀ ਆ ਨਿਆਗਤ ਨੂੰ ਸਮਝਦੇ ਹੋਏ ਉਹਦੀ ਮਰਿਆਦਾ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨ ਦੀ ਅਸੀਂ ਬੇਨਤੀ ਕਰਦੇ ਹਾਂ ਭਾਈ ਪਰਮਜੀਤ ਸਿੰਘ ਮੰਡ ਨੂੰ। ਔਰ 2-3 ਮਿੰਟ ਦੇ ਵਿੱਚ ਉਹ ਆਪਣੇ ਜਿਹੜੇ ਸ਼ਬਦਾਂ ਨੂੰ ਸੰਕੋਚ ਕਰਕੇ ਸੰਗਤ ਨੂੰ ਸੰਬੋਧਨ ਕਰਨਗੇ। ਭਾਈ ਪਰਮਜੀਤ ਸਿੰਘ ਜੀ ਮੰਡ, ਦਲ ਖਾਲਸਾ ਤੋਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਸਾਰੀਆਂ ਹੋ ਗਈਆਂ ਲਗਭਗ, ਨਿਚੋੜ ਨਿਕਲ ਗਿਆ। ਉਹਨੂੰ ਆਪਣੇ ਸ਼ਬਦਾਂ 'ਚ ਲਪੇਟ ਕੇ ਮੈਂ ਵੀ ਤੁਹਾਡੇ ਅੱਗੇ ਰੱਖ ਦਿੰਦਾ ਆ। ਸੰਗਤ ਸਿਆਣੀ ਆ, ਉਹਨੂੰ ਜਿਹੜੀ ਜਿਹੜੀ ਗੱਲ ਚੰਗੀ ਲੱਗੂਗੀ ਉਹ ਲੈ ਜੇ ਆਪਣੇ ਨਾਲ। ਏਕਤਾ ਇੱਕ ਇਹੋ ਜਿਹਾ ਸ਼ਬਦ ਆ ਜਿਹੜਾ ਮੈਂ ਪੰਥ ਦੇ ਵਿਹੜੇ 'ਚ ਇੰਨੀ ਵਾਰੀ ਸੁਣਿਆ ਤੇ ਇੰਨੀ ਵਾਰੀ ਕੋਸ਼ਿਸ਼ ਕੀਤੀ ਆ। ਇਹ ਜਿੰਨਾ ਸੁਣਨ ਨੂੰ ਸੌਖਾ ਜਿਹਾ ਲੱਗਦਾ ਨਾ, ਇਹ ਜਿਹੜਾ ਕਰਾਉਣ ਤੁਰਦਾ ਪਤਾ ਉਹਨੂੰ ਲੱਗਦਾ ਕਿਹੜੇ ਭਾਵ ਬੀਤਦੀ। ਇਹ ਸੱਚਾਈ ਆ। ਸਾਰੇ ਬੋਲਦੇ ਏਕਤਾ, ਮੈਂ ਵੀ ਕਹਿ ਦੇਣਾ ਜੀ ਏਕਤਾ ਹੋ ਜਾਣੀ ਚਾਹੀਦੀ ਜੀ। ਸਵਾਲ ਜਿਵੇਂ ਸਾਰਿਆਂ ਨੇ ਲੀਡਰਸ਼ਿਪ ਤੇ ਸਵਾਲ ਕੀਤਾ ਨਾ ਬੋਲਦੇ ਆ ਵੀ ਭਾਈ ਇਕੱਠੇ ਕਿਉਂ ਨਹੀਂ ਹੁੰਦੇ, ਉਹਦੇ 'ਚੋਂ ਇੱਕ ਸਵਾਲ ਹੋਰ ਵੀ ਆ ਜਾਂਦਾ ਵੀ ਇਕੱਠੇ ਕਰਾਉਣ ਦੀ ਕੋਸ਼ਿਸ਼ ਕਿੰਨਿਆਂ ਨੇ ਕੀਤੀ। ਇਹ ਜਿੰਨੀ ਸੌਖੀ ਲੱਗਦੀ ਏਕਤਾ ਕਹਿ ਦੇਣੀ ਵੀ ਭਾਈ ਇਕੱਠੇ ਹੋ ਜਾਣਾ ਚਾਹੀਦਾ ਵਾ, ਇਹ ਮੈਂ ਵੇਖ ਲਿਆ ਪਿਛਲੇ ਭਰਾ ਸਾਲ 2 ਸਾਲ ਦੇ ਵਿੱਚ ਏਡੀ ਸੌਖੀ ਨਹੀਂ ਹੈਗੀ। ਘੀਸੀਆਂ ਕਢਾ ਦਿੰਦੇ ਲੋਕ ਸਟੇਜਾਂ ਤੇ। ਮੇਰੇ ਵਰਗੇ ਕੁਝ ਹੋਰ ਹੁੰਦੇ ਨੇ, ਜਦੋਂ ਤੁਸੀਂ ਕਮਰੇ 'ਚ ਬਹਿ ਕੇ ਗੱਲਾਂ ਕਰੋ ਗੱਲਾਂ ਹੀ ਕੁਝ ਹੋਰ ਹੁੰਦੀਆਂ ਨੇ। ਔਰ ਉਹ ਨਿਚੋੜ ਕੱਢ ਗਏ ਨੇ ਭਾਈ ਅਜਮੇਰ ਸਿੰਘ ਹੋਣੀ। ਭਾਈ ਏਕਤਾ ਤੇ ਫਿਰ ਆਪਣੀਆਂ ਗਰਜਾਂ ਛੱਡ ਕੇ ਹੁੰਦੀ। ਤੇ ਸਾਡੀ ਸੱਚਾਈ ਇਹ ਆ, ਜਦੋਂ ਜਦੋਂ ਏਕਤਾ ਦੀ ਗੱਲ ਕਰਨ ਜਾਓ ਅਸੀਂ ਪਹਿਲਾਂ ਆਪਣੀ ਨਿੱਜੀ ਗਰਜ ਅੱਗੇ ਰੱਖਦੇ। ਨਿੱਜੀ ਤੋਂ ਮਤਲਬ ਵੀ ਜਿਹੜੀ ਵੀ ਸਾਡੀ ਧੜੇ ਦੀ ਹੋਵੇ ਉਹ ਅੱਗੇ ਰੱਖੀ ਦੀ ਵੀ ਭਾਈ ਆਹ ਗੱਲ ਹੋਊਗੀ, ਆਹ ਗੱਲ ਹੋਊਗੀ, ਫਿਰ ਅੱਗੇ ਗੱਲ ਤੁਰਨ ਦੀ ਗੱਲ ਕਰਦੇ। ਏਕਤਾ ਕਹਿਣ ਨਾਲ ਨਹੀਂ ਹੁੰਦੀ, ਏਕਤਾ ਕਰਨ ਨਾਲ ਹੁੰਦੀ। ਏਕਤਾ ਕਰਵਾਉਣ ਨਾਲ ਹੁੰਦੀ। ਤੇ ਉਹ ਸਾਲ 6 ਮਹੀਨੇ ਜਾਂ 2 ਮਹੀਨੇ ਸਟੇਜ ਤੋਂ ਇਕੱਠੇ ਹੋ ਕੇ ਕਹਿਣ ਨਾਲ ਏਕਤਾ ਨਹੀਂ ਹੋਣੀ, ਅਮਲੀ ਰੂਪ 'ਚ ਹੋਣੀ। ਤੇ ਅਮਲੀ ਰੂਪ ਦੇ ਵਿੱਚੋਂ ਮੈਂ ਫਿਰ ਭਾਈ ਅਜਮੇਰ ਸਿੰਘ ਨੂੰ ਕੋਟ ਲਗਾ ਕਰਨ, ਜਿਹੜੀ ਗੱਲ ਉਹਨਾਂ ਕਹੀ ਆ, ਜਦੋਂ ਤੱਕ ਸਾਨੂੰ ਇਹੋ ਹੀ ਨਹੀਂ ਪਤਾ ਏਕਤਾ ਕਰਨੀ ਕਾਹਦੇ ਵਾਸਤੇ ਆ ਤਾਂ ਫਿਰ ਏਕਤਾ ਕਰਕੇ ਕਰਨੀ ਵੀ ਕੀ। ਜਦੋਂ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਲੜਨਾ ਕਾਹਦੇ ਲਈ ਤੇ ਏਕਤਾ ਕਰਕੇ ਕਰੋਗੇ ਵੀ ਕੀ। ਉਹ ਕਿਸੇ ਪਾਸੇ ਵੀ ਨਹੀਂ ਜਾਣੀ। ਇਹਨੂੰ ਚੰਗਾ ਤਾਂ ਫਿਰ ਜਿਵੇਂ ਜਿਵੇਂ ਲੱਗੇ ਆ ਭਾਈ ਕਰੀ ਚਲੋ। ਤੇ ਮੇਰੀ ਤੇ ਦਲ ਖਾਲਸਾ ਦੀ ਇਹ ਲਾਈਨ ਬੜੀ ਸਪਸ਼ਟ ਆ। ਅਸੀਂ ਪਿੱਛੇ ਕੋਸ਼ਿਸ਼ ਕੀਤੀ ਆ, 4 ਜਥੇਬੰਦੀਆਂ ਉਹਦੇ ਤੇ ਇਕੱਠੀਆਂ ਹੋਈਆਂ ਨੇ ਤੇ ਅੱਗੇ ਵੀ ਸਾਡੀ ਇਹੋ ਹੀ ਆ, ਬਾਕੀਆਂ ਨਾਲ ਵੀ ਕੋਸ਼ਿਸ਼ ਕਰਾਂਗੇ। ਜਿਹੜਾ ਕਿਸੇ ਮੇਰੇ ਵੀਰ ਭਰਾ ਨੂੰ ਲੱਗਦਾ ਕਿ ਸਾਡੇ ਤੱਕ ਪਹੁੰਚ ਨਹੀਂ ਹੋਈ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੇ ਤੁਹਾਡੇ ਤੋਂ ਮਾਫੀ ਵੀ ਮੰਗਦਾ ਵੀ ਅਸੀਂ ਬੇਈਮਾਨੀ ਚੋਂ ਨਹੀਂਗਾ ਵੀ ਅਸੀਂ ਤੁਹਾਨੂੰ ਕੁਝ ਸਮਝਦੇ ਨਹੀਂ ਜਾਂ ਤਾਂ ਨਹੀਂ ਆਏ।
ਜੇ ਸਾਡੇ ਕੋਲੋਂ ਨਹੀਂ ਭਾਈ ਆਇਆ ਗਿਆ ਤੇ ਇੱਕ ਕਦਮ ਤੁਸੀਂ ਵੀ ਤੇ ਅੱਗੇ ਵਧਾਓ ਵੀ ਭਾਈ ਅਸੀਂ ਵੀ ਇਕੱਠੇ ਹੋਣਾ ਚਾਹੁੰਦੇ ਆ। ਤੇ ਜਿਹੜੀਆਂ 4 ਇਕੱਠੀਆਂ ਆਈਆਂ ਉਹਦੀ ਮੰਜ਼ਿਲ ਪਹਿਲਾਂ ਤੈਅ ਹੋਈ, ਤਰੀਕਾ ਨਹੀਂ ਤੈਅ ਕੀਤਾ ਅਸੀਂ ਵੀ ਮੰਜ਼ਿਲ ਤੱਕ ਪਹੁੰਚਣਾ ਕਿਵੇਂ। ਪਹਿਲਾਂ ਮੰਜ਼ਿਲ ਤੈਅ ਕੀਤੀ ਵੀ ਸਾਰੇ ਇਸ ਗੱਲ ਤੇ ਸਹਿਮਤ ਹੋ ਭਈ ਏਕਤਾ ਕਰਨੀ ਆ, ਤੇ ਫਿਰ ਉਹਦੇ ਲਈ ਇੱਕ ਗੱਲ ਤੇ ਸਹਿਮਤ ਹੋਵੋ, ਏਜੰਡਾ ਤੈਅ ਹੋਵੇ। ਤੇ ਉਹ ਏਜੰਡਾ ਪਹਿਲਾਂ ਅਸੀਂ ਬਹਿ ਕੇ ਤੈਅ ਕੀਤਾ ਵੀ ਖਾਲਿਸਤਾਨ ਤੋਂ 1 ਇੰਚ ਥੱਲੇ ਦੀ ਗੱਲ ਨਹੀਂ ਹੋਣੀ ਚਾਹੀਦੀ। ਤੇ ਜਿਹੜਾ ਵੀ ਪੰਜਾਬ ਦੀ ਧਰਤੀ ਤੇ ਜਾਂ ਪੰਜਾਬ ਤੋਂ ਬਾਹਰਲੀ ਧਰਤੀ ਤੇ ਇਸ ਗੱਲ ਦਾ ਮੁੱਦਈ ਆ ਤੇ ਇਸ ਗੱਲ ਦਾ ਹੀ ਹਮਾਇਤ ਕਰਦਾ ਆ ਕਿ ਭਾਈ ਸਾਡੀ ਮੰਜ਼ਿਲ ਖਾਲਿਸਤਾਨ ਆ, ਉਹ ਹਰ ਇੱਕ ਨੂੰ ਏਕਤਾ ਦੇ ਵਿੱਚ ਆਉਣਾ ਚਾਹੀਦਾ। ਹੁਣ ਅੱਗੇ ਗੱਲ ਇਹ ਵੀ ਏਕਤਾ ਹੋਵੇ ਕਿਵੇਂ। ਬਾਈ ਮਨਦੀਪ ਦੀ ਮੈਂ ਇੱਕ ਗੱਲ ਨੂੰ ਜ਼ਰੂਰ ਕੋਟ ਕਰਾਂ, ਇਹਦੇ ਵਿੱਚ ਵੀ ਗੱਲਾਂ ਸਾਰਿਆਂ ਬਹੁਤ ਸਿਆਣੀਆਂ ਕੀਤੀਆਂ, ਮੈਂ ਜਿੰਨੀ ਕੁ ਉਹਦੇ ਚੋਂ ਕਰ ਸਕਦਾ ਮੈਂ ਉਨੀ ਕੁ ਤੁਹਾਡੇ ਸਾਹਮਣੇ ਲਗਾ ਰੱਖਣ। ਇੱਕ ਇਹਨਾਂ ਗੱਲ ਕੀਤੀ ਵੀ ਬਲੂ ਪ੍ਰਿੰਟ ਦੀ, ਜਿਹੜਾ 26 ਜਨਵਰੀ ਨੂੰ ਪ੍ਰੋਗਰਾਮ ਹੋਇਆ, ਮੈਂ ਜਥੇਦਾਰ ਹਵਾਰੇ ਸਾਹਿਬ ਦੀ ਗੱਲ ਤੇ ਵੀ ਆਉਣਾ ਆ ਤੇ ਉਸ ਤੋਂ ਬਾਅਦ ਮਾਫੀ ਮੰਗ ਲੈਣੀ ਆ। ਬਾਕੀ ਬੁਲਾਰੇ ਵੀ ਸੋਹਣੇ ਬੋਲੇ, ਪਰ ਇਹਨਾਂ ਦੀਆਂ ਜਿਹੜੀਆਂ ਗੱਲਾਂ ਮੈਨੂੰ ਚੰਗੀਆਂ ਲੱਗੀਆਂ ਮੇਰੇ ਦਿਮਾਗ 'ਚ ਆਈ ਜਾਂਦੀਆਂ, ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਮੈਂ ਮੰਨਦਾ ਆ ਕਿ ਸਾਡੇ ਕੋਲ ਬਲੂ ਪ੍ਰਿੰਟ ਤਿਆਰ ਨਹੀਂਗਾ, ਪਰ ਇਹ ਵੀ ਨਹੀਂਗਾ ਵੀ ਇਹਦੇ ਬਾਰੇ ਕਦੀ ਗੱਲ ਹੀ ਨਹੀਂ ਹੋਈ। 26 ਦੇ ਪ੍ਰੋਗਰਾਮ 'ਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਉਹਨਾਂ ਚੌਹਾਂ ਨੇ ਇਹ ਪ੍ਰਣ ਕੀਤਾ ਆ ਕਿ 29 ਅਪ੍ਰੈਲ ਤੱਕ ਖਾਲਿਸਤਾਨ ਦੇ ਬਾਰੇ ਦੇ ਵਿੱਚ ਇੱਕ ਡਾਕੂਮੈਂਟ ਜਾਰੀ ਕੀਤਾ ਜਾਏਗਾ। ਔਰ ਇਹ ਨਹੀਂ ਹੁੰਦਾ ਵੀ ਜੇ ਸਾਡੇ ਕੋਲ ਪਿੱਛੇ ਨਹੀਂ ਆ ਤੇ ਅਸੀਂ ਪਿਛਾਂਹ ਹੀ ਤੁਰੇ ਰਹਿਣਾ। ਜਿਹੜੀ ਚੀਜ਼ ਦੀ ਕਮੀ ਆ ਉਹਨੂੰ ਪੂਰਾ ਕਰਨਾ। ਔਰ ਜੇ ਸਾਨੂੰ ਲੱਗਦਾ ਹੈ ਕਿ ਸਾਡੇ ਕੋਲ ਬਲੂ ਪ੍ਰਿੰਟ ਨਹੀਂ ਹੈ ਕਿਸੇ ਕੋਲ, ਤੇ ਸਾਡੀ ਅਗਲੀ ਪੀੜ੍ਹੀ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਤਿਆਰ ਕਰੀਏ। ਇਹ ਨਹੀਂ ਹੋ ਸਕਦਾ ਕਿਸੇ ਦੇ ਵੀ ਮੋਢੇ ਦੇ ਉੱਤੇ ਨਹੀਂ ਸੁੱਟੀ ਜਾ ਸਕਦੀ ਵੀ ਭਾਈ ਤੂੰ ਤਿਆਰ ਕਰਕੇ ਲਿਆ। ਨਹੀਂ, ਜਿਹਦੇ ਮਨ 'ਚ ਗੱਲ ਆਵੇ, ਜਿਹਦੇ ਦਿਮਾਗ 'ਚ ਗੱਲ ਆਵੇ ਵੀ ਭਾਈ ਬਲੂ ਪ੍ਰਿੰਟ ਤਿਆਰ ਹੋਣਾ ਚਾਹੀਦਾ, ਉਹਨੂੰ ਫਿਰ ਉਹਦੇ ਤੇ ਕੰਮ ਕਰਨਾ ਚਾਹੀਦਾ। ਇੱਥੇ ਹਰਕੀਰਤ ਬੋਲ ਕੇ ਗਏ ਮੇਰੇ ਤੋਂ ਪਹਿਲਾਂ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਹੋਰ ਵੀ ਬੜਿਆਂ ਨਾਲ ਮੈਂ ਗੱਲ ਕੀਤੀ। ਇਹ ਬਲੂ ਪ੍ਰਿੰਟ ਕੋਈ ਐਕਟਿਵਿਸਟ ਇਦਾਂ ਤਿਆਰ ਨਹੀਂ ਕਰ ਸਕਦਾ ਵੀ ਜਿਹੜਾ ਸਾਰੀ ਦਿਹਾੜੀ ਪੰਜਾਬ 'ਚ ਵੀ ਫਿਰੇ, ਜਿਹੜਾ ਸਮਾਗਮਾਂ 'ਚ ਹਾਜ਼ਰੀਆਂ ਵੀ ਲਵਾਵੇ ਤੇ ਬਾਅਦ 'ਚ ਸ਼ਾਮ ਨੂੰ ਜਾ ਕੇ ਬਹਿ ਕੇ ਤੇ 5 ਘੰਟੇ ਦਿਮਾਗ ਲਾ ਕੇ ਪੜ੍ਹੇ ਵੀ ਲਿਖੇ ਵੀ। ਇਹ ਜਿਹੜੇ ਲਿਖਦੇ ਪੜ੍ਹਦੇ ਨੇ, ਭਾਈ ਅਜਮੇਰ ਸਿੰਘ ਹੁਣਾਂ ਨੂੰ ਪੁੱਛ ਕੇ ਵੇਖੋ ਕਿੰਨੀ ਇਕਾਗਰਤਾ ਚਾਹੀਦੀ ਆ ਤੇ ਡਾਕੂਮੈਂਟ ਬਣਾਉਣ ਲਈ ਕਿੰਨੀ ਸਿੰਸੀਅਰਟੀ ਚਾਹੀਦੀ ਹੈ, ਕਿੰਨਾ ਸਮਾਂ ਚਾਹੀਦਾ ਹੈ। ਇਹਦੇ ਲਈ ਮੈਂ ਅਲੱਗ-ਅਲੱਗ ਬੰਦਿਆਂ ਨੂੰ ਇਹ ਅਪੀਲ ਕੀਤੀ ਜਿਹੜੇ ਅਲੱਗ-ਅਲੱਗ ਖੇਤਰ ਵਾਲੇ ਨੇ ਵੀ ਭਾਈ ਜੇ ਕਿਸੇ ਦੀ ਇਤਿਹਾਸ 'ਚ ਰੁਚੀ ਆ, ਜਿਹਦੀ ਇਕਨੋਮੀ ਦੇ ਵਿੱਚ ਰੁਚੀ ਆ, ਜਿਹਦੀ ਲਾਅ ਦੇ ਵਿੱਚ ਰੁਚੀ ਆ, ਤੁਸੀਂ ਆਪੋ ਆਪਣੇ ਤਰੀਕੇ ਨਾਲ ਲਿਖੋ ਤੇ ਸਹੀ ਵੀ ਯਾਰ ਖਾਲਿਸਤਾਨ ਦਾ ਕਾਨੂੰਨ ਕਿਦਾਂ ਦਾ ਹੋਊਗਾ। ਉਹ ਸਟੇਜ ਤੋਂ ਬਹਿ ਕੇ ਜਾਂ ਸਟੇਜ ਤੋਂ ਬੋਲਿਆ ਨਹੀਂ ਲਿਖਿਆ ਜਾਣਾ। ਜਿਹੜਾ ਹੁਣ ਮੈਨੂੰ ਲਾਅ ਦੀ ਮੰਨ ਲਓ ਮੈਨੂੰ ਨਹੀਂ ਸਮਝ, ਮੈਂ ਉੱਤੇ ਲਿਖੂੰਗਾ ਤੇ ਮੈਂ ਅਨਰਥ ਹੀ ਲਿਖੂੰਗਾ। ਜਿਹੜੇ ਬੰਦੇ ਨੂੰ ਲਾਅ ਦੀ ਸਮਝ ਆ, ਜਿਹੜੇ ਬੰਦੇ ਨੂੰ ਕਾਨੂੰਨ ਦੀ ਸਮਝ ਆ, ਤੇ ਉਹਨੂੰ ਗੁਰਮਤ ਦੀ ਸਮਝ ਹੋਣੀ ਚਾਹੀਦੀ ਨਾਲ ਵੀ ਕਿਹੜਾ ਕਾਨੂੰਨ ਗੁਰਮਤ ਅਨੁਸਾਰੀ ਸਹੀ ਆ ਤੇ ਕਿਹੜਾ ਨਹੀਂ, ਉਹਨੂੰ ਲਿਖਣਾ ਚਾਹੀਦਾ। ਔਰ ਲਿਖ ਕੇ ਫਿਰ ਸਾਂਝਾ ਕਰਨਾ ਚਾਹੀਦਾ ਹਮ ਖਿਆਲੀ ਬੰਦਿਆਂ ਜਥੇਬੰਦੀਆਂ ਦੇ ਨਾਲ, ਔਰ ਸਾਂਝਾ ਕਰਕੇ ਉਹਨੂੰ ਰਿਫਾਈਨ ਕਰਨਾ ਚਾਹੀਦਾ। ਇਹੀ ਖਾਲਿਸਤਾਨ ਦਾ ਬਲੂ ਪ੍ਰਿੰਟ ਹੋਣਾ ਆ। ਹੋਰ ਬਲੂ ਪ੍ਰਿੰਟ ਹੋ ਕੇ ਨੀਲੀ ਸ਼ਾਹੀ ਦੇ ਨਾਲ ਲੀਕਾਂ ਥੋੜੀ ਵੱਜਣੀਆਂ। ਤੇ ਉਹਦੇ ਲਈ ਮੈਂ ਅੱਜ ਫੇਰ ਬੇਨਤੀ ਕਰਦਾ, ਜਿਹੜੇ ਸਾਡੇ ਇਤਿਹਾਸਕਾਰ ਨੇ ਭਾਈ, ਸਾਡੇ ਇਤਿਹਾਸ ਨੂੰ ਪੜ੍ਹ ਕੇ, ਗੁਰਬਾਣੀ ਨੂੰ ਪੜ੍ਹ ਕੇ ਤੇ ਉਹਦੀ ਸੇਧ ਦੇ ਮੁਤਾਬਕ ਇਹਨਾਂ 4 ਚੀਜ਼ਾਂ ਤੇ ਜ਼ਰੂਰ ਕੰਮ ਕਰਕੇ ਪੰਥ ਦੀ ਝੋਲੀ 'ਚ ਰੱਖੋ ਵੀ ਖਾਲਿਸਤਾਨ ਦਾ ਸਮਾਜਿਕ ਢਾਂਚਾ ਕੀ ਹੋਏਗਾ, ਖਾਲਿਸਤਾਨ ਦਾ ਰਾਜਨੀਤਿਕ ਢਾਂਚਾ ਕੀ ਹੋਏਗਾ, ਖਾਲਿਸਤਾਨ ਦਾ ਆਰਥਿਕ ਢਾਂਚਾ ਕੀ ਹੋਏਗਾ ਤੇ ਖਾਲਿਸਤਾਨ ਦਾ ਕਾਨੂੰਨੀ ਢਾਂਚਾ ਕੀ ਹੋਏਗਾ। ਤੇ ਖਾਲਿਸਤਾਨ ਦਾ ਬਲੂ ਪ੍ਰਿੰਟ ਤੇ ਤਿਆਰ ਹੋ ਗਿਆ। ਇਹ ਕਿਸੇ ਇੱਕ ਲੀਡਰ ਨੇ ਤਿਆਰ ਨਹੀਂ ਕਰਨਾ ਹੁੰਦਾ, ਸਾਰਿਆਂ ਰਲ ਕੇ ਕਰਨਾ ਹੁੰਦਾ। ਤੇ ਅਸੀਂ ਉਹਦੇ ਤੇ ਕੋਸ਼ਿਸ਼ ਕਰ ਰਹੇ ਹਾਂ। 29 ਤੱਕ ਇੱਕ ਡਾਕੂਮੈਂਟ ਦਵਾਂਗੇ। ਬਾਕੀ ਵੀ ਜਿਹੜਾ ਮੇਰਾ ਵੀਰ ਭਰਾ ਯੋਗਦਾਨ ਪਾ ਸਕਦਾ ਉਹ ਪਾਵੇ। ਔਰ ਏਕਤਾ ਮੈਂ ਫੇਰ ਕਹਿ ਰਿਹਾ, ਏਕਤਾ ਸਟੇਜ ਤੋਂ ਬੋਲਿਆ ਨਹੀਂ ਹੁੰਦੀ। ਸਟੇਜ ਤੇ ਖੜ ਕੇ ਗੱਲ ਕਰ ਲੈਣੀ ਬੜੀ ਸੌਖੀ। ਜਿਨ੍ਹਾਂ ਦੇ ਕੋਲ ਅਸੀਂ ਗਏ ਆ ਤੇ ਜਿਨ੍ਹਾਂ ਦੇ ਕੋਲ ਅੱਗੇ ਜਾਵਾਂਗੇ, ਭਾਈ ਇੱਕ ਵਾਰੀ ਉਹ ਵੀ ਤਾਂ ਸੋਚ ਕੇ ਵੇਖਣ ਸਾਰੇ। ਜਦੋਂ ਹੋ ਜਾਂਦੀ ਉਦੋਂ ਸਾਰੇ ਕਹਿ ਦਿੰਦੇ ਵੀ ਅਸੀਂ ਇਕੱਠੇ ਹੋ ਗਏ। ਜਿਹੜਾ ਕਰਾਉਂਦਾ ਉਹਨੂੰ ਪਤਾ ਲੱਗਦਾ ਕਿਹੜੇ ਭਾਵੇਂ ਦੀ। ਔਰ ਜਿਹੜੇ ਹੋ ਜਾਂਦੇ ਨੇ ਉਹਨਾਂ ਦੀ ਕਦਰ ਵੀ ਕਰਿਆ ਕਰੀਏ। ਤੇ ਜਿਹੜੇ ਸਾਥੋਂ ਅਜੇ ਦੂਰ ਬੈਠੇ ਨੇ ਭਾਈ, ਗੁਰੂ ਦੀ ਹਜ਼ੂਰੀ 'ਚ ਮੈਂ ਕਹਿਣਾ, ਫਿਰ ਅਜਮੇਰ ਸਿੰਘ ਹੁਣਾਂ ਨੂੰ ਮੈਂ ਕੋਟ ਕਰਾਂ, ਦਲ ਖਾਲਸਾ ਇਹ ਗੱਲ ਤੁਹਾਡੇ ਸਾਹਮਣੇ ਐਲਾਨੀਆਂ ਕਹਿ ਦਿੰਦਾ, ਨਾ ਅਸੀਂ ਕੋਈ ਸੱਤਾ ਲੈਣੀ ਹੈ, ਸਾਡਾ ਉਹ ਰਾਹ ਨਹੀਂ।
ਤੇ ਜੇ ਉਸ ਏਕਤਾ ਦੇ ਵਿੱਚੋਂ ਵੀ ਪੰਥ ਕਹੇਗਾ ਵੀ ਨਹੀਂ ਦਲ ਖਾਲਸਾ ਦਾ ਕੋਈ ਸਥਾਨ ਨਹੀਂ ਬਣਦਾ ਤੇ ਅਸੀਂ ਉਹਦੇ ਚੋਂ ਵੀ ਬਾਹਰ ਰਹਿਣ ਨੂੰ ਤਿਆਰ ਹਾਂ। ਪਰ ਤਿਆਰ ਹੋਈਏ, ਇਕੱਠੇ ਹੋਈਏ। ਉਹਦੇ ਲਈ ਮੈਂ ਇੱਕ ਪ੍ਰਪੋਜ਼ਲ ਤੁਹਾਡੇ ਸਾਹਮਣੇ ਰੱਖ ਚੱਲਿਆ। ਕੌਮ ਵਿਚਾਰ ਲੇ, ਆਪਣੇ ਆਗੂਆਂ ਦੇ ਨਾਲ ਗੱਲਾਂ ਕਰ ਲਏ, ਬਹਿ ਲਏ, ਜਿੱਥੇ ਸਾਨੂੰ ਕਹੇਗਾ ਅਸੀਂ ਵੀ ਆ ਕੇ ਬਹਿ ਜਾਾਂਗੇ। ਉਹ ਪ੍ਰਪੋਜ਼ਲ ਇਹ ਆ ਵੀ ਏਕਤਾ ਕਰਨ ਦੇ ਲਈ ਕੋਈ ਦਿਨ ਤਿਉਹਾਰ ਮਿਥ ਲਈਏ ਅਸੀਂ, ਔਰ ਉਹ ਦਿਨ ਤਿਉਹਾਰ ਆਉਣ ਵਾਲਾ, ਜਿਵੇਂ ਮੈਂ ਪਹਿਲਾਂ ਕਿਹਾ ਵੀ ਏਕਤਾ ਹੋਣੀ ਸਾਡੀ ਖਾਲਿਸਤਾਨ ਦੇ ਉੱਤੇ। ਖਾਲਿਸਤਾਨ ਨੂੰ ਵਧਣਾ ਕਿਵੇਂ ਆ? ਇਲੈਕਸ਼ਨ ਲੜਨੀ ਆ, ਨਹੀਂ ਲੜਨੀ, ਹਥਿਆਰਬੰਦ ਸੰਘਰਸ਼ ਲੜਨਾ, ਇਹੋ 3-4 ਮਸਲੇ ਨੇ, ਤਰੀਕੇ ਨੇ। ਉਹਦੇ ਲਈ ਭਾਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੋ ਇਕੱਠੇ, ਸਾਰਿਆਂ ਨੂੰ ਲਿਆਓ ਆਪੋ ਆਪਣੀ ਲੀਡਰਸ਼ਿਪ। ਅਸੀਂ ਵੀ ਆਉਣ ਲਈ ਤਿਆਰ ਹਾਂ। ਫਿਰ ਜਿਹੜਾ ਉੱਥੋਂ ਭੱਜੇਗਾ ਫਿਰ ਪਤਾ ਉੱਥੇ ਲੱਗਣਾ। ਜੇ ਸਾਰੇ ਕਹਿ ਤਾਂ ਦਿੰਦੇ ਸਾਡੀ ਨਿੱਜੀ ਗਰਜ ਕੋਈ ਨਹੀਂ, ਫਿਰ ਉਦੋਂ ਪੁੱਛਿਓ ਵੀ ਕਿਹਦੀ ਨਿੱਜੀ ਗਰਜ ਹੈਗੀ ਤੇ ਕਿਹਦੀ ਨਹੀਂ ਹੈਗੀ। ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਖੜੀਏ ਤੇ ਖੜ ਕੇ ਇਸ ਗੱਲ ਨੂੰ ਪਹਿਲਾਂ ਤਸਲੀਮ ਕਰੀਏ ਵੀ ਸਮੂਹ ਖਾਲਸਾ ਪੰਥ ਦੀਆਂ ਜਥੇਬੰਦੀਆਂ ਦੀ ਮੰਜ਼ਿਲ ਖਾਲਿਸਤਾਨ ਆ। ਉਹਦੇ ਵਿੱਚੋਂ ਅਸੀਂ ਤੈਅ ਕਰ ਸਕਦੇ ਹਾਂ ਫਿਰ ਵੀ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਉਹ ਇਕੱਠੇ ਹੋ ਕੇ ਲੜਨ ਤੇ ਉਹ ਆਪਣੀਆਂ ਸੀਟਾਂ ਵੰਡਣ, ਜਿਨ੍ਹਾਂ ਨੇ ਨਹੀਂ ਲੜਨੀ ਉਹ ਇਸ ਖੇਤਰ 'ਚ ਕੰਮ ਕਰਨ, ਜਿਨ੍ਹਾਂ ਨੇ ਤੀਸਰਾ ਰਸਤਾ ਚੁੱਕਣਾ ਉਹ ਆਪਣਾ ਤੀਸਰਾ ਚੁੱਕਣ। ਪਰ ਘੱਟੋ ਘੱਟ ਅਸੀਂ ਤਿੰਨੇ ਇੱਕ ਕੋਲੈਬੋਰੇਸ਼ਨ ਦੇ ਵਿੱਚ ਤੇ ਹੋਈਏ। ਅਸੀਂ ਤੇ ਹੁਣ ਇਦਾਂ ਹੋ ਜਾਂਦਾ ਵੀ ਜਿੰਨੇ ਇਲੈਕਸ਼ਨ ਲੜਨੀ ਹੁੰਦੀ ਤੇ ਜਿੰਨੇ ਨਹੀਂ ਲੜਨੀ ਹੁੰਦੀ ਪਹਿਲਾਂ ਉਹ ਆਪਸ ਦੇ ਵਿੱਚ ਅਸੀਂ ਵੱਜਦੇ ਫਿਰਦੇ। ਔਰ ਸਾਡਾ ਇਹ ਕਲੀਅਰ ਆ ਵੀ ਸਾਰੇ ਰਸਤੇ ਖਾਲਿਸਤਾਨ ਦੇ ਨੇ। ਕਿੰਨੇ ਜਿੱਤੇ ਤੁਰਿਆ ਜਾਂਦਾ ਉਹ ਤੁਰੇ। ਇਹ ਇਕੱਲੇ ਇੱਕ ਦਾ ਰਸਤਾ ਨਹੀਂ ਹੋ ਸਕਦਾ ਵੀ ਇਹੋ ਰਸਤਾ ਇਕੱਲਾ ਖਾਲਿਸਤਾਨ ਤੇ ਜਾਏਗਾ, ਸਾਰੇ ਜਾਣਗੇ। ਪਰ ਉਹਦੇ ਲਈ ਏਕਤਾ ਕਰਾਉਣ ਦੇ ਲਈ ਲੋਕਾਂ ਦੇ ਡਰਾਇੰਗ ਰੂਮਾਂ ਤੱਕ ਜਾਣਾ ਪੈਂਦਾ ਆ, ਇਕੱਲੀਆਂ ਸਟੇਜਾਂ ਤੋਂ ਏਕਤਾ ਨਹੀਂ ਹੁੰਦੀ। ਤੇ ਉਹਦੇ ਵੱਲ ਨੂੰ ਕਦਮ ਵਧਾਈਏ, ਏਕਤਾ ਵੱਲ ਨੂੰ ਵਧੀਏ। ਤੇ ਬੜਾ ਵਧੀਆ ਸਾਡੇ ਕੋਲ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦਿਨ ਆਉਣ ਲੱਗਾ ਹੈ 29 ਅਪ੍ਰੈਲ ਦਾ, ਔਰ ਉਹ ਦਿਨ ਵੀ ਸਿੱਧਾ ਖਾਲਿਸਤਾਨ ਨਾਲ ਜੁੜਦਾ। ਖਾਲਿਸਤਾਨ ਐਲਾਨਨਾਮਾ ਦਿਵਸ ਆ। ਜਿੱਦਣ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਥਕ ਕਮੇਟੀ ਬਣੀ ਸੀ ਉਹਨੇ ਦਰਬਾਰ ਸਾਹਿਬ ਸਮੂਹ ਦੇ ਵਿੱਚੋਂ ਖਾਲਿਸਤਾਨ ਐਲਾਨ ਕੀਤਾ ਸੀ। ਭਾਈ ਜਿਹੜੇ ਤੇ ਕਹਿੰਦੇ ਹੋ ਵੀ ਹਾਂ ਅਸੀਂ ਖਾਲਿਸਤਾਨ ਨਾਲ ਸਹਿਮਤ ਹਾਂ, ਫਿਰ ਆਓ ਉਸ ਦਿਨ ਇਕੱਠੇ ਹੋਈਏ ਤੇ ਫਿਰ ਉੱਥੇ ਖਲੋ ਕੇ ਗੁਰੂ ਦੀ ਹਜ਼ੂਰੀ 'ਚ ਪ੍ਰਣ ਕਰੀਏ ਵੀ ਅਖੀਰਲੇ ਦਮ ਤੱਕ ਉੱਤੇ ਨਿਭਾਂਗੇ। ਤੇ ਫਿਰ ਅਗਲੇ ਰਸਤੇ ਵਿੱਚੋਂ ਤੈਅ ਕਰ ਲਿਓ ਵੀ ਇਲੈਕਸ਼ਨ ਲੜਨੀ ਨਹੀਂ ਲੜਨੀ, ਕੀ ਕਰਨਾ ਕੀ ਨਹੀਂ ਕਰਨਾ। ਸੋ ਇਹਦੇ ਤੇ ਕੰਮ ਕਰੀਏ। ਬਾਈ ਮਨਦੀਪ ਦੀ ਮੈਂ ਜਿਹੜੀ ਉਹਨੇ ਜਜ਼ਬਾਤੀ ਹੋ ਕੇ ਗੱਲਾਂ ਕਹੀਆਂ ਨੇ ਉਹਦੀ ਕਦਰ ਕਰਦਾ ਹਾਂ, ਪਰ ਉਹਦੇ ਵਿੱਚ ਮੈਂ ਆਪਣੇ ਵੀਰ ਨੂੰ ਪਰਸਨਲੀ ਵੀ ਕਹਿੰਦੇ ਰਹੀਦਾ ਵਾ, ਉੱਦਾਂ ਵੀ ਸਟੇਜਾਂ ਤੋਂ ਵੀ ਕਿਹਾ। ਪਰ ਸਾਡਾ ਇਹ ਮੰਨਣਾ ਆ ਕਿ 50 ਸਾਲ ਪੁਰਾਣੇ ਡਾਕੂਮੈਂਟ ਦੇ ਉੱਤੇ ਹੁਣ ਸੰਘਰਸ਼ ਨਹੀਂ ਲੜਿਆ ਜਾਣਾ। ਡਾਕੂਮੈਂਟ ਨਵਾਂ ਆਏਗਾ ਤੇ ਡਾਕੂਮੈਂਟ ਖੁਦ ਮੁਖਤਿਆਰੀ ਦਾ ਨਹੀਂ, ਪੂਰੀ ਮੁਖਤਿਆਰੀ ਦਾ ਆਉਣਾ ਆ। ਤੇ ਪੂਰੀ ਮੁਖਤਿਆਰੀ ਖਾਲਿਸਤਾਨ ਹੁੰਦਾ ਆ, ਵੱਧ ਅਧਿਕਾਰ ਨਹੀਂ ਹੁੰਦੇ। ਉਹਦੇ ਲਈ ਕੌਮ ਲੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਰਮਜੀਤ ਸਿੰਘ ਜੀ ਮੰਡ ਸਾਹਿਬ ਦਾ। ਸਮੇਂ ਦੀ ਬਹੁਤ ਘਾਟ ਤੇ ਬਹੁਤ ਹੀ ਕੀਮਤੀ ਬੁਲਾਰਿਆਂ ਨੇ ਤੁਹਾਡੇ ਨਾਲ ਹੁਣ ਆ ਜਿਹੜੀਆਂ ਅਹਿਮ ਗੱਲਾਂ ਹੋ ਰਹੀਆਂ ਨਾ, ਇਹ ਕੌਮ ਦੀ ਵਿਗੜੀ ਸਵਾਰਨ ਵਾਲੀਆਂ ਗੱਲਾਂ। ਮੈਂ ਧੰਨਵਾਦ ਕਰਦਾ ਬਾਬਾ ਬਲਕਾਰ ਸਿੰਘ ਘੋਲੀਆ, ਜਸਵੀਰ ਸਿੰਘ ਘੋਲੀਆ ਤੇ ਬਾਬਾ ਰਾਜਾ ਰਾਜ ਸਿੰਘ ਨੂੰ ਬੇਨਤੀ ਕਰਦਾ ਸਟੇਜ ਤੇ ਹੁਣ। ਉਹਨਾਂ ਤੋਂ ਪਹਿਲਾਂ ਗੁਰਸੇਵਕ ਸਿੰਘ ਭਾਣਾ 2 ਮਿੰਟ ਲਈ ਆਪ ਸੰਗਤਾਂ ਦੇ ਸਨਮੁਖ ਹੋਣਗੇ। ਗੁਰਸੇਵਕ ਸਿੰਘ ਜੀ ਭਾਣਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ ਤੇ ਬਾਈ ਦੀਪ ਦੀ ਬਰਸੀ ਮਨਾ ਰਹੇ ਆ। ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਈ ਦੀਪ ਦਾ ਨਾਮ ਆਉਂਦਾ ਤੇ ਪਾਤਸ਼ਾਹੀ ਦਾਅਵੇ ਦੀ ਗੱਲ ਜਿਹੜੀ ਆ ਉਹ ਲਾਈਨ ਆਪੇ ਸਾਹਮਣੇ ਆ ਜਾਂਦੀ, ਹਮ ਰਾਖਤ ਪਾਤਸ਼ਾਹੀ ਦਾਵਾ। ਉਹ ਬਾਈ ਦੀਪ ਨੇ ਚੱਕੀ ਦਾ ਇਤਿਹਾਸ ਦੇ ਵਿੱਚੋਂ ਕੋਲੋਂ ਨਹੀਂ ਬਣਾਈ। ਇਤਿਹਾਸ ਦੇ ਵਿੱਚ ਪਈ ਗੱਲ ਸਾਡੀ ਨੌਜਵਾਨੀ ਦੇ ਜੇਨ ਦੇ ਵਿੱਚ ਪਹੁੰਚਾਉਣ ਦੇ ਲਈ ਜੋ ਬਾਈ ਦੀਪ ਨੇ ਕੰਮ ਕੀਤਾ, ਆਪਦਾ ਸਰੀਰ ਲਾ ਕੇ, ਆਪਦੀ ਜਾਨ ਲਾ ਕੇ ਬਾਈ ਨੇ ਸਿਰੇ ਤੱਕ ਨਿਭਾਈ ਆ। ਉਸ ਟਾਈਮ ਚੱਲਦੀ ਹਵਾ ਦੇ ਵਿੱਚ ਬੰਦੇ ਬੜੇ ਖਿਲਾਫਤ ਵੀ ਕਰਦੇ ਸੀ ਤੇ ਅੱਜ ਉਹਨੂੰ ਸੰਪੂਰਨ ਰੂਪ ਦੇ ਵਿੱਚ ਮੰਨਣ ਲਈ ਤਿਆਰ ਆ ਕਿ ਦੀਪ ਨੇ ਜੋ ਗੱਲ ਕੀਤੀ ਆ ਉਹ ਸਿਰੇ ਵਾਲੀ ਗੱਲ ਕੀਤੀ ਆ। ਕਿਉਂਕਿ ਬਾਈ ਦਾ ਇੱਕ ਗੱਲ ਅਕਸਰ ਕਹਿੰਦਾ ਸੀ, ਆਪਾਂ ਖਰਾਤਾਂ ਨਹੀਂ ਲੈਣੀਆਂ। ਰਾਜੇ ਰਜਵਾੜੇ ਜਨਤਾ ਨੂੰ ਸਾਹਮਣੇ ਬਿਠਾ ਕੇ ਤੇ ਬਾਈ ਕਹਿੰਦਾ ਮਾਲਾ ਸਿੱਟ ਦਿੰਦੇ ਤੇ ਮੋਤੀ ਵੰਡ ਦਿੰਦੇ ਉਹਨਾਂ ਦੇ ਤੇ ਲੈ ਜਾਓ ਆਪੋ ਆਪ ਘਰੇ। ਸੋ ਆਪਾਂ ਵੀ ਇਹ ਗੱਲ ਤੈਅ ਕਰੀਏ, ਮਾਨ ਸਾਹਿਬ ਬੋਲ ਕੇ ਗਏ ਆ ਕਿ ਆਹ ਸਰਕਾਰ ਚੱਲ ਰਹੀ ਆ ਇਹ ਵੀ ਬੇਅਦਬੀਆਂ ਸਿਰ ਤੇ ਬਣੀ। ਇਸ ਤੋਂ ਪਹਿਲਾਂ ਕਾਂਗਰਸ ਬਣੀ ਬੇਅਦਬੀਆਂ ਸਿਰ ਤੇ, ਤੇ ਅਕਾਲੀਆਂ ਨੇ
5 ਸਾਲ ਦਾਅਵਾ ਕਰਕੇ ਸਰਕਾਰ ਬਣਾਈ ਸੀ, 10 ਸਾਲ ਕਰਕੇ ਗਏ ਰਾਜ। ਸਿੱਖ ਇਨਸਾਫ ਮੰਗਦੇ ਆ ਬੇਅਦਬੀਆਂ ਦਾ, ਕਿ ਸਾਨੂੰ ਬੇਅਦਬੀਆਂ ਦਾ ਇਨਸਾਫ ਮਿਲਣਾ ਚਾਹੀਦਾ, ਤੇ ਖਰਾਤਾਂ ਦੇ ਨਾਮ ਤੇ ਸਾਡੇ ਗਲਾਂ ਦੇ ਵਿੱਚ ਇਨਸਾਫ ਦਾ ਜਿਹੜਾ ਹੈਗਾ ਉਹ ਸਲੋਗਨ ਟੰਗਦਾ ਕਿ ਸਿੱਖੋ ਇਨਸਾਫ ਦੀ ਪੱਟੀ ਪਾ ਕੇ ਤੁਰੇ ਫਿਰੋ, ਤੁਹਾਨੂੰ ਖਰਾਤਾਂ ਮਿਲਣਗੀਆਂ। ਤੇ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਕੌਮ ਨੂੰ ਕਿ ਜੂਨ 1984 ਦੇ ਵਿੱਚ ਤੇ ਨਵੰਬਰ 1984 ਦੇ ਵਿੱਚ ਜੋ ਕਤਲੋਗਾਰਤ ਕੌਮ ਦੀ ਹੋਈ, ਉਸ ਗੱਲ ਨੇ ਸਿੱਧ ਕੀਤਾ ਤੇ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਉਹ ਗੱਲ ਸਾਡੇ ਦਿਮਾਗ ਚੋਂ ਨਿਕਲ ਚੁੱਕੀ ਆ ਤੇ ਅਸੀਂ ਕੱਲ ਨੂੰ ਦੇਖ ਕੇ ਇਨਸਾਫ ਮੰਗਦੇ ਰਹੀਏ ਤਾਂ ਸਾਡੀ ਬਹੁਤ ਵੱਡੀ ਬੇਵਕੂਫੀ ਆ। ਗੁਲਾਮ ਕੌਮਾਂ ਨੂੰ ਇੱਥੇ ਇਨਸਾਫ ਨਹੀਂ ਮਿਲਦੇ, ਸਾਨੂੰ ਆਪ ਸਾਰਾ ਸਟਰਕਚਰ ਘਟਣਾ ਪਊਗਾ। ਅਸੀਂ ਇਨਸਾਫ ਨਹੀਂ ਮੰਗਣਾ, ਕਿਉਂਕਿ ਇਨਸਾਫ ਬਾਈ ਦੇ ਕਹਿਣ ਤਰ੍ਹਾਂ ਇਹ ਖਰਾਤਾਂ, ਜੇ ਅਸੀਂ ਗੁਲਾਮ ਰਹਿ ਕੇ ਖਰਾਤਾਂ ਮੰਗਣੀਆਂ ਤੇ ਸਾਰੇ ਹੀ ਖੁਸ਼ ਹੈ ਇੱਥੇ। ਪਰ ਜੇ ਅਸੀਂ ਆਪਦੀ ਆਜ਼ਾਦ ਪ੍ਰਭੂ ਸੱਤਾ ਦੇ ਲਈ ਲੜਨਾ ਤੇ ਤੁਹਾਨੂੰ ਇਹ ਗੱਲ ਸਪਸ਼ਟ ਹੋਊਗੀ ਕਿ ਤੁਹਾਨੂੰ ਗੱਲ-ਗੱਲ ਤੇ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਂਦਾ। ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਫੋਟੋ ਤੇ ਲਾਉਣ ਦੇ ਨਾਲ ਵੀ ਨੌਜਵਾਨ ਦੀ ਪੁਲਿਸ ਕੁੱਟਮਾਰ ਕਰਦੀ ਆ, ਤੇ ਇਹਦੇ ਉੱਤੇ ਤੁਹਾਨੂੰ ਕੀ ਹੁਣ ਸਪਸ਼ਟਤਾ ਚਾਹੀਦੀ ਆ? ਸੋ ਇਹ ਗੱਲ ਮੈਂ ਅੱਜ ਸਟੇਜ ਤੋਂ ਬੋਲਣਾ ਨਹੀਂ ਸੀ, ਪਰ ਜ਼ਰੂਰਤ ਆ ਇਸ ਕਰਕੇ ਪਈ ਕਿ 5 ਚਿਹਰੇ ਬਾਈ ਦੀਪ ਨੇ ਵਾਰਸ ਪੰਜਾਬ ਜਥੇਬੰਦੀ ਜਿਸ ਦਿਨ ਪਹਿਲੇ ਦਿਨ ਚੰਡੀਗੜ੍ਹ ਤੋਂ ਅਨਾਉਂਸ ਕੀਤੀ, 5 ਚਿਹਰੇ ਸੀ, ਜਿਹਦੇ ਵਿੱਚੋਂ ਅੱਜ 2 ਚਿਹਰੇ ਇਸ ਸਮਾਗਮ ਦੇ ਵਿੱਚ ਆ। ਇੱਕ ਬਾਬਾ ਜੱਗੀ ਬਾਈ ਜੀ ਤੇ ਇੱਕ ਮੈਂ। ਅਸੀਂ ਦੋਹਾਂ ਨੇ ਜਿੱਥੋਂ ਤੱਕ ਸਾਡੀ ਸਿਰ ਤੱਕ ਨਿਭਾ ਸਕਦੇ ਸੀ ਅਸੀਂ ਨਿਭਾਈ, ਕਿਉਂਕਿ ਮੇਰੇ ਤੇ ਜਦੋਂ ਪਟਿਆਲੇ 29 ਅਪ੍ਰੈਲ ਨੂੰ ਜਦੋਂ ਖਾਲਿਸਤਾਨ ਐਲਾਨਨਾਮਾ ਦਿਵਸ ਤੇ ਸ਼ਿਵ ਸੈਨਾ ਵੱਲੋਂ ਖਿਲਾਫ ਪ੍ਰੋਗਰਾਮ ਕੀਤਾ ਗਿਆ ਸੀ ਖਾਲਿਸਤਾਨ ਦੇ ਅਗੇਂਸਟ, ਤਾਂ ਅਸੀਂ ਉਹਦੀ ਵਿਰੋਧਤਾ ਦੇ ਵਿੱਚ ਜਿਹੜਾ ਵੱਡਾ ਉੱਥੇ ਪ੍ਰੋਗਰਾਮ ਹੋਇਆ ਸੀ ਪਟਿਆਲੇ, ਉਹਦੇ ਸੰਬੰਧ 'ਚ ਮੇਰਾ ਪਰਚਾ ਹੋ ਗਿਆ ਮੇਰੇ ਤੇ। ਚਲੋ ਮੇਰਾ ਸਿਸਟਮ ਜਿਹੜਾ ਖਰਾਬ ਹੋ ਗਿਆ ਕਾਰੋਬਾਰ ਦਾ, ਤੇ ਮੈਂ ਇੱਕ ਠਹਿਰਾਅ ਦੇ ਰੂਪ 'ਚ ਆਇਆ। ਪਰ ਸਪਸ਼ਟਤਾ ਸਾਡੇ ਮਨ 'ਚ ਅੱਜ ਵੀ ਹੈ ਕਿ ਅਸੀਂ ਇੱਥੇ ਵੱਧ ਅਧਿਕਾਰ, ਤੇ ਚਾਹੇ ਅਸੀਂ ਇਨਸਾਫ ਮੰਗਦੇ ਰਹੀਏ ਉਹ ਸਾਨੂੰ ਨਹੀਂ ਮਿਲਣਾ, ਤੇ ਨਾ ਹੀ ਸਾਡੇ ਮਸਲੇ ਦਾ ਹੱਲ ਆ। ਮਾਨ ਸਾਹਿਬ ਕਹਿ ਗਏ ਆ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਬੈਠੇ ਆ, ਉਹਨਾਂ ਨੇ ਵੀ ਇਹੀ ਗੱਲ ਕਰਨੀ ਆ ਤੇ ਕਰਦੇ ਆਏ ਲੰਮੇ ਸਮੇਂ ਤੋਂ ਕਿ ਦਰਬਾਰ ਸਾਹਿਬ ਤੇ ਸੰਤ ਜਰਨੈਲ ਸਿੰਘ ਨੇ ਕਿਹਾ ਸੀ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਤੇ ਫਿਰ ਸੰਪੂਰਨ ਰੂਪ 'ਚ ਸਾਨੂੰ ਗੱਲ ਤਾਂ ਪਤਾ ਹੀ ਆ। ਅਸਲੀ ਪਿਛਲੀ ਗੱਲ ਕਰਦੇ ਆ ਤਾਂ ਸੰਤਾਂ ਨੇ ਕਿਹਾ ਸੀ ਕਿ ਅਨੰਦਪੁਰ ਸਾਹਿਬ ਦੇ ਮਤੇ ਤੋਂ ਜੇ ਕੋਈ ਪਿੱਛੇ ਹਟਦਾ ਤੇ ਉਹਦੀ ਫੈਸਲਾ ਕੌਮ ਨੇ ਕਰਨਾ, ਸਜ਼ਾ ਕੌਮ ਦੇਊਗੀ। ਦਿੱਤੀ ਵੀ ਆਪਣੇ ਸਭ ਸਾਹਮਣੇ ਇਤਿਹਾਸ ਆ, ਮੈਂ ਤੁਹਾਨੂੰ ਸਿਆਣਿਆਂ ਨੂੰ ਇਹ ਸਮਝਾਵਾਂ ਤੇ ਗੱਲ ਜਿਹੜੀ ਆ ਛੋਟੀ ਆ। ਸੋ ਸੰਪੂਰਨ ਰੂਪ 'ਚ ਖਾਲਿਸਤਾਨ ਦੀ ਗੱਲ ਕੌਮ ਨੂੰ ਕਰਨੀ ਪੈਣੀ ਆ, ਉਹ ਅੱਜ ਕਰ ਲਈਏ ਚਾਹੇ ਗੱਲ ਕਰ ਲਈਏ, ਕਿਉਂਕਿ ਦੀਪ ਬਾਈ ਨੇ ਕਿਹਾ ਸੀ ਕਿ ਸੰਤਾਂ ਦੀ ਗੱਲ ਤੋਂ ਰੋਕਦੇ ਆ, ਲਓ ਅਸੀਂ ਤਾਂ ਖਾਲਿਸਤਾਨ ਦੀ ਗੱਲ ਕਰਦੇ ਆ। ਇਹ ਗੱਲ ਬਾਈ ਦੀਪ ਨੇ ਕਹਿਤੀ ਤੇ ਅਸੀਂ ਉਸ ਗੱਲ ਤੋਂ ਹੁਣ ਮੁਨਕਰ ਨਹੀਂ ਹੋ ਸਕਦੇ। ਸਾਡੇ ਭਰਾ ਕਿੰਨੇ ਜੇਲ੍ਹਾਂ ਦੇ ਵਿੱਚ ਅੱਜ, ਅਮਰਤਪਾਲ ਸਿੰਘ ਹੋਣੀਆਂ, ਵੀਰ ਕੁਲਵੰਤ ਸਿੰਘ ਰਾਊਕੀਆ, ਵੀਰ ਬਸੰਤ ਸਿੰਘ ਦੌਲਤਪੁਰਾ, ਵੀਰ ਗੁਰਮੀਤ ਸਿੰਘ ਬੁੱਕਣ ਤੇ ਅਨੇਕਾਂ ਸਿੰਘ ਸਾਡੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਆ, ਸਿਰਫ ਇਸ ਕਰਕੇ ਕਿ ਅਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਸੀ। ਇਹ ਸੰਘਰਸ਼ ਕੌਮ ਦਾ ਇੱਕ ਵੱਡਾ ਸੰਘਰਸ਼ ਆ। ਅਸੀਂ ਵੱਧ ਅਧਿਕਾਰਾਂ ਤੋਂ ਅਤੇ ਇਨਸਾਫ ਤੋਂ ਹਟ ਕੇ ਆਪਾਂ ਆਪਦਾ ਇੱਕ ਨਿਸ਼ਾਨਾ ਮਿੱਥ ਕੇ ਚੱਲ ਗਏ, ਤਾਂ ਹੀ ਜਿਹੜੀ ਆ ਬਾਈ ਦੀਪ ਨੂੰ, ਕਿਉਂਕਿ ਮਾਨ ਸਾਹਿਬ ਨੇ ਕਿਹਾ ਏਕਤਾ, ਇੱਕ ਝੰਡਾ ਅਨੇਕ ਏਜੰਡਾ। ਜੇ ਅਸੀਂ ਇੱਕ ਝੰਡੇ ਥੱਲੇ ਹੋ ਕੇ ਅਨੇਕ ਏਜੰਡਿਆਂ ਦੇ ਕੰਮ ਕਰਾਂਗੇ ਮਿਸਲਾਂ ਵਾਂਗ, ਤੇ ਅੰਤ ਨੂੰ ਰਾਜ ਸਾਡੇ ਕਦਮਾਂ 'ਚ ਹੋਊਗਾ। ਸੋ ਬਾਈ ਦੀਪ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਆ ਵੀ ਅਸੀਂ ਗਰਾਊਂਡ ਤੇ ਵੀ ਏਕਤਾ ਵਾਲੇ ਪਾਸੇ ਵਧੀਏ। ਸਮਾਂ ਘੱਟ ਹੋਣ ਦੇ ਕਰਕੇ ਮੈਂ ਇੱਥੇ ਹੀ ਆਪਦੀ ਗੱਲ ਸੰਕੋਚਦਾ, ਵਾਧੇ ਘੱਟ ਲਈ ਮਾਫੀ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਣਾ ਸਾਹਿਬ ਦਾ। ਮੈਂ ਬੇਨਤੀ ਕਰਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ ਪੰਥ ਦੀ ਦਲੇਰੀ ਦੇ ਨਾਲ ਸਾਰੀਆਂ ਜਥੇਬੰਦੀਆਂ ਗੱਲ ਕਰਦੀਆਂ। ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਮਾਈਕ ਤੇ ਆਉਣ ਅਤੇ ਆਪ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਬਾਅਦ ਭਾਈ ਮੋਹਕਮ ਸਿੰਘ ਜੀ, ਤੇ ਉਹਨਾਂ ਤੋਂ ਬਾਅਦ ਡਾਕਟਰ ਸੁਖਪ੍ਰੀਤ ਸਿੰਘ ਜੀ, ਜਗਮੀਤ ਸਿੰਘ ਜੱਗਾ 2-2 ਮਿੰਟ ਦੇ ਲਈ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਹੁਣ ਸਿਰਫ ਪੀਕ ਦੇ ਉੱਤੇ ਜਿਹੜਾ ਅਸੀਂ ਇੱਥੋਂ ਅੱਜ ਦਾ ਸੁਨੇਹਾ ਲੈ ਕੇ ਜਾਣਾ ਹੈ ਉਹ ਬਹੁਤ ਜ਼ਰੂਰੀ ਹੈ। ਮੈਂ ਬੇਨਤੀ ਕਰਾਂ ਬਾਬਾ ਰਾਜਾ ਰਾਜ ਸਿੰਘ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੋਦ ਦੇ ਵਿੱਚ ਬੈਠ ਕੇ ਉਸ ਮਹਾਨ ਕੌਮੀ ਯੋਧੇ ਦੀਪ ਸਿੱਧੂ ਨੂੰ ਸਰਦਾ ਦੇ ਫੁੱਲ ਭੇਟ ਕਰਨ ਆਏ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬਾਈ ਦੀਪ ਸਿੱਧੂ ਸਦਾ ਲਈ ਅਮਰ ਹੋ ਗਿਆ।
ਸਾਥੋਂ ਸਦਾ ਲਈ ਦੂਰ ਹੋ ਗਿਆ, ਪਰ ਪੰਥ ਲਈ, ਕੌਮ ਲਈ ਉਹ ਅਮਰ ਹੋ ਗਿਆ। ਉਹਦੀ ਘਾਟ ਹਮੇਸ਼ਾ ਪੰਥ ਨੂੰ, ਪੰਜਾਬ ਨੂੰ ਰੜਕਦੀ ਰਹੂਗੀ। ਅੱਜ ਬਹੁਤ ਸਾਰੇ ਬੁਲਾਰੇ ਏਕਤਾ ਦੇ ਉੱਤੇ ਗੱਲਾਂ ਕਰਦੇ ਨੇ, ਬਾਈ ਦੀਪ ਸਿੱਧੂ ਦੀ ਸੋਚ ਦੇ ਉੱਤੇ ਗੱਲਾਂ ਕਰਦੇ ਨੇ। ਅਸੀਂ ਸਹਿਮਤ ਹਾਂ ਸਾਰਿਆਂ ਨਾਲ। ਇੱਕ ਖਾਲਸਾ ਰਾਜ ਦੀ ਗੱਲ ਆ, ਸਾਡੀ ਹੋਂਦ ਦੀ ਗੱਲ ਹੈ। ਜਦੋਂ ਹੋਂਦ ਤੇ ਗੱਲ ਆ ਜਾਂਦੀ ਹੈ ਫਿਰ ਸਾਰਾ ਕੁਝ, ਮਰਨਾ ਵੀ ਮਨਜ਼ੂਰ ਹੋ ਜਾਂਦਾ ਹੈ। ਖਾਲਸਾ ਰਾਜ ਦੀ ਗੱਲ ਲਹਿਦਾ ਹੈ, 2027 ਦੇ ਇਲੈਕਸ਼ਨ ਦੀ ਗੱਲ ਲਹਿਦਾ ਹੈ। ਇਹ ਮਤ ਸੋਚੋ ਵੀ 2027 ਦਾ ਇਲੈਕਸ਼ਨ ਜਿੱਤ ਕੇ ਅਸੀਂ ਖਾਲਸਾ ਰਾਜ ਕਾਇਮ ਕਰ ਲਿਆਂਗੇ, ਉਹ ਨਹੀਂ ਹੋਣਾ। ਇਲੈਕਸ਼ਨ ਲੜ ਕੇ ਸਾਨੂੰ ਸਾਡੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਝੂਠੇ ਪਰਚੇ ਹੋ ਰਹੇ ਨੇ, ਹਰ ਸਹਿਮ ਧੀਆਂ ਭੈਣਾਂ ਦੀ ਬੇਪੱਤੀ ਦਾ ਡਰ ਬਣਿਆ ਰਹਿੰਦਾ। ਇਹ ਜਿਹੜੇ ਮਸਲੇ ਨੇ ਇਹ ਸਰਕਾਰ ਬਣਨ ਦੇ ਨਾਲ ਹੱਲ ਹੋ ਸਕਦੇ ਨੇ, ਹੋ ਜਾਣਗੇ। ਸਾਡੀ ਅੱਬ ਦੀ ਸਰਕਾਰ ਬਣ ਜੂ। ਜਿੱਥੇ ਖਾਲਸਾ ਰਾਜ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ। इन गरीब सिखन को दियो पातशाही, याद करे हमारी गुरियाई, इन ही को सरदार बनाओ, तवे गोबिंद सिंह नाम कहाओ। असी उन्हां दा पक्ष भी लेके चलना है। धन गुरु गोबिंद सिंह साहब महाराज ने अमृत छकाउण वेले सारिआं नूं इकत्तर कीता सीगा। असी किताबें नहीं खड़ना, असी जिहड़ा SC BC सल्यूट कास्ट भाईचारा जिन्ना चिर असीं उन्हां नूं नाल नहीं लेके चलदे, तुसीं मत सोचो भी तुसीं अपनी मंजिल ते पहुंच जाओगे, नहीं पहुंच सकदे। सानू उन्हां दा साथ चाहीदा है। सानू गुरु गोबिंद सिंह साहब महाराज जिहां दी जिहड़ा संकल्प है, सतगुरां दा जिहड़ा नारा राज करेगा खालसा आकी रहे ना कोई, वो फेर ही बुलंद होऊगा जे असीं गुरु ग्रंथ साहब महाराज जिहां दे कहे हुए वचन, मानस की जात सब एक पहचान वो, इहदे उत्ते कायम रहांगे। ओ पंथ दे ठेकेदारो, मैं आप नूं पुछना चाहुंदा है, अज वो पिंड दस दो जिथे वितकरा नहीं हुंदा, जिथे जात पात दा बोला वाला नहीं, तुसीं पहलां एक पिंड ऐसा कायम कर लो जिहड़ा संपूर्ण तौर ते ਜਿਹੜਾ ਸਾਡੇ ਖਾਲਸਾ ਰਾਜ ਦੀ ਗੱਲ ਕਰੇ, ਜਿੱਥੇ ਏਕਾ ਹੋਵੇ, ਇੱਕੋ ਹੀ ਗੁਰੂ ਘਰ ਹੋਵੇ, ਇੱਕੋ ਹੀ ਸ਼ਮਸ਼ਾਨ ਘਾਟ ਹੋਵੇ, ਕੋਈ ਊਚ ਨਾ ਹੋਵੇ, ਕੋਈ ਨੀਚ ਨਾ ਹੋਵੇ, ਇਹੋ ਜਿਹਾ ਕੋਈ ਹਲਕਾ ਹੀ ਤਿਆਰ ਕਰ ਲਓ, ਫਿਰ ਗਾਹਾਂ ਵੱਧ ਲਿਓ। ਇਹ ਬਾਅਦ ਦੀਆਂ ਗੱਲਾਂ ਨੇ। ਅਸੀਂ ਸਹਿਮਤ ਹਾਂ, ਅਸੀਂ ਚਾਹੁੰਦੇ ਹਾਂ ਖਾਲਸਾ ਰਾਜ ਦੇ ਹਾਮੀ ਹਾਂ ਅਸੀਂ, ਪਰ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ, ਨਾਲ ਲੈ ਕੇ ਉਹਨਾਂ ਗਰੀਬਾਂ ਨੂੰ ਤੁਰਨਾ ਪੈਣਾ ਹੈ ਜਿਨ੍ਹਾਂ ਨੂੰ ਧੱਕੇ ਦੇ ਨਾਲ ਜ਼ੁਲਮ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਗੰਨੇ ਪਿੱਛੇ ਕੁੱਟ ਕੇ ਮਾਰਿਆ ਜਾਂਦਾ ਹੈ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦਾ ਨਿਤ ਬਲਾਤਕਾਰ ਹੁੰਦੇ ਨੇ, ਜਿਨ੍ਹਾਂ ਨੂੰ ਹਮੇਸ਼ਾ ਦਬੜ ਜਿਹਦਾ ਸਰਕਾਰ ਆ ਜਾਂਦੀ ਹੈ ਉਹ ਕੁਚਲਣ ਦੀ ਕੋਸ਼ਿਸ਼ ਕਰਦਾ ਹੈ। ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦਾ ਸੁਪਨਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜਿਆਂ ਦਿੱਤਾ ਹੋਇਆ ਸੰਕਲਪ, मानस की जात सब एक पहचान बोदा नारा लेके नहीं चलते, ये मत सोचो भी असीं कामयाब हो जाएंगे। खालसा जी सानू वो संकल्प से तुरना चाहिए है, राज करेगा खालसा, सी हम ही है राज खालसे दे। ते बेनतियां ने भाई दीप सिद्धू दी सोच सी, जो भी उन्हें कहा तुसी वीडियो आडियो ਜਿਹੜੀਆਂ ਸੁਣੀਆਂ ਨੇ सुन रहे हो, हरेक ही सच हुई है। ਤੇ 2027 ਦੇ ਵਿੱਚ ਵੀ ਉਹਨੇ ਕਿਹਾ ਸੀ ਅਸੀਂ ਇਲੈਕਸ਼ਨ ਲੜਾਂਗੇ, 2027 ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਤੁਸੀਂ ਬਣਾਉਣੀ ਆ।
ਮੈਥੋਂ ਪਹਿਲਾਂ ਵੀ ਇਸ ਸਟੇਜ ਤੇ ਗੱਲ ਹੋਈ ਹੈ ਵੀ ਅੱਜ ਇੱਕ ਬਿਆਨ ਤੁਸੀਂ 2 ਦਿਨਾਂ ਸੁਣ ਰਹੇ ਹੋ, ਪਿਛਲੇ ਕੱਲ ਦਾ ਸੋਸ਼ਲ ਮੀਡੀਆ ਤੇ ਪੁਲਿਸ ਵਾਲੇ ਦਾ ਜਿਹੜਾ ਮੁੰਡਾ ਮਰ ਜਾਂਦਾ ਹੈ, ਉਹ ਕਹਿੰਦਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤੁਹਾਨੂੰ ਅੰਮ੍ਰਿਤਪਾਲ ਦੀ ਸਰਕਾਰ ਲਿਆਉਣੀ ਪਊਗੀ। ਤੇ ਪੁਲਿਸ ਵਾਲੇ ਕਿਉਂ ਕਹਿ ਰਹੇ ਨੇ ਬਈ? ਜੇ ਉਹਨੂੰ ਕੁਝ ਦਿਸਦਾ, ਸਭ ਤੋਂ ਨੇੜੇ ਸਿਸਟਮ ਪੁਲਿਸ ਵਾਲਿਆਂ ਦੇ ਕੋਲ ਹੀ ਹੁੰਦਾ ਨਾ। ਅੱਜ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨੂੰ ਕਿਵੇਂ ਸਮਝ ਆ ਗਈ? ਸਾਨੂੰ ਕਦੋਂ ਸਮਝ ਆਊਗੀ ਵੀ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਚਾਹੀਦੀ ਹੈ? ਲੈ ਕੇ ਆਓ ਅਗਲਾ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਜ਼ਬਰ ਹੁੰਦਾ, ਜਿਹੜਾ ਜ਼ੁਲਮ ਹੁੰਦਾ, ਉਹ ਰੁਕ ਜਾਵੇ ਤੇ ਬਾਕੀ ਅਗਲੀਆਂ ਗੱਲਾਂ ਫੇਰ ਅਸੀਂ ਖਾਲਸਾ ਰਾਜ ਵੱਲ ਫੇਰ ਵੱਧ ਸਕਦੇ ਹਾਂ, ਜਦੋਂ ਜ਼ਬਰ ਜ਼ੁਲਮ ਤਸੱਦਦ ਸਾਡੇ ਉੱਤੇ ਰੁਕ ਗਿਆ। ਗੁਰਮੁਖ ਪਿਆਰਿਓ, ਗੱਲਾਂ ਕਰਨ ਨੂੰ ਬਹੁਤ ਜ਼ਿਆਦੇ ਨੇ। ਜਿੰਨੇ ਵੀ ਸਤਿਕਾਰਯੋਗ ਇੱਥੇ ਆਏ ਹੋਏ ਨੇ ਸਾਰਿਆਂ ਦਾ ਧੰਨਵਾਦ ਹੈ। ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣੇ ਵਾਲੇ, ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਆ ਵਾਲੇ, ਜਥੇਦਾਰ ਗੁਰਪ੍ਰੀਤ ਸਿੰਘ ਜੀ ਹੁਸ਼ਿਆਰਪੁਰ, ਜਥੇਦਾਰ ਪ੍ਰਗਟ ਸਿੰਘ ਲੁਧਿਆਣਾ, ਹੋਰ ਸਾਡੇ ਭਾਈ ਸਾਹਿਬ ਜਿੰਨੇ ਵੀ ਇੱਥੇ ਆਏ ਨੇ ਸਾਰੇ ਸਤਿਕਾਰਯੋਗ ਨੇ। ਬਾਪੂ ਜੀ ਕਾਹਨ ਸਿੰਘ ਵਾਲਾ, ਜਿੰਨੇ ਵੀ ਮਾਨ ਸਾਹਿਬ, ਸਾਰੇ ਧੰਨਵਾਦ। ਸਾਰਿਆਂ ਨੂੰ ਜਿਉ ਆਇਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਸਮਾਂ ਥੋੜਾ ਹੈ। ਖਾਲਸਾ ਜੀ ਆਪਾਂ ਨੇ 27 ਦੇ ਵਿੱਚ ਪੰਥਕ ਸਰਕਾਰ ਲੈ ਕੇ ਆਉਣੀ ਆ, ਜਿਵੇਂ ਮਰਜ਼ੀ ਲੈ ਕੇ ਆਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਲੜਨਾ ਨਹੀਂ ਤੇ ਦਿਖਾਉਣਾ ਹੈ। ਜੇ ਤਾਂ ਤੁਸੀਂ ਸੱਚਮੁੱਚ ਹੀ ਪੰਥ ਨੂੰ ਸਮਰਪਿਤ ਹੋ, ਅਸੀਂ ਨਹੀਂ ਕਹਿੰਦੇ ਤੁਹਾਨੂੰ ਏਕਾ ਕਰ ਲਓ, ਇਹ ਲੋਕਾਂ ਨੇ ਆਪ ਹੀ ਕਹਿਣ ਲੱਗ ਜਾਣਾ, ਤੁਹਾਡੇ ਜੁੱਤੀਆਂ ਮਾਰ ਲੱਗ ਜਾਣਗੇ ਜੇ ਤੁਸੀਂ ਨਹੀਂ ਕਰੋਗੇ। ਲੋਕ ਹੀ ਕਰਨਗੇ ਸਿੱਧਾ। ਮੈਂ ਕਹਿਣਾ ਚਾਹੁੰਦਾ ਪੰਥ ਦੇ ਵਿੱਚ ਏਕਤਾ ਹੈਗੀ ਹੈ, ਪੰਥ ਦੇ ਵਿੱਚ ਏਕਤਾ ਹੈ, ਪਰ ਲੀਡਰਾਂ 'ਚ ਏਕਤਾ ਨਹੀਂ ਹੈਗੀ। ਲੀਡਰਾਂ ਦੇ ਵਿੱਚ ਹਉਮੈ ਬੜੀ ਹੋਈ ਹੈ, ਲੀਡਰ ਨਹੀਂ ਏਕਤਾ ਕਰਦੇ। ਪੰਥ ਦੇ ਵਿੱਚ ਹਮੇਸ਼ਾ ਏਕਤਾ ਰਹਿੰਦੀ ਆ ਤੇ ਰਹੇਗੀ, ਇਹਨੂੰ ਕੋਈ ਤੋੜ ਨਹੀਂ ਸਕਦਾ। ਇਸ ਕਰਕੇ ਹੁਣ ਲੀਡਰ ਸੋਚ ਲੈਣ ਵੀ ਤੁਸੀਂ ਏਕਤਾ ਕਰਨੀ ਆ ਜਾਂ ਇਹਨਾਂ ਤੋਂ ਜੁੱਤੀਆਂ ਖਾਣੀਆਂ ਨੇ। ਤੁਹਾਡਾ ਕੰਮ ਆ। ਆਓ ਆਉਣ ਵਾਲੇ 2027 ਦੇ ਵਿੱਚ ਪੰਥਕ ਸਰਕਾਰ ਲੈ ਕੇ ਆਈਏ। ਧੰਨਵਾਦ ਸਾਰੀਆਂ ਸੰਗਤਾਂ ਦਾ, ਸਾਰੀਆਂ ਪੰਥਕ ਜਥੇਬੰਦੀਆਂ ਦਾ, ਨੁਮਾਇੰਦਿਆਂ ਦਾ। ਬਾਈ ਗੁਰਦੀਪ ਸਿੱਧੂ ਜੀ ਹੁਣ ਬੈਠੇ ਨੇ, ਹੋਰ ਸਾਰੇ ਭਾਈ ਸਾਹਿਬ ਹੁਣੇ ਬੈਠੇ ਨੇ। ਕੋਟਾਨ ਕੋਟ ਧੰਨਵਾਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕਰਾਏ ਤੇ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ। ਫੇਰ ਇੱਕ ਵਾਰ ਅਰਬਾਂ ਖਰਬਾਂ ਤਰਨਾ ਦਲ ਸਿੰਘ ਸਾਹਿਬ ਬਾਬਾ ਚੜਤ ਸਿੰਘ ਜੀਆਂ ਵੱਲੋਂ ਉਸ ਮਹਾਨ ਰੂਹ ਨੂੰ ਸਰਦਾ ਦੇ ਸਤਿਕਾਰ ਭੇਟ ਕਰਦੇ ਹੋਏ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਰਾਜਾ ਰਾਜ ਸਿੰਘ ਜੀ ਦਾ। ਮੈਂ ਬੇਨਤੀ ਕਰਾਂ ਭਾਈ ਮੋਹਕਮ ਸਿੰਘ ਜੀ, ਉਹਨਾਂ ਤੋਂ ਬਾਅਦ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ ਮੈਕ ਦੇ ਨੇੜੇ ਆ ਜਾਣ ਸਟੇਜ ਤੇ। ਭਾਈ ਮੋਹਕਮ ਸਿੰਘ ਜੀ, ਸੰਗਤ ਨੂੰ ਬੇਨਤੀ ਆ, ਬਾਹਰ ਫਿਰਦੀ ਸੰਗਤ ਨੂੰ ਵੀ ਬੇਨਤੀ ਆ ਕਿ ਆ ਜਾਓ। ਹੁਣ ਸਿਰਫ ਕੁਝ ਮਿੰਟਾਂ ਦੀ ਗੱਲ ਰਹਿ ਗਈ ਆ ਤੇ ਆਪਾਂ ਬੈਠ ਕੇ ਜਿਹੜਾ ਪ੍ਰੋਗਰਾਮ ਆ ਉਹ ਸਟੇਜ ਤੋਂ ਸਰਵਣ ਕਰੀਏ। ਉਦੋਂ ਕੇ ਸਾਹਿਬ ਵਰਗੇ, ਭਾਈ ਮੋਹਕਮ ਸਿੰਘ ਵਰਗੇ, ਬਾਪੂ ਤਰਸੇਮ ਸਿੰਘ, ਉਹਨਾਂ ਨੇ ਸਟੇਜ ਨੂੰ ਸੰਬੋਧਨ ਕਰਨਾ। ਪ੍ਰੋਫੈਸਰ ਮਹਿੰਦਰਪਾਲ ਸਿੰਘ, ਉਹਨਾਂ ਨੇ ਸੰਬੋਧਨ ਕਰਨਾ। ਆਪਾਂ ਕੁਝ ਸਰਵਣ ਕਰਕੇ ਜਾਈਏ। ਭਾਈ ਮੋਹਕਮ ਸਿੰਘ ਜੀ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਸੁਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਦੀਪ ਸਿੰਘ ਜਿਹਨੂੰ ਬਾਈ ਜੀ ਕਹਿੰਦੇ ਸੀ, ਭਾਈ ਸੰਦੀਪ ਸਿੰਘ ਜਾਣੀ ਕਿ ਦੀਪ ਸਿੱਧੂ, ਉਹਦੀ ਯਾਦ ਵਿੱਚ ਬਰਸੀ ਦੇ ਸਮਾਗਮ ਵਿੱਚ ਆਪ ਸਾਰੀ ਸੰਗਤ ਬੜੀ ਪਿਆਰ ਤੇ ਸ਼ਰਧਾ ਨਾਲ ਸ਼ਾਮਲ ਹੋਏ ਹੋ। ਭਾਈ ਮਨਦੀਪ ਸਿੰਘ ਸਿੱਧੂ ਜੋ ਉਹਨਾਂ ਦੇ ਭਰਾਤਾ ਨੇ, ਉਹਨਾਂ ਬੜੀ ਪਿਆਰ ਸਤਿਕਾਰ ਨਾਲ ਆਪ ਸਭ ਨੂੰ ਸੱਦਾ ਦਿੱਤਾ। ਆਪ ਨੇ ਉਹਨਾਂ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਹੋਇਆਂ ਹਾਜ਼ਰੀਆਂ ਭਰੀਆਂ ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੇ ਵਿਚਾਰ ਵੀ ਬੜੇ ਸੁੰਦਰ ਰੱਖੇ ਆ, ਆਪ ਸਭ ਨੇ ਸੁਣੇ ਆ। ਦੀਪ ਸਿੱਧੂ ਦੇ ਵਿਚਾਰ ਵੀ ਸਾਰੇ ਸੰਸਾਰ ਦੇ ਵਿੱਚ ਵਸਦੇ ਸਿੱਖਾਂ ਨੂੰ ਪਤਾ ਹੈ, ਲੋਕ ਸੁਣਦੇ ਆ। ਵੀਰੋ ਮੈਂ ਲੰਮੀ ਗੱਲ ਨਹੀਂ ਕਰਨੀ। ਜਿਹਨੂੰ 2 ਮਿੰਟ ਦਿੱਤੇ ਸੀ ਉਹਨੇ 5 ਲਾਏ ਆ, ਜਿਹਨੂੰ 5 ਦਿੱਤੇ ਸੀ ਉਹਨੇ 7 8 9 10 ਤੱਕ ਵੀ ਲੰਘਿਆ ਤੇ 10 ਵਾਲਾ ਤੱਕ ਰੋਇਆ ਨਹੀਂਗਾ। ਮੇਰੇ 2 ਨੇ, ਮੈਂ 1.5 'ਚ ਹੀ ਖਤਮ ਕਰਨੀ ਹੈ। ਕਹਿੰਦੇ ਏਕਤਾ ਦੀ ਗੱਲ ਚੱਲ ਰਹੀ ਹੈ, ਉਹੀ ਕਰਾਂਗੇ।
ਏਕਤਾ ਕਾਹਦੇ ਲਈ ਕਰਨੀ ਹੈ ਕਿ ਪੁੱਛ ਰਿਹਾ। ਏਕਤਾ ਕਰਨੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਕਰਵਾਉਣ ਲਈ, ਮਜਬੂਰ ਕਰਨ ਲਈ ਸਰਕਾਰ ਨੂੰ। ਏਕਤਾ ਕਰਨੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜਨ ਵਾਸਤੇ। ਏਕਤਾ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦਾ ਪਤਾ ਕਰਨ ਵਾਸਤੇ। ਏਕਤਾ ਕਰਨੀ ਹੈ ਗੁਰੂ ਕੀ ਗੋਲਕ, ਗੁਰੂ ਦੀਆਂ ਜ਼ਮੀਨਾਂ ਵਿਕ ਰਹੀਆਂ ਨੇ। ਏਕਤਾ ਕਰਨੀ ਹੈ ਕਿ ਗੁਰੂ ਪੰਥ ਦੇ ਅਦਾਰੇ ਨਿੱਜੀ ਵਿਅਕਤੀਆਂ ਦੇ ਨਾਂ ਤੇ ਟਰਸਟਾਂ ਤੇ ਚੜਾ ਦਿੱਤੇ ਗਏ ਆ। ਹੋਰ ਕਾਹਦੇ ਲਈ ਏਕਤਾ ਕਰਨੀ ਹੈ? ਏਕਤਾ ਕਰਨੀ ਹੈ ਕਿ ਦਿੱਲੀ ਦੇ ਹਾਕਮਾਂ ਨੂੰ ਰੋਕਣਾ। ਕਿਤੇ ਕਾਂਗਰਸ, ਉਹ ਨਹਿਰੂ, ਇੰਦਰਾ ਦਾ ਤੇ ਉਹ ਰਾਜੀਵ ਦਾ, ਉਹ ਭੱਜੇ ਤੁਰੇ ਆਉਂਦੇ ਰਾਹੁਲ ਵਰਗੇ, ਕਦੇ ਭੱਜ ਕੇ ਆ ਜਾਂਦੇ ਆ ਭਾਜਪਾ ਵਾਲੇ, ਮੋਦੀ ਤੇ ਦੂਜੇ ਤੀਜੇ ਵੀ ਅਸੀਂ ਕਬਜ਼ਾ ਕਰਨਾ ਪੰਜਾਬ ਤੇ। ਇੱਕ ਹੋਰ ਮੋਫਰਲ ਵਾਲਾ 4 ਕੁ ਫੁੱਟ ਦਾ, ਇੱਕ ਉਹ ਉੱਥੋਂ ਭੱਜ ਆਇਆ ਕਿ ਮੈਂ ਰਾਜ ਕਰਨਾ ਹੈ। ਉਹ ਪੰਜਾਬੀਓ ਆਪਾਂ ਮਰ ਗਏ ਆ, ਸਾਨੂੰ ਕੀ ਹੋ ਗਿਆ? ਏਕਤਾ ਕਰਨੀ ਹੈ ਪੰਜਾਬ ਦੀ ਸੱਤਾ ਲੈਣ ਵਾਸਤੇ। ਹੋਰ ਕਾਹਦੇ ਲਈ ਕਰਨੀ ਹੈ? ਜਿਨ੍ਹਾਂ 4 ਜਥੇਬੰਦੀਆਂ ਨੇ ਏਕਤਾ ਕੀਤੀ, ਅਸੀਂ ਉਹਨਾਂ ਨੂੰ ਵਧਾਈ ਦਿੱਤੀ, ਉਸ ਦਿਨ ਵੀ ਦਿੱਤੀ, ਅੱਜ ਵੀ ਦਿੰਦੇ ਹਾਂ, ਗਾਂ ਵੀ ਦਿਆਂਗੇ। 4 ਦੀ ਥਾਂ ਤੁਸੀਂ 8 ਬੰਦੇ, 8 ਜਥੇਬੰਦੀਆਂ ਦੀ ਏਕਤਾ ਕਰੋ, ਅਸੀਂ ਤੁਹਾਨੂੰ ਫਿਰ ਵਧਾਈ ਦਿਆਂਗੇ, ਤੁਹਾਡੇ ਗੱਲ 'ਚ ਸਰੋਪੋ ਵੀ ਪਾਵਾਂਗੇ। ਪਰ ਇਹ ਏਕਤਾ ਜਿਹੜੀ ਹੈ, ਇਹ ਪੰਜਾਬ ਦੇ ਵਿੱਚੋਂ ਇਹਨਾਂ ਬੇਈਮਾਨ ਲੋਕਾਂ ਦਾ ਕਬਜ਼ਾ ਹਟਾਉਣ ਵਾਸਤੇ, ਪੰਜਾਬ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਵਾਸਤੇ, ਤਾਂ ਕਿ ਹਵਾਰਾ ਵਰਗੇ ਜਥੇਦਾਰ ਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਬਿਠਾਇਆ ਜਾ ਸਕੇ। ਤੁਸੀਂ ਸ਼੍ਰੋਮਣੀ ਕਮੇਟੀ ਦੇ ਉੱਤੇ ਨਹੀਂ ਜਾਂਦੇ, ਜਥੇਦਾਰ ਰਿਹਾ ਹੋ ਕੇ ਵੀ ਆ ਗਿਆ, ਉਹਨੂੰ ਇਹਨਾਂ ਉੱਥੇ ਵੜਨ ਨਹੀਂ ਜੇ ਦੇਣਾ। ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕਾਂ, ਫਤਿਹ ਬੁਲਾਇਓ, ਸਰੋਪੋ ਪਾ ਦੇਣਗੇ, ਕਹਿੰਦੇ ਜੀ, ਕਹਿ ਦੇਣਗੇ ਜੀ ਆਇਆਂ ਨੂੰ ਜੀ, ਤੁਸੀਂ ਬਹੁਤ ਕੁਰਬਾਨੀ ਕੀਤੀ ਹੈ। ਪਰ ਇਹ ਠੱਗ ਠਗੌਰ ਮਹਿਕਮੇ ਨੂੰ ਪਾਸੇ ਕਰਨ ਵਾਸਤੇ ਏਕਤਾ ਦੀ ਜ਼ਰੂਰਤ ਹੈ। ਇਸ ਲਈ ਏਕਤਾ ਕਰਨੀ ਹੈ। ਚਾਹੇ 2 ਹਿੱਸੇ ਕਰਕੇ ਕਰ ਲਓ, ਵੀ ਉਹ ਵੱਡੀ ਲੜਾਈ ਲੜ ਰਹੇ ਆ, ਉਹਨਾਂ ਨੂੰ ਵੱਡੇ ਮੰਨ ਕੇ ਸਪੋਰਟ ਵੀ ਕਰੀ ਜਾਓ, ਤੇ ਇੱਕ ਛੱਲੇ ਵਾਲੀ ਕਰ ਲਵੋ ਜਿਨ੍ਹਾਂ ਇਲੈਕਸ਼ਨ ਲੜਨੀ ਹੈ, ਤੇ ਜੇ ਇਕੱਠੀ ਕਰਨੀ ਹੈ ਤੇ ਇਕੱਠੀ ਕਰ ਲਓ ਇਲੈਕਸ਼ਨ। ਇਸ ਉਹ ਏਕਤਾ ਵੱਖਰੀ ਹੈ, ਉਹਦੀ ਵਧਾਈ, ਇਹ ਏਕਤਾ ਵੱਖਰੀ ਹੈ, ਇਹਦੀ ਵੀ ਵਧਾਈ ਜਿਹੜੀ ਹੈ ਉਹ ਕੌਮ ਨੂੰ ਦੇਣੀ ਪਏਗੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ ਕਿ ਤੁਸੀਂ ਬੈਠ ਕੇ ਵਿਚਾਰ ਕਰ ਲਿਓ। ਇਹ ਬਹੁਤ ਚੰਗੀ ਗੱਲ ਹੈ, ਬੈਠ ਕੇ ਵਿਚਾਰਾ ਕਰਨੀ ਚਾਹੀਦੀ ਹੈ। ਸਟੇਜ ਤੇ ਮੈਂ ਇੱਥੇ ਹੀ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਾਵਾ ਸਾਹਿਬ, ਭੋਮਾ ਸਾਹਿਬ, ਹੋਰ ਕਾਫੀ ਸਿੰਘ ਆਏ ਹੀ ਨਾਲ, ਉਹਨਾਂ ਸਾਰਿਆਂ ਦੀ ਵੀ ਹਾਜ਼ਰੀ ਲਵਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਧੰਨਵਾਦ ਭਾਈ ਮੋਹਕਮ ਸਿੰਘ ਜੀ ਦਾ, ਜਿਨ੍ਹਾਂ ਨੇ ਦੱਸਿਆ ਕਿ ਕੌਮ ਦੀ ਏਕਤਾ ਕਿਹੜੇ ਮੁੱਦਿਆਂ ਤੇ ਹੋ ਸਕਦੀ ਹੈ। ਇਹ ਜ਼ਰੂਰੀ ਹੈ ਸਾਨੂੰ। ਤੇ ਬਾਬਾ ਰਾਜਾ ਰਾਜ ਸਿੰਘ ਨੇ ਵੀ ਕਿਹਾ ਕਿ ਬੈਠ ਕੇ ਵਿਚਾਰ ਇਹਦੇ ਤੇ ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਸਾਡੇ ਕੋਲੇ ਗੁਰੂ ਦਾ ਸਿਧਾਂਤ ਹੈਗਾ। ਤੇ 21 ਤਰੀਕ ਨੂੰ ਹਵਾਰਾ ਸਾਹਿਬ ਦੇ ਪਿੰਡ ਵੱਡਾ ਇਕੱਠ ਹੋ ਰਿਹਾ। ਇਹਨਾਂ ਇਕੱਠਾਂ ਦੇ ਵਿੱਚੋਂ ਏਕਤਾ ਅਸੀਂ ਕੱਢ ਸਕਦੇ ਹਾਂ। ਮਨ ਸਾਫ਼ ਕਰਕੇ ਤੁਰੀਏ। ਮੈਂ ਬੇਨਤੀ ਕਰਾਂ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕਿ ਮੈਂ ਮਾਫੀ ਮੰਗਦਾ, ਸਤਨਾਮ ਸਿੰਘ ਜੀ ਮਨਾਵਾ, ਮੇਰੇ ਬਹੁਤ ਹੀ ਸਤਿਕਾਰਯੋਗ ਪੰਥ ਦੇ ਬਹੁਤ ਹੀ ਵਿਦਵਾਨ ਬੁਲਾਰੇ ਆ, ਜਿਹੜੇ ਸਾਨੂੰ ਸਮੇਂ-ਸਮੇਂ ਤੇ ਐਡਵਾਈਜ਼ ਵੀ ਕਰਦੇ ਰਹਿੰਦੇ ਆ, ਸੇਧ ਦਿੰਦੇ ਰਹਿੰਦੇ ਆ। ਅੱਜ ਸਮਾਂ ਨਹੀਂ ਦੇ ਸਕੇ, ਮੈਂ ਹੱਥ ਜੋੜ ਕੇ ਤਹਿ ਦਿਲ ਤੋਂ ਮਾਫੀ ਮੰਗਦਾ। ਇਹਨਾਂ ਤੋਂ ਬਾਅਦ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਉਹ ਆ ਜਾਣ, ਉਹਨਾਂ ਤੋਂ ਬਾਅਦ ਬਾਪੂ ਤਰਸੇਮ ਸਿੰਘ ਜੀ ਨੇ ਬੋਲਣਾ। ਸੋ ਮੈਂ ਬੇਨਤੀ ਕਰਾਂ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ। ਗੁਰੂ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੇ ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜਿਸ ਵਿਸ਼ੇ ਦੇ ਉੱਪਰ ਬੋਲਣਾ ਚਾਹੁੰਦਾ ਸੀ ਉਹ ਇਹ ਸੀ ਕਿ ਦੀਪ ਜਿਨ੍ਹਾਂ ਦਿਨਾਂ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਰਿਹਾ, ਉਹਨਾਂ ਦਿਨਾਂ ਦੇ ਵਿੱਚ ਕਸ਼ਮੀਰੀ ਮੁਜਾਹਿਦ ਯਾਸਿਨ ਮਲਿਕ ਹੁਣਾਂ ਨੇ ਉਹਨਾਂ ਨੂੰ ਇੱਕ ਕਿਤਾਬ ਪੜ੍ਹਨ ਵਾਸਤੇ ਦਿੱਤੀ ਸੀ। ਉਹਦੀਆਂ ਅੰਡਰਲਾਈਨਿੰਗਸ,
ਉਹਦੇ ਵਿੱਚੋਂ ਸੰਘਰਸ਼ ਦੇ ਕੁਝ ਰਾਹ ਜਿਨ੍ਹਾਂ ਦੀ ਮੈਂ ਵਿਆਖਿਆ ਕਰਨਾ ਚਾਹੁੰਦਾ ਸੀ, ਪਰ ਮੈਨੂੰ ਖੁਦ ਨੂੰ ਸ਼ਰਮ ਇਸ ਕਰਕੇ ਆ ਰਹੀ ਹੈ ਕਿ ਮੈਂ ਆਪਣੀ ਜ਼ਿੰਦਗੀ 'ਚ ਉਹਨੂੰ ਬੁਲਾਰਾ ਨਹੀਂ ਗਿਣਦਾ ਜਿਹੜਾ ਵਕਤ ਦੀ ਅਹਿਮੀਅਤ ਨਾ ਸਮਝੇ। ਸੋ ਜਦੋਂ ਬਹੁਤ ਵੱਡੇ ਬਜ਼ੁਰਗ, ਖਾਸ ਕਰਕੇ ਮੇਰੇ ਛੋਟੇ ਵੀਰ ਅੰਮ੍ਰਿਤਪਾਲ ਦੇ ਪਿਤਾ ਜੀ ਬਾਪੂ ਜੀ ਤਰਸੇਮ ਸਿੰਘ ਹੁਣੀ ਬੈਠੇ ਨੇ, ਤਾਂ ਅਸੀਂ, ਮੈਨੂੰ ਲੱਗਦਾ ਹੈ, ਵਕਤ ਖਰਾਬ ਕਰਦੇ ਇੰਜ ਚੰਗੇ ਨਹੀਂ ਲੱਗਦੇ। ਵਕਤ ਦੀ ਅਹਿਮੀਅਤ ਜ਼ਿੰਦਗੀ 'ਚ ਸਭ ਤੋਂ ਜ਼ਰੂਰੀ ਹੈ। ਸੋ ਮੈਂ ਹੁਣ ਵੀਰ ਜੀ ਮਹਿੰਦਰਪਾਲ ਸਿੰਘ ਹੁਣਾਂ ਨੂੰ ਬੇਨਤੀ ਕਰਦਾ ਆ ਕੇ ਸੰਗਤ ਨੂੰ ਸੰਬੋਧਿਤ ਹੋਣ। ਮੈਂ ਜੋ ਬੋਲਣਾ ਸੀਗਾ, ਮੇਰਾ ਯੂਨੀਵਰਸਿਟੀ ਲੈਕਚਰ ਹੈ ਦੀਪ ਸਿੰਘ ਸਿੱਧੂ ਦੇ ਵਿਸ਼ੇ ਦੇ ਉੱਪਰ, ਉਹ ਸਾਰਾ ਮੈਂ YouTube ਤੇ ਪਾ ਲਵਾਂਗਾ ਇਸ ਵਿਸ਼ੇ ਨੂੰ, ਕਿਉਂਕਿ ਹੁਣ ਤੇ 40 ਮਿੰਟ ਮੈਨੂੰ ਲੱਗਦਾ ਹੈ ਕਿ ਬਹਿਣਾ ਬਹੁਤ ਔਖਾ ਹੋਵੇਗਾ ਉਸ ਵਿਸ਼ੇ ਦੇ ਵਾਸਤੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਂ ਕੇ, ਜਿਨ੍ਹਾਂ ਨੇ ਕਿ ਸਮੇਂ ਦੀ ਨਿਜਾਕਤ ਨੂੰ ਸਮਝਦੇ ਹੋਏ ਆਪਣੇ ਸ਼ਬਦਾਂ ਨੂੰ ਸੰਕੋਚਿਆ। ਹੁਣ ਮੈਂ ਬੇਨਤੀ ਕਰਦਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੂੰ ਕਿ ਉਹ ਆਉਣ, ਸੰਗਤਾਂ ਦੇ ਸਨਮੁਖ ਆਪਣੇ ਕੀਮਤੀ ਵਿਚਾਰ ਰੱਖਣ। ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਅੱਜ ਬਾਈ ਦੀਪ ਜੀ ਦੀ ਚੌਥੀ ਬਰਸੀ ਦੇ ਉੱਤੇ ਇਕੱਤਰ ਹੋਈ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਅੱਜ ਦੇ ਸਮਾਗਮ ਦੇ ਵਿੱਚ ਪਾਰਟੀ ਵੱਲੋਂ ਹਾਜ਼ਰੀ ਲਵਾਉਣੀ ਸੀ, ਲਵਾਈ ਹੈ, ਪਰ ਆਪ ਜੀ ਨੂੰ ਵੀ ਪਤਾ ਹੈ ਕਿ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਆਪਾਂ ਇੰਨਾ ਨਹੀਂ ਬਿਠਾ ਸਕਦੇ। ਪ੍ਰਬੰਧਕਾਂ ਨੇ ਵੀ ਇਹ ਮਹਿਸੂਸ ਕੀਤਾ ਕਿ ਕੁਝ ਆਸ ਤੋਂ ਜ਼ਿਆਦਾ ਲੰਮਾ ਹੋਣ ਕਰਕੇ ਉਹਨਾਂ ਦੀ ਥਕਾਵਟ ਕਰਕੇ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ। ਸੋ ਮੈਂ ਪਾਰਟੀ ਵੱਲੋਂ ਕੇਵਲ ਉਹਨਾਂ ਦੀ ਹਾਜ਼ਰੀ ਹੀ ਲਵਾ ਸਕਦਾ। ਜੋ ਪ੍ਰਧਾਨ ਸਾਹਿਬ ਨੇ ਕਹਿਣਾ ਸੀ ਉਹ ਪ੍ਰਧਾਨ ਸਾਹਿਬ ਹੀ ਕਹਿ ਸਕਦੇ ਸੀ। ਮੈਂ ਬੇਨਤੀ ਕਰਦਾ ਕਿ ਜਿਸ ਸ਼ਖਸ ਦੇ ਲਈ ਅਸੀਂ ਅੱਜ ਪਿਆਰ ਦੇ ਨਾਲ ਇੱਥੇ ਜੁੜ ਬੈਠੇ ਹਾਂ, ਉਸ ਸ਼ਖਸ ਦੇ ਬਹੁਤ ਜ਼ਿਆਦਾ ਵੀਡੀਓ ਰੂਪ ਦੇ ਵਿੱਚ ਸੰਦੇਸ਼ ਸਾਡੇ ਕੋਲ ਹੈਗੇ ਨੇ। ਲੋੜ ਹੈ ਉਹਨਾਂ ਤੋਂ ਅਗਵਾਈ ਲੈਣ ਦੀ। ਮੈਂ ਬਹੁਤ ਖੁਸ਼ ਹੋਇਆ ਜਦੋਂ ਇੱਕ ਕਿਤਾਬ ਰੂਪ ਦੇ ਵਿੱਚ ਸਰਦਾਰ ਬਲਜੀਤ ਸਿੰਘ ਖਾਲਸਾ ਸਾਹਿਬ ਨੇ, ਵੰਗਾਰ ਵਾਲਿਆਂ ਨੇ, ਉਹਨਾਂ ਬਚਨਾਂ ਨੂੰ ਸਾਂਭਿਆ ਕਿ ਜੇ ਕਿਤੇ ਕੱਲ ਸਰਕਾਰਾਂ YouTube ਤੋਂ, ਇੰਟਰਨੈਟ ਤੋਂ ਵੀ ਦੀਪ ਸਿੱਧੂ ਦੇ ਸੰਦੇਸ਼ ਗਾਇਬ ਕਰ ਦੇਣ ਤਾਂ ਨੌਜਵਾਨ ਅੱਜ ਤੋਂ 20 ਸਾਲ ਬਾਅਦ ਇਹ ਨਾ ਸੋਚੇ ਕਿ ਪਤਾ ਨਹੀਂ ਇਹ ਦੀਪ ਸਿੰਘ ਨੇ ਕਿਹਾ ਸੀ ਜਾਂ ਨਹੀਂ ਕਿਹਾ ਸੀ। ਉਹਨਾਂ ਨੇ ਕਿਤਾਬ ਰੂਪ ਉਹਨੂੰ ਦੇ ਦਿੱਤਾ ਹੈ। ਜਿੰਨੀ ਦੇਰ ਤੱਕ ਸਾਡੇ ਕੋਲ YouTube ਜਾਂ ਉਹ ਹੈ ਅਸੀਂ ਉਹ ਵੀ ਸੁਣ ਸਕਦੇ ਹਾਂ, ਨਹੀਂ ਤਾਂ ਇਹ ਕਿਤਾਬ ਇੱਕ ਸਰਮਾਏ ਦੇ ਰੂਪ ਦੇ ਵਿੱਚ, ਇੱਕ ਵਿਰਾਸਤ ਦੇ ਰੂਪ ਦੇ ਵਿੱਚ ਸਾਡੇ ਕੋਲ ਹਮੇਸ਼ਾ ਅਗਵਾਈ ਦੇ ਵਿੱਚ ਰਹੇਗੀ। ਮੈਂ 2-3 ਨੁਕਤਿਆਂ ਤੇ ਆਪ ਜੀ ਨਾਲ ਗੱਲ ਕਰਨੀ ਹੈ। ਅਬਦਾਲੀ ਤੁਹਾਨੂੰ ਕਹਿੰਦਾ ਕਿ ਇਹ ਬਦਾਮਾਂ ਦੇ ਗੱਡੇ ਭੇਜ ਰਿਹਾ, ਮੈਂ ਤੁਹਾਡੇ ਨਾਲ ਸਮਝੌਤਾ ਕਰਨਾ ਚਾਹੁੰਦਾ। ਨਾਲੇ ਤਾਂ ਆਪਣੀ ਅਮੀਰੀ ਦਿਖਾਈ, ਨਾਲੇ ਸਮਝੌਤੇ ਦੀ ਗੱਲ ਭੇਜੀ। ਤੁਹਾਡੇ ਪੁਰਖਿਆਂ ਨੇ ਉਹਦੀ ਮਨਸ਼ਾ ਨੂੰ ਸਮਝਦਿਆਂ ਹੋਇਆਂ ਉਹਨਾਂ ਬਦਾਮਾਂ ਦੇ ਗੱਡਿਆਂ ਉੱਪਰ ਇੱਕ ਮੁੱਠ ਛੋਲਿਆਂ ਦੀ ਰੱਖਤੀ ਕਿ ਸਾਡੇ ਕੋਲ ਇਹੀ ਹੈ ਤੇ ਸਾਨੂੰ ਇਹਦੇ ਤੇ ਮਾਣ ਹੈ, ਅਸੀਂ ਤੇਰੇ ਬਦਾਮਾਂ ਦੀ ਲਾਲਚ ਵਿੱਚ ਆ ਕੇ ਸਮਝੌਤਾ ਨਹੀਂ ਕਰਦੇ, ਸਾਡਾ ਸਮਝੌਤਾ ਸਾਡੇ ਸਿਧਾਂਤ ਮੁਤਾਬਕ ਹੋਊਗਾ। ਹੁਣ ਅਗਲੀ ਗੱਲ, ਦੀਪ ਸਿੱਧੂ ਇਹ ਗੱਲ ਕਹਿੰਦੇ ਰਹੇ ਕਿ ਜੇ ਤੁਸੀਂ ਮੈਦਾਨ 'ਚ ਤਕੜੇ ਹੋ ਤਾਂ ਤੁਹਾਨੂੰ ਟੇਬਲ ਤੇ ਬਿਠਾਇਆ ਜਾਊਗਾ, ਜੇ ਤੁਸੀਂ ਮੈਦਾਨ 'ਚ ਹੀ ਤਕੜੇ ਨਹੀਂ ਫਿਰ ਤੁਹਾਨੂੰ ਟੇਬਲ ਤੇ ਕਿਸੇ ਨੇ ਨਹੀਂ ਬਿਠਾਉਣਾ। ਹੁਣ ਅੱਜ ਸਾਨੂੰ ਟੇਬਲ ਤੇ ਕਿਉਂ ਨਹੀਂ ਬਿਠਾਇਆ ਜਾ ਰਿਹਾ? ਇਹ ਗੱਲ ਦੀਪ ਦੇ ਬਚਨਾਂ ਰਾਹੀਂ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਕਮਜ਼ੋਰ ਕਿੱਥੇ ਹੋ ਗਏ ਆ? ਅਸੀਂ ਆਪਣੀ ਕਹੀ ਹੋਈ ਗੱਲ ਤੋਂ ਮੁਕਰ ਕੇ
ਕਮਜ਼ੋਰ ਹੋਏ ਆ। ਕੋਈ ਵੀ ਪੰਥਕ ਧਿਰ ਹੈ ਉਹ ਆਪਣਾ ਆਤਮ ਮੰਥਨ ਕਰ ਸਕਦੀ ਹੈ, ਆਤਮ ਸਵੈ ਜਿਹਨੂੰ ਪੜਚੋਲ ਕਰ ਸਕਦੀ ਹੈ ਕਿ ਕਦੋਂ ਉਹਨਾਂ ਨੇ ਕਿਹੜੀ ਗੱਲ ਕਹੀ ਤੇ ਕਦੋਂ ਉਸ ਤੋਂ ਮੁੱਕਰੇ। ਸਰਕਾਰ ਭੇਦ ਜਾਣਗੀ, ਸਰਕਾਰ ਨੇ ਤੁਹਾਨੂੰ ਬੁਲਾਉਣਾ ਛੱਡ ਦਿੱਤਾ। ਇਹ ਗੱਲਾਂ ਤੁਹਾਡੇ ਇਤਿਹਾਸ ਦੇ ਵਿੱਚੋਂ ਹੀ ਤੁਹਾਨੂੰ ਮਿਲ ਸਕਦੀਆਂ ਨੇ। ਮੈਂ ਦੋ ਗੱਲਾਂ ਕਰਕੇ ਜਿਹੜੀਆਂ ਵੀਡੀਓ ਵਿੱਚ ਹੈਗੀਆਂ ਨੇ, ਮੈਂ ਆਪਣੀ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ। 42-43 ਸਾਲ ਤੋਂ ਮੈਂ ਵੀ ਇਸੇ ਸੰਘਰਸ਼ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਤੁਰਿਆ ਹੋਇਆ। ਜਦੋਂ ਯੂਨੀਵਰਸਿਟੀ ਪੜ੍ਹਦਾ ਸੀ ਉਦੋਂ ਸੰਤ ਜਰਨੈਲ ਸਿੰਘ ਜੀ ਨਾਲ ਮੁਲਾਕਾਤ ਹੋਈ। ਜਦੋਂ ਮੈਂ ਐਮਏ ਸ਼ੁਰੂ ਕੀਤੀ 1982-81 ਦੇ ਵਿੱਚ, ਜਿਹੜੀਆਂ ਚਾਰ ਗੱਲਾਂ ਉੱਥੋਂ ਸਮਝ ਆਈਆਂ ਉਹਨਾਂ ਉੱਪਰ ਅੱਜ ਤੱਕ ਜ਼ਿੰਦਗੀ ਦੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਮੈਨੂੰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦਾ ਕਹਿੰਦੇ ਨੇ, ਹਾਂ ਵੀ, ਪਰ ਸਿਮਰਨਜੀਤ ਸਿੰਘ ਮਾਨ ਨੂੰ ਮਿਲਣ ਤੋਂ 10 ਸਾਲ ਪਹਿਲਾਂ ਮੈਂ ਇਸੇ ਸੰਘਰਸ਼ ਤੇ ਤੁਰ ਪਿਆ ਸੀ। ਹੁਣ ਅਗਲੀ ਗੱਲ ਕਰੀਏ ਕਿ ਜਦੋਂ 84 ਤੋਂ 94 ਤੱਕ ਸਾਡੀ ਕੌਮ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਅਤੇ ਸੰਤ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਦਾ ਰਿਟੈਲੀਏਸ਼ਨ ਕੀਤਾ, ਮੁਕਾਬਲਾ ਕੀਤਾ, ਤਾਂ ਇੱਕ ਸਮਾਂ ਆਇਆ, ਬਸ ਇਹ ਮੈਂ ਕਹਿਣਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰੋ ਜੇ ਏਕਾ ਕਰਨੀ ਹੈ ਤਾਂ। ਇੱਕ ਸਮਾਂ ਆਇਆ ਜਦੋਂ ਖਾੜਕੂਆਂ ਦੀ ਲਹਿਰ ਕੁਝ ਕਮਜ਼ੋਰ ਦਿਸੀ 94-95 ਚ। ਸਿਮਰਨਜੀਤ ਸਿੰਘ ਮਾਨ ਨੇ ਵਕਤ ਦੀ ਨਜ਼ਾਕਤ ਦੇ ਹਿਸਾਬ ਨਾਲ ਫੈਸਲਾ ਕੀਤਾ ਕਿ ਹਕੂਮਤ ਅੱਜ ਅਬਦਾਲੀ ਵਾਂਗ ਇਹ ਸਮਝ ਰਹੀ ਹੈ ਕਿ ਇਹ ਹੁਣ ਉੱਠ ਨਹੀਂ ਸਕਦੇ। ਜੇ ਸਾਡੇ ਪੁਰਖਿਆਂ ਨੇ ਅਬਦਾਲੀ ਨੂੰ ਸਿਖਾਇਆ ਕਿ ਅਸੀਂ ਵੱਡੇ ਘੱਲੂ ਘਾਰੇ ਵਿੱਚ ਅੱਧੀ ਕੌਮ ਦੀ ਸ਼ਹੀਦ ਹੋਣ ਤੋਂ ਬਾਅਦ ਵੀ ਤੇਰੇ ਨਾਲ ਟੱਕਰ ਲੈਣ ਲਈ ਤਿਆਰ ਹਾਂ, ਉਹੀ ਸੁਨੇਹਾ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਨੇ 1995 ਚ ਹਿੰਦੁਸਤਾਨ ਦੀ ਹਕੂਮਤ ਨੂੰ ਦਿੱਤਾ ਕਿ ਇਹ ਹਿੰਦੁਸਤਾਨ, ਜੇ ਤੂੰ ਸਮਝਦੇ ਕਿ ਅਸੀਂ ਸੰਤ ਜਰਨੈਲ ਸਿੰਘ ਦਾ ਨਾਂ ਲੈਣ ਤੋਂ ਸੰਕੋਚ ਕਰਾਂਗੇ, ਕੇਸਾਂ ਤੋਂ ਡਰ ਜਾਾਂਗੇ, ਜੇਲ੍ਹਾਂ ਤੋਂ ਡਰ ਜਾਾਂਗੇ, ਤਾਂ ਆ ਲੈ, ਬੇਸ਼ੱਕ ਵਕਤ ਦੇ ਮੁਤਾਬਕ ਸਾਨੂੰ ਟਕਸਾਲ ਵੀ ਸਾਥ ਨਹੀਂ ਦੇ ਰਹੀ, ਸਾਨੂੰ ਅਕਾਲ ਤਖਤ ਸਾਹਿਬ ਤੇ ਬੈਠੇ ਕਾਬਜ ਲੋਕ ਵੀ ਸਾਥ ਨਹੀਂ ਦੇ ਰਹੇ। ਉਹ ਕਹਿ ਰਹੇ ਨੇ ਕਿ ਸੰਤ ਜਰਨੈਲ ਸਿੰਘ ਸ਼ਹੀਦ ਨਹੀਂ ਹੋਇਆ, ਇਸ ਲਈ ਅਸੀਂ ਸ਼ਹੀਦੀ ਦਿਨ ਨਹੀਂ ਮਨਾ ਸਕਦੇ। ਪਰ ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਸੰਤ ਜਰਨੈਲ ਸਿੰਘ ਨੂੰ ਦੁਨੀਆ ਦੇ ਵਿੱਚ ਜਿਉਂਦਾ ਰੱਖਣਾ ਹੈ। ਤਾਂ ਜਿਹੜਾ 3-4 ਦਿਨ ਪਹਿਲਾਂ 12 ਫਰਵਰੀ ਨੂੰ ਜਿਹੜਾ ਜਨਮ ਦਿਨ ਮਨਾਇਆ, ਉਹ ਇਸ ਹਾਲਾਤ ਦੇ ਵਿੱਚੋਂ ਮਨਾਇਆ ਕਿ ਅਸੀਂ ਭਾਵੇਂ ਜਨਮ ਦਿਨ ਕਿਸੇ ਵੀ ਵਕਤ ਹੋਵੇ, ਅਸੀਂ 12 ਫਰਵਰੀ ਨੂੰ ਮਨਾ ਕੇ ਹਕੂਮਤ ਨੂੰ ਇਹ ਸੁਨੇਹਾ ਦੇਵਾਂਗੇ ਕਿ ਸਿੱਖ ਕੌਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਚਨਾਂ ਤੇ ਖੜੀ ਹੈ। ਜੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਕਿ ਜੇ ਦਰਬਾਰ ਸਾਹਿਬ ਤੇ ਹਿੰਦੁਸਤਾਨ ਦੀ ਫੌਜ ਚੜ ਕੇ ਆਊਗੀ ਤਾਂ ਇਹ ਵੀ ਇੱਕ ਮਿਸਾਲ ਬਣੂਗੀ ਕਿ ਖਾਲਿਸਤਾਨ ਬਣਿਆ। ਉਹ ਜਿਹੜਾ ਸਫ਼ਰ ਕੋਈ ਵੀ ਹੁੰਦਾ ਹੈ, ਜਦੋਂ ਤੁਸੀਂ ਹਕੂਮਤ ਨਾਲ ਟੱਕਰ ਲੈਂਦੇ ਹੋ ਤਾਂ ਇੰਨਾ ਸੁਖਾਲਾ ਨਹੀਂ ਹੁੰਦਾ। ਪਰ ਇਹ ਮੈਨੂੰ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਵਿਸ਼ਵਾਸ ਹੈ ਕਿ ਜਿਹੜਾ ਤੁਸੀਂ ਆਪ ਪਰਸੋਂ 12 ਤਰੀਕ ਨੂੰ ਹਜ਼ਾਰਾਂ ਲੋਕਾਂ ਨੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸੀਟ ਦੇ, ਬਿਨਾਂ ਕਿਸੇ ਮਿਨਿਸਟਰੀ ਦੇ, ਬਿਨਾਂ ਕਿਸੇ ਪੈਸੇ ਦੇ, ਬਿਨਾਂ ਕਿਸੇ ਸ਼ਰਾਬਾਂ ਦੇ ਲਾਲਚ ਤੋਂ ਜਿਹੜਾ ਹਜ਼ਾਰਾਂ ਦਾ ਇਕੱਠ ਹੋਇਆ ਸੰਤ ਜਰਨੈਲ ਸਿੰਘ ਜੀ ਦੇ ਜਨਮ ਤੇ, ਉਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਕੌਮ ਆਜ਼ਾਦੀ ਲੈਣ ਬਿਨਾ ਟਿਕ ਕੇ ਨਹੀਂ ਬੈਠੂਗੀ।
ਮੈਂ 2 ਕੋਟ ਦੀਪ ਸਿੱਧੂ ਦੇ ਇਸੇ ਸੰਦਰਭ ਦੇ ਵਿੱਚ ਬੋਲ ਕੇ ਆਪਣੀ ਜਗ੍ਹਾ ਲੈਣਾ। ਉਹ ਦਿਨ ਜਦੋਂ ਦਿੱਲੀ ਤੋਂ ਮੋਰਚਾ ਜਿੱਤ ਕੇ ਕਿਸਾਨ ਤੇ ਸਾਰੀਆਂ ਜਥੇਬੰਦੀਆਂ, ਪੰਥਕ ਬਾਬਾ ਜੀ ਹੁਣੀ, ਰਾਜਾ ਰਾਜ ਸਿੰਘ ਜੀ ਬੈਠੇ ਨੇ, ਸਾਰੇ ਜਦੋਂ ਵਾਪਸ ਆ ਰਹੇ ਸੀ ਤਾਂ ਸ਼ੰਭੂ ਦੇ ਵਿੱਚ ਮੈਂ ਮਾਨ ਸਾਹਿਬ ਦੇ ਨਾਲ ਬਾਈ ਦੀਪ ਸਿੱਧੂ, ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ। ਦੀਪ ਉਸ ਦਿਨ ਸਾਡੇ ਨਾਲ ਸੀ ਜਿਸ ਦਿਨ ਜਥਾ ਸ਼ੰਭੂ ਤੋਂ ਅਕਾਲ ਤਖਤ ਸਾਹਿਬ ਵੱਲ ਜਾ ਰਿਹਾ ਸੀ। ਅਸੀਂ ਸ਼ੰਭੂ ਦਾ ਸਵਾਗਤ ਕਰਨਾ ਸੀ। ਸਮਾਂ ਕੁਝ ਲੱਗ ਗਿਆ, ਲੱਗ ਜਾਂਦਾ ਹੁੰਦਾ ਹੈ। ਅਸੀਂ ਉੱਥੇ ਬੈਠੇ ਤਾਂ ਇੱਕ ਪੱਤਰਕਾਰ ਸਵਾਲ ਜਵਾਬ ਕਰਨ ਲੱਗ ਗਿਆ ਦੀਪ ਨੂੰ ਤੇ ਮਾਨ ਸਾਹਿਬ ਨੂੰ। ਉਹ ਵਿਚਾਲੇ ਬੈਠ ਗਿਆ, ਇੱਕ ਪਾਸੇ ਦੀਪ ਵੀਰ ਬੈਠ ਗਿਆ, ਇੱਕ ਪਾਸੇ ਮਾਨ ਸਾਹਿਬ ਬੈਠ ਗਏ। ਤਾਂ ਉਹਨੇ ਦੀਪ ਜੀ ਨੂੰ ਇੱਕ ਸਵਾਲ ਕੀਤਾ ਕਿ ਤੁਸੀਂ ਜੋ ਕਿਹਾ ਸਾਨੂੰ ਪੂਰੀ ਆਸ ਹੈ ਕਿ ਇਹਦੇ ਤੇ ਕੌਮ ਪਹਿਰਾ ਵੀ ਦਊਗੀ ਤੇ ਅੱਗੇ ਵੀ ਚੱਲੂਗੀ, ਤੁਹਾਨੂੰ ਲੋਕ ਬਹੁਤ ਚਾਹੁੰਦੇ ਨੇ। ਤਾਂ ਦੀਪ ਦਾ ਕੀ ਜਵਾਬ ਸੀ ਉਹ ਮੈਂ ਜ਼ਰੂਰ ਇੱਥੇ ਬੋਲ ਕੇ ਜਾਣਾ ਚਾਹੁੰਦਾ, ਕਿਉਂਕਿ ਇਹ ਲਾਈਵ ਹੋ ਰਿਹਾ ਹੈ, ਦੁਨੀਆ ਦੇ ਵਿੱਚ ਇਹ ਗੱਲ ਜਾਣੀ ਹੈ। ਦੀਪ ਦਾ ਉਹ ਵੀਡੀਓ ਦੇਖ ਲਿਓ। ਦੀਪ ਨੇ ਕਿਹਾ ਕਿ ਮੈਂ ਤਾਂ ਹਜੇ ਕਿਹਾ ਆ ਬੈਠੇ ਨੇ, ਨਾ ਬੈਠੇ ਸੀ ਸਿਮਰਨਜੀਤ ਸਿੰਘ ਮਾਨ, ਆ ਬੈਠੇ ਨੇ ਜਿਨ੍ਹਾਂ ਨੇ ਆਪਣੇ ਕਹੇ ਤੇ 40 ਸਾਲ ਤੋਂ ਪਹਿਰਾ ਦਿੱਤਾ ਹੋਇਆ। ਸੋ ਇਹ ਚੀਜ਼ ਯਾਦ ਰੱਖੋ ਕਿ ਜੇ ਤੁਸੀਂ ਦੀਪ ਨੂੰ ਸਿਆਣਾ ਕਹਿੰਦੇ ਹੋ, ਦ੍ਰਿੜ ਕਹਿੰਦੇ ਹੋ ਤੇ ਹੈ ਵੀ ਸੀ, ਤਾਂ ਉਸਨੇ ਇਹ ਗੱਲ ਕਿਹੜੀ ਸੋਚ ਦੇ ਵਿੱਚੋਂ ਕਹੀ? ਕੀ ਤੁਸੀਂ ਇਸ ਤੋਂ ਅਗਵਾਈ ਲੈਂਦੇ ਹੋ? ਇਹ ਤੁਹਾਡਾ ਕੰਮ ਹੈ। ਦੂਜੀ ਗੱਲ, ਉਸ ਤੋਂ ਬਾਅਦ ਜਦੋਂ ਅਮਰਗੜ੍ਹ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਲੜ ਰਹੇ ਸੀ ਤਾਂ ਕਿਰਪਾਨ ਆਪਣੇ ਹੱਥ 'ਚ ਫੜ ਕੇ ਇੱਕ ਗੀਤ ਗਾਇਆ ਦੀਪ ਸਿੱਧੂ ਨੇ, ਤੇ ਉਹਨੇ ਲਫ਼ਜ਼ ਬੋਲਿਆ ਕਿ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਜੇ ਉਹ ਸਭ ਤੋਂ ਸਿਆਣਾ ਸੀ ਤੇ ਹੈ, ਸਾਡੇ ਲਈ ਸਦੀਵ ਰਹੂਗਾ, ਫਿਰ ਉਹਦੇ ਕਹੇ ਹੋਏ ਬਚਨਾਂ ਤੇ ਪਹਿਰਾ ਦਿਓ। ਅੱਜ ਦਾ ਇਹ ਸਭ ਤੋਂ ਵੱਡਾ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਕੀਮਤੀ ਵਿਚਾਰਾਂ ਦੀ ਸਾਂਝ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਕਰਕੇ ਗਏ ਨੇ। ਸੋ ਟਾਵਰ ਵਾਲੇ ਵੀਰ ਨੇ ਕੋਈ ਸੁਨੇਹਾ ਦੇਣਾ, ਉਹਨਾਂ ਤੋਂ ਮੈਂ ਬਾਪੂ ਜੀ ਨੂੰ ਬੇਨਤੀ ਕਰਦਾ, ਬਾਪੂ ਜੀ ਸਟੇਜ ਤੇ ਆਉਣ, ਤੇ ਨਾਲ ਹੀ ਮੈਂ ਮਨਾਮਾ ਸਾਹਿਬ ਨੂੰ ਬੇਨਤੀ ਕਰਦਾ, ਮਨਾਮਾ ਸਾਹਿਬ 2 ਮਿੰਟ ਲਈ, ਕਿਉਂਕਿ ਸਾਡੇ ਬਹੁਤ ਅਜੀਜ਼ ਆ, ਨਾਲੇ ਸਨਮਾਨ ਦੇਣਾ 2 ਮਿੰਟ ਲਈ। ਨਹੀਂ ਆਜੋ, ਦੋਨੇ ਹੀ ਆਜੋ, ਦੋਨੇ ਇਕੱਠੇ ਹੀ ਆਜੋ। ਸੱਤ ਵਾਲੇ ਵੀਰਾਂ ਵੱਲੋਂ ਬੇਨਤੀ ਆ ਕਿ ਸੱਤ ਦੀਆਂ ਯੂਨੀਵਰਸਿਟੀ ਦੀਆਂ ਵੋਟਾਂ ਬਣ ਰਹੀਆਂ, ਵਿਦਿਆਰਥੀ ਜਥੇਬੰਦੀ ਸੱਤ ਭਾਈ ਸੰਦੀਪ ਸਿੰਘ, ਉਹਨਾਂ ਵੱਲੋਂ ਇਹ ਬੇਨਤੀ ਆ ਕਿ ਜੋ ਮੋਰਚਾ ਲੱਗਾ ਸੀ ਸੱਤ ਦੇ ਵੀਰਾਂ ਨੇ ਜਿੱਤਿਆ, ਹੁਣ ਸੈਨੇਟ ਦੀਆਂ ਚੋਣਾਂ ਹੋਣੀਆਂ, ਸੋ ਪੰਜਾਬ ਯੂਨੀਵਰਸਿਟੀ ਜਾਂ ਉਹਦੇ ਨਾਲ ਐਫੀਲੇਟਡ ਕਾਲਜਾਂ ਤੋਂ ਪੜ੍ਹੇ ਵਿਦਿਆਰਥੀਆਂ ਨੂੰ ਬੇਨਤੀ ਆ ਕਿ ਉਹ ਆਪਣੀਆਂ ਵੋਟਾਂ ਬਣਾ ਲੈਣ। ਜਿਸ ਲਈ ਸੰਪਰਕ ਕੀਤਾ ਜਾ ਸਕਦਾ ਹੈ, ਐਡਵੋਕੇਟ ਜੋਧ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ ਹੈ। ਦਰਸ਼ਪ੍ਰੀਤ ਸਿੰਘ ਦਮਦਮਾ ਸਾਹਿਬ ਸੱਤ, ਉਹਨਾਂ ਵੱਲੋਂ ਬੇਨਤੀ ਹੈ ਕਿ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਜਾਂ ਇਸ ਯੂਨੀਵਰਸਿਟੀ ਨਾਲ ਐਫੀਲੇਟਡ ਕਾਲਜਾਂ ਦੇ ਵਿੱਚੋਂ ਪੜ੍ਹੇ ਹੋਏ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਵੋਟਾਂ ਬਣਾ ਲੈਣ, ਤਾਂ ਕਿ ਜਿਹੜੇ ਇਲੈਕਸ਼ਨ ਹੋਣੇ ਆ ਜਿਹਦੇ ਵਿੱਚ ਜੋਧ ਸਿੰਘ ਐਡਵੋਕੇਟ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਉਹਨਾਂ ਨੂੰ ਜਿਤਾ ਕੇ ਆਪਾਂ ਇਹ ਸੱਤ ਵਾਲੇ ਵੀਰਾਂ ਦਾ ਜਿਹੜਾ ਮੈਸੇਜ ਆ ਇਹ ਪੂਰਾ ਕਰ ਸਕੀਏ। ਮੈਂ ਬੇਨਤੀ ਕਰਾਂ, ਜੋ ਟਾਵਰ ਤੇ ਲੱਗੇ ਮੋਰਚੇ ਤੋਂ ਵੀਰ ਜੀ ਆਏ ਨੇ, ਉਹ ਸੀਮਿਤ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸੱਜ ਬੈਠੇ ਗੁਰੂ ਪਿਆਰਿਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਮਾਂ ਬਹੁਤ ਸੀਮਤ ਹੈ। ਅੱਜ 505 ਦਿਨ ਹੋ ਗਏ ਭਾਈ ਗੁਰਜੀਤ ਸਿੰਘ ਖਾਲਸਾ ਉਸ ਟਾਵਰ ਤੇ ਬੈਠ ਕੇ ਤੇ ਇੱਕੋ ਹੀ ਮੰਗ
ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੇ ਦੁਸ਼ਟ ਬੇਅਦਬੀ ਕਰਦੇ ਉਹਨਾਂ ਦੇ ਵਾਸਤੇ ਕਰੜਾ ਕਾਨੂੰਨ ਲਾਗੂ ਕਰ ਦਿਓ। ਸਰਕਾਰ ਨੂੰ ਮਨਾਉਣ ਦੇ ਵਾਸਤੇ ਬੈਠੇ ਸੀ, ਸਰਕਾਰ ਨੂੰ ਅਸੀਂ ਮਨਾ ਵੀ ਲਿਆ। 28 ਤਰੀਕ ਨੂੰ 28 ਜੂਨ ਨੂੰ ਸਾਡੇ ਨਾਲ ਮੀਟਿੰਗ ਦੇ ਵਿੱਚ ਹੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀਗਾ ਕਿ ਹਾਂ ਅਸੀਂ ਕਾਨੂੰਨ ਲਾਗੂ ਕਰਦੇ ਹਾਂ। 14 ਤੇ 15 ਜੁਲਾਈ ਦਾ ਬੇਅਦਬੀ ਦਾ ਵਿਸ਼ੇ ਦੇ ਉੱਤੇ ਸਪੈਸ਼ਲ ਇਜਲਾਸ ਪੰਜਾਬ ਵਿਧਾਨ ਸਭਾ ਦਾ ਹੁੰਦਾ ਹੈ। 14 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਕੱਲ ਇਹ ਕਾਨੂੰਨ ਲਾਗੂ ਹੋ ਜਾਏਗਾ, ਪਰ 15 ਤਰੀਕ ਨੂੰ ਉਹਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ 6 ਮਹੀਨੇ ਦੇ ਵਾਸਤੇ। ਉਹ 6 ਮਹੀਨੇ ਵੀ 15 ਜਨਵਰੀ ਦੇ ਖਤਮ ਹੋ ਚੁੱਕੇ ਨੇ ਤੇ ਅੱਜ 7ਵਾਂ ਮਹੀਨਾ ਵੀ ਖਤਮ ਹੋ ਗਿਆ। ਸੋ ਗੁਰੂ ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਇੱਕ ਸੁਨੇਹਾ ਦੇਣ ਆਏ ਆ ਇਹਨਾਂ ਹਾਲਾਤਾਂ ਦੇ ਵਿੱਚ। ਚੁਕਾਰਜ਼ ਹਮਾ ਹਿਲ ਤੇ ਦਰਗੁਜਸਤ ਹਲਾਲ ਅਸਤ ਬੁਰਦਮ ਬਾਸਮ ਸ਼ੀਰੇ ਦਸਤ। ਪਿਆਰ ਦੇ ਨਾਲ ਆ ਸਾਰੇ ਬਹੁਤ ਸਾਰੇ ਚਿਹਰੇ ਮੈਂ ਇੱਥੇ ਦੇਖਦਾ ਜਿਹੜੇ ਸਾਡੇ ਮੋਰਚੇ ਤੇ ਆਉਂਦੇ ਨੇ। ਹੁਣ ਮਸਲਾ ਇਹ ਆ ਕਿ ਹੁਣ ਸਾਨੂੰ ਸੰਘਰਸ਼ ਕਰੜਾ ਕਰਨਾ ਪੈਣਾ। 22 ਤਰੀਕ ਨੂੰ 22 ਫਰਵਰੀ ਨੂੰ ਸਮਾਣੇ ਟਾਵਰ ਮੋਰਚੇ ਦੇ ਉੱਤੇ ਟਰੈਕਟਰ ਟਰਾਲੀਆਂ ਦਾ ਇਕੱਠ ਜਿਹੜਾ ਉਹ ਸੱਦਿਆ ਗਿਆ ਹੈ। ਪਿੰਡੋ ਪਿੰਡੀ ਹੁਣ ਬਹੁਤ ਸਾਰੇ ਅਸੀਂ ਅੱਜ ਨਾ 200 ਸਾਡੇ ਕੋਲ ਫਲੈਕਸਾਂ ਟਰਾਲੀਆਂ ਦੀਆਂ ਤੇ 300 ਝੰਡੇ ਸਕੂਟਰ ਮੋਟਰਸਾਈਕਲਾਂ ਦੇ ਤੇ ਗੱਡੀਆਂ ਵਾਸਤੇ ਲੈ ਕੇ ਆਏ ਸੀ ਧਰਮ ਯੁੱਧ ਮੋਰਚਾ। ਉਹਦਾ ਨਾਮ ਹੀ ਧਰਮ ਯੁੱਧ ਮੋਰਚਾ ਸਾਡੇ ਬੜੇ ਹੀ ਸਿਆਣੇ ਪੱਤਰਕਾਰ ਜਗਦੀਪ ਸਿੰਘ ਥਲੀ ਹੋਰਾਂ ਨੇ ਸੁਝਾਅ ਕੀਤਾ ਸੀ ਕਿ ਹੁਣ ਧਰਮ ਤੇ ਧਰਮ ਦਾ ਯੁੱਧ ਹੀ ਹੋ ਰਿਹਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨਿਤਾ ਪ੍ਰਤੀ ਜਿੱਦਾਂ ਹੋ ਰਹੀਆਂ ਨੇ, 4 ਦਿਨ ਨਹੀਂ ਲੰਘਦੇ ਬੇਅਦਬੀ ਹੋ ਜਾਂਦੀ ਹੈ ਤੇ ਆਪਾਂ ਕੁਝ ਕਰ ਨਹੀਂ ਪਾ ਰਹੇ। ਸੋ ਉਹਦੇ ਵਾਸਤੇ 22 ਤਰੀਕ ਨੂੰ ਜਿਹੜੇ ਮੇਰੇ ਵੀਰ ਇੱਥੇ ਤੁਸੀਂ ਦੇਖਿਆ ਵੀ ਹੋਊਗਾ, ਸਾਹਮਣੇ ਮੈਨੂੰ ਨਜ਼ਰ ਆ ਰਹੀ ਫਲੈਕਸ ਦੇ ਉੱਤੇ ਲਿਖਿਆ ਗੁਰਾਂ ਦੀ ਟਰਾਲੀ। ਦਾਤਾਂ ਸਾਰੀਆਂ ਗੁਰਾਂ ਨੇ ਦਿੱਤੀਆਂ, ਜਿਹੜੇ ਸਮਝਦੇ ਨੇ ਗੁਰਾਂ ਦੀ ਟਰਾਲੀ ਤੇ ਫਿਰ ਹੋਲੇ ਮਹੱਲੇ ਤੋਂ ਐਰਕਾਂ 10 ਦਿਨ ਪਹਿਲਾਂ ਜਿਹੜਾ ਹੈ ਸਮਾਣੇ ਟਾਵਰ ਮੋਰਚੇ ਵੱਲ ਨੂੰ ਮੂੰਹ ਮੋੜ ਲਈਏ। ਅਸੀਂ ਸਰਕਾਰ ਤੋਂ ਹੁਣ ਕਾਨੂੰਨ ਖੋਹ ਕੇ ਲੈਣਾ ਪੈਣਾ। ਜੇ ਤੁਸੀਂ ਮੇਰੀ ਇਸ ਬੇਨਤੀ ਨਾਲ ਸਹਿਮਤ ਹੋ ਤਾਂ ਮੈਂ ਇੱਕ ਜਕਾਰਾ ਬੁਲਾ ਕੇ ਆਪਣੇ ਲਫ਼ਜ਼ਾਂ ਨੂੰ ਸੰਕੋਚਣਾ ਚਾਹਾਂਗਾ। 22 ਫਰਵਰੀ ਨੂੰ ਸਮਾਣੇ ਟਾਵਰ ਮੋਰਚੇ ਤੇ ਇਕੱਠ ਹੋਏਗਾ। 22-23 ਦਾ ਮੰਥਨ ਕਰਕੇ ਜੇ ਤਾਂ ਸਰਕਾਰ ਮੰਨ ਗਈ ਤੇ ਠੀਕ ਹੈ, ਨਹੀਂ ਤਾਂ 24 ਫਰਵਰੀ ਤੋਂ ਵੱਡਾ ਐਕਸ਼ਨ ਜਿਹੜਾ ਕੋਈ ਹਾਈਵੇ ਜਿਹੜਾ ਉਹ ਡੱਕਿਆ ਜਾਏਗਾ। ਸੋ ਇਹ ਬੇਨਤੀਆਂ ਨੇ। ਸੋ ਆਪਣੇ ਵਾਸਤੇ ਝੰਡੇ ਤੇ ਫਲੈਕਸਾਂ ਬਾਹਰ ਸਾਡੀ ਗੱਡੀ ਖੜੀ ਹੈ, 10 ਉੱਥੇ ਹੀ ਹੋਏਗਾ, ਲੈ ਕੇ ਜਾਣੀਆਂ ਜੀ। ਸੋ ਜਕਾਰਾ ਗੱਜਵਾ ਜਕਾਰਾ ਤੇ ਉਹਦਾ ਜਵਾਬ ਦਿਓ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਚਾਬੀ ਆ ਮੋਟਰਸਾਈਕਲ ਦੀ, ਜਿਸ ਕਿਸੇ ਵੀਰ ਦੀ ਹੋਵੇ ਤੇ ਸਟੇਜ ਤੋਂ ਆ ਕੇ ਲੈ ਸਕਦਾ। ਮੈਂ ਬੇਨਤੀ ਕਰਾਂ 2 ਮਿੰਟ ਲਈ ਸਤਨਾਮ ਸਿੰਘ ਜੀ ਮਨਾਵਾ ਸਿਰਫ ਦਰਸ਼ਨ ਆਪ ਸੰਗਤਾਂ ਦੇ ਕਰਨ ਲਈ ਖੜੇ ਹੋਣਗੇ। ਸਤਨਾਮ ਸਿੰਘ ਜੀ ਮਨਾਵਾ, ਉਹਨਾਂ ਤੋਂ ਬਾਅਦ ਬਾਪੂ ਤਰਸੇਮ ਸਿੰਘ ਜੀ ਜਿਨ੍ਹਾਂ ਨੇ ਆਪ ਜੀ ਨੂੰ ਸੰਬੋਧਨ ਕਰਨਾ ਹੈ। ਸਤਨਾਮ ਸਿੰਘ ਜੀ ਮਨਾਵਾ ਸਾਹਿਬ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਿਲ ਬੈਠੇ ਹੋ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਫਤਿਹ ਅਰਜ ਕਰਦਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਵੇਂ ਭਰਮਿਆ ਸਾਡਿਆਂ ਕਾਤਲਾਂ ਨੂੰ, ਐਵੇਂ ਭਰਮਿਆ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ 2 ਜਾਂ 4 ਲੋਕੋ, ਅਸੀਂ ਮਾਰਿਆ ਕਦੇ ਵੀ ਮੁੱਕਦੇ ਨਹੀਂ, ਇੰਨੀ ਲੰਮੀ ਆ ਸਾਡੀ ਕਤਾਰ ਲੋਕੋ। ਪਰਮ ਸਤਿਕਾਰਯੋਗ ਖਾਲਸਾ ਜੀ, ਬਹੁਤ ਸਾਦਾ ਟਾਈਮ ਹੋ ਗਿਆ। ਮੈਂ ਜਿਹੜਾ ਆਪਣਾ ਟਾਈਮ ਆ ਬਾਪੂ ਤਰਸੇਮ ਸਿੰਘ ਜੀ ਨੂੰ ਛੱਡਦਾ ਹੋਇਆ, ਨਾ ਦਿਓ ਸ਼ਰਧਾਂਜਲੀ, ਨਾ ਦਿਓ ਸ਼ਰਧਾਂਜਲੀ। ਸ਼ਰਧਾਂਜਲੀ ਚ ਕੀ ਪਿਆ ਹੈ? ਜੇ ਪੰਥ ਇਕੱਠਾ ਹੋ ਪਵੇ ਤੇ ਮਰਨ ਵਾਲਾ ਜੀ ਪਿਆ ਹੈ। ਵਾਹਿਗੁਰੂ ਜੀ ਕਾ ਖਾਲਸਾ। ਇਹਨੂੰ ਕਹਿੰਦੇ ਵਿਦਵਾਨ ਕੁੱਜੇ 'ਚ ਸਮੁੰਦਰ ਬੰਦ ਕਰਕੇ 2 ਲਫ਼ਜ਼ਾਂ ਦੇ ਵਿੱਚ ਕੌਮ ਨੂੰ ਵੱਡਾ ਸੁਨੇਹਾ ਦੇ ਗਏ ਨੇ। ਸੋ ਆਓ ਪੰਥ ਇਕੱਠਾ ਹੋਵੇ ਤੇ ਪੰਥ ਦੀ ਸਰਕਾਰ ਬਣੇ, ਨਾ ਕਿ ਅਸੀਂ ਇਕੱਲੇ ਇਕੱਲੇ ਅੱਡੋ ਅੱਡੀ ਭੱਜੀਏ। ਮੈਂ ਬੇਨਤੀ ਕਰਾਂ ਬਾਪੂ ਤਰਸੇਮ ਸਿੰਘ ਜੀ ਨੂੰ, ਜੋ ਭਾਈ ਅਮਰਤਪਾਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਨੇ, ਉਹ ਆਪ ਸੰਗਤਾਂ ਦੇ ਸਨਮੁਖ ਹੋਣਗੇ। ਬਾਪੂ ਤਰਸੇਮ ਸਿੰਘ ਜੀ। ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਬਹੁਤ ਵਿਚਾਰਾਂ ਹੋ ਰਹੀਆਂ, ਬਹੁਤ ਸੁਣਿਆ, ਤੇ ਪਰ ਮੇਰੇ ਖਿਆਲ ਹੈ ਕਿ
ਡਾਕਟਰ ਜਮੇਰ ਸਿੰਘ ਜੀ ਹੁਣਾਂ ਨੇ ਕੁਝ ਗੱਲਾਂ ਕਹੀਆਂ ਕਿ ਅਸੀਂ ਰੂਹਾਨੀਅਤ ਤੋਂ ਟੁੱਟ ਗਏ ਹਾਂ। ਇਸ ਕਰਕੇ ਜੋ ਸਾਡੇ ਹਾਲਾਤ ਆ, ਅਸੀਂ ਗੁਰੂ ਦੀ ਹਜ਼ੂਰੀ 'ਚ ਵੀ ਮੇਰਾ ਖਿਆਲ ਹੈ ਕਿ ਦਾਅਵੇ ਤੇ ਬੜੇ ਕਰਦੇ ਹਾਂ ਤੇ ਉੱਤੇ ਮੇਰਾ ਖਿਆਲ ਹੈ ਉਤਰਦੇ ਖਰੇ ਨਹੀਂ। ਇਸ ਕਰਕੇ ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾ ਸਕਦਾ, ਪਰ ਕਰਦੇ ਕੀ ਅਸੀਂ ਉਹ ਚੀਜ਼ ਜ਼ਿਆਦਾ ਮੈਟਰ ਕਰਦੀ ਆ। ਅੱਜ ਜੇ ਉਸ ਆਪਾਂ ਉਹ ਪਵਿੱਤਰ ਆਤਮਾ ਨੂੰ, ਪਵਿੱਤਰ ਰੂਹ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ ਤੇ ਇੱਥੇ ਤੇ ਸੱਚ ਦੀ ਗੱਲ ਕਰੀਏ, ਸੱਚ ਤੇ ਪਹਿਰਾ ਦਈਏ। ਜੋ ਅਸੀਂ ਕਰਨਾ ਇਹ ਨਾ ਕਰੀਏ ਕੁਝ ਤੇ ਵਿਖਾਈਏ ਹੋਰ। ਅੱਜ ਸਾਡੀ ਕਥਨੀ ਤੇ ਕਰਨੀ 'ਚ ਜਿਹੜਾ ਫਰਕ ਆ, ਉਹਦੀ ਵਜ੍ਹਾ ਨਹੀਂ ਅਸੀਂ ਇਹ ਸਜ਼ਾ ਭੁਗਤ ਰਹੇ ਹਾਂ। ਅੱਜ ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਜੇਲ੍ਹਾਂ 'ਚ ਰੋਲ ਰਹੇ ਆ, ਉਹਨਾਂ ਦੀ ਕੋਈ ਬਾਤ ਪੁੱਛਣ ਵਾਸਤੇ ਨਹੀਂ, ਸਾਰੇ ਜਣੇ ਆਪੋ ਆਪਣੀਆਂ ਲੀਡਰੀਆਂ ਚਮਕਾ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੋ ਅਰਦਾਸ ਆ, ਉਸ ਦੀਪ ਸਿੱਧੂ ਨੂੰ ਇਹੋ ਸੱਚੀ ਸ਼ਰਧਾਂਜਲੀ ਹੋ ਸਕਦੀ ਆ ਕਿ ਅਸੀਂ ਆਪਣੇ ਮੂਲ ਨਾਲ ਜੁੜੀਏ। ਜਿੰਨਾ ਚਿਰ ਅਸੀਂ ਆਪਣੇ ਮੂਲ ਨਾਲ ਨਾ ਜੁੜੇ, ਉਹਨਾਂ ਚਿਰ ਸਾਨੂੰ ਪਤਾ ਨਹੀਂ ਲੱਗਦਾ ਕਿ ਸੱਚ ਕੀ ਹੈ ਤੇ ਝੂਠ ਕੀ ਆ। ਜਿੱਦਾਂ ਗੁਰੂ ਮਹਾਰਾਜ ਦੀ ਬਾਣੀ ਦਾ ਵਾਕ ਆ, ਪੇੜ ਮਡਾਹੋਂ ਕੱਟਿਆਂ ਤੇ ਡਾਲ ਸਕੰਦੇ, ਅਸੀਂ ਉਹ ਤੋਂ ਟੁੱਟ ਗਏ ਆ ਤੇ ਅਸੀਂ ਇਸ ਕਰਕੇ ਸੁੱਕ ਗਏ ਆ। ਗੱਲਾਂ ਕਰਨੀਆਂ ਤੇ ਬਹੁਤ ਸੌਖੀਆਂ ਕਿ ਹਾਂ ਫਲਾਨਾ ਭੱਜ ਗਿਆ, ਫਲਾਨਾ ਟਿਕਿਆ ਰਿਹਾ, ਫਲਾਨਾ ਉਹ, ਪਰ ਮੇਰਾ ਖਿਆਲ ਆ ਕਿ ਇਹ ਚੀਜ਼ ਹੈ ਕਿ ਇਹ ਸਾਰਾ ਲੋਕ ਸੰਗਤਾਂ ਜਾਣਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਅੰਤਰਜਾਮੀ, ਉਹ ਜਾਣਦੇ ਆ ਕਿ ਕੌਣ ਖੜਾ ਕੌਣ ਭੱਜ ਗਿਆ। ਇਸ ਕਰਕੇ ਜ਼ਿਆਦਾ ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਵਾਲਾ ਛੱਡ ਕੇ ਇੱਕ ਪਾਸੇ ਏਕਤਾ ਦੀਆਂ ਗੱਲਾਂ ਹੋ ਰਹੀਆਂ, ਇੱਕ ਪਾਸੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀਆਂ ਗੱਲਾਂ ਹੋ ਰਹੀਆਂ। ਮੇਰਾ ਖਿਆਲ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਜਿੰਨਾ ਚਿਰ ਉੱਪਰ ਨਹੀਂ ਉੱਠਦੇ, ਉਹਨਾਂ ਚਿਰ ਮੇਰਾ ਖਿਆਲ ਹੈ ਕਿ ਕੁਛ ਨਹੀਂ ਭਲਾ ਹੋ ਸਕਦਾ ਸਾਡੀ ਕੌਮ ਦਾ। ਬਾਕੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹ ਪਵਿੱਤਰ ਆਤਮਾ ਜਿਹਦੇ ਦਿਨ ਤੇ ਅੱਜ ਅਸੀਂ ਇਕੱਤਰ ਹੋਏ ਹਾਂ, ਜਿਹੜਾ ਉਹਦਾ ਸੋਚ ਸੀਗੀ, ਜਿਹੜਾ ਉਹ ਦੀਪ ਸੀਗਾ, ਉਹ ਤੋਂ ਅਸੀਂ ਸਾਰੇ ਜਾਣੇ ਚਾਨਣ ਲੈ ਕੇ ਆਪਣੇ ਮਨਾਂ 'ਚ ਜਿਹੜਾ ਸਾਡੇ 'ਚ ਹਨੇਰਾ ਵਾ ਉਹਨੂੰ ਦੂਰ ਕਰੀਏ। ਮੈਂ ਬਾਕੀ ਸਾਰੀਆਂ ਜਿੰਨੀਆਂ ਸੰਗਤਾਂ ਦੂਰੋਂ ਨੇੜਿਓਂ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਇੱਥੇ ਚੱਲ ਕੇ ਆਏ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੋਇਆ ਖਿਮਾ ਦਾ ਜਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਨੂੰ ਸਨਮਾਨਿਤ ਮੈਂ ਬੇਨਤੀ ਕਰਾਂ ਕਮੇਟੀ ਨੂੰ ਕਿ ਬਾਪੂ ਤਰਸੇਮ ਸਿੰਘ ਨੂੰ ਬਾਈ ਸੰਦੀਪ ਸਿੱਧੂ ਦੀ ਜੋ ਤਸਵੀਰ ਹੈ ਉਹ ਦੇ ਕੇ ਸਨਮਾਨ ਦੇਣ। ਮੈਂ ਬੇਨਤੀ ਕਰਾਂ ਬਾਬਾ ਗੁਰਦੀਪ ਸਿੰਘ ਜੀ ਭੋਗਪੁਰ, ਉਹ ਵੀ ਆਪਣਾ ਸਨਮਾਨ ਲੈਣ। ਹੁਣ ਬਾਬਾ ਜੀ ਨੂੰ ਬੇਨਤੀ ਹੈ ਕਿ ਆਨੰਦ ਸਾਹਿਬ ਦਾ ਪਾਠ, ਫਿਰ ਅਰਦਾਸ। ਕਰਮਜੀਤ ਸਿੰਘ ਜੀ ਸੁਨਾਮ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ ਆਪਣਾ ਆ ਕੇ। ਕਰਮਜੀਤ ਸਿੰਘ ਜੀ ਸੁਨਾਮ ਜਿਹੜੇ ਬਹੁਤ ਹੀ ਕੁਰਬਾਨੀ ਵਾਲੇ ਵੀਰ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁਣ ਅਰਦਾਸ ਹੋਣੀ ਹੈ। ਆਪਾਂ ਗੁਰੂ ਦੇ ਸਤਿਕਾਰ ਦੇ ਲਈ ਵੱਡੇ ਵੱਡੇ ਮੋਰਚੇ ਲਾਏ ਆ। ਇੱਕ ਪਾਸੇ ਏਕਤਾ ਦੀਆਂ ਗੱਲਾਂ। ਬਾਪੂ ਜੀ ਨੂੰ ਸਨਮਾਨਿਤ ਮੈਂ ਬੇਨਤੀ ਕਰਾਂ ਕਮੇਟੀ ਨੂੰ ਕਿ ਬਾਪੂ ਤਰਸੇਮ ਸਿੰਘ ਨੂੰ